ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ 42ਵਾਂ ਮਹਾਨ ਨਗਰ ਕੀਰਤਨ 2468 ਟੇਰਾਬੀਨਾ ਰੋਡ, ਯੂਬਾ ਸਿਟੀ, ਕੈਲੀਫੋਰਨੀਆ ਵਿਖੇ ਕਰਵਾਇਆ ਜਾ ਰਿਹਾ ਹੈ। ਮਿਤੀ 5 ਨਵੰਬਰ ਦਿਨ ਸ਼ੁੱਕਰਵਾਰ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ। 6 ਨਵੰਬਰ ਦਿਨ ਸ਼ਨੀਵਾਰ ਸਵੇਰੇ 5:30 ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਜਾਏਗਾ। ਸਵੇਰੇ 8 ਵਜੇ ਨਿਸ਼ਾਨ ਸਾਹਿਬ ਦੇ ਚੋਲੇ ਦੀ ਸੇਵਾ ਕੀਤੀ ਜਾਏਗੀ। 7 ਨਵੰਬਰ ਦਿਨ ਐਤਵਾਰ ਸਵੇਰੇ 9 ਵਜੇ ਮਹਾਨ ਨਗਰ ਕੀਰਤਨ ਸਿੱਖ ਟੈਂਪਲ ਗੁਰਦੁਆਰਾ ਯੂਬਾ ਸਿਟੀ, ਕੈਲੀਫੋਰਨੀਆ ਤੋਂ ਆਰੰਭ ਹੋਏਗਾ। ਇਸ ਪ੍ਰੋਗਰਾਮ ਦਾ ਸਾਰਾ ਲਾਈਵ TV 84 ਉੱਤੇ ਕੀਤਾ ਜਾਏਗਾ। ਆਪ ਸਭ ਸੰਗਤ ਨੂੰ ਬੇਨਤੀ ਹੈ ਕਿ ਇਸ ਨਗਰ ਕੀਰਤਨ ਵਿੱਚ ਹੁਮ-ਹੁਮਾ ਕੇ ਪਹੁੰਚੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ 42ਵਾਂ ਮਹਾਨ ਨਗਰ ਕੀਰਤਨ 2468 ਟੇਰਾਬੀਨਾ ਰੋਡ, ਯੂਬਾ ਸਿਟੀ, ਕੈਲੀਫੋਰਨੀਆ ਵਿਖੇ ਕਰਵਾਇਆ ਜਾ ਰਿਹਾ ਹੈ। ਮਿਤੀ 5 ਨਵੰਬਰ ਦਿਨ ਸ਼ੁੱਕਰਵਾਰ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ। 6 ਨਵੰਬਰ ਦਿਨ ਸ਼ਨੀਵਾਰ ਸਵੇਰੇ 5:30 ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਜਾਏਗਾ। ਸਵੇਰੇ 8 ਵਜੇ ਨਿਸ਼ਾਨ ਸਾਹਿਬ ਦੇ ਚੋਲੇ ਦੀ ਸੇਵਾ ਕੀਤੀ ਜਾਏਗੀ। 7 ਨਵੰਬਰ ਦਿਨ ਐਤਵਾਰ ਸਵੇਰੇ 9 ਵਜੇ ਮਹਾਨ ਨਗਰ ਕੀਰਤਨ ਸਿੱਖ ਟੈਂਪਲ ਗੁਰਦੁਆਰਾ ਯੂਬਾ ਸਿਟੀ, ਕੈਲੀਫੋਰਨੀਆ ਤੋਂ ਆਰੰਭ ਹੋਏਗਾ। ਇਸ ਪ੍ਰੋਗਰਾਮ ਦਾ ਸਾਰਾ ਲਾਈਵ TV 84 ਉੱਤੇ ਕੀਤਾ ਜਾਏਗਾ। ਆਪ ਸਭ ਸੰਗਤ ਨੂੰ ਬੇਨਤੀ ਹੈ ਕਿ ਇਸ ਨਗਰ ਕੀਰਤਨ ਵਿੱਚ ਹੁਮ-ਹੁਮਾ ਕੇ ਪਹੁੰਚੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ 42ਵਾਂ ਮਹਾਨ ਨਗਰ ਕੀਰਤਨ 2468 ਟੇਰਾਬੀਨਾ ਰੋਡ, ਯੂਬਾ ਸਿਟੀ, ਕੈਲੀਫੋਰਨੀਆ ਵਿਖੇ ਕਰਵਾਇਆ ਜਾ ਰਿਹਾ ਹੈ। ਮਿਤੀ 5 ਨਵੰਬਰ ਦਿਨ ਸ਼ੁੱਕਰਵਾਰ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ। 6 ਨਵੰਬਰ ਦਿਨ ਸ਼ਨੀਵਾਰ ਸਵੇਰੇ 5:30 ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਜਾਏਗਾ। ਸਵੇਰੇ 8 ਵਜੇ ਨਿਸ਼ਾਨ ਸਾਹਿਬ ਦੇ ਚੋਲੇ ਦੀ ਸੇਵਾ ਕੀਤੀ ਜਾਏਗੀ। 7 ਨਵੰਬਰ ਦਿਨ ਐਤਵਾਰ ਸਵੇਰੇ 9 ਵਜੇ ਮਹਾਨ ਨਗਰ ਕੀਰਤਨ ਸਿੱਖ ਟੈਂਪਲ ਗੁਰਦੁਆਰਾ ਯੂਬਾ ਸਿਟੀ, ਕੈਲੀਫੋਰਨੀਆ ਤੋਂ ਆਰੰਭ ਹੋਏਗਾ। ਇਸ ਪ੍ਰੋਗਰਾਮ ਦਾ ਸਾਰਾ ਲਾਈਵ TV 84 ਉੱਤੇ ਕੀਤਾ ਜਾਏਗਾ। ਆਪ ਸਭ ਸੰਗਤ ਨੂੰ ਬੇਨਤੀ ਹੈ ਕਿ ਇਸ ਨਗਰ ਕੀਰਤਨ ਵਿੱਚ ਹੁਮ-ਹੁਮਾ ਕੇ ਪਹੁੰਚੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਬਰ ਬਦ ਬਖਤਾਮ ਚੋ ਬਖੀਲ ਗਾਫਿਲ ਬੇਨਜ਼ਰ ਬੇਬਾਕ, ਨਾਨਕ ਬਗੋਵਦ ਜਨ ਤੁਰਾ ਤੇਰੇ ਚਾਕਰਾਂ ਪਾਖਾਕ। ਤੇ ਲੰਗ ਮਹੱਲਾ ਪਹਿਲਾ ਕਰ ਦੂਜਾ, ਇਕ ਓੰਕਾਰ ਸਤਿਗੁਰ ਪ੍ਰਸਾਦ। ਪਾਉ ਤੇਰਾ ਭਾਗ ਖਲੜੀ ਮੇਰਾ ਚੀਤਾ, ਮੈਂ ਦੀਵਾਨਾ ਪਿਆ ਅਤੀਤ। ਕਰ ਕਾਸਾ ਦਰਸ਼ਨ ਕੀ ਭੂਖ, ਮੈਂ ਦਰ ਮੰਗੋ ਨੀਤਾ ਨੀਤ। ਤਉ ਦਰਸ਼ਨ ਕੀ ਕਰੋ ਸਮਾਏ, ਮੈਂ ਦਰ ਮੰਗਤ ਪੀਖਿਆ ਪਾਏ ਰਾਉ। ਕੇਸਰ ਕੁਸੁਮ ਮਿਰਗ ਮੈਂ ਹਰਨਾ, ਸਰਵ ਸਰੀਰ ਚੜਨਾ। ਚੰਦਨ ਭਗਤਾ ਜੋਤ ਇਨਹੀ, ਸਰਬੇ ਪਰਮਲ ਕਰਨਾ। ਕੇ ਪੜ ਪਾਂਡਾ ਕਹਿ ਨ ਕੋਏ, ਐਸਾ ਭਗਤ ਵਰਨ ਮੈਂ ਹੋਏ। ਤੇਰਾ ਨਾਮ ਨਿਵੇ ਰਹਿ ਲਿਵ ਲਾਇ, ਨਾਨਕ ਤਿਨ ਦਰ ਪੀਖਿਆ ਪਾਏ। ਲੰਗ ਮਹੱਲਾ ਪਹਿਲਾ ਕਰ ਤੀਜਾ, ਇਕ ਓੰਕਾਰ ਸਤਿਗੁਰ ਪ੍ਰਸਾਦ। ਏਉ ਤਨ ਮਾਇਆ ਪਾਇਆ ਪਿਆਰੇ, ਲੀਤੜ ਲਬ ਰੰਗਾਈ। ਮੇਰਾ ਕੰਤ ਨ ਪਾਵੈ ਚੋਲੜਾ ਪਿਆਰੇ, ਕਿਉ ਤਨ ਸੇਜੈ ਜਾਏ। ਹਉ ਕੁਰਬਾਨ ਜਾਓ ਮਿਰਵਾਨਾ, ਹਉ ਕੁਰਬਾਨ ਜਾਓ। ਹਉ ਕੁਰਬਾਨ ਜਾਓ ਤਿਨਾ ਕੈ ਲੈਣ ਜੋ ਤੇਰਾ ਨਾਉ।
ਲੈਣ ਜੋ ਤੇਰਾ ਨਾਉ ਸੁਨਾ ਕੈ, ਹਉ ਸਦ ਕੁਰਬਾਨੈ ਜਾਉ ਰਹਾਉ। ਕਾਇਆ ਰੰਗਣ ਜੇਤੀਆਂ ਪਿਆਰੇ ਪਾਈਐ, ਨਾਉ ਮਜੀਠ ਰੰਗਣ ਵਾਲਾ ਜੇ ਰੰਗੈ ਸਾਹਿਬਾ। ਐਸਾ ਰੰਗ ਨ ਡੀਠ ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ ਧੂਟ ਨਾ ਕੀਜੇ ਮੇਰਾ ਜੀ। ਕਹੋ ਨਾਨਕ ਕੀ ਅਰਦਾਸ, ਆਪੇ ਸਾਜੇ ਆਪੇ ਰੰਗੇ ਆਪੇ ਨਜ਼ਰ ਕਰੇ। ਨਾਨਕ ਮਨ ਕੰਤੈ ਭਾਵੈ ਆਪੇ ਹੀ ਰਾਵੇ। ਤਲੰਗ ਮਹਲਾ ਪਹਿਲਾ, ਯਾ ਨੜੀਏ ਮਾਨੜਾ ਕਾਹੇ ਕਰੀ। ਆਪ ਨੜੈ ਕਰ ਹਰ ਰੰਗੋ ਕੀ ਨਾ ਮਾਣੇ। ਸੋ ਨੇੜੇ ਤਨ ਕਮਲੀਏ ਬਾਹਰ ਕਿਆ ਕੁੰਡੀ। ਪੈਕਿਆਂ ਦੇ ਸਲਾਈਆਂ ਨੈਣੀ ਭਾਵ ਕਕਾ ਸਿੰਗਾਰੋ। ਤਾ ਸੁਹਾਗਣ ਜਾਣੀਏ ਲਾਗੀ ਜਾ ਸੋ ਤਰੇ ਪਿਆਰੋ। ਯਾਣੀ ਬਾਲੀ ਕਿਆ ਕਰੈ ਜਾਤਨ ਕੰਤ ਨ ਪਾਵੈ। ਕਰਨ ਪਲਾਹ ਕਰੇ ਬਹੁ ਤੇਰੇ ਸਾਤਨ ਮਹਿਲ ਨ ਪਾਵੈ। ਬਿਨ ਕਰਮਾ ਕਿਛ ਪਾਈਐ ਨਾਹੀ ਜੇ ਬਹੁ ਤੇਰਾ ਧਾਵੈ। ਲੱਭ ਲੋਭ ਅਹੰਕਾਰ ਕੀ ਮਾਤੀ ਮਾਇਆ ਮਾਹਿ ਸਮਾਣੀ। ਇੰਨੀ ਬਾਤੀ ਸ਼ਾ ਪਾਈਐ ਨਾਹੀ ਪਈ ਕਾਮਣੇ ਆਣੀ। ਜਾਇ ਪੁੱਛੋ ਸੁਹਾਗਣੀ ਵਾਹਿ ਕਿੰਨੀ ਬਾਤੀ ਸ਼ਾ ਪਾਈਐ। ਜੋ ਕਿਛ ਕਰੈ ਸੋ ਪਰਾ ਕਰ ਮਾਨੀਐ। ਹਿਕਮਤ ਹੁਕਮ ਚੁਕਾਈਐ। ਜਾ ਕੈ ਪ੍ਰੇਮ ਪਦਾਰਥ ਪਾਈਐ ਤਉ ਚਰਣੀ ਚਿਤ ਲਾਈਐ। ਸੋ ਕਹਿ ਸੋ ਕੀਜੈ ਤਨ ਮਨੁ ਦੀਜੈ ਐਸਾ ਪਰਮਲ ਲਾਈਐ। ਏਵ ਕੈ ਸੁਹਾਗਣੀ ਭੈਣੇ ਇੰਨੀ ਬਾਤੀ ਸ਼ਾਹ ਪਾਈਐ। ਆਪ ਗਵਾਈਐ ਤਾਂ ਸੋ ਪਾਈਐ ਔਰ ਕੈਸੀ ਚਤਰਾਈ। ਸ਼ਾਹ ਨਦਰ ਕਰ ਦੇਖੈ ਸੋ ਦਿਨ ਲੇਖੈ। ਕਾਮਣ ਨੌ ਨਿਦ ਪਾਈ ਆਪਣੇ ਕੰਤ ਪਿਆਰੀ। ਸਾ ਸੁਹਾਗਣ ਨਾਨਕ ਸਾ ਸਬਰਾਈ। ਐਸੇ ਰੰਗ ਰਾਤੀ ਸਹਿਜ ਕਿਮਾਤੀ। ਐ ਨਿਰਭੈ ਸਮਾਣੀ। ਸੁੰਦਰ ਸਾਇ ਸਰੂਪ ਵਿਚਖਣ ਕਈਐ ਸਾ ਸਿਆਣੀ। ਤਲੰਗਾ ਮਹਲਾ ਪਹਿਲਾ, ਜੈਸੀ ਮੈਂ ਆਵੈ ਖਸਮ ਕੀ ਬਾਣੀ। ਤੈਸੜਾ ਕਰੇ ਗਿਆਨ ਵਿਲਾਲੋ। ਪਾਪ ਕੀ ਜੰਜ ਲੈ ਕਾਬਲ ਤਾਇਆ। ਜੋਰੀ ਮੰਗੈ ਦਾਨ ਵਿਲਾਲੋ। ਸ਼ਰਮ ਧਰਮ ਦੋ ਛਾਪ ਖਲੋਈ। ਕੂੜ ਫਿਰੈ ਪਰਦਾਨ ਵਿਲਾਲੋ। ਕਾਜੀਆਂ ਬਾਮਣਾ ਕੀ ਗਲ ਥਕੀ। ਅਗਦ ਪੜੈ ਸ਼ੈਤਾਨ ਵਿਲਾਲੋ। ਮੁਸਲਮਾਨੀਆਂ ਪੜੈ ਕਤੇਬਾ। ਕਸ਼ਟ ਮੈਂ ਕਰੈ ਖੁਦਾਏ ਵਿਲਾਲੋ। ਜਾਤ ਸਨਾਤੀ ਹੋਰੇ ਦਵਾਣੀਆਂ। ਏ ਪੀ ਲਿਖੈ ਲਾਏ ਵਿਲਾਲੋ। ਕੂਨਕ ਸੋਲੇ ਗਾਵੀਐ ਨਾਨਕ। ਰਤ ਕਾ ਕੁੰਗੂ ਪਾਏ ਵਿਲਾਲੋ। ਸਾਹਿਬ ਕੇ ਗੁਣ ਨਾਨਕ ਗਾਵੈ। ਮਾਸਪੁਰੀ ਵਿੱਚ ਆਖ ਮਸੋਲਾ। ਜਿਨੇ ਉਪਾਈ ਰੰਗ ਰਵਾਈ। ਬੈਠਾ ਵੇਖੈ ਵਖ ਇਕੇਲਾ। ਸੱਚਾ ਸੋ ਸਾਹਿਬਾ ਸੱਚ ਤਪਾਵਸ। ਸਚੜਾ ਨਿਆਉ ਕਰੇ ਗੋ ਮਸੋਲਾ। ਕਾਇਆ ਕੱਪੜ ਟੁਕ ਟੁਕ ਹੋਸੀ। ਹਿੰਦੁਸਤਾਨ ਸੰਭਾਲ ਸੀ ਬੋਲਾ। ਆਵਣੇ 78 ਜਾਨ 97। ਹੋਰ ਪਿਉਠ ਸੀ ਮਰਦ ਕਾ ਚੇਲਾ। ਸੱਚ ਕੀ ਬਾਣੀ ਨਾਨਕ ਆਖੈ। ਸੱਚ ਸੁਣਾਏ ਸੀ ਸੱਚ ਕੀ ਬੇਲਾ। ਤੇ ਲੰਗ ਮਹੱਲਾ ਚੌਥਾ ਕਰ ਦੂਜਾ। ਇਕ ਓੰਕਾਰ ਸਤਿਗੁਰ ਪ੍ਰਸਾਦ।
ਸਭ ਆਏ ਹੁਕਮ ਖਸਮਾਓ ਹੁਕਮ ਸਭ ਵਰਤਨੀ ਸੱਚ ਸਾਹਿਬ ਸੱਚ ਆਖੇ। ਵਾਹਿਗੁਰੂ ਜੀ ਕਾ ਖਾਲਸਾ। ਮਨ ਧਿਆ दर्शन दिला अपना ध्यान करके खालसा जी बोलो जी। ये निमानिया दे मान निखानिया दे तान लियोटिया दे ओट ये आश्रया दे आश्रय धन धन साहिब श्री गुरु ग्रंथ साहिब महाराज की आपकी ने अपार बख्शिश रहमत कीती है। सतगुरु सच्चे पातशाह की आज्ञा भई अकाल की समय चलायो सब सिद्धन को हुक्म है बोलो मानियो ग्रंथ धन धन साहिब श्री गुरु ग्रंथ साहिब महाराज जी आपकी ने उनका कवि समर्पण फतेह प्रताप में महान नगर कीर्तन दिया खुशियां हुक्म दिया होया सतगुरु सच्चे पातशाह जी सर्वत सकला बलो शक्ति के पातशाह जी बोले निशान रहे मंत्र महाराज जी सतगुरु सच्चे पातशाह जी निशान साहब जी के बोले साहब की सेवा हों लगी आप जी आज्ञा बख्शोगी। निशान साहब जी के बोले साहब जी की सेवा करते सर्व संगतां दे सिर ते मोहे बड़ा हथ रखे सबना नु चढ़दे कलावां देख रुकदावां तंदुरुस्ती दे दाता बख्शिश करो सतगुरु सच्चे पातशाह जी बोले साहब जी सेवा करती आज्ञा बख्शिश करो जी। अखर वादा कहना भगवान करने सब देश लालना करने मेरी प्यारी है इन्होंने नाम के आव नानक नाम चढ़ी कला वाहिगुरु जी का वाहिगुरु जी की फतेह। बोले सोनिहा बोले
ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਊਅਰਸ, ਅਸੀਂ ਅੱਜ ਯੂਬਾ ਸਿਟੀ ਕੈਲੀਫੋਰਨੀਆ ਦੀ ਧਰਤੀ ਤੇ ਪਹੁੰਚ ਚੁੱਕੇ ਹਾਂ। ਇਹ ਜਿਹੜਾ ਸਮਾਗਮ ਚੱਲ ਰਿਹਾ ਹੈ, ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਤਾ ਗੱਦੀ ਨੂੰ ਸਮਰਪਿਤ ਜਿਹੜਾ ਸਮਾਗਮ ਹੈ, ਯੂਬਾ ਸਿਟੀ ਦੀਆਂ ਸਿੱਖ ਸੰਗਤਾਂ ਤੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਸਹਿਯੋਗ ਨਾਲ ਜਿਹੜਾ ਹਰ ਸਾਲ ਦੀ ਤਰ੍ਹਾਂ ਇਹ ਸਮਾਗਮ ਜਿਹੜਾ ਚੱਲਦਾ ਹੈ। ਨਗਰ ਕੀਰਤਨ ਹੁੰਦੇ ਨੇ, ਅਖੰਡ ਪਾਠਾਂ ਦੀ ਜਿਹੜੀ ਸਾਹਿਬ ਦੀ ਲੜੀ ਹੈ ਉਹ ਵੀ ਚੱਲਦੀ ਹੈ, ਨਿਰੰਤਰ ਚੱਲਦੀ ਹੈ, ਤੇ ਨਾਲ ਹੀ ਕੀਰਤਨ ਦਰਬਾਰ ਜਿਹੜਾ ਸਜਦਾ। ਸੋ ਅੱਜ ਮਾਦਾ ਦਿਨ ਹੈ, ਜਿੱਦਾਂ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰਤਾ ਗੱਦੀ ਨੂੰ ਸਮਰਪਿਤ ਜਿਹੜਾ ਹੈ ਸਮਾਗਮ ਨੇ, ਇਹ 3 ਦਿਨ ਚੱਲਦੇ ਨੇ। ਪਰ ਇਹਨਾਂ ਦੀ ਜਿਹੜੀ ਤਿਆਰੀ ਹੈ ਇਹ ਕਾਫੀ ਜਿਹੜਾ ਪਿਛਲਾ ਸਮਾਂ ਜਿਸ ਮਹੀਨੇ ਤੋਂ ਇਹ ਸ਼ੁਰੂ ਹੋਣੀਆਂ ਜਿਹੜੀਆਂ ਤਿਆਰੀਆਂ ਨੇ ਉਹ ਹੋ ਜਾਂਦੀਆਂ ਨੇ। ਸੋ ਅੱਜ ਜਿਹੜਾ ਨਿਸ਼ਾਨ ਸਾਹਿਬ ਦੀ ਜਿਹੜੀ ਸੇਵਾ ਹੋ ਰਹੀ ਹੈ ਔਰ ਗੁਰੂ ਦੇ ਜਿਹੜੇ ਕੀਰਤਨੀਏ ਨੇ, ਗੁਰੂ ਘਰ ਦੇ ਕੀਰਤਨੀਏ, ਉਹ ਜਿਹੜੀ ਹੈ ਸੇਵਾ ਦੇ ਨਾਲ ਸੰਬੰਧਿਤ ਜਿਹੜੇ ਕੀਰਤਨ ਉਹ ਕਰ ਰਹੇ ਨੇ। ਸੋ ਪਹਿਲਾਂ ਤਾਂ ਜਿਹੜਾ ਪੁਰਾਣਾ ਨਿਸ਼ਾਨ ਸਾਹਿਬ ਹੈ, ਜਿੱਦਾਂ ਜਿਹੜਾ ਚੋਲਾ ਹੈ ਉਹਨਾਂ ਦਾ ਨਿਸ਼ਾਨ ਸਾਹਿਬ ਜੀ ਦਾ, ਉਹ ਉਤਾਰਿਆ ਜਾਏਗਾ। ਫਿਰ ਉਹਦੇ ਜਿਹੜਾ ਉਹਨਾਂ ਨੂੰ ਇਸ਼ਨਾਨ ਕਰਵਾ ਕੇ ਦੁੱਧ ਦੇ ਨਾਲ ਫਿਰ ਨਵਾਂ ਜਿਹੜਾ ਚੋਲਾ ਹੈ ਉਹ ਜਿਹੜਾ ਚੜਾਇਆ ਜਾਏਗਾ। ਸੋ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਕਿ ਜਿਹੜਾ ਠਾਠਾ ਮਾਰਦਾ ਇਕੱਠ ਸਿੱਖ ਸੰਗਤਾਂ ਦਾ ਜਿਹੜਾ ਇਕੱਠਾ ਹੋਇਆ ਹੈ, ਇਹ ਜੋੜ ਮੇਲਾ ਵੱਡੀ ਪੱਧਰ ਤੇ ਅਮਰੀਕਾ ਦੇ ਵਿੱਚ ਇੱਥੇ ਹੀ ਯੂਬਾ ਸਿਟੀ ਦੇ ਗੁਰੂ ਘਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਦੇਖਣ ਨੂੰ ਮਿਲਦਾ ਹੈ। ਸੋ ਅਸੀਂ ਆਪਣੀਆਂ ਸਿੱਖ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ। ਸੋ ਜਿਹੜੀ ਸੇਵਾ ਨਿਸ਼ਾਨ ਸਾਹਿਬ ਦੀ ਹੋ ਰਹੀ ਹੈ, ਸੋ ਸਿੱਖ ਸੰਗਤਾਂ ਵੀ ਵੱਡੀ ਜਿਹੜੀ ਗਿਣਤੀ ਦੇ ਵਿੱਚ ਸ਼ਮੂਲੀਅਤ ਕਰ ਰਹੀਆਂ ਨੇ। ਮੇਰੇ ਨਾਲ ਖਾਲਿਸਤਾਨ ਫੇਅਰ ਸੈਂਟਰ ਦੇ ਸੰਚਾਲਕ ਡਾਕਟਰ ਅਮਰਜੀਤ ਸਿੰਘ ਜੀ ਮੌਜੂਦ ਨੇ। ਅਸੀਂ ਉਹਨਾਂ ਕੋਲੋਂ ਪੁੱਛਦੇ ਹਾਂ ਕਿ ਨਿਸ਼ਾਨ ਸਾਹਿਬ ਦੀ ਕੀ ਮਹੱਤਤਾ ਹੈ। ਆਓ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਅਸੀਂ ਫਿਰ ਆਪਣੀਆਂ ਸਿੱਖ ਸੰਗਤਾਂ ਨੂੰ ਜਿਹੜੀਆਂ ਵੀ ਦੂਰ ਦਰਾਡੇ ਤੋਂ ਦੁਨੀਆ ਭਰ ਦੇ ਵਿੱਚ ਸਾਨੂੰ ਜਿਹੜੀ ਆਵਾਜ਼ ਕਰੀਆਂ, ਅਸੀਂ ਉਹਨਾਂ ਨੂੰ ਇਸ ਮੁਬਾਰਕ ਦਿਨ ਦੀ ਲੱਖ ਲੱਖ ਵਧਾਈ ਦਿੰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 2 ਸਾਲ ਬਾਅਦ ਯੂਬਾ ਸਿਟੀ ਦੇ ਇਸ 42ਵੇਂ ਨਗਰ ਕੀਰਤਨ ਦੇ ਮੌਕੇ ਤੇ ਹਜ਼ਾਰਾਂ ਦੀ ਗਿਣਤੀ 'ਚ ਸਿੱਖ ਸੰਗਤਾਂ ਪਿਛਲੇ ਲਗਭਗ 1 ਹਫ਼ਤੇ ਤੋਂ ਹੀ ਇਕੱਠੀਆਂ ਹੋਣੀਆਂ ਸ਼ੁਰੂ। ਨਿਸ਼ਾਨ ਸਾਹਿਬ ਹੈ, ਨਿਸ਼ਾਨ ਜਿਹੜੀ ਗੁਰੂ ਦੀ ਸਟੈਂਪ ਹੈ, ਗੁਰੂ ਦੀ ਮੋਹਰ ਹੈ ਤੇ ਖਾਲਸੇ ਦੀ ਸੋਵਰਨਿਟੀ ਦਾ ਪ੍ਰਤੀਕ ਹੈ। ਜਦੋਂ ਅਸੀਂ ਇਹ ਲਫ਼ਜ਼ ਅੱਜ ਫਿਜ਼ਾ ਵਿੱਚ ਗੂੰਜਦੇ ਸੁਣ ਰਹੇ ਹਾਂ, ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਸਾਜ ਤੇ ਦੀਵਾਨ ਰਹੇ ਪੰਥ ਮਹਾਰਾਜ ਕੇ, ਇਹ ਦੋਨੋਂ ਹੀ ਜਿੱਥੇ ਪੀਰੀ ਦੀ ਗੱਲ ਦੀਵਾਨਾਂ ਦਾ ਸੱਜਣਾ, ਉੱਥੇ ਸਾਡੇ ਮੀਰੀ ਦੀ ਗੱਲ ਨਿਸ਼ਾਨ ਸਾਹਿਬ ਦਾ ਝੂਲਣਾ ਹੈ। ਔਰ ਕਿਉਂਕਿ ਪਿਛਲਾ ਵਰਾ 2020 ਦਾ ਇਸ ਕਿਸਮ ਦਾ ਰਿਹਾ, ਲੱਖਾਂ ਲੋਕ ਇਸ ਦੁਨੀਆ ਤੋਂ ਚਲੇ ਗਏ ਕੋਵਿਡ-19 ਦੀ ਵਜ੍ਹਾ ਕਰਕੇ। ਔਰ ਇਸ ਵਾਰ ਵੀ ਪ੍ਰਬੰਧਕਾਂ ਨੇ ਇੱਕ ਰਿਸਕ ਲੈ ਕੇ ਇਹ ਪੈਰੇਡ ਦੀ ਸ਼ੁਰੂਆਤ ਕੀਤੀ, ਪਰ ਜਿੰਨਾ ਉਤਸ਼ਾਹ ਦੇਖਣ 'ਚ ਆਇਆ, ਅਸੀਂ ਸਮਝਦੇ ਹਾਂ ਕਿ ਜਿੱਥੇ ਗੁਰੂ ਦੀ ਰਹਿਮਤ ਨਾਲ ਖਾਲਸਾ ਪੰਥ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਗੁਰੂ ਨਾਨਕ ਸਾਹਿਬ ਦਾ ਸੁਨੇਹਾ ਲੈ ਕੇ ਗਿਆ, ਉੱਥੇ ਸਾਡੇ ਝੂਲ ਤੇ ਨਿਸ਼ਾਨ ਕੋਵਿਡ-19 ਦੇ ਚੱਲਦਿਆਂ ਵੀ ਦੁਨੀਆ ਭਰ 'ਚ ਸਾਡੇ ਗੁਰਦੁਆਰੇ ਇਨਸਾਨੀਅਤ ਦੀ ਮਦਦ ਲਈ ਨਿਕਲੇ। ਇਹਨਾਂ ਗੁਰਦੁਆਰਿਆਂ 'ਚੋਂ ਹੀ ਲੰਗਰ ਦੇ ਪ੍ਰਵਾਹ ਵੀ ਚੱਲੇ। ਇਹਨਾਂ ਗੁਰਦੁਆਰਿਆਂ 'ਚੋਂ ਹੀ ਜੇ ਅਸੀਂ ਭਾਰਤ ਦੇ ਹਵਾਲੇ ਨਾਲ ਦੇਖੀਏ, ਜਿੱਥੇ ਹਕੂਮਤਾਂ ਫੇਲ ਹੋਈਆਂ, ਆਕਸੀਜਨ ਤੱਕ ਅਵੇਲੇਬਲ ਨਹੀਂ ਸੀ, ਤੇ ਆਕਸੀਜਨ ਲੰਗਰ ਲਫ਼ਜ਼ ਪਹਿਲੀ ਵਾਰ ਜਿਹੜਾ ਉਹ ਦੁਨੀਆ ਦੀ ਡਿਕਸ਼ਨਰੀ ਦੇ ਵਿੱਚ ਆਇਆ। ਔਰ ਇਹ ਗੁਰੂ ਦੀ ਰਹਿਮਤ ਹੈ। ਔਰ ਅਸੀਂ 42 ਸਾਲ ਤੋਂ ਜਦ ਜਿਨ੍ਹਾਂ ਨੇ ਵੀ ਇੱਥੇ ਇਸ ਦੀ ਸ਼ੁਰੂਆਤ ਕੀਤੀ, ਉਹ ਫਖਰ ਮਹਿਸੂਸ ਕਰਦੇ ਹੋਣਗੇ ਕਿ ਕੁਝ 100 ਤੋਂ ਸ਼ੁਰੂ ਹੋਈ ਇਹ ਗੈਦਰਿੰਗ ਅੱਜ ਅਮਰੀਕਾ ਦੇ ਵਿੱਚ ਸਭ ਤੋਂ ਵੱਡੀ ਗੈਦਰਿੰਗ ਰਾਉਂਡ ਦਾ ਈਅਰ ਹੈ। 1 ਲੱਖ ਤੋਂ ਜ਼ਿਆਦਾ, ਕਿਉਂਕਿ 2019 ਦੇ ਵਿੱਚ 550 ਸਾਲਾ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਦੇ ਮੌਕੇ ਜਿਹੜੇ ਇੱਥੇ ਘੱਟ ਤੋਂ ਘੱਟ 1.5 ਲੱਖ ਦੇ ਕਰੀਬ ਸਿੱਖ ਸੰਗਤਾਂ ਸਨ। ਇਸ ਵਾਰ ਵੀ ਜਿੰਨਾ ਉਤਸ਼ਾਹ ਹੈ, ਮੈਨੂੰ ਲੱਗਦਾ ਹੈ ਵੀ ਕੱਲ ਜਦੋਂ ਕਿ ਨਗਰ ਕੀਰਤਨ ਸ਼ੁਰੂ ਹੋਣਾ ਹੈ, ਬਹੁਤ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਦੀ ਸ਼ਮੂਲੀਅਤ ਹੋਏਗੀ। ਔਰ ਜਿਵੇਂ ਸਾਡੀ ਇਹ ਪਰੰਪਰਾ ਹੈ, ਇਸ ਨੂੰ ਅਸੀਂ ਨਿਸ਼ਾਨ ਸਾਹਿਬ ਲਈ ਲਫ਼ਜ਼ ਚੋਲਾ ਸਾਹਿਬ ਇਸਤੇਮਾਲ ਕਰਦੇ ਹਾਂ। ਚੋਲਾ ਆਮ ਅਸੀਂ ਇੱਕ ਪਹਿਰਾਵੇ ਨੂੰ ਕਹਿੰਦੇ ਹਾਂ, ਇੱਕ ਪਹਿਰਾਵਾ ਆਣਾ, ਇੱਕ ਜਾਣਾ। ਜਦੋਂ ਅਸੀਂ ਕਹਿੰਦੇ ਹਾਂ ਕਿ ਭਾਈ ਚੋਲਾ ਸਾਹਿਬ ਪੁਰਾਣਾ ਤੇ ਉਸ ਨੂੰ ਅਸੀਂ ਬਦਲ ਰਹੇ ਹਾਂ, ਸੋ ਸਿੱਖ ਸੰਗਤਾਂ ਬੜੇ ਮਾਨ ਸ਼ਾਨ ਨਾਲ ਇਸ ਚੋਲੇ ਨੂੰ ਉਤਾਰਦੀਆਂ ਨੇ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਨਿਸ਼ਾਨ ਸਾਹਿਬ ਡਾਊਨ ਕੀਤਾ ਗਿਆ ਹੈ ਸਾਰਾ, ਅੱਜ ਕੱਲ੍ਹ ਤਾਂ ਪੁਲਿੰਗ ਮਕੈਨੀਕਲ ਸਿਸਟਮ ਹੈ। ਔਰ ਫਿਰ ਇਸ ਨੂੰ ਬਾਣੀ ਪੜ੍ਹਦੇ ਆ ਜਿਹੜਾ ਉਸ ਨੂੰ ਉਤਾਰਿਆ ਜਾਏਗਾ, ਤੇ ਉਸ ਦੇ ਨਾਲ ਨਾਲ ਜਿਹੜਾ ਫਿਰ
ਉਸ ਨੂੰ ਬਾਣੀ ਪੜ੍ਹਦਿਆਂ ਹੀ ਔਰ ਇਹ ਸ਼ਬਦ ਫਿਜ਼ਾ 'ਚ ਗੂੰਜ ਰਹੇ ਹੁੰਦੇ ਨੇ ਕਿ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਔਰ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇ ਜੋ ਪ੍ਰਭ ਕੋ ਮਿਲ ਬੋਚ ਹੈ खोज शब्द में ले राज करेगा खालसा आकी रहे ना कोई ख्वार हुए सब मिलेंगे बचे शरण जो होए सो ये अज दा दिन ग्रंथ और पंथ दोनों दे उस सैलीब्रेशन दा 10वें पातशाह ने ज्योति जोत समान तो पहला ये अल्फाज कहे सन जो मैं दोहराए ने और रोजाना अरदास दे विच दोहराए जांदे ने। इस 42ਵੀਂ ਪੈਰੇਡ ਦੇ ਵਿੱਚ ਸ਼ਮੂਲੀਅਤ ਕਰ ਰਹੇ हैं। इस दिन ਦਾ ਆਗਾਜ਼ ਨਿਸ਼ਾਨ ਸਾਹਿਬ ਦਾ ਲਹਿਰਾਇਆ ਜਾਣਾ, ਨਿਸ਼ਾਨ ਸਾਹਿਬ ਦਾ ਝੂਲਣਾ। याद करते हैं साडियां यादां च ने पर उस सफरिंग चों ही आजादी निकल सफरिंग नहीं सो ये पैरेड जिहड़ी कि बहुत पावरफुल पैरेड है कल एक उन्हें ही निशान साहब और गुरु ग्रंथ साहिब की ताबिया दे विच शुरू होएगी। सो अज इस सारे समागम की शुरुआत है। समुची सिख संगत नूं दुनिया भर जिहड़े टीवी 84 दे बहुत बहुत मुबारकां ते गुरु चरनां च अरदास करिए कि सतगुरु कौम नूं अपना दर घर बख्शण, दरियाए जमुना तो वाघा तक इंडिपेंडेंट सॉवरन नेशन खालिस्तान होंद विच आएगा। सतगुरु रहमत करन। वाहिगुरु जी का खालसा वाहिगुरु जी की फतेह। सो व्यूअर्स ਇਹ ਸਨ ਡਾਕਟਰ ਅਮਰਜੀਤ ਸਿੰਘ ਜੀ ਜਿਨ੍ਹਾਂ ਨੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਨੇ। ਹੋਪ ਕਰਦੇ ਹਾਂ ਕਿ ਤੁਹਾਨੂੰ ਇਹ ਵਿਚਾਰ ਪਸੰਦ ਆਏ ਹੋਣਗੇ। ਜਿਸ ਤਰ੍ਹਾਂ ਕਿ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਕਿ ਵੱਡੀ ਗਿਣਤੀ ਵਿੱਚ ਜਿਹੜੀਆਂ ਸਿੱਖ ਸੰਗਤਾਂ ਨਿਸ਼ਾਨ ਸਾਹਿਬ ਦੀ ਸੇਵਾ ਕਰ ਰਹੀਆਂ ਨੇ। ਕਰਦੇ ਹਾਂ ਜੀ ਭਾਈ ਸਾਹਿਬ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੇਕਰਸਫੀਲਡ ਦੀ ਸਾਧ ਸੰਗਤ ਵੱਲੋਂ ਸਮੂਹ ਦੇਸ਼ਾਂ ਵਿਦੇਸ਼ਾਂ ਵਿੱਚ ਸਿੱਖ ਸੰਗਤਾਂ ਨੂੰ ਹੋ ਰਹੀ ਹੈ। ਜਿਹੜੀਆਂ ਸਿੱਖ ਸੰਗਤਾਂ ਨੇ ਉਹ ਨਿਸ਼ਾਨ ਸਾਹਿਬ ਨੂੰ ਜਿਹੜੇ ਇਸ਼ਨਾਨ ਕਰਵਾ ਰਹੀਆਂ ਨੇ। ਸੋ ਬੜਾ ਹੀ ਉਹਨਾਂ ਦੇ ਜਿਹੜੀ ਸੇਵਾएं ਹੋ ਰਹੀ ਹੈ। ਸੋ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ। ਸੋ ਇਸ ਤਰ੍ਹਾਂ ਹੀ ਤੁਸੀਂ ਜਿਹੜਾ ਸਮਾਗਮ ਹੈ ਚੱਲਦਾ ਰਹੇਗਾ। ਜਿਸ ਤਰ੍ਹਾਂ ਕਿ ਕੀਰਤਨੀਏ ਜਿਹੜੇ ਜਥੇ ਨੇ ਉਹ ਕੀਰਤਨ ਦੀ ਜਿਹੜੀ ਸੇਵਾ ਨੇ ਉਹ ਨਿਭਾ ਰਹੇ ਨੇ। ਅਸੀਂ ਜਿਹੜੀ ਵੱਖ-ਵੱਖ ਸ਼ਖਸੀਅਤਾਂ ਨਾਲ ਸੰਗਤਾਂ ਨਾਲ ਤੁਹਾਡੀ ਗੱਲਬਾਤ ਵੀ ਕਰਵਾਵਾਂਗੇ। ਸੋ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਹੀ ਬਣੇ ਰਹਿਣਾ। ਔਰ ਨਿਸ਼ਾਨ ਸਾਹਿਬ ਦੀ ਜਿਸ ਤਰ੍ਹਾਂ ਕਿ ਸੇਵਾ ਹੋ ਰਹੀ ਹੈ, ਸਤਿਗੁਰੂ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਤਲਾਏ ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਸੋ ਜਿਸ ਤਰ੍ਹਾਂ ਦੱਸਿਆ ਕਿ ਇੱਥੇ ਜਿਹੜਾ ਅਮਰੀਕਾ ਦਾ ਸਭ ਤੋਂ ਵੱਡਾ ਇਕੱਠ ਹੁੰਦਾ ਹੈ। ਸੋ ਗੱਲਬਾਤ ਕਰਦੇ ਹਾਂ ਗੁਰਦੇਵ ਸਿੰਘ ਭਾਈ ਸਾਹਿਬ ਜਿਹੜੇ ਸਪੈਸ਼ਲ ਤੌਰ ਤੇ ਆਪਣੀ ਵਾਈਫ ਨੂੰ ਸਿੰਘਣੀ ਨੂੰ ਨਾਲ ਲੈ ਕੇ ਆਏ ਨੇ। ਆਪਣਾ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ ਭਾਈ ਸਾਹਿਬ ਜੀ ਕੀ ਫਤਿਹ, ਕੀ ਕਹਿਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਇਸ ਜੂਬਾ ਧਰਤੀ ਤੇ 42ਵੇਂ ਗੁਰਗੱਦੀ ਦੇ ਦੀਆਂ ਸਭ ਸਮੂਹ ਸਿੱਖ ਜਗਤ ਨੂੰ ਲੱਖ ਲੱਖ ਵਧਾਈਆਂ। ਇਹ ਨਾਰਮਲੀ ਅਸੀਂ ਇਹਨੂੰ ਜੋੜ ਮੇਲਾ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਹਨ ਚੱਲ ਕੇ ਤੇ ਮੇਲੇ ਵੀ ਹੁੰਦੇ ਹਨ।
ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ 42ਵਾਂ ਮਹਾਨ ਨਗਰ ਕੀਰਤਨ 2468 ਤੇਰਾ ਬੀਨਾ ਰੋਡ, ਯੂਬਾ ਸਿਟੀ, ਕੈਲੀਫੋਰਨੀਆ ਵਿਖੇ ਕਰਵਾਇਆ ਜਾ ਰਿਹਾ ਹੈ। ਮਿਤੀ 5 ਨਵੰਬਰ ਦਿਨ ਸ਼ੁੱਕਰਵਾਰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ। 6 ਨਵੰਬਰ ਦਿਨ ਸ਼ਨੀਵਾਰ ਸਵੇਰੇ 5:30 ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਜਾਏਗਾ। ਸਵੇਰੇ 8 ਵਜੇ ਨਿਸ਼ਾਨ ਸਾਹਿਬ ਦੇ ਚੋਲੇ ਦੀ ਸੇਵਾ ਕੀਤੀ ਜਾਏਗੀ। 7 ਨਵੰਬਰ ਦਿਨ ਐਤਵਾਰ ਸਵੇਰੇ 9 ਵਜੇ ਮਹਾਨ ਨਗਰ ਕੀਰਤਨ ਸਿੱਖ ਟੈਂਪਲ ਗੁਰਦੁਆਰਾ ਯੂਬਾ ਸਿਟੀ, ਕੈਲੀਫੋਰਨੀਆ ਤੋਂ ਆਰੰਭ ਹੋਏਗਾ। ਇਸ ਪ੍ਰੋਗਰਾਮ ਦਾ ਸਾਰਾ ਲਾਈਵ TV 84 ਉੱਤੇ ਕੀਤਾ ਜਾਏਗਾ। ਆਪ ਸਭ ਸੰਗਤ ਨੂੰ ਬੇਨਤੀ ਹੈ ਕਿ ਇਸ ਨਗਰ ਕੀਰਤਨ ਵਿੱਚ ਹੁਮ-ਹੁਮਾ ਕੇ ਪਹੁੰਚੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ 42ਵਾਂ ਮਹਾਨ ਨਗਰ ਕੀਰਤਨ 2468 ਤੇਰਾ ਬੀਨਾ ਰੋਡ, ਯੂਬਾ ਸਿਟੀ, ਕੈਲੀਫੋਰਨੀਆ ਵਿਖੇ ਕਰਵਾਇਆ ਜਾ ਰਿਹਾ ਹੈ। ਮਿਤੀ 5 ਨਵੰਬਰ ਦਿਨ ਸ਼ੁੱਕਰਵਾਰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ। 6 ਨਵੰਬਰ ਦਿਨ ਸ਼ਨੀਵਾਰ ਸਵੇਰੇ 5:30 ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਜਾਏਗਾ। ਸਵੇਰੇ 8 ਵਜੇ ਨਿਸ਼ਾਨ ਸਾਹਿਬ ਦੇ ਚੋਲੇ ਦੀ ਸੇਵਾ ਕੀਤੀ ਜਾਏਗੀ। 7 ਨਵੰਬਰ ਦਿਨ ਐਤਵਾਰ ਸਵੇਰੇ 9 ਵਜੇ ਮਹਾਨ ਨਗਰ ਕੀਰਤਨ ਸਿੱਖ ਟੈਂਪਲ ਗੁਰਦੁਆਰਾ ਯੂਬਾ ਸਿਟੀ, ਕੈਲੀਫੋਰਨੀਆ ਤੋਂ ਆਰੰਭ ਹੋਏਗਾ। ਇਸ ਪ੍ਰੋਗਰਾਮ ਦਾ ਸਾਰਾ ਲਾਈਵ TV 84 ਉੱਤੇ ਕੀਤਾ ਜਾਏਗਾ। ਆਪ ਸਭ ਸੰਗਤ ਨੂੰ ਬੇਨਤੀ ਹੈ ਕਿ ਇਸ ਨਗਰ ਕੀਰਤਨ ਵਿੱਚ ਹੁਮ-ਹੁਮਾ ਕੇ ਪਹੁੰਚੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ 42ਵਾਂ ਮਹਾਨ ਨਗਰ ਕੀਰਤਨ 2468 ਤੇਰਾ ਬੀਨਾ ਰੋਡ, ਯੂਬਾ ਸਿਟੀ, ਕੈਲੀਫੋਰਨੀਆ ਵਿਖੇ ਕਰਵਾਇਆ ਜਾ ਰਿਹਾ ਹੈ। ਮਿਤੀ 5 ਨਵੰਬਰ ਦਿਨ ਸ਼ੁੱਕਰਵਾਰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ। 6 ਨਵੰਬਰ ਦਿਨ ਸ਼ਨੀਵਾਰ ਸਵੇਰੇ 5:30 ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਜਾਏਗਾ। ਸਵੇਰੇ 8 ਵਜੇ ਨਿਸ਼ਾਨ ਸਾਹਿਬ ਦੇ ਚੋਲੇ ਦੀ ਸੇਵਾ ਕੀਤੀ ਜਾਏਗੀ। 7 ਨਵੰਬਰ ਦਿਨ ਐਤਵਾਰ ਸਵੇਰੇ 9 ਵਜੇ ਮਹਾਨ ਨਗਰ ਕੀਰਤਨ ਸਿੱਖ ਟੈਂਪਲ ਗੁਰਦੁਆਰਾ ਯੂਬਾ ਸਿਟੀ, ਕੈਲੀਫੋਰਨੀਆ ਤੋਂ ਆਰੰਭ ਹੋਏਗਾ। ਇਸ ਪ੍ਰੋਗਰਾਮ ਦਾ ਸਾਰਾ ਲਾਈਵ TV 84 ਉੱਤੇ ਕੀਤਾ ਜਾਏਗਾ। ਆਪ ਸਭ ਸੰਗਤ ਨੂੰ ਬੇਨਤੀ ਹੈ ਕਿ ਇਸ ਨਗਰ ਕੀਰਤਨ ਵਿੱਚ ਹੁਮ-ਹੁਮਾ ਕੇ ਪਹੁੰਚੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਰਾਜ ਕਰੇਗਾ ਆਖੀ ਰਹੇ
ਪ੍ਰਗਟ ਗੁਰਾਂ ਕੀ ਦੇ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇ जो प्रभु को मिलबो चाहे खोज शब्द मैंने जो प्रभु को मिलबो चाहे खोज शब्द मैंने जो प्रभु खालसा आती रहे न कोई राज करेगा खालसा आती रहे न कोई सब मिलेंगे कटे शरण जो आज्ञा पई अकाल की तब लायो संत आज्ञा पई अकाल की तब लायो संत सब सिखन को हुक्म है गुरु माने गुरु ग्रंथ जी मान्यो प्रगट गुरां की जय गुरु ग्रंथ जी मान्यो प्रगट गुरां मान्यो प्रगट गुरां की जय गुरु ग्रंथ जी मान्यो प्रगट गुरां की जय जो प्रभु को मिलबो चाहे खोज शब्द मैंने जो प्रभु को मिलबो चाहे खोज शब्द मैंने राज करेगा आती रहे न कोई राज करेगा खालसा आती रहे न कोई और होए सब मिलेंगे कटे शरण और होए सब मिलेंगे कटे शरण और होए सब मिलेंगे कटे शरण ਗ੍ਰੰਥ ਕੀਰਤਨੀ ਜਿਹੜੇ ਜਥੇ ਨੇ ਇਹ ਕੀਰਤਨ ਦੁਆਰਾ ਸਿੱਖ ਸੰਗਤਾਂ ਨੂੰ ਨਿਹਾਲ ਕਰ ਰਹੇ ਨੇ ਔਰ ਸਿੱਖ ਸੰਗਤਾਂ ਜਿਸ ਤਰ੍ਹਾਂ ਕਿ ਬੜੀ ਉਤਸ਼ਾਹ ਨਾਲ ਇਸ ਨਿਸ਼ਾਨ ਸਾਹਿਬ ਦੀ ਸੇਵਾ ਵਿੱਚ ਸ਼ਮੂਲੀਅਤ ਕਰ ਰਹੀਆਂ ਨੇ। ਮੇਰੇ ਨਾਲ ਸਿੰਘ ਸਾਹਿਬ ਖੜੇ ਨੇ, ਆਪੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਅਸੀਂ ਤਕਰੀਬਨ
2002 ਦੇ ਇੱਥੇ ਆਇਆ ਹਾਂ ਉਹਦਾ ਵੱਧ ਤੋਂ ਵੱਧ ਇਕੱਠ ਹੋਈ ਜਾਂਦਾ। ਬਹੁਤ ਸੰਗਤਾਂ ਬਾਹਰੋਂ ਵੀ, ਕੈਨੇਡਾ ਤੋਂ, ਇੰਗਲੈਂਡ ਤੋਂ, ਇੰਡੀਆ ਤੋਂ, ਸਾਰੇ ਪਾਸਿਓਂ ਬਹੁਤ ਧੂਮ-ਧਾਮ ਕੇ ਆਉਂਦੀ ਆ। ਬੜੇ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਬੜਾ ਪਿਆਰ ਆ, ਮੁਹੱਬਤ ਆ, ਪ੍ਰੇਮ ਬੰਦਿਆਂ ਦਾ ਆਪਸ ਵਿੱਚ ਹੀ ਬੜੇ ਸੰਤੋਖ ਦੇ ਨਾਲ ਰਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਈ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ 41ਵਾਂ ਅਖੰਡ ਨਗਰ ਕੀਰਤਨ ਆ। ਪਹਿਲਾ ਨਗਰ ਕੀਰਤਨ ਆਰੰਭ ਹੋਇਆ ਤਾਂ ਦੂਜੇ ਨਗਰ ਕੀਰਤਨ ਨੂੰ ਅਸੀਂ ਇੱਥੇ ਆਏ 80 ਵਿੱਚ। ਤਾਂ ਇਹ ਬਹੁਤ ਅੱਗੇ ਜਿੱਦਾਂ ਥੋੜੀ ਸੰਗਤ ਸੀਗੀ, ਹੁਣ ਸੰਗਤ ਦਾ ਕੋਈ ਅੰਤ ਨਹੀਂ ਹੈ। ਬਹੁਤ ਗੁਰੂ ਦੀ ਮਿਹਰ ਆ। ਤਾਂ ਬੜਾ ਹੁਣ ਚੰਗਾ ਲੱਗਦਾ ਸੰਗਤ ਨਾਲ ਹੀ ਨਾ ਨਗਰ ਕੀਰਤਨ ਹੁੰਦੇ ਨੇ, ਸਮਾਗਮ ਹੁੰਦੇ ਨੇ। ਥੈਂਕ ਯੂ ਸੋ ਮਚ। ਹਾਂਜੀ, ਕੀ ਕਹਿਣਾ ਚਾਹੋਗੇ ਭਾਈ ਸਾਹਿਬ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ 2002 ਚ ਆਏ ਸੀ। ਉਹ ਪਹਿਲਾਂ ਤੋਂ ਹੀ ਕਾਫੀ ਬਾਬੇ ਦੀ ਕਿਰਪਾ ਆ। ਹਾਂਜੀ, ਸੰਗਤ ਬਹੁਤ ਹਰੇਕ ਸਾਲ ਵੱਧਦੀ ਹੈ, ਜੁੜਦੀ ਸੰਗਤ। ਆ ਕਰੋਨਾ ਕਰਕੇ ਪਿਛਲੇ ਸਾਲ ਨਹੀਂ ਹੋ ਸਕਿਆ, ਇਸ ਸਾਲ ਬੜੀ ਬਾਬੇ ਦੀ ਕਿਰਪਾ ਜੀ। ਹਜੇ ਮੌਸਮ ਵੀ ਠੀਕ ਆ। ਹਾਂਜੀ, ਬਾਕੀ ਉਹ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ ਸਭ ਦੀ। ਹਾਂਜੀ, ਥੈਂਕ ਯੂ ਸੋ ਮਚ। ਹਾਂਜੀ, ਮੇਰੇ ਨਾਲ ਹਾਂਜੀ, ਤੁਸੀਂ ਬੋਲਣਾ ਚਾਹੋਗੇ ਕਿਉਂਕਿ ਜਿਹੜੀਆਂ ਸਿੱਖ ਸੰਗਤਾਂ ਨੇ ਉਹ ਤੁਹਾਨੂੰ ਦੇਖ ਰਹੀਆਂ ਨੇ। ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਨਗਰ ਕੀਰਤਨ ਇਸ ਸਾਲ ਹੋਇਆ ਬਹੁਤ ਵਧੀਆ। ਪਿਛਲੇ ਸਾਲ ਚ ਪੈਂਡੈਮਿਕ ਦੇ ਵਿੱਚ ਥੋੜਾ ਦੁੱਖ ਹੋਇਆ ਕਿ 40 ਸਾਲ ਹੋ ਗਏ, 40 ਸਾਲ ਤੋਂ ਵੱਧ ਹੋ ਗਏ ਨਗਰ ਕੀਰਤਨ ਹੁੰਦੇ ਨੂੰ। ਮੈਂ ਇੱਥੇ ਜੰਮੀ ਪਲੀ ਹਾਂ ਯੂਨੀਵਰਸਿਟੀ ਦੇ ਵਿੱਚ। ਸੋ ਅਸੀਂ ਹਰੇਕ ਸਾਲ ਆਉਂਦੇ ਹਾਂ ਤੇ ਨਾਲ ਸੰਗਤ ਦੇ ਨਾਲ ਸੇਵਾ ਨਾਲ ਕਰਾਉਣੀ, ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਆ ਕਿ ਕਈਆਂ ਥਾਂ ਤੋਂ ਲੋਕ ਆਉਂਦੇ ਆ। ਤੇ ਬਸ ਬਾਬਾ ਜੀ ਸਭ ਦੀ ਚੜ੍ਹਦੀ ਕਲਾ ਰੱਖੇ। ਥੈਂਕ ਯੂ। ਹਾਂਜੀ, ਜਿਸ ਤਰ੍ਹਾਂ ਕਿ ਸਿੱਖ ਸੰਗਤਾਂ ਵਿੱਚ ਬੜਾ ਭਾਰੀ ਉਤਸ਼ਾਹ ਹੈ, ਬਹੁਤ ਵੱਡਾ ਇਕੱਠ ਹੁੰਦਾ ਹੈ। ਬੀਬੀਆਂ ਸੋਹਣੇ ਸੋਹਣੇ ਸੂਟ ਪਾ ਕੇ ਆਈਆਂ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭੈਣ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਕੀ ਫਤਿਹ। ਕੀ ਕਹਿਣਾ ਚਾਹੋਗੇ ਜੀ? ਅਸੀਂ ਤੁਹਾਨੂੰ ਦੇਖ ਰਹੇ ਨੇ। ਹਾਂਜੀ, ਅਸੀਂ ਸਭ ਨੂੰ 42nd ਗੁਰਗੱਦੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸਭ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦੇ ਹਾਂ। ਬਹੁਤ ਸੋਹਣੀ ਸੰਗਤ ਇਕੱਠੀ ਹੋਈ ਹੈ ਐਂਡ ਬਹੁਤ ਸ਼ੁਭ ਦਿਵਸ ਹੈ। ਕੀ ਕਹਿਣਾ ਚਾਹੋਗੇ? ਮੈਂ ਗੁਰਪੁਰਬ ਦੀ ਲੱਖ ਲੱਖ ਵਧਾਈਆਂ ਦੇਣਾ ਚਾਹਾਂਗੀ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦੇਣਾ ਚਾਹਾਂਗੀ। ਕਿੱਦਾਂ ਫੀਲ ਕਰ ਰਹੇ ਹੋ? ਬਹੁਤ ਅੱਛਾ ਫੀਲ ਕਰ ਰਹੀ ਹਾਂ। 2 ਸਾਲ ਤੋਂ ਨਗਰ ਕੀਰਤਨ ਨਹੀਂ ਹੋਇਆ ਪੈਂਡੈਮਿਕ ਕਰਕੇ। ਕੀ ਕਹਿਣਾ ਚਾਹੋਗੇ, ਕਿੱਦਾਂ ਫੀਲ ਕਰ ਰਹੇ ਹੋ? ਬਹੁਤ ਅੱਛਾ ਲੱਗ ਰਿਹਾ। ਇੰਨੀ ਸੰਗਤ ਨੂੰ ਦੇਖ ਕੇ ਉਹੀ ਸ਼ਰਧਾ ਹੈ। ਦੈਟਸ ਗੁੱਡ। ਹਾਂਜੀ, ਬੱਚੇ ਨਾਲ ਲੈ ਕੇ ਆਏ? ਨਹੀਂ, ਅਸੀਂ ਬੱਚੇ ਦੇ ਬਿਨਾਂ ਹੀ ਆਏ। ਕੀ ਕਹਿਣਾ ਚਾਹੋਗੇ ਭੈਣ ਜੀ? ਹਾਂਜੀ, ਤੇ ਸਾਰਿਆਂ ਨੂੰ ਗੁਰਗੱਦੀ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਬਹੁਤ ਅੱਛਾ ਲੱਗ ਰਿਹਾ, ਬੜੀ ਪੋਜ਼ਿਟਿਵ ਵਾਈਬਸ ਨੇ ਇੱਥੇ ਤੇ ਬਹੁਤ ਅੱਛੀ ਫੀਲਿੰਗ ਆ ਰਹੀ ਹੈ। ਇਟਸ ਵੈਰੀ ਨਾਲੇ ਜੈਕਟਾਂ ਪਾ ਕੇ ਤੁਰੇ ਫਿਰਦੇ ਇੱਥੇ। ਤੁਹਾਡੇ ਕੈਲੀਫੋਰਨੀਆ ਦੇ ਹਮੇਸ਼ਾ ਗਰਮੀ ਹੁੰਦੀ ਹੈ। ਮੈਨੂੰ ਠੰਡ ਜ਼ਿਆਦਾ ਲੱਗਦੀ ਹੈ ਜੀ। ਥੈਂਕ ਯੂ ਸੋ ਮਚ। ਹਾਂਜੀ ਵਿਊਅਰਸ, ਜਿਸ ਤਰ੍ਹਾਂ ਕਿ ਆਪਾਂ ਬੀਬੀਆਂ ਨਾਲ ਵੀ ਗੱਲਬਾਤ ਕੀਤੀ ਹੈ, ਬੜਾ ਉਤਸ਼ਾਹ ਦੇਖਣ 'ਚ ਮਿਲ ਰਿਹਾ ਹੈ ਔਰ ਕਹਿ ਰਹੇ ਨੇ ਕਿ ਵਧੀਆ ਲੱਗ ਰਿਹਾ। ਪੈਂਡੈਮਿਕ ਤੋਂ ਬਾਅਦ ਇਹ ਦੁਬਾਰਾ ਫਿਰ ਇਕੱਠ ਹੋਇਆ। ਸੋ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਬਣੇ ਰਹਿਣਾ ਔਰ ਨਿਸ਼ਾਨ ਸਾਹਿਬ ਦੀ ਜਿਸ ਤਰ੍ਹਾਂ ਕਿ ਸੇਵਾ ਹੋ ਰਹੀ ਹੈ ਤੁਸੀਂ ਦੇਖ ਸਕਦੇ ਹੋ। गाज बज के भाई सारे अरदास करी प्रभ अपने आगे सुन सुन जी तेरी बाणी सुन सुन जीवा तेरी बाणी तेरी बाणी
अरदास करी प्रभ अपने आगे, अरदास करी प्रभ अपने आगे। और साथ संगत जी अपनी सेवा प्रवान करनी जी। बहुत सत्कारयोग भाई प्रपाल सिंह जी हजूरी कीर्तनी सचखंड श्री हरमंदिर साहब, वो आप जी नूं कीर्तन राही निहाल करनगे जी। इसी तरह सजणियां दी शब्द मन रे ताही शुक्र की तोने गया फिराक मिलया मितमाही, मिलया मितमाही। गया फिराक मिलया मितमाही, ताही शुक्र की तोने गया फिराक मिलया मितमाही, ताही शुक्र की तोने आए दीदार लगो लखी जंगल खालसा, लखी जंगल खालसा। ਕਿ ਵਿਊਅਰਸ ਕਾਫੀ ਨੇ ਬਟ ਬੋਲਣ ਤੋਂ ਜਿਹੜੇ ਨੇ ਝਿਜਕਦੇ ਨੇ। ਆਪਾਂ ਨਾਲ ਗੱਲਬਾਤ ਕਹਿ ਰਹੇ ਸੀ ਕਿ ਸਾਡੇ ਕੋਲ ਹੋਰ ਵੀ ਕਾਫੀ ਸਾਰੇ ਜਣੇ ਹੈਗੇ ਨੇ, ਕੰਬਾਈਨ ਹੋ ਕੇ ਆਪਾਂ ਗੱਲਬਾਤ ਕਰਾਂਗੇ। ਪਰ ਇਹ ਮੈਂ ਕਿਹਾ ਨਹੀਂ, ਤੁਸੀਂ ਪਹਿਲਾਂ ਹੀ ਆਪਣਾ ਪਹਿਲਾ ਇੰਟਰਵਿਊ ਦੇ ਦਿਓ, ਫਿਰ ਬਾਅਦ ਚ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਕੀ ਕਹਿਣਾ ਚਾਹੋਗੇ? ਅਸੀਂ ਕਹਿਣਾ ਚਾਹਾਂਗੇ ਕਿ ਸਾਨੂੰ ਬਹੁਤ ਖੁਸ਼ੀ happy. This is the 42nd annual Nagar Kirtan in Yuba City, and it's such a fulfillment. I know for me, so I just got off this morning. I came down here, and I have this event in my district. It's a privilege, able to be here and help my community, and I enjoyed being here. It's a and I bring my crew. Last night we were here. What about your friends you're talking about? Where are they? Most of the fire department, the friends I have, they're on duty right now. Okay. I actually took I'm supposed to be at work today. I took a day off today to be here. What did you do? I'm a fire captain for Yuba City Fire Department. Salute. Yes, thank you. Yeah, so and also I'm a public information officer for the fire department. So later we will. ਵੀ ਗਾਇਆ ਹੋਇਆ ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ। ਇਹ ਸ਼ਬਦ ਆਪਾਂ ਸਾਰੇ ਮਿਲ ਕੇ ਗਾਇਨ ਕਰੀਏ ਔਰ ਨਿਸ਼ਾਨ ਸਾਹਿਬ ਚੜ੍ਹਦੇ ਚੜ੍ਹਦੇ ਤੱਕ ਆਪਾਂ ਆਵਾਜ਼ ਆਪਣੀ ਇਤਨੀ ਬੁਲੰਦ ਕਰੀਏ ਕਿ ਉਹ ਧੁਰ ਤੱਕ ਪਹੁੰਚ ਜਾਵੇ, ਉਸ ਮਾਲਕ ਦੀ ਦਰਗਾਹ ਤੱਕ। ਮਿਲ ਕੇ ਗਾਇਨ ਕਰੀਏ। ਮਿਲ ਪੀਵੋ ਭਾਈ अमृत नाम निधान है, मिल पीवो भाई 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 अमृत नाम निधान है। जिस सिमरत सुख पाए, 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 जिस सिमरत सुख पाए।
ਜਿਸ ਸਿਮਰਤ ਸੁਖ ਪਾਈਐ, ਜਿਸ ਸਿਮਰਤ ਸੁਖ ਪਾਈਐ, ਜਿਸ ਸਿਮਰਤ ਸੁਖ ਪਾਈਐ, ਜਿਸ ਸਿਮਰਤ ਸੁਖ ਪਾਈਐ। ਸਭ ਤਿਖਾ ਬੁਝਾਈ ਅੰਮ੍ਰਿਤ ਨਾਮ ਨਿਦਾਨ ਹੈ, ਮਿਲ ਪੀਵੋ ਭਾਈ। ਅੰਮ੍ਰਿਤ ਨਾਮ ਨਿਦਾਨ ਹੈ, ਮਿਲ ਪੀਵੋ ਭਾਈ। ਅੰਮ੍ਰਿਤ ਨਾਮ ਨਿਦਾਨ ਹੈ, ਮਿਲ ਪੀਵੋ ਭਾਈ। ਅੰਮ੍ਰਿਤ ਨਾਮ ਨਿਦਾਨ ਹੈ। ਕਰ ਸੇਵਾ ਪਾਰ ਬ੍ਰਹਮ ਗੁਰ, ਕਰ ਸੇਵਾ ਪਾਰ ਬ੍ਰਹਮ ਗੁਰ, ਕਰ ਸੇਵਾ ਪਾਰ ਬ੍ਰਹਮ ਗੁਰ। ਹਾਂ ਵਿਊਅਰਸ, ਜਿਸ ਤਰ੍ਹਾਂ ਕਿ ਨਿਸ਼ਾਨ ਸਾਹਿਬ ਦੀ ਸੇਵਾ ਹੋ ਰਹੀ ਹੈ, ਜਿਹੜੇ ਨਿਸ਼ਾਨ ਸਾਹਿਬ ਨੂੰ ਇਸ਼ਨਾਨ ਕਰਵਾ ਦਿੱਤਾ ਗਿਆ ਹੈ ਔਰ ਨਾਲ ਹੀ ਚੋਲਾ ਸਾਹਿਬ ਜਿਹੜਾ ਹੈ ਨਵਾਂ ਪਹਿਨਾ ਦਿੱਤਾ ਗਿਆ ਹੈ ਔਰ ਸਿੱਖ ਸੰਗਤਾਂ ਵਿੱਚ ਤੁਸੀਂ ਪਾਰਾ ਜਿਹੜਾ ਤੁਸੀਂ ਸ਼ਰਧਾ ਦੇਖ ਸਕਦੇ ਭਾਰੀ। ਸੋ ਮੇਰੇ ਨਾਲ ਸਿੱਖ ਸੰਗਤਾਂ ਜੁੜ ਚੁੱਕੀਆਂ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਕੀ ਕਹਿਣਾ ਚਾਹੋਗੇ ਤੁਸੀਂ? ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਸਾਰੇ ਸਾਧ ਸੰਗਤਾਂ ਨੂੰ 42ਵੇਂ ਨਗਰ ਕੀਰਤਨ ਦੇ ਯੁਵਾ ਸਿਟੀ ਦੇ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਵੱਧ ਚੜ ਕੇ ਹਿੱਸਾ ਲਓ। ਸਾਡੇ ਤਾਂ ਆਪਣੇ ਰਿਸ਼ਤੇਦਾਰ ਨਿਊਜ਼ੀਲੈਂਡ ਤੋਂ ਆਉਣੇ ਸੀਗੇ, ਇਹਦੇ ਮਾਮ ਇਸੇ ਉਹਨਾਂ ਨੇ ਕੋਵਿਡ ਕਰਕੇ ਨਹੀਂ ਆ ਸਕੇ, ਪਰ ਲੋਕਲ ਸੰਗਤ ਨੂੰ ਬੇਨਤੀ ਆ ਵੱਧ ਚੜ ਕੇ ਆਓ। ਬਹੁਤ ਵਧੀਆ ਪ੍ਰਬੰਧ ਆ, ਹਰ ਤਰ੍ਹਾਂ ਦੀ ਪ੍ਰੀਕਾਸ਼ਨ ਲਈ ਗਈ ਹੈ। ਇੱਥੇ ਕਮੇਟੀ ਦਾ ਬਹੁਤ ਸੋਹਣਾ ਯੋਗਦਾਨ ਆ, ਪਾਰਕਿੰਗ ਦੀ ਬੜੀ ਵਧੀਆ ਸੁਵਿਧਾ ਆ, ਟੀਵੀ ਵਾਲੇ ਤੁਹਾਡੇ ਨਾਲ ਆ ਤੇ ਆਪਣੇ ਡਾਕਟਰ ਸਾਹਿਬ ਆਏ ਹੋਏ ਆ। ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ। ਹਾਂਜੀ, ਜਿਸ ਤਰ੍ਹਾਂ ਕਿ ਸਾਨੂੰ ਦੱਸ ਰਹੇ ਨੇ, ਸਾਨੂੰ ਵੀ ਪਤਾ ਹੈ ਕਿ ਇੱਥੋਂ ਜਿਹੜੇ ਦੇਸ਼ਾਂ ਵਿਦੇਸ਼ਾਂ ਜਿਹੜੀ ਸਿੱਖ ਸੰਗਤਾਂ ਨੇ ਇਸ ਯੁਵਾ ਸਿਟੀ ਦੇ ਜਿਹੜਾ ਸਮਾਗਮ ਜਿਹੜਾ ਸਾਰਿਆਂ ਤੋਂ ਵੱਡਾ ਜਿਹੜਾ ਇਸ ਅਮਰੀਕਾ ਦੇ ਵਿੱਚ ਹੁੰਦਾ ਹੈ, ਇਸ ਵਿੱਚ ਸ਼ਮੂਲੀਅਤ ਕਰਦੇ, ਪਰ ਕੋਵਿਡ ਦੇ ਚੱਲਦਿਆਂ ਜਿਹੜੀਆਂ ਸਿੱਖ ਸੰਗਤਾਂ ਨੇ ਜਿਹੜੀਆਂ ਦੇਸ਼ਾਂ ਵਿਦੇਸ਼ਾਂ ਤੋਂ ਨਹੀਂ ਆ ਰਹੀਆਂ, ਸੋ ਲੋਕਲੀ ਜਿਹੜੀ ਸੰਗਤ ਹੈ ਉਹ ਹੀ ਇਸ ਵਿੱਚ ਸਮਾਗਮ ਵਿੱਚ ਸ਼ਮੂਲੀਅਤ ਕਰ ਰਹੀ ਹੈ। ਸੋ ਆਪਾਂ ਭਾਈ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਐਕਚੁਅਲੀ ਇੱਥੇ ਸੰਗਤ ਦਾ ਕਾਫੀ ਠਾਠਾ ਮਾਰਦਾ ਇਕੱਠ ਹੈ, ਪਰ ਸ਼ਰਮਾਉਂਦੇ ਨੇ, ਆਈ ਡੋਂਟ ਨੋ ਵਾਈ। ਸੋ ਕੀ ਕਹਿਣਾ ਚਾਹੋਗੇ? ਹਾਂ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਜਸਵਿੰਦਰ ਸਿੰਘ ਜੀ, ਇੱਥੋਂ ਬੇਕਰਸਫੀਲਡ ਤੋਂ ਆਇਆ ਜੀ। ਹਾਂਜੀ। ਤੇ ਮੈਨੂੰ 10 ਸਾਲ ਹੋ ਗਏ ਇੱਥੇ ਰਹਿੰਦੇ ਹੋਏ ਨੂੰ, ਤੇ ਮੇਰੇ ਫਾਦਰ ਸਾਹਿਬ ਇਹਨਾਂ ਨੂੰ 15 ਸਾਲ ਹੋ ਗਏ ਨੇ ਇੱਥੇ ਰਹਿੰਦੇ ਹੋਏ। ਤੇ ਅਸੀਂ ਫਸਟ ਟਾਈਮ ਇੱਥੇ ਯੂਬਾ ਸਿਟੀ ਆਏ ਆ ਨਗਰ ਕੀਰਤਨ ਦੇਖਣ ਵਾਸਤੇ। ਫਸਟ ਟਾਈਮ ਤੁਹਾਡਾ ਹੈਗਾ? ਹਾਂਜੀ, ਫਸਟ ਟਾਈਮ ਮੈਂ ਇੱਥੇ ਆਇਆ ਜੀ। ਤੇ ਕਿੱਦਾਂ ਫੀਲ ਕਰ ਰਹੇ ਹੋ? ਬਹੁਤ ਵਧੀਆ ਫੀਲ ਕਰ ਰਹੇ ਹਾਂ ਜੀ। ਇੰਨੀ ਖੁਸ਼ੀ ਹੈ ਵੀ ਇੱਥੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਕੈਨੇਡਾ ਅਮਰੀਕਾ ਤੋਂ, ਸੌਰੀ ਕੈਨੇਡਾ ਤੋਂ ਤੇ ਆਸਟ੍ਰੇਲੀਆ ਇੰਗਲੈਂਡ ਤੋਂ, ਸਾਰੇ ਦੇਸ਼ਾਂ ਤੋਂ ਇੱਥੇ ਸੰਗਤਾਂ ਆਉਂਦੀਆਂ ਨੇ ਤੇ ਦਰਸ਼ਨ ਕਰਕੇ ਬੜੀ ਖੁਸ਼ੀ ਹੋਈ ਜੀ ਇੱਥੋਂ ਦੀ ਸੰਗਤਾਂ ਦੀ। ਥੈਂਕ ਯੂ ਸੋ ਮਚ। ਹਾਂਜੀ, ਕੀ ਕਹਿਣਾ ਚਾਹੋਗੇ ਬਜ਼ੁਰਗੋ? ਅਸੀਂ ਤੇ ਸੰਗਤਾਂ ਵਾਸਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਇੱਥੇ ਸਾਨੂੰ ਪਹਿਲੀ ਵਾਰੀ ਆਇਆ। ਕਿੱਦਾਂ ਫੀਲ ਕਰ ਰਹੇ ਹੋ? ਬਹੁਤ ਵਧੀਆ ਲੱਗਿਆ ਸਾਨੂੰ ਜੀ, ਬਹੁਤ ਜ਼ਿਆਦਾ। ਕੀ ਕਹਿਣਾ ਚਾਹੋਗੇ ਸਿੱਖ ਸੰਗਤਾਂ ਨੂੰ? ਸੰਗਤਾਂ ਨੂੰ ਅਸੀਂ ਇਹੀ ਕਹਿਣਾ ਚਾਹਾਂਗੇ ਵੀ ਵੱਧ ਚੜ ਕੇ ਆਇਆ ਕਰੋ ਤੇ ਵੱਧ ਚੜ ਕੇ ਹਿੱਸਾ ਪਾਇਆ ਕਰੋ। ਥੈਂਕ ਯੂ ਸੋ ਮਚ। ਸਾਡੇ ਵੱਲੋਂ, ਮੇਰੇ ਵੱਲੋਂ ਤੇ ਮੇਰੇ ਫਾਦਰ ਸਾਹਿਬ ਵੱਲੋਂ ਬਈ ਗੁਰੂ ਨਾਨਕ ਸਾਹਿਬ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਬਹੁਤ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ। ਇਦਾਂ ਹੀ ਸਿੱਖ ਜਗਤ ਦੇ ਵਿੱਚ ਤਰੱਕੀਆਂ ਕਰਦੇ ਰਹਿਣ ਆਪਣੇ, ਹੈ ਨਾ, ਸਿੱਖ ਕੌਮ ਤਰੱਕੀਆਂ ਕਰਦੀ ਰਹੇ। ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਿਊਅਰਸ, ਜਿਸ ਤਰ੍ਹਾਂ ਕਿ ਦੂਰ ਦਰੇਡੇ ਤੋਂ ਸਿੱਖ ਸੰਗਤਾਂ ਇਸ ਸਮਾਗਮ ਵਿੱਚ ਸ਼ਮੂਲੀਅਤ ਕਰ ਰਹੀਆਂ ਨੇ ਔਰ ਨਿਸ਼ਾਨ ਸਾਹਿਬ ਦੀ ਜਿਸ ਤਰ੍ਹਾਂ ਕਿ ਸੇਵਾ ਹੋ ਰਹੀ ਹੈ, ਸਿੱਖ ਸੰਗਤਾਂ ਦਾ ਜਿਹੜਾ ਠਾਠਾ ਮਾਰਦਾ ਇਕੱਠ ਤੁਸੀਂ ਦੇਖ ਰਹੇ ਹੋ। ਬਹੁਤ ਹੀ ਸ਼ਰਧਾ ਸਮਾਗਮ ਹੋ ਰਿਹਾ ਹੈ, ਬਹੁਤ ਹੀ ਵਧੀਆ ਮਾਹੌਲ ਬਣਿਆ ਹੈ। ਪੀਵੋ ਭਾਈ। ਦੇ ਇਸ ਸਮਾਗਮ ਵਿੱਚ ਪਹੁੰਚ ਚੁੱਕੀਆਂ ਨੇ ਔਰ ਆਪਣੇ ਪਰਿਵਾਰਾਂ ਦੇ ਨਾਲ ਆਈਆਂ ਹੋਈਆਂ ਨੇ। ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਕਹਿਣਾ ਚਾਹੋਗੇ? ਬਹੁਤ ਖੁਸ਼ੀ ਹੋ ਰਹੀ ਹੈ ਜੀ ਇੱਥੇ ਪਰਿਵਾਰ ਦੇ ਨਾਲ ਆ ਕੇ। ਹਰ ਸਾਲ ਯੂਬਾ ਸਿਟੀ ਇੱਥੇ ਉਡੀਕ ਰਹਿੰਦੀ ਹਮੇਸ਼ਾ ਹੀ ਨਗਰ ਕੀਰਤਨ ਦੀ, ਤੇ ਪਿਛਲੇ ਸਾਲ ਨਹੀਂ ਹੋਇਆ, ਬੜਾ ਮਨ ਹੋਇਆ।
ਬਸ ਸਾਰਿਆਂ ਨੂੰ ਵਧਾਈਆਂ ਦੇਣਾ ਚਾਹੁੰਦੀ ਆ ਨਗਰ ਕੀਰਤਨ ਦੀਆਂ ਤੇ ਸਾਰੇ ਖੁਸ਼ੀ ਖੁਸ਼ੀ ਰਹਿਣ ਤੇ ਪਿਆਰ ਨਾਲ ਰਹਿਣ ਨਗਰ ਕੀਰਤਨ ਤੇ। ਠੀਕ ਹੈ ਜੀ। ਹਾਂਜੀ ਬੱਚੇ ਕੀ ਕਹਿਣਾ ਚਾਹੋਗੇ? ਫਤਿਹ ਬੁਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਮਹਿਸੂਸ ਕਰ ਰਹੇ ਹੋ? ਵਧੀਆ ਵਧੀਆ ਲੱਗ ਰਿਹਾ। ਓਕੇ ਜੀ, ਜਿਸ ਤਰ੍ਹਾਂ ਕਿ ਆਪਾਂ ਵਿਊਅਰਸ ਤੁਹਾਨੂੰ ਦੱਸਿਆ ਕਿ ਇਹ ਜਿਹੜਾ ਇਹ ਵੱਡਾ ਸਮਾਗਮ ਹੁੰਦਾ ਹੈ, ਇਸ ਦੇ ਵਿੱਚ ਜਿਹੜੇ ਬੱਚੇ ਬਜ਼ੁਰਗ ਤੇ ਸਾਡੀ ਬੀਬੀਆਂ ਭੈਣਾਂ ਵੀ ਸ਼ਮੂਲੀਅਤ ਕਰਦੀਆਂ ਨੇ। ਬਹੁਤ ਵਧੀਆ ਲੱਗ ਰਿਹਾ ਹੈ, ਬਹੁਤ ਵਧੀਆ ਮਾਹੌਲ ਬਣਿਆ ਹੋਇਆ ਹੈ। ਜਿਸ ਤਰ੍ਹਾਂ ਕਿ ਸੇਵਾ ਜਿਹੜੀ ਨਿਸ਼ਾਨ ਸਾਹਿਬ ਦੀ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਪਰ ਮੈਂ ਥੋੜੀ ਕੋਸ਼ਿਸ਼ ਕੀਤੀ ਹੈ ਇਸ ਨੂੰ ਢਾਡੀ ਰੰਗ ਵਿੱਚ ਗਾਵਾਂ। ਔਰ ਵੀਰ ਲਖਵਿੰਦਰ ਸਿੰਘ ਜੀ ਕਿਤੇ ਹੈਗੇ ਨੇੜੇ ਤੇੜੇ? ਸਾਡੇ ਜਜ਼ਬਾਤ ਨਾ ਠੰਡੇ ਹੋ ਜਾਣ, ਜਜ਼ਬਾਤਾਂ ਨੂੰ ਬਰਕਰਾਰ ਰੱਖਣ ਵਾਸਤੇ, ਤਾਜ਼ਾ ਰੱਖਣ ਵਾਸਤੇ ਢਾਡੀ ਪ੍ਰਥਾ ਜਿਹੜੀ ਗੁਰੂ ਘਰ ਵਿੱਚ ਆਈ। ਔਰ ਕਹਿੰਦੇ ਹਨ ਕਿ ਜਦੋਂ ਜੇ ਢਾਡੀ ਵਾਰ ਗਾ ਦੇਵੇ ਉਸ ਜੋਸ਼ ਵਿੱਚ ਤੇ ਕਬਰ ਵਿੱਚੋਂ ਮੁਰਦੇ ਵੀ ਉੱਠ ਪੈਂਦੇ ਹਨ। ਮੈਂ ਬੜੀ ਦੇਰ ਬਾਅਦ ਮੈਨੂੰ ਢਾਡੀ ਰੰਗ ਵਿੱਚ ਭਾਈ ਲਖਵਿੰਦਰ ਸਿੰਘ ਹੋਰਾਂ ਕੋਲੋਂ ਸੁਣਨ ਨੂੰ ਮਿਲਿਆ, ਬੜਾ ਚੰਗਾ ਲੱਗਾ। ਔਰ ਆਪ ਨੂੰ ਪਤਾ ਹੋਵੇਗਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜਾ ਸਾਡਾ ਪੰਜਾਬ ਦਾ ਲੋਕ ਗੀਤ ਹੈ ਉਹ ਸ਼ਾਮਲ ਹੈ। ਔਰ ਉਸ ਵਿੱਚ ਵਾਰ, ਪੌੜੀ, ਸ਼ਲੋਕ, ਸਵਈਏ ਇਹ ਸਾਰੇ ਢਾਡੀ ਰੰਗ ਵਿੱਚ ਗਾਏ ਜਾਂਦੇ ਹਨ। ਤੋ ਇਸ ਦਾ ਮਤਲਬ ਇਹ ਹੋਇਆ ਕਿ ਢਾਡੀ ਪਹਿਲਾਂ ਵੀ ਸੀ, ਕਿਉਂਕਿ ਗੁਰੂ ਸਾਹਿਬ ਨੇ ਜਿਹੜੀ ਬਾਣੀ ਉਚਾਰਨ ਕੀਤੀ, ਗੁਰੂ ਨਾਨਕ ਸਾਹਿਬ ਨੇ, ਵਾਰ ਹੈ ਉਹਨਾਂ ਦੀ ਮੁੱਖ ਵਾਰ ਹੈ ਆਸਾ ਕੀ ਵਾਰ। ਉਸ ਵਿੱਚ ਪੌੜੀਆਂ ਹਨ, ਉਸ ਵਿੱਚ ਸ਼ਲੋਕ ਹਨ, ਵਾਰ ਹੈ। ਤੋ ਢਾਡੀ ਪ੍ਰਥਾ ਪਹਿਲਾਂ ਸੀ, ਪਰ ਗੁਰੂ ਸਾਹਿਬ ਨੇ ਇਸ ਨੂੰ ਗੁਰਮਤਿ ਦੇ ਅੰਦਰ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਕਾਇਦਾ ਤੌਰ ਤੇ ਦਾਖਲ ਕੀਤਾ ਗਿਆ, ਕਿਉਂਕਿ ਇੱਕ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੋਂ ਬਾਅਦ ਕ੍ਰਾਂਤੀ ਆਈ। ਗੁਰੂ ਸਾਹਿਬ ਨੇ ਕ੍ਰਾਂਤੀਕਾਰੀ ਕਾਰਜ ਕੀਤਾ ਔਰ ਢਾਡੀ ਪ੍ਰਥਾ ਜਿਹੜੀ ਇਸ ਨੂੰ ਗੁਰੂ ਘਰ ਵਿੱਚ ਲਿਆਂਦਾ। ਆਓ ਜੀ, ਮੈਂ ਆਪ ਸੰਗਤ ਦੇ ਨਾਲ ਮਿਲ ਕੇ ਗਾਇਨ ਕਰਾਂਗਾ। ਮੇਰੇ ਕੀਰਤਨੀਏ ਵੀਰ ਬੱਚੇ ਮੇਰੇ ਨਾਲ ਹਨ ਔਰ ਮਿਲ ਕੇ ਅਸੀਂ ਗਾਇਨ ਕਰਾਂਗੇ। ਗਗਨ ਦਮਾਮਾ ਬਾਜਿਓ, ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਕਾ ਖੇਤ ਜਮਾਂਡੋ ਸੂਰਮਾ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਕਾ ਖੇਤ ਜਮਾਂਡੋ ਸੂਰਮਾ। खेत जमांडो सूरमा अब जू जूझन को गगन तमामा बाजियो, गगन तमामा बाजियो, परियो निशाने का खेत जमांडो सूरमा। खेत जमांडो सूरमा अब जूझन को दा, खेत जमांडो सूरमा, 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 खेत जूझन को दा। गगन दमामा बाजियो,
सूरा सो पहचानिए वो लरा दीन के हेत पुरजा पुरजा कट मरे पुरजा पुरजा कट मरे कबू न छाड़े खेत पुरजा पुरजा कट मरे कट मरे कट मरे कबू न छाड़े खेत ठगन दमामा बाजियो जो तो प्रेम खेलने का चाहो सिर तली गली मेरी आओ जो तो प्रेम खेलने का चाहो सिर तली गली मेरी आओ इत मार्ग बैर तली इत मार्ग बैर तली फिर दीजे कान न कीजे इत मार्ग बैर तली पढ़ो निशाने खाओ खेत जो मांडो सूरमा खेत जो मांडो सूरमा अब जूझन को दाओ खेत जो मांडो सूरमा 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 खेत जूझन को दाओ अग्न दमामा बाजियो पहला मरण कबूल जीवन की छड़िया पहला मरण कबूल जीवन की छड़िया हो सपना की रेणुका हो सपना की रेणुका आओ हमारे पास हो सपना की रेणुका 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 हमारे पास अग्न दमामा बाजियो बाजियो पढ़ो निशाने का खेत जो मांडो सूरमा खेत जो मांडो सूरमा अब जूझन को दो खेत जो मांडो सूरमा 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 अब जूझन को दो अग्न दमामा बाजियो अग्न दमामा बाजियो अग्न दमामा बाजियो बोले right back.
आठ पहर साला है सिरजनहार जीवा तेरी दात कृपा करो आठ पहर साला है सिरजनहार तू जीवा तेरी दात कृपा करो ओ आठ पहर साला है सिरजनहार तू जीवा तेरी दात कृपा करो आठ साला है सिरजनहार तू जीवा तेरी दात कृपा करो हब्बे थोक विसार हिको ख्याल कर झूठा लाहे गुमान मन तन अरबतार हब्बे थोक विसार हिको ख्याल कर झूठा लाहे गुमान मन तन अरबतार आठ पहर साला सिरजनहार तू जीवा तेरी दात कृपा करो ओ आठ पहर साला है सिरजनहार तू जीवा तेरी दात कृपा करो सोई कम कमाए जग कोई उजला आठ पहर साला है सिरजनहार तू जीवा तेरी दात कृपा करो ओ आठ पहर साला है सिरजनहार तू जीवा तेरी दात कृपा करो जो न टहंगा मूल सो घर रास कर हिको चित वसाए कदे न जाए मार जो न टहंगा मूल सो घर रास कर हिको चित वसाए कदे न जाए मार ओ आठ पहर साला है सिरजनहार तू जीवा तेरी दात कृपा करो आठ पहर साला है सिरजनहार तू जीवा तेरी दात कृपा करो इना प्यारा राम जो प्रभ पाणिया खुर प्रसाद
ਗੁਰ ਪ੍ਰਸਾਦ ਅਕਥ ਨਾਨਕ ਬਖਾਨ ਤਿਨਾ ਪਿਆਰਾ ਰਾਮ ਜੋ ਪ੍ਰਭ ਭਾਣਿਆ ਤਿਨਾ ਪਿਆਰਾ ਰਾਮ ਜੋ ਪ੍ਰਭ ਭਾਣਿਆ ਗੁਰ ਪ੍ਰਸਾਦ ਕਥ ਨਾਨਕ ਗੁਰ ਜਾਣਿਆ ਤਿਨਾ ਪਿਆਰਾ ਰਾਮ ਜੋ ਪ੍ਰਭ ਭਾਣਿਆ ਗੁਰ ਪ੍ਰਸਾਦ ਕਥ ਨਾਨਕ ਗੁਰ ਜਾਣਿਆ ਓ ਆਠ ਪਹਿਰ ਲਾਏ ਸਿਰਜਣਹਾਰ ਤੂੰ ਜੀਵਾ ਤੇਰੀ ਦਾਤ ਕਿਰਪਾ ਕਰੋ ਆਠ ਪਹਿਰ ਸਲਾਈ ਸਿਰਜਣਹਾਰ ਤੂੰ ਜੀਵਾ ਤੇਰੀ ਦਾਤ ਕਿਰਪਾ ਮੈਂ ਥੱਕ ਗਿਆ ਜੀ ਭਾਈ ਆਤਮਜੋਤ ਸਿੰਘ ਹੋਰਾਂ ਨੂੰ ਬੇਨਤੀ ਕਰਾਂਗਾ ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੋ ਖੁੱਲੇ ਪੰਡਾਲ ਦੇ ਵਿੱਚ ਵੀ ਆਪ ਜੀ ਨੇ ਸ਼ਾਂਤੀ ਦਾ ਮਾਹੌਲ ਬਣਾ ਕੇ ਰੱਖਿਆ ਹੈ ਤੁਹਾਡਾ ਗੁਰੂ ਦੇ ਨਾਲ ਗੁਰੂ ਦੀ ਬਾਣੀ ਦੇ ਨਾਲ ਪਿਆਰ ਹੈ ਇਹ ਪਿਆਰ ਦਾ ਇਜ਼ਹਾਰ ਹੈ ਕਿ ਅਸੀਂ ਖਾਮੋਸ਼ੀ ਦੇ ਵਿੱਚ ਸਤਿਗੁਰੂ ਦੀ ਬਾਣੀ ਨੂੰ ਗਾਇਨ ਕੀਤਾ ਔਰ ਮਿਲ ਕੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਈ ਨਿਸ਼ਾਨ ਸਾਹਿਬ ਤਿਆਰ ਹੈ ਮੇਰਾ ਖਿਆਲ ਗੁਰੂ ਪਿਆਰੇ ਉਹਨਾਂ ਨੂੰ ਉਡੀਕ ਕੀਤਾ ਜਾ ਰਿਹਾ ਹੈ ਔਰ ਮੈਂ ਭਾਈ ਆਤਮਜੋਤ ਸਿੰਘ ਹੋਰਾਂ ਨੂੰ ਬੇਨਤੀ ਕਰਾਂਗਾ ਆਓ ਇੱਕ ਸ਼ਬਦ ਦਾ ਗਾਇਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ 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 ਆਪਾਂ ਸਾਰੀ ਗੁਰ ਕੇ ਚਰਨ ਤੋਏ ਤੋਏ ਪੀਵਾ ਗੁਰ ਕਾ ਦਰਸ਼ਨ ਦੇਖ ਦੇਖ ਜੀਵਾ ਗੁਰ ਕੇ ਚਰਨ ਤੋਏ ਤੋਏ ਪੀਵਾ ਜੀ ਗੁਰ ਕਾ ਦਰਸ਼ਨ ਦੇਖ ਦੇਖ ਜੀਵਾ
ਇਸ ਗੁਰ ਕੋ ਸਿਮਰੋ ਸਾਸ ਸਾਸ ਗੁਰ ਮੇਰੇ ਪ੍ਰਾਣ ਸਤਿਗੁਰ ਮੇਰੀ ਰਾਸ ਇਸ ਗੁਰ ਕੋ ਸਿਮਰੋ ਸਾਸ ਸਾਸ ਗੁਰ ਮੇਰੇ ਪ੍ਰਾਣ ਸਤਿਗੁਰ ਇਸ ਗੁਰ ਕੋ ਸਿਮਰੋ ਸਾਸ ਸਾਸ ਗੁਰ ਮੇਰੇ ਪ੍ਰਾਣ ਸਤਿਗੁਰ ਮੇਰੀ ਰਾਸ ਸਿਮਰੋ ਸਾਸ ਸਾਸ ਗੁਰ ਮੇਰੇ ਪ੍ਰਾਣ ਸਤਿਗੁਰ ਮੇਰੀ ਰਾਸ ਗੁਰ ਕਾ ਦਰਸ਼ਨ ਦੇਖ ਦੇਖ ਜੀਵਾ ਗੁਰ ਕੇ ਚਰਨ ਤੋਏ ਤੋਏ ਪੀਵਾ ਗੁਰ ਕਾ ਦਰਸ਼ਨ ਦੇਖ ਦੇਖ ਜੀਵਾ ਗੁਰ ਕੇ ਚਰਨ ਤੋਏ ਤੋਏ ਪੀਵਾ ਜਿਸ ਗੁਰ ਕੋ ਲਾਭੋ ਪਾਖਾ ਤੇਰਾ ਇਸ ਗੁਰ ਕੋ ਚੁਰਾਵੋ ਪਾਖਾ ਮਹਾਗਨ ਦੇ ਹੱਥ ਤੇ ਰਾਖਾ ਗੁਰ ਕਾ ਦਰਸ਼ਨ ਦੇਖ ਦੇਖ ਜੀਵਾ ਗੁਰ ਕੇ ਚਰਨ ਤੋਏ ਤੋਏ ਪੀਵਾ ਗੁਰ ਕਾ ਦਰਸ਼ਨ ਦੇਖ ਦੇਖ ਜੀਵਾ ਗੁਰ ਕੇ ਚਰਨ ਤੋਏ ਤੋਏ ਪੀਵਾ ਜੀ ਗੁਰ ਕਾ ਦਰਸ਼ਨ व्यूअर्स बड़ा ही वधिया माहौल है और बारिश भी थोड़ी थोड़ी होनी शुरू हो गई है। साडा बूथ लगा है TV 84 ਦਾ ਉਸ ਦੇ ਵਿੱਚ ਆਣ ਕੇ ਬੀਬੀਆਂ ਇੱਥੇ ਆਣ ਕੇ ਜਿਹੜਾ ਆਪਣਾ ਰਿਲੀਫ ਫੀਲ ਕਰ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵਿਦੇਸ਼ਾਂ ਦੇ ਵਿੱਚ ਜਿਹੜਾ ਸਾਡਾ ਗੁਰਗੱਦੀ ਦਿਵਸ ਮਨਾ ਰਹੇ ਨੇ ਕਿਉਂਕਿ ਜਿਹੜਾ ਸਭ ਤੋਂ ਵੱਡਾ ਇਸ਼ਟ ਦੁਨੀਆ ਤੇ ਸਾਡਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ। ਇਸ ਲਈ ਅਸੀਂ ਚਾਅ ਦੇ ਨਾਲ ਗੁਰੂ ਜੀ ਦਾ ਗੁਰਗੱਦੀ ਜਿੱਦਣ ਗੁਰੂ ਜੀ ਨੂੰ ਗੁਰਗੱਦੀ ਮਿਲੀ ਸੀ ਉਹ ਗੁਰਗੱਦੀ ਦਿਵਸ ਮਨਾ ਰਹੇ ਹਾਂ। ਇਸ ਲਈ ਸਾਨੂੰ ਇਹ ਖੁਸ਼ੀ ਆ ਕਿ ਆਪਣੇ ਇੰਡੀਆ 'ਚ ਆਪਾਂ ਮਨਾਉਣੀ ਆ ਕਿ ਉੱਥੇ ਆਪਾਂ ਸਾਰੇ ਰਹਿੰਦੇ ਹਾਂ। ਸਾਨੂੰ ਇਹ ਖੁਸ਼ੀ ਆ ਵੀ ਜਿਹੜਾ ਇੱਥੇ ਮਤਲਬ ਕਿ ਉਹਦੇ 'ਚ ਵਿਦੇਸ਼ਾਂ ਦੇ ਵਿੱਚ ਸਾਰੇ ਆ ਕੇ ਮਨਾ ਰਹੇ ਨੇ। ਦੇਖੋ ਮਾੜੀ ਮਾੜੀ ਬਾਰਿਸ਼ ਵੀ ਹੋ ਰਹੀ ਆ ਤੇ ਬਾਰਿਸ਼ ਦੀ ਵੀ ਪਰਵਾਹ ਨਹੀਂ ਸੰਗਤ ਨੂੰ, ਬਹੁਤ ਵਧੀਆ ਮਨਾ ਰਹੇ ਨੇ। ਤੇ ਕਿੰਨੇ ਦਿਨ ਹੋ ਗਏ ਪ੍ਰੋਗਰਾਮ ਚੱਲਦੇ ਨੂੰ, ਸੰਗਤ ਆ ਰਹੀ ਆ, ਵੱਧ ਚੜ ਕੇ ਹਿੱਸਾ ਪਾ ਰਹੀ ਆ। ਭਾਵੇਂ ਕਰੋਨੇ ਦਾ ਵੀ ਡਰ ਪਾ ਰਿਹਾ ਸੀ ਤਾਂ ਵੀ ਕਿਸੇ ਨੇ ਪਰਵਾਹ ਨਹੀਂ ਕੀਤੀ ਕਿਉਂਕਿ ਗੁਰੂ ਮਹਾਰਾਜ ਨੇ ਸਾਨੂੰ ਰੱਖਣਾ, ਉਹਦੇ ਸ਼ਰਨ 'ਚ ਅਸੀਂ ਆਏ ਹਾਂ। ਇਸ ਲਈ ਕੋਈ ਪਰਵਾਹ ਨਹੀਂ ਤੇ ਸੰਗਤਾਂ ਨੂੰ ਇੰਨਾ ਉਤਸ਼ਾਹ ਹੈ, ਬਹੁਤ ਜ਼ਿਆਦਾ ਚਾਅ ਤੇ ਸੰਗਤਾਂ ਵੱਧ ਚੜ ਕੇ ਹਿੱਸਾ ਪਾ ਰਹੀਆਂ ਨੇ। ਤੇ ਜੱਸ ਵਾਲੇ ਵੀ ਇੱਥੇ ਦੂਜੇ ਸਾਰੇ ਜੋ ਵੀ ਆਏ ਨੇ ਸਾਰਿਆਂ ਦਾ ਇੰਨਾ ਧੰਨਵਾਦ ਹੈ ਕਿਉਂਕਿ ਜਿਹੜਾ ਕੋਈ ਨਹੀਂ ਵੀ ਆ ਸਕਦਾ ਉਹ ਆਪਣੇ ਘਰ ਬੈਠ ਕੇ ਦਰਸ਼ਨ ਕਰ ਸਕਦਾ। ਇਸ ਲਈ ਸਾਰੇ ਜਿੰਨੇ ਚੈਨਲ ਨੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ੇ, ਵੱਧ ਚੜ੍ਹ ਇਹ ਪ੍ਰੋਗਰਾਮ ਦਿਖਾਉਂਦੇ ਰਹਿਣ, ਅਸੀਂ ਦੇਖਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਨੇ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਭਾਈ ਸਾਹਿਬ ਕੀ ਕਹਿਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈ। ਮਹਾਰਾਜ ਸੱਚੇ ਪਾਤਸ਼ਾਹ ਦੇ ਮਹਾਨ ਜੋ 42ਵਾਂ ਨਗਰ ਕੀਰਤਨ ਸਜਾਇਆ ਜਾ ਰਿਹਾ ਜੁਬਾ ਸਿਟੀ ਦੀ ਧਰਤੀ ਤੇ ਆਪ ਸਾਰੀਆਂ ਸੰਗਤਾਂ ਨੂੰ ਦੂਰੋਂ ਨੇੜੋਂ ਚੱਲ ਕੇ ਆਇਆਂ ਨੂੰ ਜੀ ਆਇਆਂ ਕਹਿੰਦੇ ਹਾਂ ਤੇ ਆਪ ਜੀ ਦਾ ਧੰਨਵਾਦ। ਇਸ ਵੇਲੇ ਨਿਸ਼ਾਨ ਸਾਹਿਬਾਂ ਦੀ ਸੇਵਾ ਚੱਲ ਰਹੀ ਹੈ। ਖਾਲਸਾ ਜਾਹੋ ਜਲਾਲ ਦੇ ਨਾਲ ਮਹਾਰਾਜ ਸਾਹਿਬ ਦੇ ਸੱਚੇ ਪਾਤਸ਼ਾਹ ਦੇ ਨਗਰ ਕੀਰਤਨ ਤੇ ਪਹੁੰਚਿਆ ਹੋਇਆ ਹੈ ਤੇ ਚਾਰੇ ਪਾਸੇ ਸੰਗਤਾਂ ਦਾ ਬਹੁਤ ਹੀ ਸੋਹਣਾ ਮਾਹੌਲ, ਸ਼ਾਂਤੀ ਮਾਹੌਲ ਹੈ ਤੇ ਆਪ ਜੀ ਤੇ ਬਸ ਇਹੀ ਚਾਹੁੰਦੇ ਆ ਪੰਥ ਦੀ ਚੜ੍ਹਦੀ ਕਲਾ ਰਹੇ। ਹਾਂਜੀ ਸਾਰਾ ਫੀਲ ਕਰ ਰਹੇ ਹੋ? ਬਹੁਤ ਵਧੀਆ ਫੀਲ ਕਰਦੇ ਆ। ਸਾਹਿਬ ਵਾਜ ਕੀ ਫਤਿਹ। ਵਿਊਅਰਸ ਬਹੁਤ ਹੀ ਵਧੀਆ ਮਾਹੌਲ ਹੈ ਔਰ ਬਾਰਿਸ਼ ਹੋਣ ਦੇ ਬਾਵਜੂਦ ਹੀ ਸਿੱਖ ਸੰਗਤਾਂ ਵਿੱਚ ਠਾਠਾ ਮਾਰਦਾ ਜਿਹੜਾ ਇਕੱਠ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ। ਭਾਈ ਸੰਤੋਖ ਸਿੰਘ ਜੀ ਵੀ ਆਏ ਹੋਏ ਨੇ ਸਪੈਸ਼ਲੀ। ਸੋ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜੀ ਭਾਈ ਸਾਹਿਬ ਵਾਹਿਗੁਰੂ ਖਾਲਸਾ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਜੀ ਮੈਂ ਟੀਵੀ 84 ਦੀ ਸਮੂਹ ਪ੍ਰਬੰਧਕ ਕਮੇਟੀ ਦੇ ਡਾਕਟਰ ਅਮਰਜੀਤ ਸਿੰਘ ਦਾ ਸਪੈਸ਼ਲ ਤਹਿ ਦਿਲੋਂ ਧੰਨਵਾਦੀ ਹਾਂ ਜਿਹੜੇ ਸਾਡੇ ਹਰ ਤਰ੍ਹਾਂ ਦੇ ਹੁੰਦੇ ਪ੍ਰੋਗਰਾਮਾਂ ਨੂੰ ਸਾਨੂੰ ਐਡਵਾਂਸ ਦੱਸਦੇ ਨੇ ਤੇ ਚੱਲ ਰਹੀਆਂ ਕਾਰਵਾਈਆਂ ਬਾਰੇ ਵੀ ਜਾਣਕਾਰੀ ਦਿੰਦੇ ਨੇ ਤੇ ਆਉਣ ਵਾਲੇ ਸਮੇਂ ਬਾਰੇ ਵੀ ਸਾਨੂੰ ਟੀਵੀ 84 ਜਿਹੜਾ ਬਹੁਤ ਜਾਗਰੂਕ ਕਰਦਾ ਤੇ ਸਪੈਸ਼ਲ ਤੌਰ ਤੇ ਅੱਜ ਜੁਬਾ ਸਿਟੀ ਦੀ ਧਰਤੀ ਦੇ ਉੱਤੇ ਇੱਕ ਬਹੁਤ ਵੱਡੇ ਇਕੱਠ ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਗੁਰਗੱਦੀ ਦਿਵਸ ਨੂੰ ਮਨਾਇਆ ਜਾਂਦਾ ਵਾ ਉਸ ਸੰਬੰਧ ਵਿੱਚ ਲੱਖਾਂ ਦੇ ਸੰਬੰਧ ਵਿੱਚ ਹੋਣ ਵਾਲਾ ਇਕੱਠ ਦੀ ਆਸ ਹੈ। ਭਾਵੇਂ ਕਈ ਰੁਕਾਵਟਾਂ ਹੋਣ ਦੇ ਕਰੋਨਾ ਵਰਗੀ ਰੁਕਾਵਟਾਂ ਹੋਣ ਦੇ ਬਾਵਜੂਦ ਵੀ ਇੱਕ ਬਹੁਤ ਵੱਡਾ ਇਕੱਠ ਹੋ ਰਿਹਾ ਤੇ ਆਸ ਇਸ ਇਕੱਠ ਦੇ ਵਿੱਚ ਜਿੱਥੇ ਧਾਰਮਿਕ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਸਿਰ ਝੁਕਾਇਆ ਜਾਵੇਗਾ ਉੱਥੇ ਨਾਲ ਲੱਗਦੀਆਂ ਪੰਥ ਨਾਲ ਹੋ ਰਹੀਆਂ ਘਟਨਾਵਾਂ ਜਿਹੜੀਆਂ ਚੱਲ ਰਹੀਆਂ ਨੇ ਬੇਪਰਵਾਹ ਵੱਲੋਂ ਜੋ ਕੁਝ ਹੋ ਰਿਹਾ ਉਹਦੇ ਤੇ ਵੀ ਵਿਚਾਰਾਂ ਹੋਣਗੀਆਂ। ਸਾਰੀਆਂ ਸੰਗਤਾਂ ਨੂੰ ਜਾਗਰੂਕ ਕੀਤਾ ਜਾਵੇਗਾ। ਹਰ ਇੱਕ ਗੁਰਸਿੱਖ ਦੇ ਆਉਣ ਤੇ ਤਹਿ ਦਿਲ ਤੋਂ ਧੰਨਵਾਦੀ ਹਾਂ ਤੇ ਦੁਨੀਆ ਭਰ ਵਿੱਚ ਜਿੱਥੇ ਵੀ ਕੋਈ ਸਿੱਖ ਬੈਠਾ ਵਾ ਉਹਨਾਂ ਨੂੰ ਇਸ ਇਕੱਠ ਦੇ ਵੱਲੋਂ ਜਿਹੜਾ ਸੁਨੇਹਾ ਦਿੱਤਾ ਜਾ ਰਿਹਾ ਕਿ ਆਓ ਅਸਾਂ ਆਪਣੇ ਯੋਗਦਾਨ ਪਾਉਣਾ ਚਾਹੀਦਾ ਤੇ 20ਵੀਂ ਸਦੀ ਦੇ ਮਹਾਨ ਸਿੱਖ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਬੋਲ ਸਾਨੂੰ ਯਾਦ ਕਰਨੇ ਚਾਹੀਦੇ ਨੇ, ਆਪਣੇ ਬੱਚਿਆਂ ਤੱਕ ਪਹੁੰਚਾਉਣੇ ਚਾਹੀਦੇ ਨੇ ਕਿ ਸਿੱਖ ਕੌਮ ਗੁਲਾਮ ਹੈ, ਆਜ਼ਾਦੀ ਸਾਡਾ ਹੱਕ ਹੈ ਤੇ ਆਜ਼ਾਦੀ ਲੈਣ ਵਾਸਤੇ ਸਾਨੂੰ ਆਪਣੇ ਤਨ ਮਨ ਧਨ ਜੋ ਵੀ ਸਾਡੀ ਹੈਸੀਅਤ ਹੈ ਉਹਦੇ ਨਾਲ ਯੋਗਦਾਨ ਪਾਉਣਾ ਚਾਹੀਦਾ। ਤੇ ਇੰਨੇ ਬਚਨਾਂ ਦੇ ਨਾਲ ਹੀ ਮੈਂ ਆਪਣੇ ਬਚਨ ਸੰਕੋਚ ਕਰਦਾ ਤੇ ਦੁਬਾਰਾ ਫਿਰ ਟੀਵੀ 84 ਦੇ ਇਸ ਪ੍ਰੋਗਰਾਮ ਦੇ ਨਾਲ ਬਹੁਤ ਜ਼ਿਆਦਾ ਤਹਿ ਦਿਲੋਂ ਧੰਨਵਾਦੀ ਹਾਂ ਤੇ ਕਲਪੋ ਕਿਰਪਾ ਕਰਨ ਸਿੱਖ ਕੌਮ ਨੂੰ ਆਪਣਾ ਰਾਜ ਖਾਲਸਤਾਨ ਦੀ ਪ੍ਰਾਪਤੀ ਹੋਏ। ਖਾਲਸਤਾਨ ਜਿੰਦਾਬਾਦ। ਵਾਹਿਗੁਰੂ ਖਾਲਸਾ ਫਤਿਹ ਜੀ। ਸਤਨਾਮ ਸ਼੍ਰੀ ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ ਤੀਨੇ ਤਾਪ ਨਿਵਾਰਨ ਹਾਰਾ ਦੁਖੰਤਾ
ਚੌਹਾਂ ਸਾਹਿਬਜ਼ਾਦਿਆਂ ਚਾਲੀਆਂ ਮੁਕਤਿਆਂ ਹੱਠਿਆਂ ਜੱਪਿਆਂ ਤੱਪਿਆਂ ਜਿਨ੍ਹਾਂ ਨਾਮ ਜਪਿਆ ਵੰਡ ਛਕੇ ਦਿਨਾਂ ਦੇ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਆਪਣੇ ਖਾਲਸਾ ਆਟਾ ਭੁੱਲ ਚੁੱਕ ਮਾਫ ਕਰਨੇ ਸਰਬੱਤ ਦੇ ਕਾਰਜ ਰਾਸ ਕਰਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਇਲਾਹੀ ਬਾਣੀ ਦੇ ਸ਼ਬਦ ਕੀਰਤਨ ਗਾਇਨ ਹੋਏ ਨੇ 6 ਪੌੜੀ ਆਨੰਦ ਸਾਹਿਬ ਜੀ ਦੇ ਪਾਠ
ਬੋਲੇ ਸੋਨਿਹਾ ਬੋਲੇ ਸੋਨਿਹਾ ਬੋਲੇ ਸੋਨਿਹਾ ਬੋਲੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਪਹਿਲਾਂ 5 ਸਾਲ ਉਸ ਉਪਰੰਤ ਦੀਆਂ ਸੰਗਤਾਂ ਨੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਚਰਨ ਨਮਸਤਕ ਹੋ ਦੀਵਾਨ ਦੇ ਵਿੱਚ ਸੱਜ ਜਾਣਾ। ਉਸ ਉਪਰੰਤ ਅੱਜ ਦੇ ਦੀਵਾਨ ਸਜਾਏ ਜਾਣਗੇ। ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਹੈ ਜੀ, ਪ੍ਰਸ਼ਾਦ ਲੈ ਕੇ ਜਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਿਊਅਰਸ, ਜਿਸ ਤਰ੍ਹਾਂ ਕਿ ਸੇਵਾ ਜਿਹੜੀ ਹੋ ਚੁੱਕੀ ਹੈ ਨਿਸ਼ਾਨ ਸਾਹਿਬ ਜੀ ਦੀ, ਸੋ ਬੜੀ ਵਧੀਆ ਸੰਗਤਾਂ ਨੇ ਜਿਹੜੀ ਸੇਵਾ ਕੀਤੀ ਹੈ। ਸੋ ਸਿੱਖ ਯੂਥ ਆਫ ਅਮਰੀਕਾ ਦੇ ਜਿਹੜੇ ਕੁਲਵੰਤ ਸਿੰਘ ਭਾਈ ਕੁਲਵੰਤ ਜੀ ਮੇਰੇ ਨਾਲ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਭਾਈ ਸਾਹਿਬ ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਸਮੂਹ ਸਾਧ ਸੰਗਤ ਨੂੰ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਤੇ ਟੀਵੀ 84 ਦੇ ਦਰਸ਼ਕਾਂ ਨੂੰ ਵੀ ਫਤਿਹ ਅਰਜ਼ ਹੈ ਤੇ ਧੰਨਵਾਦ ਟੀਵੀ 84 ਦਾ ਜਿਨ੍ਹਾਂ ਨੇ ਸਮੂਹ ਨਗਰ ਕੀਰਤਨ ਨੂੰ ਲਾਈਵ ਕਰਨ ਦਾ ਉਪਰਾਲਾ ਕੀਤਾ। ਸਿੱਖ ਯੂਥ ਅਮਰੀਕਾ ਵੱਲੋਂ ਸਮੂਹ ਸਾਧ ਸੰਗਤ ਨੂੰ ਅਸੀਂ ਵਧਾਈ ਦਿੰਦੇ ਹਾਂ। ਅੱਜ ਗੁਰੂ ਗ੍ਰੰਥ ਸਾਹਿਬ ਜੀ ਦੇ ਸਮਰਪਿਤ ਗੁਰਤਾ ਗੱਦੀ ਨੂੰ ਜਿਹੜਾ ਸਮਰਪਿਤ ਜਿਹੜਾ ਨਗਰ ਕੀਰਤਨ ਹੈ ਉਹ ਸ਼ੁਰੂ ਹੋਇਆ। ਹਮੇਸ਼ਾ ਹੀ ਖਾਲਿਸਤਾਨ ਦੇ ਹੱਕ ਦੇ ਵਿੱਚ, ਖਾਲਿਸਤਾਨ ਦੇ ਪ੍ਰਚਾਰ ਦੇ ਵਿੱਚ ਸਿੱਖ ਯੂਥ ਅਮਰੀਕਾ ਨੇ ਵੱਧ ਚੜ੍ਹ ਕੇ ਰੋਲ ਅਦਾ ਕੀਤਾ। ਤਾਂ ਹਮੇਸ਼ਾ ਦੀ ਤਰ੍ਹਾਂ ਇੱਥੇ ਆਪ ਸਿੱਖ ਯੂਥ ਅਮਰੀਕਾ ਵੀ ਪਹੁੰਚੇ ਹੋਏ, ਸੀਨੀਅਰ ਲੀਡਰ ਪਹੁੰਚੇ ਸਾਰੇ। ਤੇ ਸਾਡਾ ਜਿਹੜਾ ਇਹ ਪ੍ਰਮੁੱਖ ਨਿਸ਼ਾਨਾ ਜਿਹੜਾ ਹੈਗਾ, ਜਿੱਥੇ ਗੁਰੂ ਗ੍ਰੰਥ ਦਾ ਗੁਰੂ ਦੇ ਵਿੱਚ ਅਸੀਂ ਸਮਰਪਿਤ ਇਸ ਨਗਰ ਕੀਰਤਨ ਨੂੰ ਯਾਦ ਕਰਦੇ ਹਾਂ। ਸਾਨੂੰ ਸਾਡੇ ਗੁਰੂ ਸਾਹਿਬਾਨ ਦਾ ਉੱਥੇ ਅਸੀਂ ਹੁਣੇ ਨਿਸ਼ਾਨ ਸਾਹਿਬ ਦੀ ਸੇਵਾ ਸਮੂਹ ਸਾਧ ਸੰਗਤ ਨੇ ਰਲ ਕੇ ਕੀਤੀ ਆ। ਤੇ ਅਸੀਂ ਚਾਹੁੰਦੇ ਹਾਂ ਜਿਹੜਾ ਸਾਡਾ ਨਿਸ਼ਾਨਾ ਕਿ ਸਾਡੇ ਨਿਸ਼ਾਨ ਸਾਹਿਬ ਉੱਚੇ ਰਹਿਣ, ਤੇ ਉਹਨਾਂ ਦੇ ਨਿਸ਼ਾਨ ਸਾਹਿਬ ਉੱਚੇ ਰੱਖਣ ਵਾਸਤੇ ਸਾਡੀ ਜ਼ਰੂਰੀ ਜਿਹੜੀ ਸਾਡੀ ਪੋਲੀਟੀਕਲ ਪ੍ਰਾਪਤੀ ਵਾਸਤੇ, ਖਾਲਿਸਤਾਨ ਦੀ ਪ੍ਰਾਪਤੀ ਵਾਸਤੇ ਅਸੀਂ ਲਗਾਤਾਰਤਾ ਨਾਲ ਜਦੋਜਹਿਦ ਕਰ ਰਹੇ ਹਾਂ। ਸਮੂਹ ਸੰਗਤ ਨੂੰ ਇਹ ਬੇਨਤੀ ਹੈ ਕਿ ਹਰ ਜਿੰਨੀ ਵੀ ਕਿਸੇ ਦੀ ਸਮਰੱਥਾ ਸ਼ਕਤੀ ਜਿੱਥੇ ਵੀ ਬੈਠਾ ਉਹ ਆਪਣੇ ਦੇਸ਼ ਲਈ, ਆਪਣੇ ਘਰ ਲਈ, ਆਪਣੇ ਖਾਲਿਸਤਾਨ ਲਈ ਸਮਰਪਿਤ ਹੋ ਕੇ ਉਹਨੂੰ ਮਤਲਬ ਹਰ ਹੀਲੇ ਜਿਹੜਾ ਉਹਨੂੰ ਪ੍ਰਾਪਤ ਕਰਨ ਦਾ ਯਤਨ ਕਰਨ। ਤੇ ਫਿਰ ਗੁਰਤਾ ਗੱਦੀ ਦੇ ਵਾਸਤੇ ਜਿਹੜੇ 42ਵਾਂ ਜਿਹੜਾ ਮਹਾਨ ਨਗਰ ਕੀਰਤਨ ਹੈ, ਇਹ ਜਿਹੜਾ ਕਿ ਇਤਿਹਾਸਕ ਮੁਕਾਮ ਬਣ ਚੁੱਕਾ। ਹਮੇਸ਼ਾ ਦੀ ਤਰ੍ਹਾਂ ਇੱਥੋਂ ਖਾਲਿਸਤਾਨ ਆਪਣੇ ਪੋਲੀਟੀਕਲ ਸਾਡੀ ਜਿਹੜੀ ਹੈਗੀ ਆ ਸਥਾਪਤੀ ਸਾਡੇ ਦੇਸ਼ ਲਈ ਇੱਥੋਂ ਮੈਸੇਜ ਜਾਂਦਾ। ਵੱਧ ਚੜ੍ਹ ਕੇ ਇੱਥੇ ਸ਼ਾਮਲ ਹੋ। ਕੱਲ੍ਹ ਨੂੰ ਨਗਰ ਕੀਰਤਨ ਦੇ ਵਿੱਚ ਖੁਸ਼ੀਆਂ ਪ੍ਰਾਪਤ ਕਰੋ ਗੁਰੂ ਘਰ ਦੀਆਂ, ਗੁਰੂ ਸਾਹਿਬ ਦੀਆਂ, ਤੇ ਆਪਣੇ ਨਿਸ਼ਾਨੇ ਪ੍ਰਤੀ ਹੋਰ ਦ੍ਰਿੜ ਹੋਈਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਵਿਊਅਰਸ, ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ ਨਿਸ਼ਾਨ ਸਾਹਿਬ ਦੀ ਸੇਵਾ ਵੀ ਮੁਕੰਮਲ ਹੋ ਚੁੱਕੀ ਹੈ। ਸਿੱਖ ਜਥੇਬੰਦੀਆਂ ਵੀ ਸਾਡੇ ਨਾਲ ਮੌਜੂਦ ਨੇ। ਆਪਾਂ ਤੁਹਾਡੇ ਨਾਲ ਗੱਲਬਾਤ ਕਰਵਾਉਣ ਜਾ ਰਹੇ ਹਾਂ।
ਸੋ ਆਓ ਆਪਾਂ ਗੱਲਬਾਤ ਕਰਦੇ ਹਾਂ ਜੀ। ਭਾਈ ਸਾਹਿਬ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ, ਕੀ ਕਹਿਣਾ ਚਾਹੋਗੇ? ਤੁਸੀਂ ਆਪਣੀ ਇੰਟਰੋਡਕਸ਼ਨ ਆਪ ਹੀ ਦੇ ਦਿਓ। ਮੈਂ ਹਰਬੰਸ ਸਿੰਘ ਪੰਮਾ ਬੋਲਦਾ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। 42ਵੇਂ ਨਗਰ ਕੀਰਤਨ ਦੀ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਗੁਰੂ ਮਹਾਰਾਜ ਨੇ ਅਪਾਰ ਬਖਸ਼ਿਸ਼ ਕੀਤੀ ਆ। ਯੂਬਾ ਸਿਟੀ ਦੀਆਂ ਸੰਗਤਾਂ ਜੋ ਕੈਲੀਫੋਰਨੀਆ ਤੋਂ ਬਾਹਰਲੇ ਕੰਟਰੀਆਂ ਤੋਂ ਆਈਆਂ ਹਨ, ਸਭ ਨੂੰ ਜੀ ਆਖਦੇ ਹਾਂ। ਇਹ ਬਹੁਤ ਹੀ ਵੱਡਾ ਉਪਰਾਲਾ ਹੈ ਆਪ ਸਾਧ ਸੰਗਤ ਦਾ, ਜੋ ਕਿ ਨਗਰ ਕੀਰਤਨ ਦੇ ਵਿੱਚ ਆਪ ਸ਼ਾਮਲ ਹੁੰਦੇ ਹੋ ਵੱਡੀ ਗਿਣਤੀ ਦੇ ਵਿੱਚ। ਸਭ ਨੂੰ ਜੀ ਆਖਦੇ ਹਾਂ, ਬਹੁਤ ਬਹੁਤ ਧੰਨਵਾਦ। ਇਹ ਜੋ 42ਵਾਂ ਨਗਰ ਕੀਰਤਨ ਐਤਕੀ ਹੋਣ ਜਾ ਰਿਹਾ ਹੈ। ਪਿਛਲੇ ਸਾਲ ਕਰੋਨਾ ਕਰਕੇ ਨਗਰ ਕੀਰਤਨ ਨਹੀਂ ਹੋ ਸਕਿਆ। ਗੁਰੂ ਦੀ ਕਿਰਪਾ ਦੇ ਨਾਲ ਅਸੀਂ 42 ਨਗਰ ਕੀਰਤਨ ਦੇਖੇ ਹਨ। ਇਹ ਗੁਰੂ ਦੀ ਅਪਾਰ ਬਖਸ਼ਿਸ਼ ਹੈ। ਸੋ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਜੀ। ਭਾਈ ਸਾਹਿਬ ਕੀ ਕਹਿਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਿਲਬਾਗ ਸਿੰਘ ਬੈਂਸ। ਮੈਂ ਇਸ ਵੇਲੇ ਯੂਬਾ ਸਿਟੀ ਗੁਰਦੁਆਰੇ ਦੇ ਵਿੱਚ ਖੜਾ ਹਾਂ। ਮੈਂ ਚੇਅਰਮੈਨ ਹਾਂ ਇਸ ਵੇਲੇ ਇਸ ਕਮੇਟੀ ਦਾ। ਦਦਾਰ ਸਿੰਘ ਮੇਰੇ ਛੋਟੇ ਭਾਈ ਨੇ, ਜਿਨ੍ਹਾਂ ਨੇ ਇਹ ਗੁਰਦੁਆਰਾ ਬਣਾਇਆ ਤੇ ਆ ਜਿਹੜਾ 42ਵਾਂ ਨਗਰ ਕੀਰਤਨ ਆ, ਉਹਨਾਂ ਨੇ ਨਾਲ ਕੈਨੇਡਾ ਦੀ ਸੰਗਤਾਂ ਨੂੰ ਲੈ ਕੇ ਇੱਥੇ ਆ ਕੇ ਫਲੋਟ ਬਣਾਉਂਦੇ ਸੀ, ਉਹਨਾਂ ਨੇ ਸ਼ੁਰੂ ਕੀਤਾ। ਅੱਜ ਜੋ ਨਿਸ਼ਾਨ ਸਾਹਿਬ ਝੂਲਤੇ ਨੇ ਮਹਾਰਾਜ ਦੇ, ਜੋ ਪਿਛਲੇ ਬਜ਼ੁਰਗ ਸਾਡੇ ਜਿਨ੍ਹਾਂ ਨੇ ਆਹ ਛਾਪ ਛੱਡੀ ਆ, ਉਹਨਾਂ ਦੀ ਛਾਪ ਦੇ ਨਾਲ ਹੀ ਅਸੀਂ ਇੱਥੇ ਦੇਖ ਰਹੇ ਹਾਂ। ਜਿਹੜੀ ਨਿਸ਼ਾਨ ਸਾਹਿਬ ਦੀ ਆ ਨਵੇਂ ਦੀ ਸਥਾਪਨਾ ਹੋਈ ਹੈ, ਇਹ ਥਿਆੜਾ ਪਰਿਵਾਰ ਨੇ ਕੀਤੀ ਸੀ। ਅੱਗੇ ਇਹਦੇ ਨਾਲ ਤੋਂ ਨਿਸ਼ਾਨ ਸਾਹਿਬ ਹੁੰਦਾ ਸੀ, ਉਹ ਲਾ ਕੇ ਆ ਬਣਾਇਆ ਸੀ। ਸੋ ਅੱਜ ਦਾ ਦਿਨ ਸੰਗਤਾਂ ਵਾਸਤੇ ਬਹੁਤ ਨਵਾਂ ਦਿਨ ਹੈ, ਜੋ ਇਸ ਵਕਤ ਹਿੰਦੁਸਤਾਨ ਦੇ ਵਿੱਚ ਕਿਸਾਨਾਂ ਬਾਰੇ ਜੋ ਇਸ ਵੇਲੇ ਉੱਥੇ ਧੋਖਾ ਹੋ ਰਿਹਾ ਹੈ, ਇੱਥੇ ਦੀਆਂ ਸੰਗਤਾਂ ਸਾਰੀਆਂ ਉਹਨਾਂ ਨੂੰ ਕੰਡੈਮ ਕਰਦੀਆਂ, ਉਹਨਾਂ ਦੀ ਸਾਥ ਦੇਣ ਦੇ ਵਿੱਚ ਹਰ ਵਕਤ ਤਿਆਰ ਹੈ। ਮੋਦੀ ਸਰਕਾਰ ਨੂੰ ਚਾਹੀਦਾ ਕਿਸਾਨਾਂ ਨੂੰ ਜਿਹੜਾ ਹੈਗਾ ਉਹਨਾਂ ਦਾ ਹੱਕ ਨਾ ਲੈਣ। ਜੋ 3 ਕਾਨੂੰਨ ਉਹਨਾਂ ਨੇ ਕਿਸਾਨਾਂ ਦੇ ਉੱਤੇ ਫੇਂਕੇ ਹੈ, ਜੋ ਅੱਗੇ ਵੀ ਸਿੱਖ ਸਾਡੇ ਕੋਲ ਖੜੇ ਨੇ ਡਾਕਟਰ ਸਾਹਿਬ, ਇਹ ਲੜਦੇ ਰਹੇ ਇਸੇ ਚੀਜ਼ ਦੇ ਵਾਸਤੇ। ਅਸੀਂ ਵੀ ਲੜਾਈ ਕਾਫੀ ਖਾਲਸਾ ਦੀ ਕੀਤੀ, ਜਿਹਦੇ ਵਿੱਚ ਇਹ ਜਿਹੜੇ 3 ਕਾਨੂੰਨ ਕਾਲੇ ਸਾਡੇ ਉੱਤੇ ਕਿਸਾਨਾਂ ਤੇ ਠੋਕੇ ਹਨ, ਉਹਨਾਂ ਨੂੰ ਬੰਦ ਕਰੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਤੁਸੀਂ ਸੁਣ ਰਹੇ ਹੋ, ਸਾਡੇ ਦਰਸ਼ਕਾਂ ਦੀਆਂ ਜਿਹੜੀਆਂ ਨੇ ਵਿਚਾਰ ਸੁਣ ਰਹੇ ਹੋ। ਸਤਪਾਲ ਸਿੰਘ ਜੀ ਪੁਰੇਵਾਲ ਵੀ ਸਪੈਸ਼ਲ ਸਾਡੇ ਨਾਲ ਜੁੜ ਚੁੱਕੇ ਨੇ, ਮੌਜੂਦ ਨੇ ਮੇਰੇ ਨਾਲ। ਸੋ ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ ਭਾਈ ਸਾਹਿਬ ਕੀ ਕਹਿਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ TV 84 ਨੂੰ ਮੁਬਾਰਕਬਾਦ ਦੇਣੀ ਚਾਹੁੰਦਾ, ਜਿਨ੍ਹਾਂ ਦੇ ਵੱਡੇ ਉਪਰਾਲੇ ਕਰਕੇ ਇੱਥੇ ਪਹੁੰਚੇ ਨੇ ਤੇ ਨਿਤ ਦਿਨ ਸਫਲਤਾ ਵੱਲ ਵਧ ਰਹੇ ਨੇ। ਤੇ ਉਸ ਤੋਂ ਬਾਅਦ ਇਹ ਅੱਧੀ ਸਦੀ ਲਗਭਗ ਮੈਂ ਕਹਿ ਸਕਦਾ ਕਿ ਪਹਿਲਾਂ ਸ਼ੁਰੂ ਹੋਇਆ ਇਹ ਨਗਰ ਕੀਰਤਨ ਦਾ ਪ੍ਰੋਗਰਾਮ। ਹੁਮ ਆ ਕੇ ਸੰਗਤਾਂ ਇੱਥੇ ਪਹੁੰਚੀਆਂ ਨੇ, ਮੈਂ ਉਹਦੀ ਵਧਾਈ ਦੇਣੀ ਚਾਹੁੰਦਾ ਸਮੁੱਚ ਸਿੱਖ ਜਗਤ ਨੂੰ, ਤੇ ਸਾਰਿਆਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਇਸ ਦਿਵਸ ਤੇ। ਤੇ ਦੂਸਰੀ ਗੱਲ ਜਿਹੜੀ ਹੁਣ ਮੌਕੇ ਦੀ ਵੀ ਕਰਨੀ ਪੈਣੀ ਸਾਨੂੰ, ਜਿਹੜਾ ਕਿਸਾਨੀ ਸੰਘਰਸ਼ ਚੱਲ ਰਿਹਾ ਤੇ ਹੋਰ ਜਿਹੜੀਆਂ ਸਮੱਸਿਆਵਾਂ ਨੇ, ਅਸੀਂ ਸਮਝਦੇ ਹਾਂ ਕਿ ਇਹ ਜਿਹੜੀਆਂ ਲਗਾਤਾਰ ਇਹ ਸਮੱਸਿਆਵਾਂ ਆ ਰਹੀਆਂ ਨੇ, ਇਹਦਾ ਇੱਕੋ ਇੱਕ ਮੁੱਖ ਕਾਰਨ ਹੈ ਆਪਣਾ ਰਾਜ ਭਾਗ ਨਾ ਹੋਣਾ, ਆਪਣਾ ਘਰ ਨਾ ਹੋਣਾ। ਇਹਨਾਂ ਦਾ ਹੱਲ ਅਖੀਰੀ ਇੱਥੇ ਆਣ ਕੇ ਮੁੱਕਣਾ। ਤੁਹਾਡੇ ਸਾਹਮਣੇ ਹੀ ਹੁਣ ਜੇ ਕਿਸਾਨਾਂ ਦੇ ਕਾਨੂੰਨਾਂ ਦੀ ਗੱਲ ਕਰੀਏ, ਸਜ਼ਾਵਾਂ ਪੂਰੀਆਂ ਕਰ ਚੁੱਕੇ ਜਿਹੜੇ ਰੁਲ ਰਹੇ ਨੇ ਸਾਡੇ ਸਿੱਖ ਨੌਜਵਾਨ ਉੱਥੇ ਜੇਲ੍ਹਾਂ 'ਚ, ਤੇ ਜਾਂ ਜਿਨ੍ਹਾਂ ਨੂੰ ਅੱਗੇ ਨਵੇਂ ਹੋਰ ਅੰਦਰ ਦਿੱਤਾ ਜਾ ਰਿਹਾ, ਜਿਸ ਤਰ੍ਹਾਂ ਹੁਣ ਜੱਗੀ ਹੈ, ਉਹ ਵੀ ਤੁਹਾਡੇ ਸਾਹਮਣੇ ਹੀ ਆ ਵੀ 4 ਸਾਲ ਹੋ ਗਏ ਨੇ, ਕੋਈ ਉਹਦਾ ਮਤਲਬ ਚਾਰਜਸ਼ੀਟ ਨਹੀਂ ਪੇਸ਼ ਕੀਤੀ ਜਾ ਰਹੀ। ਜਾਂ ਜਿਹੜੇ ਨਿਰੰਕਾਰੀ ਹਮਲੇ ਵਿੱਚ ਨੌਜਵਾਨ, ਸਾਰੇ ਲੋਕਾਂ ਨੇ ਉੱਥੇ ਦੱਸਿਆ ਸੀ ਕਿ 2 ਮੋਨੇ ਨੌਜਵਾਨ ਆਏ ਨੇ ਪਰ ਫੜ ਕੇ ਅੰਦਰ ਸਿੱਖ ਦੇ ਦਿੱਤੇ। ਸੋ ਇਹ ਜਿਹੜੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਇੱਕੋ ਇੱਕ ਹੀ ਨਿਬੜਨਾ, ਉਹ ਸਾਨੂੰ ਅੱਜ ਸਮਝ ਆ ਜਾਏ ਜਾਂ ਹੋਰ ਕੁੱਟ ਖਾ ਕੇ ਆਵੇ, ਮੈਂ ਨਹੀਂ ਕਹਿ ਸਕਦਾ। ਤੇ ਆਪਾਂ ਨੂੰ ਸਾਰਿਆਂ ਨੂੰ ਇਹਦੇ ਵੱਲ ਵਧਣਾ ਚਾਹੀਦਾ। ਤੇ ਸਾਰਿਆਂ ਨੂੰ ਮੁੱਖ ਗੱਲ ਇਹ ਹੈਗੀ ਹੈ ਕਿ ਗੁਰਬਾਣੀ ਨਾਲ ਪਹਿਲਾਂ ਜੁੜੋ, ਤਾਂ ਗੱਲ ਬਣਨੀ ਹੈ। ਜਿਹੜੀ ਵੀ ਕੋਈ ਗੱਲ ਹੈਗੀ ਹੈ, ਗੁਰਬਾਣੀ ਨੂੰ ਪੜ੍ਹੋ ਆਪ। ਹੁਣ ਤਾਂ ਬਹੁਤ ਸਾਰੀਆਂ ਵੈਬਸਾਈਟਾਂ, ਇੱਕ ਤੁਸੀਂ ਵੀ ਬਣਾਈ ਹੋਈ ਆ, ਹੋਰ ਵੀ ਤੁਹਾਡੇ ਕੋਲ ਬਹੁਤ ਸਾਰੀਆਂ ਇਹੋ ਜਿਹੀਆਂ ਵੈਬਸਾਈਟਾਂ ਅਵੇਲੇਬਲ ਨੇ ਕਿ ਜਿਸ 'ਚ ਤੁਸੀਂ ਗੁਰਬਾਣੀ ਨੂੰ ਆਪ ਪੜ੍ਹੋ ਤੇ ਸਮਝੋ, ਤੇ ਤਾਂ ਜਾ ਕੇ ਗੱਲ ਜਿਹੜੀ ਅਗਲੀ ਜਿਹੜੀ ਸ਼ੁਰੂਆਤ ਹੋਣੀ ਹੈ। ਅਸਲ ਫਲਸਫਾ ਸਤਿਗੁਰੂ ਨਾਨਕ ਸਾਹਿਬ ਜੀ ਨੂੰ ਸਮਝਣ ਦਾ ਉਪਰਾਲਾ ਹੋਵੇ ਤੇ ਫਿਰ ਸਤਿਗੁਰੂ ਬਖਸ਼ਿਸ਼ ਕਰਨਗੇ। ਇੱਕ ਗੱਲ ਪੱਕੀ ਹੈ ਕਿ ਅਕਾਲ ਪੁਰਖ ਨੇ ਸਾਨੂੰ ਬੇਘਰੇ ਨਹੀਂ ਰਹਿਣ ਦੇਣਾ, ਘਰ ਸਾਨੂੰ ਹਰ ਹਾਲਤ ਬਖਸ਼ਣਗੇ ਸੱਚੇ ਪਾਤਸ਼ਾਹ। ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਵਿਊਅਰਸ, ਅੱਜ ਦੀ ਜਿਹੜੀ ਨਿਸ਼ਾਨ ਸਾਹਿਬ ਦੀ ਜਿਹੜੀ ਸੇਵਾ ਹੈ ਉਹ ਸਫਲਤਾ ਪੂਰਵਕ ਤਰੀਕੇ ਨਾਲ ਜਿਹੜੀ ਹੈ ਸਫਲ ਹੋ ਚੁੱਕੀ ਹੈ। ਜੋ ਤੁਸੀਂ ਦੇਖਿਆ ਕਿ ਸਿੱਖ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਤੁਸੀਂ ਦੇਖਿਆ ਹੈ ਔਰ ਪੰਜ ਪਿਆਰਿਆਂ ਦੀ ਅਗਵਾਈ ਹੇਠ ਜਿਹੜੀ ਹੈ ਨਿਸ਼ਾਨ ਸਾਹਿਬ ਦੀ ਜਿਹੜੀ ਸੇਵਾ ਹੈ ਉਹ ਹੋ ਚੁੱਕੀ ਹੈ। ਸੋ ਅੱਜ ਦਾ ਜਿਹੜਾ ਸਮਾਗਮ ਹੈ ਸਿੱਖ ਸੰਗਤਾਂ ਦਾ ਜਿਹੜੇ ਸਹਿਯੋਗ ਨਾਲ ਬਹੁਤ ਹੀ ਸਫਲਤਾ ਤਰੀਕੇ ਨਾਲ ਜਿਹੜਾ ਹੈ ਸਫਲ ਹੋਇਆ। ਸੋ ਅਸੀਂ ਇਸੇ ਤਰ੍ਹਾਂ ਜਿਹੜੇ ਤੁਹਾਨੂੰ ਦਿਖਾਉਂਦੇ ਰਵਾਂਗੇ ਜਿਹੜੇ ਵੱਖ-ਵੱਖ ਸ਼ਾਟ ਨੇ ਗੁਰੂ ਘਰ ਦੇ ਜਿਹੜੇ ਸਮਾਗਮ ਦੇ, ਜਿਸ ਤਰ੍ਹਾਂ ਕਿ ਲੰਗਰਾਂ ਦੀ ਵੀ ਸੇਵਾ ਸਿੱਖ ਸੰਗਤਾਂ ਜਿਹੜੀਆਂ ਨੇ ਉਹ ਕਰ ਰਹੀਆਂ ਨੇ ਔਰ ਮੇਰੇ ਪਿੱਛੇ ਜਿਸ ਤਰ੍ਹਾਂ ਤੁਸੀਂ ਨਿਸ਼ਾਨ ਸਾਹਿਬ ਦੀ ਸੇਵਾ ਹੋਈ ਹੈ ਉਸ ਤੋਂ ਬਾਅਦ ਸਿੱਖ ਸੰਗਤਾਂ ਜਿਹੜੀਆਂ ਲੰਗਰ ਵੱਲ ਵੱਧ ਰਹੀਆਂ ਨੇ, ਲੰਗਰ ਛਕ ਰਹੀਆਂ ਨੇ। ਸੋ ਅਸੀਂ ਤੁਹਾਨੂੰ ਵੱਖਰੇ ਵੱਖਰੇ ਜਿਹੜੇ ਸ਼ਾਟ ਹੈ ਇੱਦਾਂ ਦਿਖਾਉਂਦੇ ਰਵਾਂਗੇ। ਸਾਚਾ ਸਾਹਿਬ ਅਮਿਤ ਵਡਾ ਭਗਤ ਵਚਨ ਦਇਆਲਾ ਸੰਤਾ ਕੀ ਪੈਰ ਰੱਖਦਾ ਆਇਆ ਆਦ ਬਿਰਦ ਪ੍ਰਤਪਾਲਾ ਪ੍ਰਭ ਬਾਣੀ ਹਰ ਅੰਮ੍ਰਿਤ ਨਾਮ ਭੋਜਨ ਨਿਤ ਪੁੰਚੋ ਸਰਬ ਵੇਲਾ ਮੁਖ ਪਾਵੋ ਜਰਾ ਮਰਾ ਆਪ ਸਭ ਨਾਠਾ ਗੁਣ ਗੋਬਿੰਦ ਨਿਤ ਗਾਵੋ ਸ਼ਬਦ ਸੁਭਾਗਿਆ ਪ੍ਰਭ ਬਾਣੀ ਸ਼ਬਦ ਸੁਭਾਗਿਆ ਗਾਵੋ ਸੁਣੋ ਪੜੋ ਨਿਤ ਪਾਈ ਗਾਵੋ ਸੁਣੋ ਪੜੋ ਨਿਤ ਪਾਈ ਗੁਰਪੁਰੇ ਪੂਰਾ ਖਿਆ ਪ੍ਰਭ ਬਾਣੀ ਸ਼ਬਦ ਸੁਭਾਗਿਆ ਪ੍ਰਭ ਬਾਣੀ ਸ਼ਬਦ ਸੁਭਾਗਿਆ ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣਿਆ ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣਿਆ ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰ ਨਾਨਕ ਕੀ ਵਡਿਆਈ ਪ੍ਰਭ ਬਾਣੀ ਸ਼ਬਦ ਸੁਭਾਗਿਆ
ਪ੍ਰਭ ਬਾਣੀ ਸ਼ਬਦ ਸੁਭਾਗਿਆ ਗਾਵੋ ਸੁਣੋ ਪੜੋ ਨਿਤ ਪਾਈ ਗਾਵੋ ਸੁਣੋ ਪੜੋ ਨਿਤ ਪਾਈ ਗੁਰਪੁਰੇ ਪੂਰਾ ਕਿਆ ਪ੍ਰਭ ਬਾਣੀ ਸ਼ਬਦ ਸੁਭਾਗਿਆ ਪ੍ਰਭ ਬਾਣੀ ਸ਼ਬਦ ਸੁਭਾਗਿਆ ਪ੍ਰਭ ਬਾਣੀ ਸ਼ਬਦ ਸੁਭਾਗਿਆ ਪ੍ਰਭ ਬਾਣੀ ਸ਼ਬਦ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਵਿੱਤਰ ਨਿੱਘੀ ਗੋਦ ਦੇ ਵਿੱਚ ਸੱਜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਗੁਰਤਾ ਗੱਦੀ ਨੂੰ ਸਮਰਪਿਤ 42ਵੇਂ ਮਹਾਨਗਰ ਕੀਰਤਨ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅਪਾਰ ਕਿਰਪਾ ਸਦਕਾ ਅੱਜ ਸਵੇਰ ਤੋਂ ਅੰਮ੍ਰਿਤ ਸੰਚਾਰ ਹੋਏ, ਜਿਨ੍ਹਾਂ ਦੇ ਵਿੱਚ 46 ਸਿੰਘ ਸਿੰਘੜੀਆਂ ਨੇ ਅੰਮ੍ਰਿਤਪਾਨ ਕੀਤਾ। 46 ਸਿੰਘ ਸਿੰਘੜੀਆਂ ਧੰਨ ਧੰਨ ਕਲਗੀਧਰ ਪਾਤਸ਼ਾਹ ਦੇ ਪੁੱਤਰ ਧੀਆਂ ਬਣੇ। ਉਹਨਾਂ ਸਾਰਿਆਂ ਨੂੰ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੂਹ ਯੁਵਾ ਸਿਟੀ ਸੰਗਤ ਦੇ ਵੱਲੋਂ ਲੱਖ ਲੱਖ ਵਧਾਈਆਂ। ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਅਰਦਾਸ ਬੇਨਤੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਉਹਨਾਂ ਸਾਰੇ ਸਿੰਘਾਂ ਸਿੰਘਣੀਆਂ ਦੇ ਸਿਰ ਤੇ ਆਪਣਾ ਮਿਹਰ ਭਰੇ ਹੱਥ ਰੱਖਣ, ਉਹਨਾਂ ਨੂੰ ਸਦਾ ਚੜ੍ਹਦੀਆਂ ਕਲਾ ਵਿੱਚ ਰੱਖਣ। ਦਾਸ ਜੋ ਸਿੰਘ ਸਾਹਿਬਾਨ ਇਸ ਅੰਮ੍ਰਿਤ ਸੰਚਾਰ ਦੇ ਵਿੱਚ ਜਿਨ੍ਹਾਂ ਨੇ ਆਪਣੀ ਸੇਵਾ ਨਿਭਾਈ, ਉਹਨਾਂ ਸਾਰਿਆਂ ਦਾ ਸਮੂਹ ਪ੍ਰਬੰਧਕ ਕਮੇਟੀ ਅਤੇ ਸਮੂਹ ਸਾਧ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਬੇਨਤੀ ਕਰਦਾ ਸਿੰਘ ਸਾਹਿਬਾਨ ਨੂੰ ਕਿ ਉਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਨਮਸਤਕ ਹੋ ਕੇ ਆ ਜਾਣ। ਉਹਨਾਂ ਨੂੰ ਗੁਰੂ ਦੀ ਅਸੀਸ ਸਿਰੋਪਾਲ ਸਾਹਿਬ ਗੁਰੂ ਘਰ ਦੇ ਹੈੱਡ ਗ੍ਰੰਥੀ ਸਾਹਿਬ ਭਾਈ ਬਲਜੀਤ ਸਿੰਘ ਜੀ ਭੇਂਟ ਕਰਨਗੇ। ਸਿੰਘ ਸਾਹਿਬਾਨ ਨੂੰ ਬੇਨਤੀ ਕਰਦੇ ਹਾਂ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਪਹੁੰਚਣ। ਅਕਾਲ ਪੁਰਖ ਵਾਹਿਗੁਰੂ ਦੀ ਅਪਾਰ ਕਿਰਪਾ, ਸੱਚੇ ਪਾਤਸ਼ਾਹ ਇਸੇ ਤਰ੍ਹਾਂ ਸਦਾ ਸਿੱਖ ਕੌਮ ਨੂੰ ਪੰਥ ਦੇ ਕੌਮ ਦੇ ਦਿਨ ਮਨਾਉਣ, ਦਿਨਾਂ ਦੇ ਵਿੱਚ ਅੰਮ੍ਰਿਤ ਸੰਚਾਰ ਕਰਨ ਦੀ ਆਸ਼ੀਰਵਾਦ ਬਖਸ਼ੀ ਕਰਨ, ਤਾਂ ਜੋ ਵੱਧ ਤੋਂ ਵੱਧ ਸਿੰਘ ਸਿੰਘੜੀਆਂ ਗੁਰੂ ਦੇ ਜਹਾਜ਼ੇ ਖੰਡੇ ਬੱਟ ਦੀ ਪੌਲ ਲੈ ਸਕਣ। ਬੋਲੇ ਸੋ ਨਿਹਾਲ। ਹੁਣ ਸਾਡੇ ਨਾਲ ਗੁਰੂ ਘਰ ਜਿਹੜੇ ਯੁਵਾ ਸਿਟੀ ਤੇ ਗੁਰੂ ਘਰ ਦੇ ਪ੍ਰਬੰਧਕ ਕਮੇਟੀ ਨੇ, ਉਹਨਾਂ ਦੇ ਜਿਹੜੇ ਮੈਂਬਰ ਨੇ ਸਾਡੇ ਨਾਲ ਮੌਜੂਦ ਨੇ। ਉਹਨਾਂ ਨਾਲ ਗੱਲ ਕਰਦੇ ਆ। ਪਹਿਲਾਂ ਤੇ ਭਾਈ ਸਾਹਿਬ ਤਜਿੰਦਰ ਸਿੰਘ ਜੀ ਨਾਲ ਗੱਲ ਕਰਦੇ ਆ। ਜੀ ਭਾਈ ਸਾਹਿਬ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਕਹਿਣਾ ਚਾਹੋਗੇ? ਬੜਾ ਵਧੀਆ ਪ੍ਰਬੰਧ ਕੀਤਾ ਹੋਇਆ, ਕਿਉਂਕਿ ਕੋਵਿਡ ਦੇ ਚਲਦਿਆਂ ਇਹ 2 ਸਾਲ ਨਗਰ ਕੀਰਤਨ ਨਹੀਂ ਹੋ ਚੁੱਕਿਆ। ਸੋ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ? ਕੀ ਕਹਿਣਾ ਚਾਹੋਗੇ ਸਾਡੀ ਸਿੱਖ ਸੰਗਤਾਂ ਨੂੰ? ਬੜੀ ਖੁਸ਼ੀ ਦਾ ਦਿਨ ਹੈ ਜੀ। ਜੋ ਸੰਗਤ ਪਿਛਲੇ 1.5 ਸਾਲ ਤੋਂ ਘਰਾਂ ਵਿੱਚ ਬੈਠੀ ਸੀ, ਕੋਈ ਵੀ ਧਾਰਮਿਕ ਪ੍ਰੋਗਰਾਮ ਨਹੀਂ ਹੋ ਸਕਿਆ, ਸਾਨੂੰ ਪਹਿਲਾਂ ਬੜਾ ਮਹਿਸੂਸ ਹੋਇਆ ਕਿ ਇਸ ਚੀਜ਼ ਨੂੰ ਕਿਉਂ ਮਿਸ ਕਰ ਰਹੇ ਆ। ਸੰਗਤਾਂ ਨੇ ਬੜਾ ਸਹਿਯੋਗ ਦਿੱਤਾ। ਲੋਕਲ ਜੋ ਸਾਡੀ ਗਵਰਨਮੈਂਟ ਆ, ਲੋਕਲ ਲਾਅ ਐਨਫੋਰਸਮੈਂਟ, ਉਨੀ ਸਾਰਿਆਂ ਨੇ ਸਾਡੀ ਬੜੀ ਹੈਲਪ ਕੀਤੀ। ਸਾਡਾ ਇੱਕੋ ਮਤਲਬ ਆ ਕਿ ਆਪਾਂ ਸਾਰੇ ਸੇਫ ਰਹੀਏ। ਇਸ ਕਰਕੇ ਹਰ ਇੱਕ ਜਗ੍ਹਾ ਤੇ ਮੈਸਕ, ਸੈਨੀਟਾਈਜ਼ਰ, ਹਰ ਇੱਕ ਚੀਜ਼ ਦਾ ਪ੍ਰਬੰਧ ਹੈ। ਦੂਜਾ ਜੋ ਆਪਾਂ ਫਰੰਟ ਦੇ ਵਿੱਚ ਜਿਹੜੀ ਓਪਨਿੰਗ ਰੱਖੀ ਆ, ਉਹ ਵੀ ਇਹੀ ਕਾਰਨ ਹੈ ਕਿ ਸੰਗਤ ਆਪਣੇ ਤਰੀਕੇ ਦੇ ਨਾਲ ਖੁਸ਼ੀ ਆਪਣੇ ਤਰੀਕੇ ਨਾਲ ਜਿੱਥੇ ਵੀ ਖੜਨਾ ਬਹਿਣਾ ਚਾਹੁੰਦੇ ਆ ਖੜ ਬਹਿ ਸਕਣ, ਤਾਂ ਕਿ ਕੋਈ ਇੱਦਾਂ ਦਾ ਪ੍ਰੋਬਲਮ ਨਾ ਆਵੇ। ਜੋ ਕੋਵਿਡ ਦੀ ਮਹਾਮਾਰੀ ਬਿਮਾਰੀ ਆ, ਉਹ ਅਜੇ ਵੀ ਉਹਦੇ ਸਿੰਪਟਮ ਹੈਗੇ ਆ। ਕਿਤੇ ਨਾ ਕਿਤੇ ਸਾਡੀ ਗੁਰੂ ਅੱਗੇ ਇਹੀ ਅਰਦਾਸ ਆ ਕਿ ਆਪਾਂ ਰਲ ਮਿਲ ਕੇ ਜਿੱਥੇ ਸੰਗਤ ਨੂੰ ਐਡਾ ਵੱਡਾ ਇਕੱਠ ਕਰਨਾ, ਉਹਦੇ ਵਿੱਚ ਆਪਾਂ ਸਾਰਿਆਂ ਨੂੰ ਸੇਫ ਵੀ ਰੱਖਣਾ। ਸੇਫਟੀ ਸਾਡੀ ਫਸਟ ਪ੍ਰਾਇਓਰਟੀ ਆ। ਇਸ ਸਾਲ ਦੇ ਨਗਰ ਕੀਰਤਨ ਦੇ ਵਿੱਚ ਸੰਗਤ ਨੂੰ ਇਹੀ ਬੇਨਤੀ ਆ, ਜੇ ਕੋਈ ਪਰਿਵਾਰ ਦੇ ਵਿੱਚ ਨਹੀਂ ਗੁੱਡ ਫੀਲ ਕਰਦਾ, ਉਹਨੂੰ ਘਰ ਰਹਿਣ ਦਿਓ। ਬਾਕੀ
ਪਰਿਵਾਰਾਂ ਸਮੇਤ ਕੱਲ੍ਹ ਨੂੰ ਇੱਥੇ ਪਹੁੰਚੋ, ਅੱਜ ਰਾਤ ਨੂੰ ਪਹੁੰਚੋ। ਗੁਰੂ ਦੇ ਦੀਵਾਨਾਂ ਵਿੱਚ ਰਹਿਣ ਸਬਾਈ ਕੀਰਤਨ ਚੱਲਣਾ, ਉਹਦੇ ਵਿੱਚ ਸ਼ਬਦ ਗੁਰਬਾਣੀ ਨੂੰ ਸੁਣੋ। ਕੱਲ੍ਹ ਗੁਰੂ ਮਾਨਿਓ ਗ੍ਰੰਥ ਮੇਨ ਪਲੋਟ ਦੇ ਪਿੱਛੇ, ਬਾਕੀ ਪਲੋਟਾਂ ਦੇ ਪਿੱਛੇ ਚੱਲ ਕੇ ਗੁਰੂ ਦੀਆਂ ਖੁਸ਼ੀਆਂ ਲਾਓ। ਹੋ ਸਕਦਾ ਪ੍ਰਬੰਧ ਦੇ ਵਿੱਚ ਕੋਣਤਾ ਰਹੀ ਹੋਵੇ, ਸੰਗਤ ਬਖਸ਼ਣਯੋਗ ਆ। ਪੂਰੀ ਕੋਸ਼ਿਸ਼ ਹੋ ਰਹੀ ਆ ਕਿ ਹਰ ਤਰ੍ਹਾਂ ਪਾਰਕਾਂ ਦਾ, ਸੇਫਟੀ ਦਾ ਵਧੀਆ ਪ੍ਰਬੰਧ ਕਰੀਏ। ਇਹੀ ਸਾਡਾ ਮੇਨ ਮਨੋਰਥ ਆ। ਸੰਗਤ ਜੀ ਆਓ, ਆਪਣੀਆਂ ਖੁਸ਼ੀ ਨਾਲ ਝੋਲੀਆਂ ਭਰੋ। ਸਾਡਾ ਗੁਰੂ ਕੇ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੇ ਹੋ ਕੇ ਗੁਰੂ ਮਾਨਿਓ ਗ੍ਰੰਥ ਇਸ ਦਿਨ ਨੂੰ ਮਨਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਭਾਈ ਸਾਹਿਬ ਕੀ ਕਹਿਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਤੱਕ ਮੇਰੀ ਆਵਾਜ਼ ਜਾਂਦੀ ਆ, ਸਾਰੀ ਸੰਗਤ ਨੂੰ, ਦੂਰ ਜਿੱਥੇ ਤੱਕ ਆਉਂਦੀ ਆ, ਸਾਰਿਆਂ ਨੂੰ ਮੁਬਾਰਕ ਨਗਰ ਕੀਰਤਨ ਦੀ। ਪੰਜਾਬ ਟੀਵੀ ਵੱਲੋਂ ਧੰਨਵਾਦ ਸਾਨੂੰ ਟਾਈਮ ਮਿਲਿਆ ਬੋਲਣ ਦਾ। ਆਪਣੇ ਗੁਰੂ TV 84 ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਆਪਣੇ ਪਰਿਵਾਰ ਸਾਰੇ ਲੈ ਕੇ ਇੱਥੇ ਜ਼ਰੂਰ ਪਹੁੰਚੋ। ਇਸ 42ਵੇਂ ਨਗਰ ਕੀਰਤਨ ਤੇ ਲੱਖ ਲੱਖ ਵਧਾਈ ਹੋਵੇ। ਆਪਣੇ ਕੋਵਿਡ ਚੱਲ ਰਿਹਾ, ਪਲੀਜ਼ ਪਰਹੇਜ਼ ਕਰਕੇ ਸਾਰੇ ਜ਼ਰੂਰ ਆਓ। ਕੋਈ ਐਸੀ ਪ੍ਰੋਬਲਮ ਨਹੀਂ, ਸਾਰਾ ਇੰਤਜ਼ਾਮ ਹੈਗਾ, ਸਾਰਾ ਮਾਸਕ ਦਾ, ਸੈਨੀਟਾਈਜ਼ਰ ਦਾ। ਤਾਂ ਲੱਖ ਖੁਸ਼ੀਆਂ ਹੋਣ ਸਾਰਿਆਂ ਨੂੰ ਤੇ ਮੁਬਾਰਕਾਂ ਹੋਣ। ਥੈਂਕ ਯੂ। ਜੀ ਭਾਈ ਸਾਹਿਬ ਕੀ ਕਹਿਣਾ ਚਾਹੋਗੇ? ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ TV 84 ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਉਸ ਤੋਂ ਬਾਅਦ ਸਾਰੀ ਸਾਧ ਸੰਗਤ ਨੂੰ ਅਪੀਲ ਕਰਦਾ ਕਿ ਹੁਮ ਕੇ ਪਹੁੰਚੋ, ਬਹੁਤ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇੱਥੇ ਬਹੁਤ ਸੋਹਣੇ ਲੰਗਰ ਚੱਲ ਰਹੇ ਆ, ਬਹੁਤ ਬੰਸ-ਬੰਨੇ ਖਾਣੇ ਆ ਤੇ ਬਹੁਤ ਖੁੱਲਾ ਡੁੱਲਾ ਪ੍ਰੋਗਰਾਮ ਹੈ। ਐਤਕੀ ਸਭ ਕੁਝ ਦੇਖਣ ਨੂੰ ਬਹੁਤ ਵਧੀਆ ਮਿਲ ਰਿਹਾ ਤੇ ਇੰਨਾ ਹੀ ਕਹਿੰਦਾ ਹੋਇਆ ਸਭ ਦਾ ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਖਾਲਸਾ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਾਂ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜੋ ਦੂਰੋਂ ਨੇੜਿਓਂ TV 84 ਦੇ ਉੱਤੇ ਦੇਖਦੇ ਹੋਏ ਸਾਰੇ ਸਰੋਤਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਵੀ ਤੁਸੀਂ ਸਾਡਾ ਪ੍ਰੋਗਰਾਮ ਦੇਖ ਰਹੇ ਆ ਤੇ ਤੁਹਾਡੇ ਅੱਗੇ ਅਸੀਂ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਗਾਹਾਂ ਸਾਡੇ ਨਾਲ ਆਓ, ਵੱਧ ਚੜ ਕੇ ਸਾਡੇ ਨਾਲ ਪਾਰਟਿਸਿਪੇਟ ਕਰੋ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। 42ਵੇਂ ਮਹਾਨ ਨਗਰ ਕੀਰਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਗੋਤਾ ਗੱਦੀ ਨੂੰ ਸਮਰਪਿਤ ਅਤੇ ਦੂਰੋਂ ਨੇੜੋਂ ਸਾਰੀ ਜੁਬਾ ਸਿਟੀ ਦੀ ਸਮੂਹ ਸਾਧ ਸੰਗਤ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਭਾਈ ਸਾਹਿਬ ਕੁਝ ਕਹਿਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਦਾਸ ਵੱਲੋਂ ਸਾਰੀ ਨਾਨਕ ਨਾਮ ਲੇਵਾ ਸੰਗਤ ਨੂੰ 42ਵੇਂ ਮਹਾਨ ਨਗਰ ਕੀਰਤਨ ਦੀਆਂ ਲੱਖ ਲੱਖ ਵਧਾਈਆਂ ਤੇ ਦੂਸਰਾ 84 ਚੈਨਲ ਦਾ ਤਹਿ ਦਿਲੋਂ ਧੰਨਵਾਦੀ ਆ ਕਿ ਇੰਨੀ ਦੂਰੋਂ ਆ ਕੇ ਸਾਰੀ ਕਵਰੇਜ ਕਰ ਰਹੇ ਆ ਤੇ ਘਰ ਘਰ ਤੱਕ ਇਹ ਸਾਰਾ ਪਹੁੰਚਾ ਰਹੇ ਆ। ਤੇ ਬਾਕੀ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਆ ਕਿ ਜਿਹੜੇ ਦੂਰੋਂ ਨੇੜਿਓਂ ਸੰਗਤਾਂ ਪਹੁੰਚ ਰਹੀਆਂ ਆਪਣੀਆਂ ਫੈਮਲੀਆਂ ਲੈ ਕੇ। ਅਸੀਂ ਉਹਨਾਂ ਨੂੰ ਹੋਰ ਵੀ ਰਿਕੁਐਸਟ ਕਰਦੇ ਆ ਕਿ ਤੁਸੀਂ ਪਹੁੰਚੋ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਆਉਂਦੀ ਆ ਤੁਸੀਂ ਸਾਨੂੰ ਮੈਨੇਜਮੈਂਟ ਨੂੰ ਦੱਸੋ, ਅਸੀਂ ਉਹ ਫਾਈਂਡ ਆਊਟ ਕਰਨ ਦੀ ਟਰਾਈ ਕਰਾਂਗੇ ਕਿ ਉਹ ਫਿਕਸ ਕੀਤੀ ਜਾਵੇ। ਤੇ ਕਈ ਹੁਣ ਤਈਆਂ ਰਹਿ ਸਕਦੀਆਂ, ਸੰਗਤਾਂ ਬਹੁਤ ਜ਼ਿਆਦਾ ਨੇ ਤੇ ਸਾਰੇ ਪਾਸੇ ਪਾਰਕਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਆ, ਅੰਦਰ ਵੀ ਤੇ ਕਿਸੇ ਪਾਸੇ ਵੀ ਰਹਿੰਦਾ। ਅਸੀਂ ਆਪਣੀ ਬੈਸਟ ਟਰਾਈ ਕਰ ਰਹੇ ਹਾਂ ਤੇ ਅੱਗੇ ਤੋਂ ਵੀ ਕਰਦੇ ਰਵਾਂਗੇ। ਜੇ ਕੋਈ ਵੀ ਲੋੜ ਆ ਤੁਸੀਂ ਸਾਨੂੰ ਸੰਪਰਕ ਕਰੋ ਤੇ ਅਸੀਂ ਉਹਦਾ ਹੱਲ ਕਰਨ ਦੀ ਟਰਾਈ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵਿਊਅਰਸ, ਇਹ ਸੀ ਗੁਰੂ ਘਰ ਦੀ ਜਿਹੜੀ ਪ੍ਰਬੰਧਕ ਕਮੇਟੀ। ਸੋ ਉਹਨਾਂ ਨੇ ਆਪਣੇ ਵਿਚਾਰ ਤੁਹਾਡੇ ਨਾਲ ਰੱਖੇ ਨੇ। ਹੋਪ ਕਰਦੇ ਹਾਂ, ਆਸ ਕਰਦੇ ਹਾਂ ਕਿ ਤੁਹਾਨੂੰ ਉਹਨਾਂ ਦੇ ਵਿਚਾਰ ਜਿਹੜੇ ਪਸੰਦ ਆਏ ਹੋਣਗੇ। ਜੀ ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਵੀ ਗੱਲਬਾਤ ਕਰਨਾ ਚਾਹੁੰਦੇ ਨੇ ਜੀ। ਸਾਰੀ ਸੰਗਤ ਨੂੰ 42ਵੇਂ ਨਗਰ ਕੀਰਤਨ ਦੀ ਲੱਖ ਲੱਖ ਵਧਾਈ ਹੋਵੇ। ਖਾਸ ਕਰਕੇ ਅਸੀਂ ਚੈਨਲ TV 84 ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਕਿ ਨਿਊਯਾਰਕ ਤੋਂ ਆ ਕੇ ਇੱਥੇ ਦੀ ਕਵਰੇਜ ਦੇ ਰਹੇ ਆ। ਖਾਸ ਕਰਕੇ ਡਾਕਟਰ ਅਮਰਜੀਤ ਸਿੰਘ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਚਿਰ ਤੋਂ 30-35 ਸਾਲ ਤੋਂ ਮੈਂ ਇਹਨਾਂ ਨੂੰ ਜਾਣਦਾ, ਜੋ ਪੰਥ ਦੀ ਸੇਵਾ ਕਰ ਰਹੇ ਆ। ਤੇ ਕਈ ਲੋਕ ਇਹਨਾਂ ਦੀਆਂ ਲੱਤਾਂ ਖਿੱਚ ਰਹੇ ਆ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ, ਪਰ ਸਾਨੂੰ ਪਤਾ ਇਹ ਆਪਣਾ ਸਿੱਧੇ ਹੋ ਕੇ ਆਪਣੇ ਪੰਥ ਦੀ ਸੇਵਾ ਕਰ ਰਹੇ ਆ। ਸੋ ਇਦਾਂ ਹੀ ਕਰਦੇ ਰਹੇ। ਮਹਾਰਾਜ ਇਹਨਾਂ ਚੜ੍ਹਦੀਆਂ ਕਲਾਂ ਬਖਸ਼ੇ, ਪੰਥ ਨੂੰ ਵੀ ਚੜ੍ਹਦੀਆਂ ਕਲਾਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਵਿਊਅਰਸ, ਤੁਸੀਂ ਸਾਡੇ ਦਰਸ਼ਕਾਂ ਦੇ ਜਿਹੜੇ ਨੇ ਵਿਚਾਰ ਜਿਹੜੇ ਨੇ ਸੁਣੇ ਨੇ ਪ੍ਰਬੰਧਕ ਕਮੇਟੀ ਦੇ ਵੀ। ਸੋ ਹੁਣ ਆਪਾਂ ਦਰਬਾਰ ਸਾਹਿਬ ਦੇ ਵਿੱਚ ਜਿਹੜਾ ਕੀਰਤਨ ਗੁਰੂ ਘਰ ਦੇ ਜਿਹੜੇ ਕੀਰਤਨੀਏ ਨੇ ਉਹ ਕੀਰਤਨ ਕਰ ਰਹੇ ਨੇ, ਉਹ ਆਪਾਂ ਹੁਣ ਸਰਵਣ ਕਰਦੇ ਹਾਂ। ਗੁਰ ਸਿਮਰ ਮਨਾ
रहनी रहे सोई सिख मेरा रहनी रहे सोई सिख मेरा
रहत बिना रहत बिना रहत बिना रहत बिना दर छोटा खावे रहत बिना नैन सिंह कहावे रहत बिना दर छोटा खावे रहत बिना नैन सिंह कहावे रहत बिना दर छोटा खावे ओ ठाकुर में उसका चेहरा ओ ठाकुर में उसका चेहरा रहनी रहे सोई सिख मेरा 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 रहत बिना जा सिख मेरा ओ ठाकुर में उसका चेहरा ठाकुर में उसका चेहरा रहनी रहे सोई सिख मेरा रहनी रहे सोई सिख ਹੁਣ ਸਾਡੇ ਬਹੁਤ ਸਤਿਕਾਰਯੋਗ ਬਹੁਤ ਸੁਰੀਲੇ ਕੀਰਤਨੀਏ ਭਾਈ ਸਾਹਿਬ ਭਾਈ ਪ੍ਰਪਾਲ ਸਿੰਘ ਜੀ
ਆਪ ਜੀ ਨੂੰ ਕੀਰਤਨ ਰਾਹੀਂ ਨਿਹਾਲ ਕਰਨਗੇ। ਸਾਰੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ ਸਾਧ ਸੰਗਤ ਜੀ ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਿੰਨੀ ਸੰਗਤ ਹੈ ਉਨੀ ਆਵਾਜ਼ ਨਹੀਂ ਆਈ, ਗੱਜ ਕੇ ਭਾਈ ਆਖੋ ਸਤਨਾਮ ਸ੍ਰੀ ਵਾਹਿਗੁਰੂ। 41ਵੇਂ ਮਹਾਨ ਨਗਰ ਕੀਰਤਨ ਦੇ ਵਿੱਚ ਆਪ ਜੀ ਸਮਾਗਮਾਂ ਦੇ ਵਿੱਚ ਹਾਜ਼ਰੀ ਭਰ ਰਹੇ ਹੋ। ਵਡਭਾਗੇ ਹਾਂ ਅਸੀਂ ਸਾਰੇ ਜੋ ਕਿ ਕਿੰਨੇ ਸਮੇਂ ਬਾਅਦ ਗੁਰੂ ਪਾਤਸ਼ਾਹ ਜੀ ਨੇ ਮਿਲਾਪ ਕਰਾ ਕੇ ਇੱਕ ਦੂਜੇ ਦੀ ਨਾਲ ਸਾਂਝ ਪਾਈ, ਸੰਗਤ ਕਰਨ ਦਾ ਮੌਕਾ ਬਖਸ਼ਿਆ। ਬਹੁਤ ਹੀ ਸੁਰੀਲੇ ਚੋਟੀ ਦੇ ਕੀਰਤਨੀਏ ਭਾਈ ਤਜਿੰਦਰ ਸਿੰਘ, ਭਾਈ ਡਿੰਪਲ ਸਿੰਘ, ਉਹ ਆਪ ਜੀਆਂ ਨੂੰ ਕੀਰਤਨ ਰਾਹੀਂ ਨਿਹਾਲ ਕਰਕੇ ਗਏ ਨੇ। ਭਾਈ ਸਭਨ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਆਓ ਆਪ ਜੀਆਂ ਦੇ ਸਨਮੁਖ ਭਾਈ ਪ੍ਰਪਾਲ ਸਿੰਘ ਜੀ ਹਜ਼ੂਰੀ ਕੀਰਤਨੀਏ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹ ਆਪ ਜੀ ਨੂੰ ਕੀਰਤਨ ਨਾਲ ਨਿਹਾਲ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਜਪ ਲੋ ਵਾਹਿਗੁਰੂ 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 ਕਰੋ ਕਿਰਪਾ। ਵਾਹਿਗੁਰੂ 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 ਵਾਹਿਗੁਰੂ। ਜਨ ਨਾਨਕ ਤੋੜ
ਮੰਗੇ ਤਿਸ ਗੁਰ ਸਿੱਖ ਕੀ ਜਨ ਨਾਨਕ ਤੋੜ ਸਤਸੰਗਿਓ ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ ਜੋ ਆਪ ਜਪੈ ਅਬਰੈ ਨਾਮ ਜਪਾਵੇ। ਜਿਨ੍ਹਾਂ ਕੇ ਪ੍ਰਾਣੀਆਂ ਨੇ ਅੰਮ੍ਰਿਤ ਛਕਿਆ ਗੁਰੂ ਦੇ ਜਹਾਜ਼ੇ ਚੜੇ ਉਹਨਾਂ ਨੂੰ ਦਾਸ ਦੇ ਜਥੇ ਵੱਲੋਂ ਤਕਰੀਬਨ ਦਾਸ ਦੀ ਕੌਂਸਲ ਵੱਲੋਂ 3 ਜਥੇ ਆ ਔਰ ਪ੍ਰਬੰਧਕ ਕਮੇਟੀ ਨੂੰ ਲੱਖ ਲੱਖ ਨਹੀਂ ਕਰੋੜਾਂ ਹੀ ਮੁਬਾਰਕਾਂ ਹੋਣ ਜਿਹੜੇ ਕਿ ਗੁਰੂ ਵਾਲੇ ਬਣੇ। ਸਤਿਗੁਰੂ ਮਿਹਰ ਕਰੇ ਉਹਨਾਂ ਲਈ ਅਰਦਾਸ ਹੈ ਹਮਰੀ ਕਰੋ ਹਾਦੇ ਰਸ਼ਾ ਪੂਰਨ ਹੋਏ ਚਿੱਤ ਕੀ ਇੱਛਾ। ਗੁਰੂ ਗਰੀਬ ਨਵਾਜ ਉਹਨਾਂ ਤੇ ਕਿਰਪਾ ਕਰੇ ਸਤਿਗੁਰੂ ਮਿਹਰ ਨ ਕਰਨ। ਆਓ ਸ਼ਬਦ ਦੇ ਨਾਲ ਜੁੜੀਏ। ਜਨ ਨਾਨਕ ਤੋੜ ਮੰਗੇ ਤਿਸ ਗੁਰ ਸਿੱਖ ਕੀ ਜਨ ਨਾਨਕ ਤੋੜ ਜਨ ਨਾਨਕ ਤੋੜ ਮੰਗੇ ਤਿਸ ਗੁਰ ਸਿੱਖ ਕੀ ਜਨ ਨਾਨਕ ਤੋੜ ਜੋ ਆਪ ਜਪੈ ਅਮਰੇ ਨਾਮ ਜਪਾਵੇ ਜੋ ਆਪ ਜਪੈ ਅਮਰੇ ਨਾਮ ਜਪਾਵੇ ਜਨ ਨਾਨਕ ਤੋੜ ਮੰਗੇ ਤਿਸ ਗੁਰ ਸਿੱਖ ਕੀ ਜਨ ਨਾਨਕ ਤੋੜ ਜੋ ਆਪ ਜਪੈ ਅਮਰੇ ਨਾਮ ਜਪਾਵੇ ਜਨ ਨਾਨਕ ਤੋੜ ਮੰਗੇ ਤਿਸ ਗੁਰ ਸਿੱਖ ਕੀ ਜਨ ਨਾਨਕ ਤੋੜ ਜੋ ਸਤਿਗੁਰ ਕਾ ਜੋ ਸਿੱਖ ਖਾਵੇ ਸੋ ਪਲ ਕੇ ਉਠ ਹਰ ਨਾਮ ਤੇ ਆਵੇ ਜੋ ਸਤਿਗੁਰ ਕਾ ਸੋ ਸਿੱਖ ਖਾਵੇ ਸੋ ਪਲ ਕੇ ਉਠ ਹਰ ਨਾਮ ਤੇ ਆਵੇ ਗੁਰ ਸਤਿਗੁਰ ਕਾ ਗੁਰ ਸਤਿਗੁਰ ਕਾ ਜੋ ਸਿੱਖ ਅਖਾਵੇ
पल के बर्बादी स्नान करे अमृत सर नावे स्नान करे अमृत सर नावे अमृत सर अमृत सर नावे सतगुर पुरख अमृत सार अमृत सर नावे नावे सतगुर पुरख अमृत सार वड पागी ना वह आए उन जन्म जन्म की मैल उतरे निर्मल नाम दृढ़ाए उद्यम करे पल के बर्बादी स्नान करे अमृत सर नावे स्नान करे अमृत सर नावे जन नानक तोड़ मंगे तिस गुर सिख के जन नानक तोड़ मंगे तिस गुर सिख के जन नानक आप जपे अमरे नाम जपावे आप जपे अमरे नाम जपावे जो आप जपे अमरे नाम जपावे जो आप जपे अमरे नाम जपावे जन नानक तोड़ मंगे तिस गुर सिख के जन नानक तोड़ मंगे तिस गुर सिख के जन नानक तोड़ उपदेश गुरु हर हर जप जावे उपदेश गुरु हर हर जप जावे सब किल बिक पाप दुख ले जावे सब किल बिक पाप दुख ले जावे सब किल बिक पाप दुख ले जावे फिर चढ़े दिवस गुरबाणी गावे गुरबाणी गावे गुरबाणी गावे गुरबाणी गावे गुरबाणी गावे नित उठ गावो प्रभ की बाणी गावो प्रभ की बाणी आठ पहर
ਜਪ ਲੋ आठ सिमरो प्राणी सिमरो प्राणी आठ पैर सिमरो प्राणी आठ पैर हर सिमरो प्राणी नित उठ गावो प्रभु की बाणी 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 सतगुर की जिसनो मत आवे सो सतगुर माहे समाना एह बाणी जो जियो जाने किस अंतर रवे हर नामा किस अंतर रवे हर नामा बाणी गुरु गुरु है बाणी बाणी गुरु गुरु है बाणी ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੈ ਸੇਵਕ ਜਨ ਮਾਨੈ ਪਰ ਤਖ ਗੁਰੂ ਨਿਸਤਾਰੇ ਵਾਹਿਗੁਰੂ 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 ਜਪ ਲੋ ਵਾਹਿਗੁਰੂ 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 ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ 42ਵਾਂ ਮਹਾਨ ਨਗਰ ਕੀਰਤਨ 2468 ਟੇਰਾ ਬੀਨਾ ਰੋਡ, ਯੂਬਾ ਸਿਟੀ, ਕੈਲੀਫੋਰਨੀਆ ਵਿਖੇ ਕਰਵਾਇਆ ਜਾ ਰਿਹਾ ਹੈ। ਮਿਤੀ 5 ਨਵੰਬਰ ਦਿਨ ਸ਼ੁੱਕਰਵਾਰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ। 6 ਨਵੰਬਰ ਦਿਨ ਸ਼ਨੀਵਾਰ ਸਵੇਰੇ 5:30 ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਜਾਏਗਾ। ਸਵੇਰੇ 8 ਵਜੇ ਨਿਸ਼ਾਨ ਸਾਹਿਬ ਦੇ ਚੋਲੇ ਦੀ ਸੇਵਾ ਕੀਤੀ ਜਾਏਗੀ। 7 ਨਵੰਬਰ ਦਿਨ ਐਤਵਾਰ ਸਵੇਰੇ 9 ਵਜੇ ਮਹਾਨ ਨਗਰ ਕੀਰਤਨ ਸਿੱਖ ਟੈਂਪਲ ਗੁਰਦੁਆਰਾ ਯੂਬਾ ਸਿਟੀ, ਕੈਲੀਫੋਰਨੀਆ ਤੋਂ ਆਰੰਭ ਹੋਏਗਾ। ਇਸ ਪ੍ਰੋਗਰਾਮ ਦਾ ਸਾਰਾ ਲਾਈਵ ਟੀਵੀ 84 ਉੱਤੇ ਕੀਤਾ ਜਾਏਗਾ। ਆਪ ਸਭ ਸੰਗਤ ਨੂੰ ਬੇਨਤੀ ਹੈ ਕਿ ਇਸ ਨਗਰ ਕੀਰਤਨ ਵਿੱਚ ਹੁਮ-ਹੁਮਾ ਕੇ ਪਹੁੰਚੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ 42ਵਾਂ ਮਹਾਨ ਨਗਰ ਕੀਰਤਨ 2468 ਟੇਰਾ ਬੀਨਾ ਰੋਡ, ਯੂਬਾ। ਗੁਰਬਾਣੀ ਗਾਵੇ ਬਹਿਦਿਆਂ ਉੱਠਦਿਆਂ ਹਰ ਨਾਮ ਤੇ ਆਵੇ। ਬਹਿਦਿਆਂ ਉੱਠਦਿਆਂ ਹਰ ਨਾਮ ਤੇ ਆਵੇ। ਬਹਿਦਿਆਂ ਉੱਠਦਿਆਂ ਹਰ ਨਾਮ ਤੇ ਆਵੇ ਜੀ। ਬਹਿਦਿਆਂ ਉੱਠਦਿਆਂ ਹਰ ਨਾਮ ਤੇ ਆਵੇ। ਜਨ ਨਾਨਕ ਤੋੜ ਮੰਗੇ ਤਿਸ ਗੁਰ ਸਿੱਖ ਕੀ। ਜਨ ਨਾਨਕ ਤੋੜ
ਜਨ ਨਾਨਕ ਤੋੜ ਜੋ ਆਪ ਜਪੈ ਅਵਰੈ ਨਾਮ ਜਪਾਵੇ ਜੋ ਆਪ ਜਪੈ ਅਵਰੈ ਨਾਮ ਜਪਾਵੇ ਜਨ ਨਾਨਕ ਤੋੜ ਮੰਗੇ ਤਿਸ ਗੁਰ ਸਿੱਖ ਕੀ ਜਨ ਨਾਨਕ ਤੋੜ ਮੰਗੇ ਤਿਸ ਗੁਰ ਸਿੱਖ ਕੀ ਜਨ ਨਾਨਕ ਤੋੜ ਜੋ ਸਾਸ ਗਰਾਸ ਤੇ ਆਏ ਮੇਰਾ ਹਰ ਹਰ ਜੋ ਸਾਸ ਗਰਾਸ ਤੇ ਆਏ ਮੇਰਾ ਸੋ ਗੁਰ ਸਿੱਖ ਗੁਰੂ ਮਨ ਭਾ ਜਿਸਨੂੰ ਦਿਆਲ ਹੋਵੇ ਮੇਰਾ ਸੁਆਮੀ ਜਿਸਨੂੰ ਉਪਦੇਸ ਸੁਣਾਵੇ ਜਨ ਨਾਨਕ ਮੰਗੇ ਤਿਸ ਗੁਰ ਸਿੱਖ ਕੀ ਜਨ ਨਾਨਕ ਮੰਗੇ ਤਿਸ ਗੁਰ ਸਿੱਖ ਕੀ ਜਨ ਨਾਨਕ ਮੰਗੇ ਤਿਸ ਗੁਰ ਸਿੱਖ ਕੀ ਜਨ ਨਾਨਕ ਜਨ ਨਾਨਕ ਤੋੜ ਕਰੋ ਕਿਰਪਾ ਮੰਗੇ ਤਿਸ ਗੁਰ ਸਿੱਖ ਕੀ ਜਨ ਨਾਨਕ ਤੋੜ ਮੰਗੇ ਤਿਸ ਸਤਸੰਗਿਓ ਕਿਰਪਾ ਕਰੋ ਜੋ ਆਪ ਜਪੈ ਅਵਰੈ ਨਾਮ ਜਪਾਵੇ ਕਰੋ ਕਿਰਪਾ ਜੋ ਆਪ ਜਪੈ ਅਵਰੈ ਨਾਮ ਜਪਾਵੇ ਜਨ ਨਾਨਕ ਤੋੜ ਮੰਗੇ ਤਿਸ ਗੁਰ ਸਿੱਖ ਕੀ ਜਨ ਨਾਨਕ ਕਰ ਲੋ ਕਿਰਪਾ ਮੰਗੇ ਤਿਸ ਗੁਰ ਸਿੱਖ ਕੀ ਨਾ ਆਵੇ ਨਾ ਜਾਏ ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ ਉਹ ਗੁਰੂ ਪੂਰਾ ਹੈ ਗੁਰੂ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਣਤ ਉਹ ਨਾ ਕਿਤੇ ਜਾਂਦਾ ਏ ਉਹ ਨਾ ਕਿਤੇ ਆਉਂਦਾ ਏ ਇਸ ਕਰਕੇ ਮੈਂ ਮੇਰੇ ਦਿਮਾਗ 'ਚ ਹੁਣ ਆਇਆ ਗੁਰੂ ਸਾਹਿਬ ਨੇ ਕਿਰਪਾ ਕੀਤੀ ਵੀ ਇਹੀ ਸ਼ਬਦ ਪੜਿਆ ਜਾਵੇ ਆਓ ਕਿਰਪਾ ਕਰਕੇ ਸਰਵਣ ਕਰੋ
ਨਾ ਆਵੇ ਨਾ ਜਾਏ। ਤੂੰ ਸਮਰੱਥ ਵੱਡਾ ਮੇਰੀ ਮਤ ਥੋਰੀ ਰਾਮ ਪਾਲਿਆ ਕਿਰਤ ਕਣਾ ਪੂਰਨ ਦ੍ਰਿਸ਼ਟ ਤੇਰੀ ਰਾਮ। ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ। ਨਾ ਆਵੇ ਨਾ ਜਾਏ। ਸਤਿਗੁਰ ਮੇਰਾ ਸਦਾ ਸਦਾ ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ। ਨਾ ਆਵੇ ਨਾ ਜਾਏ। ਮੈਂ ਸਤਿਗੁਰ ਸੇਤੀ ਪਿਰਹੜੀ ਕਿਉਂ ਗੁਰ ਬਿਨ ਜੀਵਾ ਮਾਓ। ਕਿਉਂ ਜੀਵਾ ਮਾਓ। ਮੈਂ ਗੁਰਬਾਣੀ ਆਧਾਰ ਹੈ ਗੁਰਬਾਣੀ ਲਾਗ ਰਹਾਓ। ਗੁਰਬਾਣੀ ਲਾਗ ਰਹਾਓ। ਹਰ ਹਰ ਨਾਮ ਰਤਨ ਹੈ ਗੁਰ ਤੁਰਤਾ ਦੇਵ ਮਾਏ। ਗੁਰ ਤੁਰਤਾ ਦੇਵ ਮਾਏ। ਮੈਂ ਤਰ ਸੱਚੇ ਨਾਮ ਕੀ ਹਰ ਨਾਮ ਰਹਾ ਲਿਵ ਲਾਏ। ਹਰ ਨਾਮ ਰਹਾ ਲਿਵ ਲਾਏ। ਸਤਿਗੁਰ ਮੇਰਾ ਸਦਾ ਸਦਾ ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ। ਨਾ ਆਵੇ ਨਾ ਜਾਏ। ਸਤਿਗੁਰ ਮੇਰਾ ਸਦਾ ਸਦਾ ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ। ਨਾ ਆਵੇ ਨਾ ਜਾਏ। ਗੁਰ ਗਿਆਨ ਪਦਾਰਥ ਹਾਂ ਗੁਰ ਗਿਆਨ ਪਦਾਰਥ ਨਾਮ ਹੈ। ਹਰ ਨਾਮ ਦੇ ਦ੍ਰਿੜਾਏ। ਹਰ ਨਾਮ ਦੇ ਦ੍ਰਿੜਾਏ। ਗੁਰ ਗਿਆਨ ਪਦਾਰਥ ਨਾਮ ਹੈ। ਹਰ ਨਾਮ ਦੇ ਦ੍ਰਿੜਾਏ। ਹਰ ਨਾਮ ਦੇ ਦ੍ਰਿੜਾਏ। ਜਿਸ ਪ੍ਰਾਪਤ ਸੋ ਲਹਿ ਗੁਰ ਚਰਨੀ ਲਾਗੇ ਆਏ। ਗੁਰ ਚਰਨੀ ਲਾਗੇ ਆਏ। ਜਿਸ ਪ੍ਰਾਪਤ ਸੋ ਲਹਿ ਗੁਰ ਚਰਨੀ ਲਾਗੇ ਆਏ। ਗੁਰ ਚਰਨੀ ਲਾਗੇ ਆਏ। ਸਤਿਗੁਰ ਮੇਰਾ ਸਦਾ ਸਦਾ ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ। ਨਾ ਆਵੇ ਨਾ ਜਾਏ। अकथ कहानी प्रेम की को प्रीतम आके आए। प्रीतम आके आए। अकथ कहानी अकथ कहानी प्रेम की को प्रीतम आखे आए। जिस
ਸਜਣ ਮੇਰਾ ਏਕ ਤੂੰ ਕਰਤਾ ਪੁਰਖ ਸੁਜਾਨ ਕਰਤਾ ਪੁਰਖ ਸੁਜਾਨ ਸਜਣ ਮੇਰਾ ਏਕ ਤੂੰ ਕਰਤਾ ਪੁਰਖ ਸੁਜਾਨ ਕਰਤਾ ਪੁਰਖ ਸੁਜਾਨ ਨੀ ਦਮਾ ਬਸਾ ਬਨੀ ਗਾਰੇ ਨੀ ਬਗਮਾਰੇ ਨੀ ਨੇ ਗਰੇ ਸਣੀ ਧਣੀ ਦਾ ਪਦਾ ਨੀ ਦਾ ਪਦਾ ਨੀ ਦਾ ਨੀ ਦਾ ਪਦਾ ਮਾ ਗਾ ਮਾ ਗਰੇ ਧਰੇ ਗਾ ਮਾ ਗਾ ਮਾ ਪਦਾ ਨੀ ਦਾ ਮਾ ਗਾ ਮਾ ਗਰੇ ਮਾ ਗਰੇ ਸਾਜੀ ਸੱਜਣ ਮੇਰਾ ਏਕ ਤੂੰ ਕਰਤਾ ਪੁਰਖ ਸੁਜਾਨ ਕਰਤਾ ਪੁਰਖ ਸੁਜਾਨ ਸਾਨੀ ਨੀ ਦਾ ਦਾ ਪਾ ਮਾ ਗਰੇ ਸੱਜਣ ਮੇਰਾ ਏਕ ਤੂੰ ਕਰਤਾ ਪੁਰਖ ਸੁਜਾਨ ਸਾਨੀ ਸਾਨੀ ਸਦਾ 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 ਸਭਾ ਸਮਾ ਸਮਾ ਸਗਾ ਸਾਰੇ ਗਬਦੜ ਜੜੀ ਦਾ ਨੀ ਦਾ ਬਾ ਮਾ ਗਰੇ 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 ਸੱਜਣ ਮੇਰਾ ਏਕ ਤੂੰ ਕਰਤਾ ਪੁਰਖ ਸੁਜਾਨ ਕਰਤਾ ਪੁਰਖ ਸੁਜਾਨ ਸਤਿਗੁਰ ਮੀਤ ਮਿਲਾਇਆ ਮੈਂ ਸਦਾ ਸਦਾ ਤੇਰਾ ਤਾਣ ਮੈਂ ਸਦਾ ਸਦਾ ਤੇਰਾ ਤਾਣ ਸਤਿਗੁਰ ਮੇਰਾ ਸਦਾ ਸਦਾ ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ ਨਾ ਆਵੇ ਨਾ ਜਾਏ ਨਾ ਆਵੇ ਰਾਮ ਨਾਮ ਤਨ ਸਿੰਚਿਆ ਸਾਬਤ ਪੂੰਜੀ ਰਾਸ ਸਾਬਤ ਪੂੰਜੀ ਰਾਸ ਨਾਨਕ ਦਰਗਹਿ ਮੰਨਿਆ ਗੁਰ ਪੂਰੇ ਸ਼ਾਬਾਸ ਗੁਰ ਪੂਰੇ ਸ਼ਾਬਾਸ ਸਤਿਗੁਰ ਮੇਰਾ ਸਦਾ ਸਦਾ ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ ਨਾ ਆਵੇ ਨਾ ਜਾਏ ਨਾ ਆਵੇ ਇੱਕ ਬੀਬੀਆਂ ਨੂੰ ਵਿਚਾਰਾ ਹੋ ਜੇ ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ ਗੁਰਬਾਣੀਆਂ ਦੀ ਚੌਂ ਜੁਗਾਂ ਕਾ ਹੁਣ ਨਬੇੜਾ ਨਰ ਮਨੁੱਖਾਂ ਨੂੰ ਏਕ ਨਿਧਾਨਾ ਜੁਗ ਜੁਗ ਆਪੋ ਆਪਣਾ ਧਰਮ ਹੈ ਸੋਧ ਵੇਖੋ ਵੇਦ ਪੁਰਾਣਾ ਹਰ ਧਰਮ ਸਤਿਕਾਰਯੋਗ ਹੈ। ਇਹ ਬਾਣੀ ਹੈ ਧੁਰੋਂ ਆਈ ਬਾਣੀ। ਇਹ ਬਾਣੀ ਪਤਾ ਕਿਹੜੀ ਜਿਹਨਾਂ ਦੇ ਪੂਰੇ ਗੁਰੂ ਕਾ ਸੁਣ ਉਪਦੇਸ਼। ਇਹ ਉਹ ਬਾਣੀ ਹੈ। ਸਾਡੇ ਉਹ ਗੁਰੂ ਦਾ ਗੁਰਪੁਰਬ ਅਸੀਂ ਮਨਾ ਰਹੇ ਹਾਂ। ਗੁਰਗੱਦੀ ਦਿਵਸ ਬੜੀ ਚੜ੍ਹਦੀ ਕਲਾ ਦੇ ਨਾਲ ਮਨਾ ਰਹੇ ਹਾਂ। ਸਤਿਗੁਰੂ ਮਿਹਰ ਕਰਨ। ਹੁਣ ਆਪ ਜੀ ਦੇ ਸਾਹਮਣੇ ਭਾਈ ਆਤਮਜੋਤ ਸਿੰਘ ਜੀ ਜਿਨ੍ਹਾਂ ਤੇ ਸਤਿਗੁਰੂ ਦੀ ਬੜੀ ਅਪਾਰ ਕਿਰਪਾ ਹੈ ਉਹ ਕੀਰਤਨ ਦਰਬਾਰਾ ਨਿਹਾਲ ਕਰਨੇ। ਸਤਿਗੁਰੂ ਦੇ ਨਿੱਘੀ ਗੋਦ ਦੇ ਵਿੱਚ ਸੱਜਣਾ ਗੱਜ ਵੱਜ ਕੇ ਫਤਿਹ ਬੁਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿ ਵਾਹਿ ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ ਨਾ ਆਵੇ ਨਾ ਆਵੇ ਨਾ ਜਾਏ ਨਾਰਾਇਣ ਨਰਪਤ ਨਾਰਾਇਣ ਨਰਪਤ ਨਾਰਾਇਣ ਨਰਪਤ ਨਮਸਕਾਰ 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 ਐਸੇ ਗੁਰ ਕੋ ਬਲ ਬਲ ਜਾਈਏ ਐਸੇ ਗੁਰ ਕੋ ਬਲ ਬਲ ਜਾਈਏ ਲੈ ਲੋ ਲਾਹਾ ਜੀ ਸਾਰੇ ਐਸੇ ਗੁਰ ਕੋ ਬਲ ਬਲ ਜਾਈਏ ਐਸੇ ਗੁਰ ਕੋ ਬਲ ਬਲ ਜਾਈਏ ਆਪ ਮੁਕਤ ਮੋਹਿਤਾਰੇ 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 ਆਪ ਮੁਕਤ ਕਰੋ ਕਿਰਪਾ ਜੀ ਸਾਰੇ ਐਸੇ ਗੁਰ ਕੋ ਬਲ ਬਲ ਜਾਈਏ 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 ਆਪ ਮੁਕਤ ਮੋਹਿਤਾਰੇ ਆਪ ਮੁਕਤ ਮੋਹਿਤਾਰੇ ਰਾਜਵੰਤ ਕੇ ਭਾਈ ਸਾਰੇ ਆਪ ਮੁਕਤ ਮੋਹਿਤਾਰੇ ਆਪ ਮੁਕਤ ਮੋਹਿਤਾਰੇ ਕਵਨ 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 ਗੁਣ ਕਹੀਏ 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 ਅੰਤ ਨਹੀਂ ਕਛ ਪਾਰੇ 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 ਐਸੇ ਗੁਰ ਕੋ ਐਸੇ ਗੁਰ ਕੋ ਐਸੇ ਗੁਰ ਕੋ ਬਲ ਬਲ ਜਾਈਏ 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 ਆਪ ਮੁਕਤ ਮੋਹਿਤਾਰੇ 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 ਕਰੋ ਕਿਰਪਾ ਜੀ ਆਪ ਮੁਕਤ ਮੋਹਿਤਾਰੇ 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 ਆਪ ਮੁਕਤ ਮੋਹਿਤਾਰੇ
बिस्म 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 ही भई है, बिस्म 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 ही भई है, लाल गुलाल सिटी कैलिफोर्निया विखे करवाया जा रहा है। मिति 5 नवंबर दिन शुक्रवार श्री अखंड पाठ साहब आरंभ होणगे। 6 नवंबर दिन शनिवार सवेरे 5:30 ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਜਾਏਗਾ। ਸਵੇਰੇ 8 ਵਜੇ ਨਿਸ਼ਾਨ ਸਾਹਿਬ ਦੇ ਚੋਲੇ ਦੀ ਸੇਵਾ ਕੀਤੀ ਜਾਏਗੀ। 7 ਨਵੰਬਰ ਦਿਨ ਐਤਵਾਰ ਸਵੇਰੇ 9 ਵਜੇ ਮਹਾਨ ਨਗਰ ਕੀਰਤਨ ਸਿੱਖ ਟੈਂਪਲ ਗੁਰਦੁਆਰਾ ਯੂਬਾ ਸਿਟੀ ਕੈਲੀਫੋਰਨੀਆ ਤੋਂ ਆਰੰਭ ਹੋਏਗਾ। ਇਸ ਪ੍ਰੋਗਰਾਮ ਦਾ ਸਾਰਾ ਲਾਈਵ ਟੀਵੀ 84 ਉੱਤੇ ਕੀਤਾ ਜਾਏਗਾ। ਆਪ ਸਭ ਸੰਗਤ ਨੂੰ ਬੇਨਤੀ ਹੈ ਕਿ ਇਸ ਨਗਰ ਕੀਰਤਨ ਵਿੱਚ ਹੁਮ-ਹੁਮਾ ਕੇ ਪਹੁੰਚੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ 42ਵਾਂ ਮਹਾਨ ਨਗਰ ਕੀਰਤਨ 2468 ਟੇਰਾਬੀਨਾ ਰੋਡ, ਯੂਬਾ ਸਿਟੀ, ਕੈਲੀਫੋਰਨੀਆ ਵਿਖੇ ਕਰਵਾਇਆ ਜਾ ਰਿਹਾ ਹੈ। ਮਿਤੀ 5 ਨਵੰਬਰ ਦਿਨ ਸ਼ੁੱਕਰਵਾਰ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ। 6 ਨਵੰਬਰ ਦਿਨ ਸ਼ਨੀਵਾਰ ਸਵੇਰੇ 5:30 ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਜਾਏਗਾ। ਸਵੇਰੇ 8 ਵਜੇ ਨਿਸ਼ਾਨ ਸਾਹਿਬ ਦੇ ਚੋਲੇ ਦੀ ਸੇਵਾ ਕੀਤੀ ਜਾਏਗੀ। 7 ਨਵੰਬਰ ਦਿਨ ਐਤਵਾਰ ਸਵੇਰੇ 9 ਵਜੇ ਮਹਾਨ ਨਗਰ ਕੀਰਤਨ ਸਿੱਖ ਟੈਂਪਲ ਗੁਰਦੁਆਰਾ ਯੂਬਾ ਸਿਟੀ ਕੈਲੀਫੋਰਨੀਆ ਤੋਂ ਆਰੰਭ ਹੋਏਗਾ। ਇਸ ਪ੍ਰੋਗਰਾਮ ਦਾ ਸਾਰਾ ਲਾਈਵ ਟੀਵੀ 84 ਉੱਤੇ ਕੀਤਾ ਜਾਏਗਾ। ਆਪ ਸਭ ਸੰਗਤ ਨੂੰ ਬੇਨਤੀ ਹੈ ਕਿ ਇਸ ਨਗਰ ਕੀਰਤਨ ਵਿੱਚ ਹੁਮ-ਹੁਮਾ ਕੇ ਪਹੁੰਚੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ 42ਵਾਂ ਮਹਾਨ ਨਗਰ ਕੀਰਤਨ 2468 ਟੇਰਾਬੀਨਾ ਰੋਡ, ਯੂਬਾ ਸਿਟੀ, ਕੈਲੀਫੋਰਨੀਆ ਵਿਖੇ ਕਰਵਾਇਆ ਜਾ ਰਿਹਾ ਹੈ। ਮਿਤੀ 5 ਨਵੰਬਰ ਦਿਨ ਸ਼ੁੱਕਰਵਾਰ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ। 6 ਨਵੰਬਰ ਦਿਨ ਸ਼ਨੀਵਾਰ ਸਵੇਰੇ 5:30 ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਜਾਏਗਾ। ਸਵੇਰੇ 8 ਵਜੇ ਨਿਸ਼ਾਨ ਸਾਹਿਬ ਦੇ ਚੋਲੇ ਦੀ ਸੇਵਾ ਕੀਤੀ ਜਾਏਗੀ। 7 ਨਵੰਬਰ ਦਿਨ ਐਤਵਾਰ ਸਵੇਰੇ 9 ਵਜੇ ਮਹਾਨ ਨਗਰ ਕੀਰਤਨ ਸਿੱਖ ਟੈਂਪਲ ਗੁਰਦੁਆਰਾ ਯੂਬਾ ਸਿਟੀ ਕੈਲੀਫੋਰਨੀਆ ਤੋਂ ਆਰੰਭ ਹੋਏਗਾ। ਇਸ ਪ੍ਰੋਗਰਾਮ ਦਾ ਸਾਰਾ ਲਾਈਵ ਟੀਵੀ 84 ਉੱਤੇ ਕੀਤਾ ਜਾਏਗਾ। ਆਪ ਸਭ ਸੰਗਤ ਨੂੰ ਬੇਨਤੀ ਹੈ ਕਿ ਇਸ ਨਗਰ ਕੀਰਤਨ ਵਿੱਚ ਹੁਮ-ਹੁਮਾ ਕੇ ਪਹੁੰਚੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ 42ਵਾਂ ਮਹਾਨ ਨਗਰ ਕੀਰਤਨ 2468 ਟੇਰਾਬੀਨਾ ਰੋਡ, ਯੂਬਾ ਸਿਟੀ, ਕੈਲੀਫੋਰਨੀਆ ਵਿਖੇ ਕਰਵਾਇਆ ਜਾ ਰਿਹਾ ਹੈ। ਮਿਤੀ 5 ਨਵੰਬਰ ਦਿਨ ਸ਼ੁੱਕਰਵਾਰ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ। 6 ਨਵੰਬਰ ਦਿਨ ਸ਼ਨੀਵਾਰ ਸਵੇਰੇ 5:30 ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਜਾਏਗਾ। ਸਵੇਰੇ 8 ਵਜੇ ਨਿਸ਼ਾਨ ਸਾਹਿਬ ਦੇ ਚੋਲੇ ਦੀ ਸੇਵਾ ਕੀਤੀ ਜਾਏਗੀ। 7 ਨਵੰਬਰ ਦਿਨ ਐਤਵਾਰ ਸਵੇਰੇ 9 ਵਜੇ ਮਹਾਨ ਨਗਰ ਕੀਰਤਨ ਸਿੱਖ ਟੈਂਪਲ ਗੁਰਦੁਆਰਾ ਯੂਬਾ ਸਿਟੀ, ਕੈਲੀਫੋਰਨੀਆ ਤੋਂ ਆਰੰਭ ਹੋਏਗਾ। ਇਸ ਪ੍ਰੋਗਰਾਮ ਦਾ ਸਾਰਾ ਲਾਈਵ ਟੀਵੀ 84 ਉੱਤੇ ਕੀਤਾ ਜਾਏਗਾ। ਆਪ ਸਭ ਸੰਗਤ ਨੂੰ ਬੇਨਤੀ ਹੈ ਕਿ ਇਸ ਨਗਰ ਕੀਰਤਨ ਵਿੱਚ ਹੁਮ-ਹੁਮਾ ਕੇ ਪਹੁੰਚੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ 42ਵਾਂ ਮਹਾਨ ਨਗਰ ਕੀਰਤਨ
2468 तेराबीना रोड, यूबा सिटी, कैलिफोर्निया विखे करवाया जा रहा है। मिति 5 नवंबर दिन शुक्रवार श्री अखंड पाठ साहब आरंभ होणगे। 6 नवंबर दिन शनिवार सवेरे 5:30 अमृत का बाटा तैयार किया जाएगा। सवेरे 8 बजे निशान साहब के चोले की सेवा की जाएगी। 7 नवंबर दिन ऐतवार सवेरे 9 बजे महान नगर कीर्तन सिख टैंपल गुरुद्वारा यूबा सिटी कैलिफोर्निया तो आरंभ होएगा। इस प्रोग्राम का सारा लाइव टीवी 84 उत्ते किया जाएगा। आप सब संगत नूं बेनती है कि इस नगर कीर्तन विच हुम हुमा के पहुंचो अते गुरु घर दियां खुशियां प्राप्त करो। वाहिगुरू जी मेरे साईं तुम करो दया, मेरे साईं मेरे साईं मेरे साईं तुम करो दया, मेरे साईं। ऐसी मत दीजिए मेरे ठाकुर, मेरे ठाकुर। ऐसी मत दीजिए मेरे ठाकुर, ऐसी मत दीजिए मेरे ठाकुर। सदा सदा तुझ ध्याई मेरे साईं तुम करो दया, मेरे साईं मेरे साईं तुम करो दया, मेरे साईं मेरे साईं। करो दया मेरे साईं तुम करो दया, मेरे साईं। काफी संगत बाहरों आई है। यूनिवर्सिटी ਦੀ ਸੰਗਤ ਜਦੋਂ ਖਾਲੀ ਛੱਡ ਦਿੰਦੇ ਨਾ ਤੇ ਗੈਪ ਹੈ ਨਾਲ ਭਰ ਦਿੰਦੇ ਆ। ਗੱਜ ਵੱਜ ਕੇ ਗਾਓ ਭਾਈ ਸਾਰੇ ਮੇਰੇ ਸਾਈਂ। ਖਾਲੀ ਛੱਡ ਦਿੰਦੇ ਨਾ ਤੇ ਗੈਪ ਹੈ ਨਾਲ ਭਰ ਦਿੰਦੇ ਆ। ਗੱਜ ਵੱਜ ਕੇ ਗਾਓ ਭਾਈ ਸਾਰੇ। ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ, ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ।
कृपा ते मोह मान छूटे, तुमरी कृपा ते मोह मान छूटे, तुमरी कृपा ते मोह मान छूटे, तुमरी कृपा ते मोह मान छूटे, बिनस जाए परमाई, बिनस जाए परमाई, अनंत रूप रव्यो सब मधे, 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 जत कद पे खो जाई, जत कद पे खो जाई, मेरे साईं तुम करो दया, मेरे साईं, मेरे साईं तुम करो दया, मेरे साईं। जी सतनाम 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 जी, वाहेगुरु वाहेगुरु वाहेगुरु, ले लो लाहा जी भाई। सतनाम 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 जी, वाहेगुरु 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 जी, सतनाम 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 जी, वाहेगुरु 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 जी, सतनाम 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 जी, वाहेगुरु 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 जी, सतनाम सतनाम जी, वाहेगुरु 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 जी, सतनाम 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 जी, वाहेगुरु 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 जी। जाप ताप भगत सापूरी, जप ताप भगत सापूरी, जाप ताप भगत सापूरी, जप ताप भगत सापूरी, जो प्रभ कै मन पाई, जो प्रभ कै मन पाई, नाम जपत तृष्णा सब बुझी है, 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 नानक तृप्त अगाई, नानक तृप्त अगाई, मेरे साईं तुम करो दया, मेरे साईं, मेरे साईं तुम करो दया, मेरे साईं, साईं मेरे साईं तुम करो दया, मेरे साईं, मेरे साईं तुम करो दया, मेरे साईं, तुम करो दया, मेरे साईं, तुम करो दया, मेरे साईं, तुमरी कृपा ते मोह मन छूटे, बिनस जाए परमाई, आनंद रूप रव्यो सब मधे, जत कत पेखो जाई,
तुम दयाल कृपाल कृपा निध पतित पावन गोसाई कोट सुख आनंद राज पाए मुख ते निमुख बुलाए। मेरे साईं तुम करो दया मेरे साईं मेरे साईं तुम करो दया मेरे साईं। तू करता सच्चार सच्चार मैंडा साईं तू करता सच्चार मैंडा साईं। जो तो भावे सोई किसी जो तू दे सोई हो पाई जो तो पावे जो तू दे सोई हो पाई तू करता सच्चार तू करता सच्चार सच्चार मैंडा साई तू करता सच्चार सच्चार मैंडा साई। जो तो पावे सोई किसी जो तू दे सोई हो पाई जो तो पावे सोई किसी जो तू दे सोई हो पाई जो तू दे सोई हो पाई तू करता सच्चार सच्चार मैंडा साई तू करता सच्चार सच्चार मैंडा साई तू करता सच्चार सच्चार मैंडा साई तू करता सच्चार सच्चार सारी संगत करो कृपा जी वाहिगुरु तू करता सच्चार तू करता सच्चार सच्चार मैंडा साई। सब तेरी तू सबनी त्याया विष्णु कृपा करे तिन नाम रतन पाया। सब तेरी तू सबनी त्याया विष्णु कृपा करे तिन नाम रतन पाया। गुरमुख लाता मन मुख गवाया तुझ आप विछोड़िया आप मिलाया तुझ आप विछोड़िया आप मिलाया। जो तो भावे सोई थीसी जो तू दे सोई हो पाई जो तो भावे सोई थीसी जो तू दे सोई हो पाई जो तू दे सोई हो पाई तू करता सच्चार तू करता सच्चार सच्चार मैंडा साई तू करता सच्चार सच्चार मैंडा साई। जो तो पावे सोई किसी जो तू दे सोई हो पाई जो तो पावे सोई किसी जो तू दे सोई हो पाई जो तू दे सोई हो पाई तू करता सच्चार सच्चार मैंडा साई तू करता सच्चार सच्चार मैंडा साई। तू दरियाओ सब तुझ ही माहे तुझ बिन दूजा कोई नाहे तुझ बिन दूजा कोई नाहे तुझ बिन दूजा कोई नाहे।
ਮਿਲ ਵਿਛੜਿਆ ਸੰਜੋਗੀ ਮੇਲ ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ ਵਿਜੋਗ ਮਿਲ ਵਿਛੜਿਆ ਸੰਜੋਗੀ ਜੋ ਤੋ ਪਾਵੈ ਸੋਈ ਥੀਸੀ ਜੋ ਤੁਦੇ ਸੋਈ ਹੋ ਪਾਈ ਜੋ ਤੋ ਭਾਵੈ ਸੋਈ ਥੀਸੀ ਜੋ ਤੁਦੇ ਸੋਈ ਹੋ ਪਾਈ ਜੋ ਤੁਦੇ ਸੋਈ ਹੋ ਪਾਈ ਤੂੰ ਕਰਤਾ ਸਚਿਆਰ ਸਚਿਆਰ ਮੈਂ ਦਾਸਾਈ ਤੂੰ ਕਰਤਾ ਸਚਿਆਰ ਸਚਿਆਰ ਮੈਂ ਦਾਸਾਈ ਤੂੰ ਕਰਤਾ ਸਚਿਆਰ ਸਚਿਆਰ ਮੈਂ ਦਾਸਾਈ ਕਰਤਾ ਸਚਿਆਰ ਸਚਿਆਰ ਮੈਂ ਦਾਸਾਈ ਜੋ ਤੋ ਪਾਵੈ ਸੋਈ ਥੀਸੀ ਜੋ ਤੂੰ ਦੇ ਸੋਈ ਹੋ ਪਾਈ ਜੋ ਤੋ ਪਾਵੈ ਸੋਈ ਥੀਸੀ ਜੋ ਤੂੰ ਦੇ ਸੋਈ ਹੋ ਪਾਈ ਜੋ ਤੂੰ ਦੇ ਸੋਈ ਹੋ ਪਾਈ ਤੂੰ ਕਰਤਾ ਸਚਿਆਰ ਸਚਿਆਰ ਮੈਂ ਦਾਸਾਈ ਤੂੰ ਕਰਤਾ ਸਚਿਆਰ ਸਚਿਆਰ ਮੈਂ ਦਾਸਾਈ ਜਿਸਨੂੰ ਤੂੰ ਜਾਣਾ ਹੈ ਸੋਈ ਜਨ ਜਾਣੈ ਸੋਈ ਜਨ ਜਾਣੈ ਹਰ ਗੁਣ ਸਦਹੀ ਆਪ ਬਖਾਣੈ ਆਪ ਬਖਾਣੈ ਜਿਨ ਹਰ ਸੇਵਿਆ ਤਿਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਜਿਨ ਹਰ ਸੇਵਿਆ ਜਿਨ ਹਰ ਸੇਵਿਆ ਜਿਨ ਹਰ ਸੇਵਿਆ ਤਿਨ ਸੁਖ ਪਾਇਆ ਤਿਨ ਸੁਖ ਪਾਇਆ ਸੁਖ ਪਾਇਆ ਤਿਨ ਸੁਖ ਪਾਇਆ ਤਿਨ ਸੁਖ ਪਾਇਆ ਸਹਜੇ ਹਰ ਨਾਮ ਸਮਾਇਆ ਸਹਜੇ ਹੀ ਹਰ ਨਾਮ ਸਮਾਇਆ ਵਾਹਿਗੁਰੂ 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 ਜੀ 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 ਵਾਹਿਗੁਰੂ ਵਾਹਿਗੁਰੂ ਕਰੋ ਕਿਰਪਾ ਭਾਈ ਵਾਹਿਗੁਰੂ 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 ਜੀ ਵਾਹਿਗੁਰੂ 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 ਜੀ ਸਤਨਾਮ ਸ੍ਰੀ ਵਾਹਿਗੁਰੂ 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 ਜਿਨ ਹਰ ਸੇਵਿਆ ਤਿਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ
सोई तिसी जो तुम दे सोई हो पाई जो तो भावे सोई तिसी जो तुम दे सोई हो पाई जो तू दे सोई हो पाई तू करता सत्यार मैडा साईं करता सत्यार सत्यार मैडा साईं करता सत्यार सत्यार मैडा साईं तू करता सत्यार सत्यार मैडा साईं जो तो पावे सोई जो तू दे सोई हो पाई जो तो पावे सोई तिसी जो तू दे सोई हो पाई जो तू दे सोई हो पाई तू करता सत्यार सत्यार मैडा साईं करता सत्यार सत्यार मैडा साईं तू करता सत्यार सत्यार मैडा साईं तू करता सत्यार सत्यार मैडा साईं सत्यार मैडा साईं सत्यार मैडा साईं तू करता सच्चार मैडा साईं मैडा साईं सच्चार मैडा साईं तू करता बाणी गुरु गुरु है बाणी करो कृपा जी सारे बाणी गुरु गुरु है बाणी विच बाणी अमृत गुरबाणी कहे सेवक जन माने प्रतख गुरु निस्तारे प्रतख गुरु निस्तार सब सिखन को हुक्म है गुरु मान्यो ग्रंथ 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 आज्ञा पई अकाल की तबे चलायो पंथ सब सिखन को हुक्म है गुरु मान्यो ग्रंथ सब सिखन को हुक्म है गुरु मान्यो ग्रंथ सब सिखन को हुक्म है गुरु मान्यो ग्रंथ आज्ञा पई अकाल की तबे चलायो पंथ सब सिखन को हुक्म है गुरु मान्यो ग्रंथ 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 गुरु ग्रंथ जी मान्यो प्रगट गुरा की दे जो प्रभु को मिल बोच है खोज शब्द में ले खोज शब्द में ले खोज शब्द में ले शब्द में ले गुरु ग्रंथ जी मान्यो प्रगट गुरा की दे जो प्रभु को मिल बोच है खोज शब्द में ले खोज शब्द
को हुक्म है गुरु मान्यो ग्रंथ आज्ञा पई अकाल की तब चलायो पंथ सब को हुक्म है गुरु मान्यो ग्रंथ को हुक्म है गुरु मान्यो सारे सब सिखन को हुक्म है गुरु मान्यो ग्रंथ सब सिखन को मान्यो ग्रंथ राज करेगा खालसा राज करेगा खालसा आकी रहे न कोई पार होए सब मिलेंगे बचे शरण जो होए बचे शरण जो होए वाहिगुरु नाम जहाज है चढ़े सुतरे पार जो श्रद्धा कर सेव दे गुर पार उतारण हार गुर पार उतारण हार वाहिगुरु नाम जहाज है चढ़े सुतरे पार जो श्रद्धा कर सेव दे गुर पार उतारण हार गुर पार उतारण हार को हुक्म है गुरु मान्यो ग्रंथ सब सिखन को हुक्म है गुरु मान्यो ग्रंथ आज्ञा पई अकाल की तब चलायो पंथ सब सिखन को हुक्म है गुरु मान्यो ग्रंथ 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 सब सिखन को हुक्म है गुरु मान्यो गुरु मान्यो ग्रंथ बोल सुने हाल सत श्री अकाल गुर प्रिय अकाल तेरी महिमा अपरंपार बोल सुने हाल सत श्री अकाल गुर प्रिय अकाल तेरी महिमा अपरंपार नजरो नजर निहाल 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 बोल वाहिगुरु जी का खालसा वाहिगुरु जी की वाहिगुरु जी का खालसा वाहिगुरु जी की फतेह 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 वाहिगुरु जी की इतनी कीर्तन की सेवा प्रवान करनी जी साध संगत जीओ ਆਪ ਜੀਆਂ ਦਾ ਪਿਆਰ ਆਪ ਜੀਆਂ ਦੀ ਅਸੀਸਾਂ ਮਿਲ ਰਹੀਆਂ ਸਾਧ ਸੰਗਤ ਜੀਓ ਇਹੀ ਸਾਡੇ ਵਾਸਤੇ ਸਭ ਤੋਂ ਵੱਡੀ ਚੀਜ਼ ਹੈ ਸਾਧ ਸੰਗਤ ਜੀਓ ਆਪ ਜੀ ਦੀ ਅਸੀਸ ਚਾਹੀਦੀ ਹੈ ਜੀ ਆਓ ਅਗਲਾ ਪ੍ਰੋਗਰਾਮ ਸਰਵਣ ਕਰਦੇ ਹਾਂ ਜੀ ਇਸੇ ਤਰ੍ਹਾਂ ਅਸੀਂ 3 ਜਥੇ ਸ਼ਾਮ ਨੂੰ ਵੀ ਆਪ ਸੰਗਤਾਂ ਦੇ ਦਰਸ਼ਨ ਕਰਾਂਗੇ ਜੀ ਇਸੇ ਤਰ੍ਹਾਂ ਆਪ ਜੀ ਆਣ ਕੇ ਹੁਮ ਹੁਮਾ ਕੇ ਦਰਸ਼ਨ ਦੀਦਾਰੇ ਦੇਣੇ ਜੀ ਗੱਜ ਵੱਜ ਕੇ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਥ ਦੇ ਪ੍ਰਸਿੱਧ ਕੀਰਤਨੀਏ ਭਾਈ ਸਾਹਿਬ ਭਾਈ ਆਤਮਜੋਤ ਸਿੰਘ ਜੀ ਭਾਈ ਸਾਹਿਬ ਭਾਈ ਤੇਜਿੰਦਰ ਸਿੰਘ ਜੀ ਭਾਈ ਸਾਹਿਬ ਭਾਈ ਡਿੰਪਲ ਸਿੰਘ ਜੀ ਅਤੇ ਭਾਈ ਸਾਹਿਬ ਭਾਈ ਪ੍ਰਪਾਲ ਸਿੰਘ ਜੀ ਤਿੰਨਾਂ ਜਥਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਇਆ ਇੱਕ ਦੋ ਬੇਨਤੀਆਂ ਆਪ ਸੰਗਤਾਂ ਦੇ ਚਰਨਾਂ ਵਿੱਚ ਕਰਨੀਆਂ ਨੇ ਗੁਰੂ ਘਰ ਨੂੰ ਮੁੱਖ ਰੱਖਦੇ ਹੋਏ ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਸੰਗਤ ਇਸ ਗੁਰੂ ਘਰ ਦੇ ਵਿੱਚ ਹਰ ਰੋਜ਼ ਵੱਧਦੀ ਆ ਉਸ ਨੂੰ ਮੁੱਖ ਰੱਖਦੇ ਹੋਏ ਸਮੂਹ ਜੁਬਾ ਸਿਟੀ ਦੀ ਸਾਧ ਸੰਗਤ ਨੇ ਇੱਕ ਛੋਟਾ ਜਿਹਾ ਪਲਾਨ ਨੂੰ ਲਿਖਿਆ ਆਇਆ ਗੁਰੂ ਘਰ ਦੀ ਬਿਲਡਿੰਗ ਨੂੰ ਰੀਮਾਡਲ ਕਰਨੇ ਦਾ ਜਿਸ ਦੇ ਵਿੱਚ ਗੁਰੂ ਘਰ ਦੇ ਮੂਰਲੇ ਹਿੱਸੇ ਨੂੰ ਐਕਸਟੈਂਡ ਕੀਤਾ ਜਾਵੇਗਾ ਉਸ ਦੇ ਵਾਸਤੇ ਕਾਰ ਸੇਵਾ ਨਗਰ ਕੀਰਤਨ ਤੋਂ ਬਾਅਦ ਛੇਤੀ ਸ਼ੁਰੂ ਹੋਵੇਗੀ ਉਸ ਕਾਰ ਸੇਵਾ ਦੇ ਵਾਸਤੇ ਗੁਰੂ ਘਰ ਦੇ ਬਾਹਰ
ਵੀ ਗੋਲਕ ਰੱਖੀ ਗਈ ਆ ਤੇ ਇੱਥੇ ਤੁਸੀਂ ਸਟੇਜ ਦੇ ਉੱਤੇ ਵੀ ਸੇਵਾ ਲਿਖਾ ਸਕਦੇ ਆ। ਜਿਨ੍ਹਾਂ ਵੀ ਵੀਰਾਂ ਭੈਣਾਂ ਨੇ ਉਸ ਬਿਲਡਿੰਗ ਫੰਡ ਦੇ ਵਿੱਚ ਆਪਣੀ ਦਸਾਂ ਨੌਂ ਦੀ ਕਿਰਤ ਕਮਾਈ ਦੇ ਵਿੱਚੋਂ ਕੋਈ ਯੋਗਦਾਨ ਪਾਉਣਾ ਹੋਵੇ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਉਹ ਜੋ ਗੁਰੂ ਘਰ ਦੇ ਮੇਨ ਦਰਵਾਜ਼ੇ ਦੇ ਵਿੱਚ ਗੋਲਕ ਪਈ ਆ, ਤੁਸੀਂ ਉੱਥੇ ਵੀ ਸੇਵਾ ਪਾ ਸਕਦੇ ਹੋ, ਜਾਂ ਤੁਸੀਂ ਇੱਥੇ ਸਟੇਜ ਦੇ ਉੱਤੇ ਆ ਕੇ ਇਹ ਜ਼ਰੂਰ ਦੱਸਣਾ ਵੀ ਬਿਲਡਿੰਗ ਫੰਡ ਦੇ ਲਈ ਆ। ਉਸ ਬਿਲਡਿੰਗ ਫੰਡ ਦੀ ਰਸੀਦ ਜ਼ਰੂਰ ਪ੍ਰਾਪਤ ਕਰੋ ਆਪਣੀ ਭੇਟਾ ਦੇਣ ਤੋਂ ਬਾਅਦ। ਇਹ ਬੇਨਤੀ ਕਰਦੇ ਆ ਆਪ ਸਾਧ ਸੰਗਤ ਨੂੰ, ਬਿਕੋਜ਼ ਇਹ ਏਡੇ ਜਿਹੜੇ ਕਾਰਜ ਆ ਉਹ ਆਪ ਸੰਗਤਾਂ ਦੇ ਸਹਿਯੋਗ ਦੇ ਬਿਨਾਂ ਪੂਰੇ ਨਹੀਂ ਹੋ ਸਕਦੇ। ਅਸੀਂ ਬੇਨਤੀ ਕਰਦੇ ਹਾਂ ਕਿ ਖੁੱਲ੍ਹੇ ਦਿਲ ਨਾਲ ਆਪਣੀ ਦਸਾਂ ਨੌਂ ਦੀ ਕਿਰਤ ਕਮਾਈ ਦੇ ਵਿੱਚੋਂ ਇਸ ਸੇਵਾ ਦੇ ਵਿੱਚ ਹਿੱਸਾ ਪਾਓ, ਤਾਂ ਜੋ ਆਉਣ ਵਾਲੇ ਅਗਲੇ ਸਾਲ ਜੋ ਨਗਰ ਕੀਰਤਨ ਹੋਵੇਗਾ ਉਸ ਤੋਂ ਪਹਿਲਾਂ ਇਹ ਪ੍ਰੋਜੈਕਟ ਪੂਰਾ ਕੀਤਾ ਜਾ ਸਕੇ। ਦੂਸਰੀ ਬੇਨਤੀ ਆਪ ਸਾਧ ਸੰਗਤ ਨੂੰ ਕਰਨੀ ਸੀ ਕਿ ਗੁਰੂ ਘਰ ਦੇ ਇਹ ਸਾਰੇ ਦੀਵਾਨ ਲਾਈਵ ਗੁਰੂ ਘਰ ਦੇ YouTube ਚੈਨਲ ਗੁਰਦੁਆਰਾ ਸਾਹਿਬ ਜੁਬਾ ਸਿਟੀ ਦੇ ਉੱਤੇ ਲਾਈਵ ਚੱਲ ਰਹੇ ਨੇ। ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਉਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਗੁਰੂ ਘਰ ਦੇ ਵਿੱਚ ਪ੍ਰੋਗਰਾਮ ਹੋਣਗੇ ਉਹਨਾਂ ਬਾਰੇ ਆਪ ਸੰਗਤਾਂ ਤੱਕ ਜਾਣਕਾਰੀ ਸਾਂਝੀ ਕੀਤੀ ਜਾ ਸਕੇ। ਹੋਰ ਜੋ ਜੁਬਾ ਸਿਟੀ ਤੋਂ ਬਾਹਰੋਂ ਵੀ ਇਸ ਦਾਸ ਦੀ ਆਵਾਜ਼ ਸੁਣਦੇ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਬਾਹਰ ਸੱਜੇ ਪਾਸੇ ਖੂਨਦਾਨ ਕੈਂਪ ਲੱਗਾ ਹੈ। ਜਿਨ੍ਹਾਂ ਵੀ ਵੀਰਾਂ ਭੈਣਾਂ ਨੇ ਖੂਨਦਾਨ ਕਰਨਾ ਹੋਵੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਬਾਹਰ ਜੋ ਸਟਾਫ ਆ ਖੂਨਦਾਨ ਦਾ ਉੱਥੇ ਆਪਣਾ ਨਾਮ ਰਜਿਸਟਰ ਕਰਾ ਕੇ ਉਹਨਾਂ ਤੋਂ ਨੰਬਰ ਪ੍ਰਾਪਤ ਕਰੋ ਜੀ। ਆਓ ਦਾਸ ਬੇਨਤੀ ਕਰਦਾ ਭਾਈ ਸਾਹਿਬ ਭਾਈ ਇਕਬਾਲ ਸਿੰਘ ਜੀ 12:55 ਤੱਕ ਆਪ ਸੰਗਤਾਂ ਨੂੰ ਕਥਾ ਸਰਵਣ ਕਰਾਉਣਗੇ। ਉਸ ਉਪਰੰਤ ਗੁਰੂ ਘਰ ਦੇ ਹਜ਼ੂਰੀ ਢਾਡੀ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਜੀ ਸੋਲ ਤੇ ਉਹਨਾਂ ਦਾ ਜਥਾ ਆਪ ਸੰਗਤਾਂ ਨੂੰ ਢਾਡੀ ਬਾਣਾ ਸਰਵਣ ਕਰਾਉਣਗੇ। ਅੱਜ ਦਾ ਦੀਵਾਨ ਇਸੇ ਤਰ੍ਹਾਂ ਕੰਟੀਨਿਊ ਰਹਿਣ ਸਵਾਈ ਤੱਕ ਚੱਲੇਗਾ। ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਨੇ ਜੇ ਅੰਦਰ ਦੀਵਾਨ ਹਾਲ ਦੇ ਵਿੱਚ ਜਗ੍ਹਾ ਘੱਟ ਹੋਵੇ ਤਾਂ ਬਾਹਰਲੇ ਪਾਸੇ ਸੱਜੇ ਪਾਸੇ ਇੱਕ ਦੀਵਾਨ ਹਾਲ ਤਿਆਰ ਕੀਤਾ ਗਿਆ ਜਿੱਥੇ ਸਕਰੀਨਾਂ ਲੱਗੀਆਂ ਨੇ, ਸਪੀਕਰ ਲੱਗੇ ਨੇ, ਤੁਸੀਂ ਉੱਥੇ ਬੈਠ ਸਕਦੇ ਹੋ। ਖਾਸ ਕਰਕੇ ਮੈਂ ਆਪਣੀਆਂ ਭੈਣਾਂ ਨੂੰ ਬੇਨਤੀ ਕਰਦਾ ਕਿ ਛੋਟੇ ਬੱਚੇ ਕਈ ਵਾਰੀ ਰੌਲਾ ਜ਼ਿਆਦਾ ਪਾਉਂਦੇ ਨੇ, ਉਹ ਨਾ ਸਮਝਦੇ, ਉਹਨਾਂ ਨੂੰ ਬੇਨਤੀ ਜ਼ਰੂਰ ਕਰਦਾ ਕਿ ਹੋਰ ਬਾਕੀ ਸੰਗਤ ਦਾ ਧਿਆਨ ਨਾ ਭਟਕੇ, ਉਹਨਾਂ ਨੂੰ ਤੁਸੀਂ ਬਾਹਰ ਲੱਗੇ ਪੰਡਾਲ ਦੇ ਵਿੱਚ ਵੀ ਲਿਜਾ ਕੇ ਬਿਠਾ ਸਕਦੇ ਹੋ। ਆਓ ਭਾਈ ਸਾਹਿਬ ਦੇ ਪਾਸੋਂ ਕਥਾ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀਓ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੇ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੇ, ਗੁਰ ਕਰ ਸੱਚ ਵਿਚਾਰ, ਗੁਰੂ ਕਰ ਰੇ ਮਨ ਮੇਰੇ, ਗੁਰ ਕਰ ਸ਼ਬਦ ਸਪੁੰਨ, ਅਗਨ ਕਟੈ ਸਭ ਤੇਰੇ, ਕਰ ਰੇ ਮਨ ਮੇਰੇ, ਗੁਰ ਕਰ ਸ਼ਬਦ ਸਪੁੰਨ, ਅਗਨ ਕਟੈ ਸਭ ਤੇਰੇ, ਗੁਰ ਨਯਨ ਬਯਨ ਗੁਰ ਗੁਰ ਕਰੋ, ਗੁਰੂ ਸਤ ਕਵ ਨਲ ਕਹੈ, ਜਿਨ ਗੁਰੂ ਨ ਦੇਖਿਓ ਨੈ ਕੀਓ, ਤੇ ਅਕਿਆਥ ਸੰਸਾਰ ਮੈਂ, ਜਿਨ ਗੁਰੂ ਨਾ ਦੇਖਿਓ ਨੈ ਕੀਓ,
ते अज्ञात संसार में जुगो जुग अटल चवर छत्र तख्त दे उत्ते सुभाईमान सतगुरु गुरु ग्रंथ साहिब सच्चे पातशाह जी ਸਾਹਿਬ ਜੀ ਦੇ ਪਾਵਨ ਗੁਰਤਾ ਗੱਦੀ ਪੁਰਬ ਨੂੰ ਸਮਰਪਿਤ 42ਵੇਂ ਨਗਰ ਕੀਰਤਨ ਅੰਦਰ ਸ਼ਮੂਲੀਅਤ ਕਰ ਰਹੇ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਮਹਿਰਾਮਤ ਹੋਈ ਹੈ। ਇਲਾਹੀ ਬਾਣੀ ਦੇ ਕੀਰਤਨ ਦੇ ਨਾਲ ਆਪਾਂ ਜੁੜ ਕੇ ਜਿੰਨਾ ਕੁ ਉਤਸ਼ਾਹ ਆਪ ਜੀ ਅੰਦਰ ਨਗਰ ਕੀਰਤਨ ਦਾ ਨਜ਼ਰ ਆ ਰਿਹਾ ਹੈ, ਬਾਹਰ ਜਿੱਥੋਂ ਤੱਕ ਨਜ਼ਰਾਂ ਜਾਂਦੀਆਂ ਅਰੰਭਤਾ ਕੀਤੀ। ਸਬਬ ਐਸਾ ਸੀ ਪੰਜਾਂ ਪਿਆਰਿਆਂ ਦੀ ਅਗਵਾਈ ਅੰਦਰ ਉਹ ਗੁਰੂ ਕੇ ਪਿਆਰੇ ਜਿਨ੍ਹਾਂ ਨੇ ਖੰਡੇ ਦੀ ਤੇ ਜਦੋਂ ਉਹ ਸ਼ਬਦ ਗਾਇਨ ਕਰ ਰਹੇ ਸਨ ਮੈਨੂੰ ਇੰਜ ਲੱਗਦਾ ਪਿਆ ਸੀ ਵੀ ਸਤਿਗੁਰੂ ਨੇ ਆਵਾਜ਼ ਮਾਰੀ ਹੈ ਸਾਨੂੰ ਸਭਨਾਂ ਨੂੰ ਕਿ ਗੁਰੂ ਕੇ ਪਿਆਰਿਓ ਠੀਕ ਹੈ, ਤੇਰੇ ਕੋਲ ਚਿਹਰਾ ਸੋਹਣਾ ਹੋ ਸਕਦਾ ਹੈ, ਦਾੜਾ ਸੋਹਣਾ ਹੋ ਸਕਦਾ ਹੈ, ਕੱਪੜਾ ਲੀੜਾ ਸੋਹਣਾ ਹੋ ਸਕਦਾ ਹੈ, ਬਾਹਰੀ ਪੱਖ ਬਹੁਤ ਕੁਝ ਹੈ, ਪਰ ਇੱਕ ਗੱਲ ਯਾਦ ਰੱਖੀ, ਜੇ ਆਹ ਖਿਤਾਬ ਲੈਣਾ ਹੈ ਨਾ ਸਿੱਖ ਦਾ, ਕਿਉਂਕਿ ਅਸੀਂ ਇਹ ਲਫ਼ਜ਼ ਤਕਰੀਬਨ ਬਹੁਤ ਜਗ੍ਹਾ ਤੇ ਤੁਹਾਨੂੰ ਸੁਣਨ ਨੂੰ ਮਿਲਦਾ ਹੈ, ਮੈਂ ਸਿੱਖਾਂ ਦੀ ਫੈਮਿਲੀ ਨੂੰ ਬਿਲੋਂਗ ਕਰਦਾ, ਮੈਂ ਸਿੱਖਾਂ ਦੀ ਫੈਮਿਲੀ ਨੂੰ ਬਿਲੋਂਗ ਕਰਦਾ। ਸਾਹਿਬ ਕਹਿੰਦੇ ਜੇ ਇਹ ਖਿਤਾਬ ਚਾਹੀਦਾ ਆ ਜਾ ਮੈਂ ਤੈਨੂੰ ਦੇਣ ਲਈ ਤਿਆਰ ਹਾਂ, ਪਰ ਕੁਝ ਸ਼ਰਤਾਂ ਤੇ ਮਿਲੇਗਾ। ਤੇ ਫਿਰ ਮਨੁੱਖ ਅੰਦਰੋਂ ਡਰ ਗਿਆ, ਕਹਿੰਦਾ ਵੀ ਨਹੀਂ ਸਤਿਗੁਰੂ ਮੈਂ ਜਦੋਂ ਅੱਜ 42ਵੇਂ ਨਗਰ ਕੀਰਤਨ ਤੇ ਗਿਆ ਭਾਈ ਸਾਹਿਬ ਗਾ ਰਹੇ ਸਨ ਰਹਿਣੀ ਰਹੇ ਸੋਈ ਸਿੱਖ ਮੇਰਾ, ਕਹਿਣ ਲੱਗੇ ਵਹਿ ਠਾਕੁਰ ਉਹ ਮੇਰਾ ਮਾਲਕ ਹੈ ਮੈਂ ਉਹਦਾ ਚੇਲਾ, ਤੇ ਫਿਰ ਗੱਲ ਅੰਦਰ ਚੱਲ ਪਈ ਵੀ ਸਤਿਗੁਰੂ ਮੇਰੇ ਤੋਂ ਰਹਿਣੀ ਚ ਨਹੀਂ ਰਿਹਾ ਜਾਣਾ, ਔਖਾ। ਸਾਨੂੰ ਇਹੀ ਕੁਝ ਪ੍ਰਚਾਰ, ਕਿਉਂਕਿ ਤਕਰੀਬਨ ਇਸ ਲਾਈਨ ਵਿੱਚ ਵਿਚਰੀਦਾ ਗੱਲਾਂ ਵੀ ਮੈਂ ਖੰਡੇ ਦੀ ਪੌਲ ਲੈ ਲਵਾਂ ਪਰ ਮੁਸ਼ਕਲ ਬਹੁਤ ਹੈ, ਰਹਿਣੀ ਚ ਰਹਿਣਾ ਮਰਿਆਦਾ ਚ ਰਹਿਣਾ ਬੜਾ ਔਖਾ ਹੈ। ਮੈਂ ਗੁਰੂ ਕੀ ਬਾਣੀ ਚੋਂ ਕੁਝ ਪ੍ਰਮਾਣ ਦੇਣੇ ਚਾਹੁੰਦਾ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ ਤੂੰ ਨਹੀਂ ਰਹਿੰਦਾ ਰਹਿਣੀ ਵਿੱਚ, ਮੈਂ ਰਹਿਣ ਵਾਲਾ ਕੌਣ ਆ ਜੀ। ਇੱਕ ਵਚਨ ਸਤਿਗੁਰੂ ਨੇ ਕਿਹਾ, ਸਤਿਗੁਰੂ ਮੈਂ ਕਿਧਰੇ ਡੋਲ ਨਾ ਜਾਵਾਂ, ਕਿਤੇ ਮਰਿਆਦਾ ਤੋਂ ਟੁੱਟ ਨਾ ਜਾਵਾਂ, ਤੁਹਾਡੇ ਕੰਠ ਹੈ ਬਾਣੀ, ਮੈਂ ਸ਼ਬਦ ਬੋਲਦਾ। ਸਾਹਿਬ ਕਹਿਣ ਲੱਗੇ ਸਤਿਗੁਰ ਸਿੱਖ ਕੀ ਕਰੇ ਪ੍ਰਤਪਾਲ, ਹਜ਼ੂਰ ਕਹਿੰਦੇ ਤੂੰ ਨਹੀਂ ਮੈਂ ਤੇਰੀ ਪ੍ਰਤਪਾਲਨਾ ਕਰਨ ਦਾ ਵਾਅਦਾ ਕਰਦਾ। ਇੱਕ ਬੱਚੇ ਨੂੰ ਨਾ ਟੀਚਰ ਨੇ ਬੜਾ ਦੌੜਾਇਆ ਭਜਾਇਆ ਲਿਖਾਇਆ ਰਨਿੰਗ ਦਾ ਦੌੜਾਂ ਦਾ, ਤੇ ਉਦੋਂ ਬਾਅਦ ਬੱਚਾ ਕਹਿੰਦਾ ਵੀ ਨਹੀਂ ਮੈਨੂੰ ਡਰ ਲੱਗਦਾ। ਟੀਚਰ ਨੇ ਥਾਪੜਾ ਦੇ ਕੇ ਕਈ ਕਹਿੰਦੇ ਮੈਨੂੰ ਮੇਰੇ ਸਿਖਾਏ ਤੇ ਮਾਣ ਹੈ, ਮੈਨੂੰ ਮੇਰੇ ਸਿਖਾਏ ਤੇ ਵਿਸ਼ਵਾਸ ਹੈ, ਤੂੰ ਭਾਗ ਲੈ ਗੁਰੂ ਮਿਹਰ ਕਰੇਗਾ ਪੁੱਤਰਾ ਤੂੰ ਜਿੱਤ ਕੇ ਆਏਗਾ। ਸਾਹਿਬ ਕਹਿਣ ਲੱਗੇ ਤੂੰ ਇਸ ਲਾਈਨ ਦਾ ਰਾਹੀ ਬਣ ਜਾ, ਰਹਿਣੀ ਰਹੇ ਸੋਈ ਸਿੱਖ ਮੇਰਾ, ਤੂੰ ਇਸ ਮਾਰਗ ਦਾ ਰਾਹੀ ਬਣ ਜਾ। ਜੇ ਤੇਰੇ ਨਾਮ ਨਾਲ ਸਿੱਖ ਲੱਗ ਗਿਆ ਨਾ ਤੇ ਸਿੱਖਾ ਵਾਦਾ ਰਿਹਾ ਮੈਂ ਤੈਨੂੰ ਤੱਤੀ ਵਾਹ ਨਹੀਂ ਲੱਗਣ ਦਿੰਦਾ। ਹਜ਼ੂਰ ਨੇ ਬਚਨ ਕਹੇ, ਕਹਿਣ ਲੱਗੇ ਸਤਿਗੁਰ ਸਿੱਖ ਕੀ ਕਰੇ ਪ੍ਰਤਪਾਲ, ਗੁਰੂ ਪ੍ਰਤਪਾਲਨਾ ਕਰਦਾ। ਹਾਂ ਸਿੱਖ ਨਾ ਰਵੇ, ਸਿੱਖ ਡੋਲ ਜਾਏ, ਕਿਉਂਕਿ ਤੁਹਾਨੂੰ ਸ਼ਾਇਦ ਸੁਣਨ ਨੂੰ ਅਜੀਬ ਲੱਗੇ ਪਰ ਹਕੀਕਤ ਆਏ। ਅੱਜ ਸਿੱਖ ਵਿਚਾਰਧਾਰਾ ਵਾਲਾ ਥੋੜਾ, ਮੈਂ ਮੰਨ ਲਓ ਸਟੇਜ ਤੇ ਆ, ਕਿਉਂਕਿ ਸਾਨੂੰ ਨਾ ਜੋ ਚੀਜ਼ਾਂ ਮੰਨ ਲਓ ਕੀਰਤਨ ਹੋਇਆ ਬੜੀਆਂ ਸੁਰੀਲੀਆਂ ਆਵਾਜ਼ਾਂ ਬੜੀ ਬਖਸ਼ਿਸ਼ ਹੈ,
ਪਰ ਜਦੋਂ ਕਿਤੇ ਕੀਰਤਨ ਹੋਇਆ ਤੇ ਅਸੀਂ ਪਹਿਲਾਂ ਸਮਝਾਉਨੇ ਆ ਵੀ ਆਹ ਟਿਊਨ ਗਾਈ, ਆਹ ਜਿਹੜੀ ਟਿਊਨ ਤੇ ਮੈਨੂੰ ਕਥਾ ਵਾਲੇ ਨੂੰ ਬੰਦਾ ਉੱਠ ਕੇ ਇਹ ਗੱਲ ਕਹੇ ਵੀ ਨਹੀਂ ਜੀ ਗੁਰੂ ਦੀ ਗੱਲ ਕੀਤੀ, ਮੈਨੂੰ ਸ਼ਬਦ ਦੀ ਗੱਲ ਸਮਝ ਆਈ, ਆਨੰਦ ਬਣੇਗਾ। ਪਰ ਜੇ ਬੰਦਾ ਗੱਲ ਕਵੇ ਵੀ ਭਾਈ ਸਾਹਿਬ ਕਮਾਲ ਕਰਤੀ, ਫਲਾਣੇ ਬੰਦੇ ਤੇ ਤਵਾ ਲਾਇਆ, ਤਵਿਆਂ ਨੂੰ ਕਥਾ ਥੋੜਾ ਕਹਾਂਗੇ, ਟਿਊਨਾਂ ਨੂੰ ਕੱਲਿਆਂ ਨੂੰ ਕੀਰਤਨ ਥੋੜਾ ਕਹਿ ਦਿਆਂਗੇ। ਸਤਿਗੁਰੂ ਕਹਿੰਦੇ ਸ਼ਬਦ ਨਾਲ ਜੁੜ, ਤੇ ਸ਼ਬਦ ਚੋਂ ਆਵਾਜ਼ ਮਾਰੀ, ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ। ਸਤਿਗੁਰੂ ਮੈਂ ਸਿੱਖੀ ਦੀ ਦਾਤ ਲੈਣ ਲਈ ਆਇਆ। ਧੰਨ ਗੁਰੂ ਗ੍ਰੰਥ ਸਾਹਿਬ ਦਾਤਾ ਜੀ ਬੌੜੀ ਕਰਨ। ਇੱਕ ਗੱਲ ਦਾ ਖਿਆਲ ਕਰਿਓ, ਇੱਕ ਭਗਤ ਕਬੀਰ ਸਾਹਿਬ ਨੇ ਬਚਨ ਕਿਹਾ, ਆਖਿਆ ਜੀ ਖੰਡੇ ਦੀ ਪਊ ਲਈ ਸਾਰੀ ਦੁਨੀਆ ਆ ਜਾਏਗੀ। ਸਾਹਿਬ ਕਹਿਣ ਲੱਗੇ ਕਬੀਰ ਨਿਰਮਲ ਬੂੰਦ ਆਕਾਸ਼ ਕੀ ਪਰ ਗਈ ਭੂਮ ਵਿਕਾਰ। ਹੁਣ ਇੱਥੇ ਆਪਾਂ ਸਵਾਲ ਕਰਨਾ ਵੀ ਗੁਰੂ ਗ੍ਰੰਥ ਸਾਹਿਬ ਦਾਤਾ ਜੀ ਭੂਮੀ ਵੀ ਬੇਕਾਰ ਹੁੰਦੀ? ਭੂਮੀ ਤੇ ਤੁਸੀਂ ਪੈਦਾ ਕੀਤੀ ਨਾ, ਮੈਂ ਤੇ ਗਾਉਣਾ ਮਾਤਾ ਧਰਤ ਮਹਤ, ਮੈਂ ਤੇ ਇਹ ਗਾਉਣਾ ਸਭ ਨਗਰੀ ਮੈਂ ਏਕੋ ਰਾਜਾ ਸਭੇ ਪਵਿੱਤ ਹੈ ਥਾਵਾਂ। ਤੇ ਜੇ ਸਾਰੀ ਧਰਤੀ ਤੁਹਾਡੀ, ਕਾਇਨਾਤ ਤੁਹਾਡੀ, ਫਿਰ ਇੱਕ ਭੂਮੀ ਬੇਕਾਰ ਕਿਵੇਂ ਤੇ ਇੱਕ ਚੰਗੀ ਕਿਵੇਂ? ਸਤਿਗੁਰੂ ਜੀ ਨੇ ਬਚਨ ਕਿਹਾ, ਕਹਿੰਦੇ ਮਿੱਤਰਾ ਮੈਂ ਕਿਸੇ ਭੂਮੀ ਨੂੰ ਬੇਕਾਰ ਨਹੀਂ ਬਣਾਇਆ। ਤੁਸੀਂ ਕਈ ਵਾਰੀ ਵੇਖਿਓ ਜ਼ਮੀਨ ਦੀ ਉਪਜਾਊ ਸ਼ਕਤੀ ਨੂੰ, ਮੈਨੂੰ ਯਾਦ ਹੈ ਮੈਂ ਛੋਟਾ ਜਿਹਾ ਸਾਂ, ਜਿਹੜੀ ਆਪਾਂ ਸੌਪ ਯੂਜ਼ ਕਰਦੇ ਆ ਨਾ ਇਸ਼ਨਾਨ ਆਦਿਕ ਲਈ, ਕੱਪੜੇ ਕਲੀਨ ਕਰਨ ਲਈ ਇੰਡੀਆ 'ਚ, ਉਹਦੇ ਵਿੱਚ ਕੋਈ ਕਾਸਟਿਕ ਪੈਂਦਾ, ਕੋਈ ਇਹੋ ਜਿਹਾ ਕੈਮੀਕਲ ਪੈਂਦਾ, ਉਹਨੂੰ ਲਿਆ ਕੇ ਜ਼ਮੀਨ ਤੇ ਸੁੱਟਿਆ, ਮੁੜ ਕੇ ਉੱਥੇ 5-7 ਸਾਲ ਕੋਈ ਘਾਹ ਦੀ ਤਿਣ ਤੱਕ ਨਹੀਂ ਪੈਦਾ ਹੋਈ। ਜਿਹਦਾ ਅਰਥ ਇਹ ਹੈ ਉਹਨਾਂ ਕੈਮੀਕਲਾਂ ਦੇ ਦੁਰਸ਼ਟ ਪ੍ਰਭਾਵ ਨੇ ਉਹਦੀ ਉਪਜਾਊ ਸ਼ਕਤੀ ਖੋਹ ਲਈ। ਸਾਹਿਬ ਕਹਿਣ ਲੱਗੇ ਸਾਰੀ ਕਾਇਨਾਤ ਨੂੰ ਮੈਂ ਇੱਕੋ ਜਿਹਾ ਬਣਾਇਆ। ਹਾਂ, ਕੁਝ ਜ਼ਮੀਨਾਂ ਐਸੀਆਂ ਨੇ ਜਿਨ੍ਹਾਂ ਨੇ ਜਾਣ ਬੁੱਝ ਕੇ ਆਪਣੇ ਆਪੇ ਦਾ ਵਿਗਾੜ ਕਰ ਲਿਆ, ਜਾਂ ਕਿਸੇ ਦੀ ਗਲਤੀ ਨਾਲ, ਕਿਸੇ ਦੀ ਭੁੱਲ ਨਾਲ। ਸਾਹਿਬ ਕਹਿੰਦੇ ਆ ਸਰੀਰ ਦੀ ਧਰਤੀ, ਸਰੀਰ ਕਾਇਆ ਬੋਡੀ, ਕਹਿਣ ਲੱਗੇ ਮੈਂ ਇਸ ਧਰਤੀ ਵਿੱਚ ਸਭ ਜਗ੍ਹਾ ਤੇ ਨਾਮ ਬੀਜਣਾ ਚਾਹੁੰਦਾ। ਪਰ ਹੋਇਆ ਕਿ ਮਨੁੱਖ ਆਪਣੀ ਮਨ ਦੇ ਪਿੱਛੇ ਚੱਲ ਪਿਆ। ਗੁਰੂ ਕੀ ਬਾਣੀ ਨੇ ਇੱਕ ਗੱਲ ਕਹੀ, ਕਹਿੰਦੇ ਅੰਮ੍ਰਿਤ ਮਨਮੁਖ ਦੇ ਅੰਦਰ ਵੀ ਹੈ। ਸਤਿਗੁਰੂ ਪ੍ਰਮਾਣ ਹੈ ਕੋਈ? ਹਜ਼ੂਰ ਕਹਿੰਦੇ ਹਾਂ। ਕਹਿਣ ਲੱਗੇ ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ। ਇੱਕ ਬੰਦੇ ਨੂੰ ਰਸ ਨਹੀਂ ਮਿਲਿਆ, ਕੌਣ ਜੀ? ਮਨ ਮੁੱਖਾਂ ਸਾਧ ਨਾ ਪਾਇਆ। ਆ ਕਰੋਨਾ ਕਾਲ ਆਇਆ, ਕਹਿੰਦੇ ਜੀਭ ਦਾ ਟੇਸਟ ਖਤਮ ਹੋ ਜਾਂਦਾ ਜਿਹਨੂੰ ਦਿੱਕਤ ਹੋਈ। ਸਤਿਗੁਰੂ ਕਹਿੰਦੇ ਉਹਨਾਂ ਲੋਕਾਂ ਦਾ ਟੇਸਟ ਹੀ ਖਤਮ ਹੋ ਗਿਆ ਜਿਹੜੇ ਮਨ ਪਿੱਛੇ ਚੱਲ ਪਏ। ਹਜ਼ੂਰ ਨੇ ਕਿਹਾ ਤੂੰ ਗੁਰੂ ਵਾਲੇ ਮਾਰਗ ਦਾ ਧਾਰਨੀ ਬਣ। ਸਤਿਗੁਰ ਸਿੱਖ ਕੀ ਕਰੇ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ। ਸਾਹਿਬ ਕਹਿੰਦੇ ਗੁਰੂ ਦੀ ਦਿਆਲਤਾ ਕੀ ਹੈ? ਸਿੱਖ ਦੀ ਝੋਲੀ ਵਿੱਚ ਨਾ ਗੁਰੂ ਨੇ 2 ਦਾਤਾਂ ਪਾਈਆਂ, ਕਹਿੰਦੇ ਤੈਨੂੰ ਭੋਜਨ ਚਾਹੀਦਾ, ਸਰੀਰ ਬਲਵਾਨ ਰਹੇਗਾ, ਪਰ ਕੱਲਾ ਭੋਜਨ ਕਰੇਗਾ ਗੱਲ ਬਣਨੀ ਨਹੀਂ, ਭਜਨ ਵੀ ਚਾਹੀਦਾ, ਆਤਮਾ ਬਲਵਾਨ ਰਹੇਗੀ। ਹੁਣ ਜੇ ਆਤਮਾ ਬਲਵਾਨ ਹੈ, ਰਹਿਣੀ ਕੀ ਹੈ? ਕਹਿਣ ਲੱਗੇ ਅੱਜ ਤੇਰੀਆਂ ਅੱਖਾਂ 'ਚ 5 ਚੂਲੇ ਪਾਏ, ਅੱਜ ਤੋਂ ਬਾਅਦ ਪਰ ਤੇਰਿਆ ਰੂਪ ਨਾ ਪੇਖੈ ਨੇਤਰ। ਹਜ਼ੂਰ ਕਹਿੰਦੇ ਤੇਰਿਆਂ ਕੇਸਾਂ 'ਚ 5 ਛਿੱਟੇ 5 ਚੂਲੇ ਪਾਏ, ਅੱਜ ਤੋਂ ਬਾਅਦ ਚੰਗਾ ਸਰਬੱਤ ਦੇ ਭਲੇ ਬਾਰੇ ਸੋਚਣਾ ਹੈ। ਇਹਨਾਂ ਰਸਨਾਂ ਦੇ ਵਿੱਚੋਂ ਸਦੀਵ ਮਿਠਾਸ ਵਾਲੇ ਬੋਲ ਬੋਲਣੇ ਨੇ। ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ। ਫਿਰ ਕਹਿੰਦੇ ਆ ਅੱਖਾਂ ਦੇ ਰਾਹੀਂ ਨਾ ਬੰਦਾ ਤਕਰੀਬਨ ਵਿਦਵਾਨ ਮੰਨਦੇ ਨੇ 83 ਤੋਂ 85% ਮਾੜਿਆ ਅੰਦਰ ਲੈ ਕੇ ਜਾਂਦਾ। ਹਜ਼ੂਰ ਕਹਿਣ ਲੱਗੇ ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ। ਸਿੱਖ ਕੀ ਗੁਰ ਦੁਰਮਤ ਮਲ ਹਿਰੈ। ਆ ਜਿਹੜੀਆਂ ਅੱਖਾਂ ਨੇ ਅੰਦਰ ਗੰਦਗੀ ਪਚਾਈ, ਹਜ਼ੂਰ ਨੇ ਸਾਰਾ ਕੁਝ ਸਾਫ਼ ਕਰ ਦਿੱਤਾ। ਕਹਿਣ ਲੱਗੇ ਅੰਦਰ ਗੰਦਗੀ ਦੀ ਛਿੱਟ ਵੀ ਨਹੀਂ ਜਾਣੀ ਚਾਹੀਦੀ ਸੀ। ਇੰਨਾ ਜੀਵਨ ਪਵਿੱਤਰ ਰਹਿਣੀ ਇਸੇ ਦਾ ਨਾਮ ਹੈ। ਔਰ ਜਦੋਂ ਸੱਚ ਵਿੱਚ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬਖਸ਼ਿਸ਼ਾਂ ਜੀ ਦੀ ਝੋਲੀ ਪੈ ਜਾਣ ਨਾ, ਸਤਿਗੁਰੂ ਕਹਿੰਦੇ ਉਹ ਇਸ ਮਾਰਗ ਤੋਂ ਲਾਂਭੇ। ਇੱਕ ਨੌਜਵਾਨ ਹੈ, ਤਕਰੀਬਨ 100 ਕੁ ਸਾਲ ਪਹਿਲਾਂ ਦਾ ਜ਼ਿਕਰ ਕਰਾਂ ਤੇ ਉਸ ਨੌਜਵਾਨ ਨੂੰ ਸਾਰੇ ਕਰਤਾਰਾ ਕਰਤਾਰਾ ਕਹਿ ਰਹੇ ਨੇ। ਉਸ ਨੌਜਵਾਨ ਨੇ ਨਾਲ ਕੁਝ ਸਾਥੀ ਇਕੱਠੇ ਕੀਤੇ, ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਕੋਈ ਗੁਰੂ ਕੋਲ ਆਵੇ ਤੇ ਸਹੀ। ਹਜ਼ੂਰ ਕਹਿੰਦੇ ਉਸ ਨੌਜਵਾਨ ਨੇ ਕੁਝ ਸਾਥੀ ਲਏ, ਮਿੱਤਰ ਦੋਸਤ ਭੈਣ ਭਰਾ ਜਿੰਨੇ ਕੁ ਉਹਦੇ ਨਾਲ ਸਨ। ਸ਼ਾਮ ਨੂੰ ਬਹਿੰਦੇ ਨੇ, ਗੱਪਾਂ ਛੱਪਾਂ ਮਾਰਨੀਆਂ, ਗੱਲਾਂ ਕਰਨੀਆਂ। ਇੱਕ ਦਿਨ ਮਨ 'ਚ ਵਿਚਾਰ ਆਈ, ਕਹਿੰਦਾ ਵੀ ਕੰਮ ਆਪਾਂ ਕੋਈ ਕਰਦੇ ਨਹੀਂ,
ਖੇਤੀਬਾੜੀ ਚੋਂ ਕਿੰਨਾ ਕੁ ਹੈ, ਰੋਟੀ ਪਾਣੀ ਮਸਾਂ ਚੱਲਦਾ ਹੈ, ਕੀ ਕੀਤਾ ਜਾਏ। ਉਮਰ ਜਿਹੜੀ ਹੈ ਅਵੈੜੀ ਹੈ, ਜਵਾਨੀ ਦਾ ਪਹਿਰਾ ਹੈ। ਜਵਾਨੀ ਨੇ ਅੰਦਰੋਂ ਸੁਨੇਹਾ ਦਿੱਤਾ, ਕਹਿੰਦੇ ਬਾਹਾਂ 'ਚ ਬਲ ਹੈ, 5-7 ਜਣੇ ਇਕੱਠੇ ਹੋਵੋ, ਕਿਸੇ ਵੀ ਪਿੰਡ ਵਿੱਚ ਜਾ ਕੇ ਕਿਸੇ ਦੇ ਪਸ਼ੂ ਖੋਲੋ, ਡੰਗਰ ਖੋਲੋ, ਵੇਚ ਕੇ ਤੇ ਉਤੋਂ ਪੈਸੇ ਕਮਾਓ। ਜਾਂ ਦੂਜਿਆਂ ਲਫ਼ਜ਼ਾਂ 'ਚ ਕਹਿ ਲਈਏ ਚੋਰੀ, ਸੀਨਾ ਜੋਰੀ, ਇਹ ਕੰਮ ਆਰੰਭ ਕਰਤਾ। ਇੱਕ ਕੰਮ ਪਿੰਡ ਵਿੱਚ ਗਏ, ਸਕਸੈਸ ਮਿਲ ਗਈ। ਸਕਸੈਸ ਬੰਦੇ ਦੇ ਆ ਕਦਮਾਂ ਦੇ ਵਿੱਚ ਨਾ ਹੋਰ ਜਿਹੜਾ ਉਹ ਪਾਵਰ ਭਰ ਦਿੰਦੀ ਜਦੋਂ ਬੰਦਾ ਕਾਮਯਾਬੀ ਵੱਲ ਚੱਲ ਪਏ। ਦੂਜੀ ਜਗ੍ਹਾ ਚੋਰੀ ਕੀਤੀ, ਕੋਈ ਪਤਾ ਨਾ ਲੱਗਿਆ। ਤੀਜੀ ਜਗ੍ਹਾ ਐਦਾਂ ਕਰਮ ਕਰਦਿਆਂ ਕਰਦਿਆਂ ਅੱਜ ਸ਼ਾਮ ਨੂੰ ਇਕੱਠਿਆਂ ਹੋ ਕੇ ਇੱਕ ਵਿਚਾਰ ਬਣਾਈ, ਕਹਿੰਦੇ ਵੀ ਕੱਲ ਦਾ ਕੀ ਪਲਾਨ ਹੈ। ਇੱਕ ਨੇ ਕਿਹਾ, ਕਹਿੰਦੇ ਵੀ ਆਓ ਪਿੰਡ ਸੁਣਿਆ ਬੜਾ ਤਗੜਾ, ਬੜੀ ਜ਼ਮੀਨ ਜਾਇਦਾਦ, ਪਸ਼ੂ ਘੋੜੇ, ਜੋ ਮਰਜ਼ੀ ਉੱਥੋਂ ਲੈ ਆਈਏ। ਉਹ ਕਹਿੰਦੇ ਠੀਕ ਹੈ, ਫਿਰ ਰਾਤ ਦਾ ਟੀਚਾ ਉਹ ਰਿਹਾ, ਐਂ ਕਰੋ ਆਪਾਂ ਟਾਈਮ ਨਾਲ ਹੀ ਨਿਕਲ ਜਾਈਏ, ਦੂਰ ਕਾਫੀ ਹੈ, ਤੁਰ ਕੇ ਜਾਣਾ, ਉਧਰੋਂ ਤੇ ਆਉਂਦਿਆਂ ਘੋੜੀਆਂ ਵਗੈਰਾ ਖੋਲ ਲਿਆਵਾਂਗੇ। ਗੱਲ ਕਰਕੇ ਕਹਿੰਦੇ ਠੀਕ। ਜਦੋਂ ਇਹ 4-5 ਜਣੇ ਰਾਤ ਨੂੰ ਚੱਲੇ, ਤਕਰੀਬਨ ਸ਼ਾਮ ਦਾ ਟਾਈਮ ਹੋਏਗਾ, 3-4 ਵਜੇ ਦਾ ਚੱਲ ਪਏ ਤੇ ਉਸ ਨਗਰੀ ਦੇ ਕੋਲ ਪਹੁੰਚ ਗਏ ਜਿਸ ਨਗਰੀ 'ਚ ਚੋਰੀ ਕਰਨੀ ਹੈ, ਜਿਸ ਨਗਰੀ ਦੇ ਵਿੱਚੋਂ ਪਸ਼ੂ ਆਦਿਕ ਖੋਲ ਕੇ ਲੈ ਕੇ ਜਾਣੇ ਨੇ। ਨਗਰੀ ਵਿੱਚ ਜਾ ਕੇ ਕਹਿੰਦੇ ਵੀ ਅਜੇ ਤਾਂ ਸੂਰਜ ਉੱਚਾ ਕਾਫੀ, ਲੋਕੀ ਜਾਗਦੇ ਨੇ, ਕੀ ਕਰੀਏ, ਕਿੱਧਰ ਜਾਈਏ, ਖੇਤਾਂ 'ਚ ਜਾਂਦੇ ਆ, ਕੋਈ ਕਿਸੇ ਨੇ ਰਾਹਗੀਰ ਨੇ ਵੇਖ ਲਿਆ, 5-7 ਬੈਠੇ ਨੇ, ਸ਼ੱਕ ਪੈ ਜਾਣਾ ਉਹਨਾਂ ਨੂੰ, ਕਰੀਏ ਕੀ। ਕਹਿੰਦੇ ਐਂ ਕਰੋ, ਆਓ ਉਧਰੋਂ ਆਵਾਜ਼ ਆ ਰਹੀ ਹੈ ਨਾ, ਉਸ ਪਾਸੇ ਪਿੰਡ ਦੇ ਗੁਰਦੁਆਰਾ ਹੈ, ਆਪਾਂ ਗੁਰਦੁਆਰੇ ਚਲੇ ਜਾਂਦੇ ਆ। ਕੁਦਰਤੀ ਨਾ ਕੋਈ ਗੁਰੂ ਦੀ ਖੇਡ ਐਸੀ ਬਣੀ ਵੀ ਉਸ ਟਾਈਮ ਉਸ ਗੁਰਦੁਆਰੇ ਵਿੱਚ ਕੋਈ ਰੱਬ ਦੀ ਬਖਸ਼ਿਸ਼ੀ ਭਰੀ ਹੋਈ ਰੂਹ ਕਥਾ ਲਈ, ਕੀਰਤਨ ਲਈ ਇਕੱਤਰ ਹੋਇਆ ਸੀ, ਜੁੜਿਆ ਸੀ। ਸਤਿਗੁਰੂ ਸੱਚੇ ਪਾਤਸ਼ਾਹ ਨੇ ਮੇਰ ਇਹ ਕਰ ਦਿੱਤੀ, ਸਮਾਂ ਬਣਿਆ, ਸਬਬ ਬਣਿਆ, ਉਹ ਜਗ੍ਹਾ ਤੇ ਪਹੁੰਚ ਗਏ। ਜਦੋਂ ਉੱਥੇ ਗਏ ਤੇ ਜਾ ਕੇ ਬੈਠ ਗਏ, ਕੀਰਤਨ ਸਮਾਪਤੀ ਹੋਈ, ਕਥਾ ਆਰੰਭ ਹੋ ਗਈ, ਕਥਾ ਚੱਲ ਰਹੀ ਹੈ। ਕਥਾ ਵਿੱਚੋਂ ਭਾਈ ਸਾਹਿਬ ਨੇ ਪ੍ਰਚਾਰ ਹੀ ਕੀਤਾ ਖੰਡੇ ਦੀ ਪੌਲ ਦਾ, ਗੱਲ ਕੀਤੀ ਅੰਮ੍ਰਿਤ ਦੀ। ਜਦੋਂ ਅੰਮ੍ਰਿਤ ਬਾਬਤ ਸੁਣਿਆ, ਵੇਖੋ ਇੱਕ ਗੱਲ ਤੇ ਹੈ, ਜਾਗਦੀ ਜ਼ਮੀਰ ਉੱਤੇ ਗੁਰਬਾਣੀ ਦਾ ਅਸਰ ਜ਼ਰੂਰ ਹੈ। ਗੁਰਬਾਣੀ ਸੁਣਤ ਮੇਰਾ ਮਨ ਦਰਵਿਆ, ਮਨ ਭੀਨਾ ਨਿਜ ਘਰ ਆਵੇਗੋ। ਉਹ ਗੱਲ ਵੱਖਰੀ ਵੀ ਬੰਦਾ ਜਿੱਦੀ ਅਮੋੜ ਸੁਭਾਅ ਲੈ ਕੇ ਬਹਿ ਜੇ ਵੀ ਮੈਂ ਕਿਹੜਾ ਸੁਣਨੀ ਹੈ, ਪਰ ਜਿਹਦੇ ਅੰਦਰ ਸਤਿਗੁਰੂ ਜੀ ਦੀ ਰਹਿਮਤ ਹੈ ਨਾ, ਝਿਮ ਝਿਮ ਧਾਰਾ ਅੰਦਰ ਵਰਸਦਾ ਪਿਆ, ਉਹਦੀ ਅੱਖ ਜ਼ਰੂਰ ਖੁੱਲੇਗੀ। ਰੱਬ ਦਾ ਸਬਬ ਐਸਾ ਬਣ ਗਿਆ, ਇਹਦੇ ਅੰਦਰ ਉਹ ਗਿਆਨ ਦੀ ਚਿਣਗ ਇਹ ਬੱਚੇ ਨੇ, ਕਰਤਾਰ ਨੇ ਵੀ ਸੁਣ ਲਈ। ਸਾਰਾ ਕੁਝ ਸੁਣਨ ਤੋਂ ਬਾਅਦ ਬਾਹਰ ਆਏ, ਸਾਥੀ ਕਹਿੰਦੇ ਵੀ ਕੀ ਵਿਚਾਰ ਹੈ, ਹਨੇਰਾ ਹੋ ਗਿਆ, ਲੰਗਰ ਛਕ ਲਿਆ, ਲੋਕੀ ਘਰਾਂ ਨੂੰ ਚਲੇ ਗਏ ਨੇ, ਹੁਣ ਜਾ ਕੇ 10, 15, 20 ਅੱਧੇ ਘੰਟੇ ਤੱਕ ਸੌਂ ਜਾਣਗੇ ਤੇ ਉਹਦੇ ਤੋਂ ਬਾਅਦ ਆਪਾਂ ਆਪਦੀ ਕਾਰਵਾਈ ਪਾ ਦਈਏ। ਇਹ ਕਹਿਣ ਲੱਗਾ ਯਾਰ ਦਿਲ ਨਹੀਂ ਮੰਨਦਾ। ਕਿਉਂ? ਉਹ ਕਹਿੰਦੇ ਗੁਰਦੁਆਰੇ ਹੁਣ ਬੈਠੇ ਸਾਂ, ਗੁਰੂ ਦੀਆਂ ਗੱਲਾਂ ਕੰਨਾਂ ਵਿੱਚ ਪਈਆਂ ਤੇ ਕੰਨਾਂ 'ਚ ਆਵਾਜ਼ ਇਹ ਗੂੰਜੀ ਹੈ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਦੇ ਪਾਤਰ ਬਣਿਓ, ਖੰਡੇ ਦੀ ਪੌਲ ਲਿਓ, ਜੀਵਨ ਦੀ ਰਹਿਤ ਜਿਹੜੀ ਹੈ ਅਪਣਾਇਓ, ਇਹਦੇ ਤੋਂ ਬਾਹਰ ਨਾ ਜਾਇਓ, ਜੀਵਨ 'ਚ ਰਹਿਤ ਰਹੇਗੀ ਤੇ ਗੁਰੂ ਤੁਹਾਡੇ ਵੱਲ ਹੈ। ਤੇ ਦੂਜਾ ਕਹਿੰਦੇ ਬਚਨ ਆਪਾਂ ਸੁਣ ਕੇ ਆਏ ਆ, ਚੋਰ ਕੀ ਹਾਮਾ ਭਰੈ ਨਾ ਕੋਏ, ਮਨ ਨਹੀਂ ਮੰਨਦਾ। ਸਾਥੀਆਂ ਨੇ ਜ਼ੋਰ ਪਾਇਆ, ਕਹਿੰਦਾ ਨਾ, ਨਹੀਂ ਤੇ ਫਿਰ ਨਹੀਂ, ਹਥਿਆਰ ਸੁੱਟ ਦਿੱਤੇ। ਸਤਿਗੁਰ ਸਿੱਖ ਕੀ ਕਰੇ ਪ੍ਰਤਪਾਲ। ਬਾਅਦ ਵਿੱਚੋਂ ਘਰੇ ਆਇਆ ਅੱਜ ਪਰਿਵਾਰ ਨੂੰ, ਕਿਉਂਕਿ ਪਤਾ ਤਾਂ ਹੁੰਦਾ ਹੀ ਹੈ ਵੀ ਕੀ ਕੰਮ ਕਰਦਾ ਸਾਡਾ ਬੱਚਾ। ਉਹਨਾਂ ਨੇ ਵੇਖਿਆ ਇਹਨੇ ਨਾਲ ਦੇ ਜਿਹੜੇ ਸਾਥੀਆਂ ਨੂੰ ਕੱਲ ਚੋਰੀਆਂ ਤੇ ਲਾਇਆ ਸੀ, ਕਹਿੰਦਾ ਆਪਾਂ ਇਨਸਾਨੀਅਤ ਵਾਲੀ ਜਿਹੜੇ ਕੰਮ ਨੇ ਨਾ, ਚੰਗਿਆਈਆਂ ਵਾਲੇ ਕੰਮ ਉਹ ਕਰੀਏ। ਔਰ ਮੈਂ ਅਰਜ਼ ਕਰਦਿਆਂ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਇੱਕ ਗੱਲ ਬੜੀ ਪਿਆਰੀ ਕਹੀ। ਸਾਹਿਬ ਕਹਿੰਦੇ ਜਦੋਂ ਮੈਂ ਚੰਗਿਆਈਆਂ ਕਰਕੇ ਤੇਰੇ ਵੱਲ ਵੇਖਣਾ, ਕਹਿੰਦੇ ਮੈਨੂੰ ਬੜੀ ਨਿਮੋਸ਼ੀ ਹੁੰਦੀ, ਤੇਰੇ ਕੋਲ ਚੰਗਿਆਈਆਂ ਨਹੀਂ, ਪਰ ਕਹਿੰਦੇ ਜਦੋਂ ਪਸ਼ੂਆਂ ਦੀ ਸ਼੍ਰੇਣੀ 'ਚ ਧਿਆਨ ਜਾਂਦਾ, ਸਾਹਿਬ ਕਹਿੰਦੇ ਪਸ਼ੂ ਮਿਲੇ ਚੰਗਿਆਈਆਂ ਖੜ ਖਾਵੇਂ। ਕਹਿੰਦੇ ਮੈਂ ਹੈਰਾਨ ਆ, ਉਹਨਾਂ ਕੋਲ ਚੰਗਿਆਈਆਂ ਪਰ ਤੂੰ ਇਨਸਾਨ ਹੋ ਕੇ ਚੰਗਿਆਈਆਂ ਤੋਂ ਵੀ ਹੋਣਾ ਹੋ ਗਿਆ। ਆਪਣੇ ਸਾਥੀਆਂ 'ਚ ਚੰਗਿਆਈਆਂ ਭਰਦਾ ਰਿਹਾ ਤੇ ਭਰਦਿਆਂ ਭਰਦਿਆਂ ਇੱਕ ਦਿਨ ਐਸਾ ਆਇਆ ਜਦੋਂ ਜਿਹੜਾ ਗੁਰਦੁਆਰਾ ਸੁਧਾਰ ਲਹਿਰ, ਮੈਂ ਕਈ ਵਾਰੀ ਹੈਰਾਨ ਹੁੰਨਾ, ਲਫ਼ਜ਼ ਹੋਵੇ ਗੁਰਦੁਆਰਾ, ਉਹਦੇ ਨਾਲ ਵੀ ਸੁਧਾਰ ਦੀ ਜ਼ਰੂਰਤ ਹੈ। ਹਾਂ, ਕਿਉਂਕਿ ਕੁਝ ਚੰਦ ਸ਼੍ਰੇਣੀਆਂ ਐਸੀਆਂ ਮਹੰਤ ਨਰੈਣੂ ਵਰਗੀਆਂ ਆ ਗਈਆਂ
ਜਿਨ੍ਹਾਂ ਨੇ ਆ ਕੇ ਗੁਰਦੁਆਰਾ ਸਾਹਿਬ ਦੀ ਰੂਪਰੇਖਾ ਹੀ ਬਦਲ ਕੇ ਰੱਖ ਦਿੱਤੀ ਸੀ, ਅੱਜ ਫਿਰ ਇਸੇ ਹੀ ਬੱਚੇ ਨੇ ਅੰਮ੍ਰਿਤਪਾਨ ਕੀਤਾ ਤੇ ਤੁਹਾਡੀਆਂ ਨਜ਼ਰਾਂ 'ਚ ਇਹਦਾ ਸੰਪੂਰਨ ਨਾਮ ਆਇਆ। ਅੱਜ ਤੋਂ 100 ਸਾਲ ਪਹਿਲਾਂ ਬੜੇ ਵੱਡੇ ਸਾਕੇ 'ਚ ਇਹਦਾ ਨਾਂ ਗੂੰਜਿਆ ਸੀ, ਸਰਦਾਰ ਕਰਤਾਰ ਸਿੰਘ ਝੱਬਰ। ਇਹ ਉਹ ਗੁਰੂ ਕਾ ਗੁਰਸਿੱਖ ਹੈ ਜਿਹਦੀ ਜੀਵਨ ਦੀ ਆਰੰਭਤਾ ਭਾਵੇਂ ਇੱਕ ਆਮ ਬੱਚਿਆਂ ਵਾਂਗੂ ਸ਼ਰਾਰਤਾਂ 'ਚੋਂ ਚੋਰੀਆਂ 'ਚ ਹੋਈ, ਪਰ ਸਤਿਗੁਰੂ ਕੀ ਬਾਣੀ ਨੇ ਜੀਵਨ ਕਨਵਰਟ ਐਸਾ ਕਰ ਦਿੱਤਾ, ਬਦਲ ਐਸਾ ਦਿੱਤਾ ਕਿ ਜੀਵਨ ਵਿੱਚ ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ, ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰ ਬਚਨੀ ਹਰ ਨਾਮ ਉਚਰੈ। ਸਾਹਿਬ ਕਹਿੰਦੇ ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਏ, ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ। ਮਨੁੱਖ ਨੇ ਜਦੋਂ ਸ਼ਮਸ਼ਾਨ ਵੱਲ ਨੂੰ ਚੱਲਣਾ, 4 ਜਣੇ ਲੈ ਕੇ ਚਲੇ ਜਾਣਗੇ, ਬਸ ਉੱਥੋਂ ਤੱਕਰ ਜਿੰਦ ਅੱਗੇ ਕੱਲੀ ਹੈ। ਤੇ ਆਖਿਆ ਜੀ ਕੋਈ ਜਿੰਦ ਦਾ ਸਾਥੀ ਬਣਦਾ? ਕਹਿੰਦੇ ਸਤਿਗੁਰ ਸਿੱਖ ਕੋ ਜੀ ਨਾਲ ਸੰਭਾਰੈ। ਗੁਰੂ ਐਸਾ ਜਿਹੜਾ ਸਿੱਖ ਦੀ ਜੀਵਨ ਜੀ, ਸਾਹਿਬ ਕਹਿੰਦੇ ਮੈਂ ਤੇਰੀ ਜ਼ਿੰਦਗੀ ਦੇ ਨਾਲ ਨਿਭਾਂਗਾ, ਪਰ ਸ਼ਰਤ ਇੱਕ ਹੈ, ਰਹਿਣੀ ਰਹਿ ਸੋਈ ਸਿੱਖ ਮੇਰਾ। ਜੇ ਤੂੰ ਮਰਿਆਦਾ 'ਚ ਆ ਜਾਏ, ਜੀਵਨ ਨੂੰ ਗੁਰੂ ਦੀ ਬਖਸ਼ਿਸ਼ ਦਾ ਪਾਤਰ ਬਣਾ ਲਵੇਂ, ਬੜਾ ਵਡਭਾਗੜਾ ਦਿਨ ਹੈ ਉਹਨਾਂ ਗੁਰੂ ਕੇ ਗੁਰਸਿੱਖਾਂ ਲਈ ਜਿਹੜੇ ਅੱਜ ਗੁਰੂ ਕੇ ਜਹਾਜ਼ੇ ਚੜੇ ਨੇ। ਕਿਉਂਕਿ ਸਾਡੇ ਕੋਲ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਕਿਹਾ, ਹੁੰਦਾ ਪ੍ਰਤੱਖ ਗੁਰੂ ਜੇ ਵਿਛੜੇ ਤਿਨ ਕੋ ਦਰ ਢੋਈ ਨਹੀਂ। ਜੇ ਅਜੇ ਵੀ ਤੂੰ ਭਰਾਵਾ ਵਿਛੜਿਆ ਹੋਇਆ ਨਾ, ਤੇ ਫਿਰ ਕਹਿੰਦੇ ਰੱਬ ਹੀ ਬਚਾਵੇ, ਤੇਰੇ ਲਈ ਢੋਈ ਵਾਲਾ ਕੋਈ ਦਰਵਾਜ਼ਾ ਨਹੀਂ। ਸਤਿਗੁਰੂ ਮਿਹਰ ਕਰੋ ਦਾਤਾ, ਮੈਂ ਆਉਂਦਾ ਹਾਂ ਅਭਿਲਾਸ਼ੀ ਬਣ ਕੇ, ਆਉਂਦਾ ਹਾਂ ਖੰਡੇ ਦੀ ਪਹੁਲ ਲੈਣ ਦੇ ਲਈ, ਆਉਂਦਾ ਹਾਂ ਪਰ ਮੈਂ ਰਹਿਤ ਸੁਣ ਕੇ ਡਰ ਜਾਨਾ, ਮੈਨੂੰ ਅੰਦਰੋਂ ਐਡਾ ਮਜ਼ਬੂਤ ਕਰ ਦਿਓ, ਮੈਂ ਰਹਿਤ ਤੋਂ ਘਬਰਾਵਾਂ ਨਾ, ਬਲਕਿ ਮੇਰੇ ਅੰਦਰ ਰਹਿਤ ਦਾ ਪਿਆਰ ਉਮੜ ਉਮੜ ਕੇ ਆਵੇ। ਤੁਹਾਡੀਆਂ ਬਖਸ਼ਿਸ਼ਾਂ ਮੇਰੀ ਝੋਲੀ 'ਚ ਪੈਣ। ਸਤਿਗੁਰੂ ਜੀ ਨੇ ਬਚਨ ਕਿਹਾ, ਕਹਿੰਦੇ ਦੁਨੀਆ ਦੇ ਲੋਕੋ ਕਿਵੇਂ ਦੀ ਰੰਗਤ ਚੜ ਗਈ, ਨਾਨਕ ਦੁਨੀਆ ਕੈਸੀ ਹੋਈ, ਕਿਵੇਂ ਦਾ ਰੰਗ ਚੜ ਗਿਆ। ਸਾਲਕ ਮਿਤ ਨਾ ਰਿਓ ਕੋਈ, ਭਾਈ ਬੰਦੀਏ ਚੁਕਾਇਆ, ਦੁਨੀਆ ਕਾਰਨ ਦੀਨ ਗਵਾਇਆ, ਹੈ ਕਰਕੇ ਉਹ ਕਰੇਨ, ਗੱਲਾਂ ਪਿੱਟਣ ਸਿਰ ਕੋਹੇਨ, ਨੌ ਲੈਨ ਅਰ ਕਰਨ ਸਮਾਏ, ਨਾਨਕ ਤਿਨ ਬਲਿਹਾਰੈ ਜਾਏ। ਅੱਜ ਗੁਰਤਾ ਗੱਦੀ ਪੁਰਬ ਹੈ, ਤੇ ਗੁਰਤਾ ਗੱਦੀ ਪੁਰਬ ਤਾਂ ਹੀ ਹੈ ਜੇ ਮੇਰਾ ਜੀਵਨ ਗੁਰੂ ਗ੍ਰੰਥ ਸਾਹਿਬ ਜੀ ਦੇ ਦੁਆਲੇ ਰਹੇਗਾ। ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਦੁਆਲੇ ਤਾਂ ਜੇ ਮੈਂ ਖੰਡੇ ਦੀ ਪਹੁ ਲਵਾਂ, ਜੀਵਨ ਗੁਰੂ ਵਾਲਾ ਬਣ ਜੇ, ਗੁਰੂ ਦੱਸੀ ਮਰਿਆਦਾ ਦਾ ਧਾਰਨੀ ਬਣਾ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਬੌੜੀ ਕਰਨ। ਤੁਹਾਡਾ ਮੇਰਾ ਸਭਨਾ ਦਾ ਕਦਮ ਕਦਮ ਚੱਲਿਆ ਲੇਖੇ ਚਲਾਉਣ, ਆਪਣੇ ਚਰਨਾਂ ਨਾਲ ਜੋੜ ਕੇ ਰੱਖਣ। ਛੋਟੀ ਜੀ ਬੇਨਤੀ ਕਰਕੇ ਸਮਾਪਤੀ ਕਰਾਂ। ਤਕਰੀਬਨ ਕੁਝ ਦਿਨਾਂ ਤੋਂ ਵਿਚਾਰਾਂ ਚੱਲ ਰਹੀਆਂ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ 'ਚ 9 ਧੁਨਾਂ ਦਾ ਜ਼ਿਕਰ ਹੈ। ਉਹਨਾਂ 9 ਧੁਨਾਂ 'ਚੋਂ ਆਪਾਂ ਹਰ ਰੋਜ਼ ਇੱਕ ਧੁਨ ਦਾ ਜ਼ਿਕਰ ਕਰਦੇ ਆ ਰਹੇ ਹਾਂ। ਅੱਜ 8ਵੀਂ ਧੁਨ ਦਾ ਜ਼ਿਕਰ ਕਰਨਾ ਹੈ। ਸਤਿਗੁਰੂ ਬਖਸ਼ਿਸ਼ ਕਰਨ। ਆਪ ਜੀ ਨੂੰ ਬੇਨਤੀ, ਸ਼ਾਮ ਦੇ ਦੀਵਾਨਾਂ 'ਚ ਵੀ ਇਸੇ ਤਰ੍ਹਾਂ ਸੱਜ ਕੇ ਲਾਹਾ ਪ੍ਰਾਪਤ ਕਰਨਾ, ਕਿਉਂਕਿ ਮੈਂ ਜਿੱਡੇ ਅਨਮੋਲ ਖਜ਼ਾਨੇ ਦਾ ਮਾਲਕ ਹਾਂ, ਮੈਨੂੰ ਥੋੜੇ ਚੋਂ ਥੋੜਾ ਉਹਦੇ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ ਹੈ ਵੀ ਕਿੱਡੀਆਂ ਕੀਮਤੀ ਸਰਮਾਇਆ ਮੇਰੇ ਗ੍ਰਹਿ ਮੰਦਰਾਂ ਵਿੱਚ ਹੈ। ਸਤਿਗੁਰੂ ਬਖਸ਼ਿਸ਼ ਕਰਨ ਜੀ, ਆਪ ਜੀ ਦਾ ਕਦਮ ਦਰ ਕਦਮ ਚੱਲਿਆ ਲੇਖੇ ਲਾਉਣ। ਬਹੁਤ ਬਹੁਤ ਧੰਨਵਾਦ ਆਪ ਸੰਗਤਾਂ ਦਾ, ਪ੍ਰਬੰਧਕ ਸੱਜਣਾ ਦਾ, ਜਿਨ੍ਹਾਂ ਨੇ ਬੜਾ ਵੱਡਾ ਉਪਰਾਲਾ ਕੀਤਾ। ਬਾਹਰ ਜਿੱਥੇ ਜਿੱਥੇ ਵੀ ਖੜਦੇ ਆ, ਉੱਥੇ ਉੱਥੇ ਹੀ ਵੱਡੀਆਂ ਸਕਰੀਨਾਂ ਰਾਹੀਂ ਸਾਰਾ ਦ੍ਰਿਸ਼ ਨਜ਼ਰ ਆਉਂਦਾ। ਬੜਾ ਹੀ ਮਨ ਆਨੰਦਿਤ ਹੋ ਰਿਹਾ ਵੇਖ ਵੇਖ ਕੇ। ਗੁਰੂ ਸਾਹਿਬ ਹੋਰ 4 ਚੰਨ ਲਾਉਣ, ਬੁਲੰਦੀਆਂ ਬਖਸ਼ਣ। ਆਓ ਸਤਿਕਾਰਯੋਗ ਗਿਆਨੀ ਲਖਵਿੰਦਰ ਸਿੰਘ ਜੀ ਸੋਲ, ਢਾਡੀ ਕਲਾ ਵਿੱਚ ਜਿਹੜੇ ਧਰੂ ਸਟਾਰ ਦੀ ਤਰ੍ਹਾਂ ਚਮਕਦੇ ਨੇ, ਜਿਨ੍ਹਾਂ ਦਾ ਨਾਮ ਹੈ ਕੌਮ ਦਿਆਂ ਮਹਾਨ ਢਾਡੀਆਂ ਦੇ ਵਿੱਚ, ਉਹਨਾਂ ਨੇ ਆਪ ਸਿੱਖ ਸੰਗਤਾਂ ਦੇ ਦਰਸ਼ਨ ਕਰਨੇ ਨੇ ਜੀ। ਆਓ ਆਪਾਂ ਉਹਨਾਂ ਕੋਲੋਂ ਗੁਰ ਇਤਿਹਾਸ ਦੀਆਂ ਵੰਨਗੀਆਂ ਸਰਵਣ ਕਰਕੇ ਜੀਵਨ ਸਫਲਾ ਕਰੀਏ। ਫਤਿਹ ਬੁਲਾਓ। ਕੋਈ ਹਿਰਦਾ, ਕੋਈ ਰਸਨਾ, ਕੋਈ ਕਾਇਆ ਵਾਂਝੀ ਨਾ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਵਾਹਿਗੁਰੂ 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 तुम साहिब मैं दास तिहारा, जाने अपना मुझे निवाज, जाने अपना मुझे निवाज, आप करो हमरे सब काज, तुम हो सब राजन के राजा, राज
ਏ ਤੇ ਅਣਖ ਨੂੰ ਜਿੰਦਾ ਰੱਖਦਾ ਏ ਦੁੱਖ ਸੁੱਖ ਨੂੰ ਸਹਿ ਕੇ ਤਨ ਉੱਤੇ ਤੇ ਅਣਖ ਨੂੰ ਜ਼ਿੰਦਾ ਰੱਖਦਾ ਏ ਅਣਖ ਨੂੰ ਜਿੰਦਾ ਰੱਖਦਾ ਏ ਤੇ ਅਣਖ ਨੂੰ ਜਿੰਦਾ ਰੱਖਦਾ ਏ ਕੁਰਬਾਨੀ ਆਪਣੇ ਵੱਡਿਆਂ ਦੀ ਕੁਰਬਾਨੀ ਆਪਣੇ ਵੱਡਿਆਂ ਦੀ ਇਤਿਹਾਸ ਦੇ ਵਿੱਚੋਂ ਤੱਕਦਾ ਏ ਇਤਿਹਾਸ ਦੇ ਵਿੱਚੋਂ ਤੱਕਦਾ ਏ ਇਤਿਹਾਸ ਦੇ ਵਿੱਚੋਂ ਤੱਕਦਾ ਏ ਜਿਨ੍ਹਾਂ ਦੇ ਪੁਰਖੇ ਘਰ ਗੁਜ਼ਰੇ ਉਹ ਕੌਮਾਂ ਜਿੰਦਾ ਰਹਿਣਗੀਆਂ ਗੁਰੂ ਗੋਬਿੰਦ ਸਿੰਘ ਦੇ ਪੰਥ ਦੀਆਂ ਜੁਗੋ ਜੁਗ ਗੂੰਜਾਂ ਪੈਣਗੀਆਂ ਡਲਕਾ ਮਾਰ ਜਲਾਲ ਰਿਹਾ ਓ ਜ਼ਾਲਮ ਜ਼ੁਲਮ ਤੋਂ ਬਾਜ ਆਏ ਓ ਜ਼ਾਲਮ ਜ਼ੁਲਮ ਤੋਂ ਬਾਜ ਆਏ ਜਿੱਥੇ ਹੱਥ ਵਿਖਾਲ ਗਿਆ ਜਿੱਥੇ ਹੱਥ ਵਿਖਾਲ ਗਿਆ ਜਿੱਥੇ ਹੱਥ ਵਿਖਾਲ ਗਿਆ ਤੱਕ ਜਿੰਦਾ ਕੌਮ ਹੈ ਸ਼ੇਰਾਂ ਦੀ ਗਿੱਦੜਾਂ ਦੀਆਂ ਆਸਾਂ ਟੈਣੀਆਂ ਗੁਰੂ ਗੋਬਿੰਦ ਸਿੰਘ ਦੇ ਪੰਥ ਦੀਆਂ ਜੁਗੋ ਜੁਗ ਗੂੰਜਾਂ ਪੈਣਗੀਆਂ ਰੱਬ ਸਿਦਕ ਭਰੋਸਾ ਗੁਰੂ ਤੇ ਹੱਸ ਕੇ ਚਰਖੜੀ ਚੜ ਜਾਵੇ ਦੇਖ ਕੇ ਕੇਸ ਦਸਮੇਸ਼ ਨੇ ਕਿਹਾ ਮੁਖੋਂ ਜਾਓ ਬਖਸ਼ੀਆਂ ਤੁਹਾਨੂੰ ਸਰਦਾਰੀਆਂ ਨੇ ਕੰਗਾ ਫੇਰ ਦੇ ਸਦਾ ਖਿਆਲ ਰੱਖਣਾ ਉਹ ਕਦੇ ਸਿਰਾਂ ਤੇ ਫਿਰਨੀਆਂ ਯਾਰੀਆਂ ਨੇ ਰਹਿਣਾ ਸਦਾ ਮਜ਼ਲੂਮਾਂ ਦੀ ਢਾਲ ਬਣ ਕੇ ਇਸੇ ਲਈ ਕਿਰਪਾਨ ਦਾ
ਅੰਮ੍ਰਿਤ ਜਿਨਾ ਪਾਣ ਕੀਤਾ ਰੱਖ ਸਿਦਕ ਪਰਸਾ ਗੁਰੂ ਤੇ ਹੱਸ ਕੇ ਚਰਖੜੀ ਚੜ ਜਾਵੇ ਹੱਸ ਕੇ ਚਰਖੜੀ ਚੜ ਜਾਵੇ ਹੱਸ ਕੇ ਚਰਖੜੀ ਚੜ ਜਾਵੇ ਦਾਨਿਆਰ ਨਾਲ ਚਰਾਉਂਦਾ ਹੈ ਦਾਨਿਆਰ ਨਾਲ ਚਰਾਉਂਦਾ ਹੈ ਦੁਸ਼ਮਣ ਦੇ ਅੱਗੇ ਅੜ ਜਾਵੇ ਦੁਸ਼ਮਣ ਦੇ ਅੱਗੇ ਅੜ ਜਾਵੇ ਦੁਸ਼ਮਣ ਦੇ ਅੱਗੇ ਅੜ ਜਾਵੇ ਅਸੀਂ ਜਾਂਦੇ ਅੱਜ ਬਲਹਾਰੇ ਇਹ ਆਉਂਦੀਆਂ ਨਸਲਾਂ ਕਹਿਣਗੀਆਂ ਗੁਰੂ ਗੋਬਿੰਦ ਸਿੰਘ ਦੇ ਪੰਥ ਦੀਆਂ ਜੁਗੋ ਜਗ ਗੂੰਜਾਂ ਪੈਣਗੀਆਂ ਤੱਕ ਸ਼ਾਨ ਕੇਸਰੀ ਝੰਡੇ ਦੀ ਕਈ ਜਨਮ ਸ਼ਕਤੀਆਂ ਲੈ ਗਈਆਂ ਦੀਆਂ ਸੁੱਕੋ ਜਗ ਗੂੰਜਾਂ ਪੈਣ ਗਈਆਂ ਸੁੱਕੋ ਜਗ ਗੂੰਜਾਂ ਪੈਣ ਗਈਆਂ ਸੁੱਕੋ ਜਗ ਗੂੰਜਾਂ ਪੈਣ ਗਈਆਂ गुरु गोबिंद सिंह गुरु कादरे हरकार के सदके पनाहे हर दो आलमो सच्ची सरकार के सदके जिन्हें अपने बेगाने कभी जिलो ख्वार करते थे कि ये सरदार उस बेकसों के यार के सदके सराही सूल थी जिसकी प्याला चा खंजर जिसका लड़ाए कुंभ के खुंभ जिसने उस मैखवार के सदके खबर सरहंद से आना वो सुनकर तेरा फरमाना अमानत थी अदा होगी तेरे ईसार के सदके तेरे सरबंस सारे ने पिए प्याले शहादत के मेरे सरबंसदानी मैं तेरे परिवार के सदके महासिंह जहां बेला जिस दिन तेरे पहलू में लेटा था जो उसके साथ तूने की मैं उस गुफ्तार के सदके बैरागी जिसका बंदा था सैद खां जिस पे सैदा था जिसे नंदलाल ने देखा था मैं उस दीदार के सदके खुनतर दामन तेरा बंदा मेरे सदगुरु पैज रखना तेरे पतत पावन बिरद बख्शन हार के सदके अगर बख्शे कर्म तेरा ना बख्शे शिकायत क्या तेरे इकरार के सदके तेरे इनकार के सदके ऐसे दीन दयाल सतगुर दी बख्शिश कीती फतेह दे सिमरन द्वारा कई बार आपां जाने च कहने नारा मैं बेनती करदा फतेह नारा नहीं है साडा नारा है बोले सो निहाल सत श्री अकाल ये नारा क्या इनू भी नारा नहीं आपां जयकारा कहंदे हैं जयकार बुलाया जाता है फतेह नूं कदी नारा नहीं आखना मैनूं बेनती है मेरी मैनूं तकलीफ हुंदी है क्योंकि इन्हूं बुलाउण लग्या दो बार वाहिगुरू कहा जाता है तो वाहिगुरू सिमरन है दो बार वाहिगुरू का सिमरन करदे प्यार सत बुलाओ जी वाहिगुरू जी का खालसा वाहिगुरू जी की फतेह जदों साडे कोल फतेह नहीं सी उदों सत करतार आख्या जांदा सी छेवें पातशाह दीआं जंगां विच जिहड़ा आम तौर ते जयकार बुलाया जाता सी वो सत निरंकार जां सत करतार आख्या जाता सी बेहद कीमती समय च तुहाडे दर्शन दिदारे करन दा क्योंकि लोकल संगत नालों दूर दराडे दी संगत सैक्रामेंटो तो इत्थों तक कि सहनोजे तो फ्रीमाउंट तो इत्थों तक कि न्यूयॉर्क तो भी कई वीर जिहड़े ने इस महान जोड़े मेले विच हाज़री भरन वास्ते आए हुए ने साडा फर्ज बनदा तुहानूं जिवें कहना और तुहाडा कदम कदम जो चल के आए वो सिर मत्थे साडे गुरु महाराज तुहाडीआं झोलियां खुशियां दे नाल भरन आप इत्थों गुरु बाबे दे दर तो खुशी लैके जाओ सतगुरु सारिआं नूं चढ़दी कला बख्शिश करन बड़ा योग प्रबंध इत्थों दी मैनेजमेंट प्रबंधक कमेटी ने तुहाडे सत्कार च करन दा यतन कीता है आपां उन्हां नूं भी उन्हां प्रति भी अरदास करदे हां सच्चे पातशाह नूं होर बल प्रदान करन ताकि होर भी चढ़दी कला नाल संगतां नूं जिउआं आख्या जा सके विचार कर रहे सां कि इस समय च तुहाडे नाल की साझा कीता जा सके ये मजबून मैं खलोत्या विचार कर लिया ते ढाडी सिंघां नूं आख्या कि आह मजबून जिहड़ा है समय की नाकत नूं समझदा हां इन्ने समय च आपां आह गल जिहड़ी है संगतां तक बेहतर तरीके नाल पहुंचा सकदे हां सो मैं तुहाडी सारिआं दी मन बिरती लैके चलदा हां एक पासे बेअंत पहाड़ी राजे
ਜਿਨ੍ਹਾਂ ਦੇ ਵਾਸਤੇ ਕਦੀ ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਪਣਾ ਖੂਨ ਜਿਹੜਾ ਸੀ ਦਿੱਲੀ ਦੀ ਚਾਂਦਨੀ ਚੌਂਕ 'ਚ ਡੋਲਿਆ। ਕਹਿੰਦੇ ਅਜੇ ਖੂਨ ਦੇ ਦਾਗ ਨਹੀਂ ਸਨ ਸੁੱਕੇ ਤੇ ਮਹਿਜ 18 18.5 19 ਸਾਲ ਦੀ ਆਜੂ ਗੁਰੂ ਕਲਗੀਧਰ ਪਾਤਸ਼ਾਹ ਦੀ ਮਹਿਜ ਇੰਨੀ ਕੁ। ਆਮ ਤੌਰ ਤੇ 18 ਸਾਲਾਂ ਦਾ ਬਾਲਗ ਮੰਨਿਆ ਜਾਂਦਾ ਹੈ ਇਨਸਾਨ ਨੂੰ, ਉਸ ਤੋਂ ਬਾਅਦ ਬਾਲਕ ਆਖਿਆ ਜਾਂਦਾ ਹੈ। ਹਜ਼ੂਰ ਬਾਲਗ ਤੇ ਹੋ ਚੁੱਕੇ ਸਨ ਪਰ ਪੂਰੇ ਮਰਦ ਤੇ ਨਹੀਂ ਸਨ ਸਾਡੇ ਦੁਨਿਆਵੀ ਵੇਖਣ ਦੇ ਨਜ਼ਰੀਏ ਦੇ ਨਾਲ। ਵੈਸੇ ਤੇ ਉਹ ਜਦੋਂ ਪ੍ਰਗਟ ਹੋਏ, ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵੈਸੇ ਤੇ ਆਪ ਰੱਬ ਸਨ ਸਾਧ ਸੰਗਤ, ਪਰ ਆਪਾਂ ਜੋ ਦੁਨਿਆਵੀ ਗੱਲਾਂ ਕਰਦੇ ਹਾਂ। ਛੋਟੀ ਆਜੂ ਸੀ ਜਿਨ੍ਹਾਂ ਵਾਸਤੇ ਬਾਪੂ ਨੂੰ ਤੋਰਿਆ ਸੀ, ਸਾਰੇ ਕਿਰਪਾਨਾਂ ਕੱਢ ਕੇ ਆਣ ਕੇ ਪੈ ਗਏ ਭੰਗਾਣੀ ਪਿੰਡ ਵਿੱਚ। ਤੁਹਾਨੂੰ ਪਤਾ ਹੈ ਇਹ ਜੰਗ ਕਿਉਂ ਹੋਈ, ਇਹਦਾ ਵੇਰਵਾ ਇੱਕ ਵੱਖਰਾ ਵੇਰਵਾ ਹੈ। ਭੰਗਾਣੀ ਪਿੰਡ ਵਿੱਚ ਜਿੱਥੇ ਬਹੁਤ ਭਾਰੀ ਪਹਿਲਾ ਯੁੱਧ ਗੁਰੂ ਕਲਗੀਧਰ ਪਾਤਸ਼ਾਹ ਦਾ ਹੋਇਆ, ਔਰੰਗਜ਼ੇਬ ਦੀ ਫੌਜ 'ਚ ਕੱਢੇ ਹੋਏ 5 ਪਠਾਨ, ਉਹਨਾਂ 'ਚ 4 ਜਵਾਨ ਤੇ 400 ਉਹਨਾਂ ਦਾ ਘੋੜਸਵਾਰ ਦੌੜ ਚੁੱਕਾ ਸੀ। ਕਾਲੇ ਖਾਂ ਇਕੱਲਾ ਹੀ ਰਹਿ ਗਿਆ ਸੀ। ਪਾਤਸ਼ਾਹ ਨੇ ਉਹਨੂੰ ਵੀ ਛੁੱਟੀ ਦੇ ਦਿੱਤੀ, ਕਹਿਣ ਲੱਗੇ ਤੂੰ ਵੀ ਚਲਿਆ ਜਾ। ਦ੍ਰਿੜਤਾ ਵੇਖੋ, ਸੰਕਲਪ ਵੇਖੋ। ਉਹਨੇ ਆਖਿਆ ਮਹਾਰਾਜ ਮੇਰਾ ਕੀ ਕਸੂਰ, ਤੇ ਹਜ਼ੂਰ ਨੇ ਆਪਣੇ ਮੁਖਾਰ 'ਚੋਂ ਬਚਨ ਕੀਤਾ ਸੀ, ਕਾਲੇ ਖਾਂ ਸਾਡਾ ਹੋਣਾ ਯੁੱਧ, ਤੇਰੇ ਭਰਾ ਬਾਈ ਧਾਰ ਦੇ ਰਾਜਿਆਂ ਨਾਲ ਜਾ ਕੇ ਰਲ ਗਏ ਨੇ, ਜਦੋਂ ਅਸੀਂ ਜਿੱਤ ਗਏ ਨਾ ਤੇ ਤੇਰੇ ਭਰਾਵਾਂ ਨੇ ਇਹ ਗੱਲ ਕਹਿਣੀ ਜੇ ਸਾਡਾ ਕਾਲੇ ਖਾਂ ਨਾ ਹੁੰਦਾ ਗੁਰੂ ਦੇ ਕੋਲ ਤੇ ਅਸੀਂ ਗੁਰੂ ਨੂੰ ਹੱਥੋਂ ਹੱਥੀ ਫੜ ਲੈਣਾ ਸੀ। ਸਾਡੀ ਹੋਣੀ ਹੈ ਜਿੱਤ। ਇਸ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਇਹ ਸਿਹਰਾ ਜਿਹੜਾ ਹੈ ਅਕਾਲ ਪੁਰਖ ਤੋਂ ਬਗੈਰ ਹੋਰ ਕਿਸੇ ਨੂੰ ਸੱਜੇ। ਇਹ ਉਸਤਤ ਅਕਾਲ ਪੁਰਖ ਵਾਹਿਗੁਰੂ ਦੀ ਹੈ, ਨਾ ਸਾਡੀ ਹੈ ਨਾ ਤੇਰੀ। ਇਸ ਕਰਕੇ ਤੈਨੂੰ ਖੁਸ਼ੀ ਇਹ ਨਹੀਂ ਆਖਿਆ ਚਲੇ ਜਾ, ਕਹਿੰਦੇ ਖੁਸ਼ੀ ਜਿਹਨੂੰ ਗੁਰੂ ਬਾਬੇ ਦੇ ਦਰ ਚੋਂ ਖੁਸ਼ੀ ਮਿਲ ਜਾਣ। ਸਾਧ ਸੰਗਤ ਜਦੋਂ ਮੰਗਦੇ ਹੋ ਨਾ ਇੱਥੋਂ ਆਣ ਕੇ ਤੇ ਖੁਸ਼ੀ ਮੰਗਿਆ ਕਰੀਏ, ਖੁਸ਼ੀਆਂ ਮੰਗਿਆ ਕਰੀਏ। ਜੇ ਖੁਸ਼ੀ ਸਤਿਗੁਰ ਨੇ ਦੇਤੇ ਕਿਸੇ ਚੀਜ਼ ਦਾ ਘਾਟਾ ਹੀ ਨਹੀਂ ਰਹਿਣਾ, ਸਾਰਾ ਕੁਝ ਹੀ ਠੀਕ ਹੋ ਗਿਆ। ਖੁਸ਼ ਤੇ ਬੰਦਾ ਫੇਰ ਹੀ ਹੋਵੇਗਾ ਨਾ ਜੇ ਕਿਸੇ ਪਾਸੇ ਕੋਈ ਤਕਲੀਫ ਨਹੀਂ ਹੋਵੇਗੀ। ਕਾਲੇ ਖਾਂ ਵੀ ਚਲਿਆ ਗਿਆ। ਪੀਰ ਬਦਰਦੀਨ ਨੂੰ ਪਤਾ ਲੱਗਾ ਹੈ, ਜਿਹਨੂੰ ਸਿੱਖ ਸੰਗਤਾਂ ਪੀਰ ਬੁੱਧੂ ਸ਼ਾਹ ਦੇ ਨਾਲ ਯਾਦ ਕਰਦੀਆਂ ਨੇ ਕਿ ਜਿਹੜੇ ਮੈਂ ਰਖਾਏ ਸਨ ਉਹ ਤੇ ਦੌੜ ਗਏ, ਪੁੱਤ ਭਤੀਜੇ ਤੇ ਮਰੀਦ ਲੈ ਕੇ ਆਪਣੇ ਉਹ ਵੀ ਭੰਗਾਣੀ ਪਿੰਡ 'ਚ ਪਹੁੰਚ ਗਏ। ਹਜ਼ੂਰ ਦੀ ਭੂਆ ਦੇ 5 ਪੁੱਤਰ ਜਿਨ੍ਹਾਂ ਦਾ ਇਤਿਹਾਸ 'ਚ ਨਾਂ ਬੜੇ ਸੁਨਹਿਰੀ ਅੱਖਰਾਂ ਦੇ ਨਾਲ ਲਿਖਿਆ ਹੋਇਆ ਹੈ। ਸ਼ੰਗੋ ਸ਼ਾਹ ਸ਼ਾਹੇ ਸੰਗਰਾਮ ਇਹਨੂੰ ਚੀਫ ਸੈਨਾਪਤੀ ਬਣਾਇਆ। ਜੀਤ ਮੱਲ, ਮਾਹਰੀ ਚੰਦ, ਗੁਲਾਬ ਚੰਦ ਔਰ ਗੰਗਾ ਰਾਮ ਇਹ ਗੁਰੂ ਕਲਗੀਧਰ ਪਾਤਸ਼ਾਹ ਦੀ ਭੂਆ ਜੀ ਬੀਬੀ ਵੀਰੋ ਜੀ ਦੇ 5 ਪੁੱਤਰ ਇਸ ਲੜਾਈ 'ਚ ਸ਼ਾਮਲ ਸਨ। ਮਾਮਾ ਕਿਰਪਾਲ ਚੰਦ ਹਜ਼ੂਰ ਦਾ ਮਾਮਾ ਜੀ ਉਹ ਵੀ ਇਸ ਲੜਾਈ 'ਚ ਸ਼ਾਮਲ ਸਨ। ਸਾਧ ਸੰਗਤ ਇਹ ਲਾਲ ਚੰਦ ਦੇ ਸਪੁੱਤਰ ਇਹ ਵੀ ਇੱਥੇ ਪਹੁੰਚੇ ਹੋਏ ਨੇ। ਆਖਰ ਹਯਾਤ ਖਾਂ, ਕਿਉਂਕਿ ਲੜਾਈ ਪ੍ਰਾਰੰਭ ਹੋ ਚੁੱਕੀ, ਮੈਂ ਵੇਰਵਾ ਤੇ ਪੂਰਾ ਤੁਹਾਡੇ ਨਾਲ ਨਹੀਂ ਸਾਂਝਾ ਕਰਨਾ ਹੈ। ਲੜਾਈ ਸ਼ੁਰੂ ਹੋ ਗਈ। ਇੱਕ ਪਾਸੇ ਬੇਅੰਤ ਰਾਜੇ ਬ੍ਰਿਹੰਤ ਮਲਖਈਆ ਨਾਲ ਉਹਨਾਂ ਦੇ ਉਹ ਲੈ ਕੇ ਭੰਗਾਣੀ ਪਿੰਡ 'ਚ ਇਕੱਠੇ ਹੋ ਗਏ। ਰਾਜਾ ਭੀਮ ਚੰਦ ਕਹਿਲੂਰੀਆ। ਇਹ 22 ਰਿਆਸਤਾਂ ਅੱਜ ਵੀ ਉਸੇ ਤਰ੍ਹਾਂ ਹੀ ਨੇ। 22 ਨਦੀਆਂ ਨਿਕਲਦੀਆਂ ਨੇ ਹਿਮਾਲਿਆ ਤੋਂ। ਇਹ ਲਗਭਗ ਹਿਮਾਚਲ ਪ੍ਰਦੇਸ਼ ਦੀ ਧਰਤੀ ਨੂੰ 22 ਹਿੱਸਿਆਂ ਤਕਸੀਮ ਕਰਦੀਆਂ ਨੇ। ਅੱਜ ਵੀ ਵਿੰਗੇ ਟੇਡੇ ਉਸੇ ਤਰ੍ਹਾਂ ਦੇ ਰਾਜ ਭਾਗ ਨੇ। ਜਿਹਦੇ ਕੋ ਵੱਡਾ ਟੁਕੜਾ ਆ ਗਿਆ ਵੱਡਾ ਬੰਦਾ ਬਣ ਗਿਆ, ਵੱਡਾ ਰਾਜਾ ਬਣ ਗਿਆ। ਜਿਹਦੇ ਕੋ ਛੋਟਾ ਟੁਕੜਾ ਆ ਗਿਆ ਛੋਟਾ ਰਾਜਾ ਬਣ ਗਿਆ। ਕਿਰਪਾਲ ਚੰਦ ਕਟੋਚੀ ਹੈ, ਇਹ ਰਾਜੇ ਭੀਮ ਚੰਦ ਦਾ ਸਾਲਾ ਲੱਗਦਾ ਸੀ। ਇਹ ਭਣਵਈਆ ਸੀ ਰਾਜਾ ਭੀਮ ਚੰਦ ਇਹਨਾਂ ਦਾ। ਗਾਜੀ ਚੰਦ, ਮਾਰੀ ਚੰਦ ਵਰਗੇ ਇਹ ਰਾਜੇ ਜਿਹੜੇ ਸਨ ਸਾਰੇ ਦੇ ਸਾਰੇ ਇਕੱਠੇ ਹੋਏ ਤੇ ਰਾਜਿਆਂ ਵਾਲੇ ਪਾਸਿਓਂ ਰਾਜਾ ਹਰੀ ਚੰਦ ਹੰਡੂਰੀਆ ਇਹ ਚੀਫ ਸੈਨਾਪਤੀ ਬਣਿਆ। ਇਹ ਲਗਭਗ 22 ਧਾਰ ਰਿਆਸਤਾਂ ਦੇ ਸਾਰੇ ਰਾਜੇ ਜਿਹੜੇ ਭੀਮ ਚੰਦ ਦੇ ਪੁੱਤਰ ਦੇ ਵਿਆਹ ਤੇ ਇਕੱਠੇ ਹੋ ਗਏ ਸਨ। ਪਹਿਲਾਂ ਪਾਟੇ ਸਨ ਆਪਸ ਵਿੱਚ, ਪਰ ਉਸ ਗੁਰੂ ਘਰ ਦੇ ਖਿਲਾਫ ਇਕੱਤਰ ਹੋ ਗਏ ਜਿਨ੍ਹਾਂ ਨੇ ਹਿੰਦੁਸਤਾਨ ਨੂੰ ਬਚਾਇਆ। ਇਹਨਾਂ ਦਾ ਤਿਲਕ ਤੇ ਜੰਨੂ ਬਚਾਇਆ ਸੀ। ਜਿਹਦੇ ਕਦੀ ਦਾਦਾ ਤਾਰਾ ਚੰਦ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਬੰਦੀ ਛੋੜ ਲੰਘਿਆ ਨਾ, ਤਾਰਾ ਚੰਦ ਨੂੰ ਭੀਮ ਚੰਦ ਦੇ ਦਾਦੇ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਗਵਾਲੀਅਰ ਦੇ ਕਿਲੇ 'ਚ ਰਿਹਾ ਕਰਾਇਆ ਸੀ। ਇਹ ਆਸਾਨ ਫਰਾਮੋਸ਼ ਸਭ ਤੋਂ ਅੱਗੇ ਤੇਗਾਂ ਲੈ ਕੇ ਲਲਕਾਰੇ ਮਾਰ ਰਹੇ ਹੈ। ਲੜਾਈ ਪ੍ਰਾਰੰਭ ਹੋਈ। ਇਸ ਤੋਂ ਪਹਿਲਾਂ ਕਿ ਮੈਂ ਸ਼ੁਰੂ ਕਰਾਂ, 500 ਮਹੰਤ ਸਨ ਗੁਰੂ ਦਰਬਾਰ ਵਿੱਚ। 500 ਮਹੰਤ 499 ਰਾਤੋਂ ਰਾਤ ਦੌੜ ਗਏ। ਕਹਿੰਦੇ ਪਠਾਨ ਦੌੜ ਗਏ, ਸਾਡੀ ਕੀ ਔਕਾਤ। ਕੱਲਾ ਹੀ ਰਹਿ ਗਿਆ ਕਿਰਪਾਲ ਦਾਸ। ਕਿਰਪਾਲ ਦਾਸ ਜਦੋਂ ਕੱਲਾ ਹੀ ਰਹਿ ਗਿਆ ਤੇ ਪਾਤਸ਼ਾਹ ਨੇ ਆਖਿਆ ਤੂੰ ਨਹੀਂ ਗਿਆ, ਜਗਰਾਉਂ ਦੇ ਲਾਗੇ ਦਾ ਪਿੰਡ ਹੈ। ਕਹਿਣ ਲੱਗੇ ਤੂੰ ਨਹੀਂ ਗਿਆ ਕਿਰਪਾਲ ਦਾਸ। ਕਹਿੰਦਾ ਮਹਾਰਾਜ ਮੈਂ ਨਹੀਂ ਜਾਣਾ, ਮੈਂ ਇੱਥੇ ਰਹਿਣਾ। ਹਜ਼ੂਰ ਨੇ ਆਖਿਆ ਤੂੰ ਨਹੀਂ ਰਿਹਾ,
ਉਦਾਸੀਆਂ ਦੀ ਜੜ ਰਹਿ ਗਈ ਹੈ। ਕਿਰਪਾਲ ਚੰਦ ਤੂੰ ਵੀ ਚਲਿਆ ਜਾਂਦਾ ਤੇ ਸੰਸਾਰ 'ਚ ਉਦਾਸੀਆਂ ਦੀ ਜੜ ਪੁੱਟੀ ਜਾਣੀ ਸੀ। ਸਿੱਖ ਪੰਥ ਦੇ ਮਹਾਨ ਕੀਰਤਨੀਏ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ, ਇਹਨਾਂ ਨੂੰ ਆਪਾਂ ਸ਼੍ਰੀਨਗਰ ਵਾਲੇ ਕਹਿੰਦੇ ਆ। ਵੈਸੇ ਮੈਨੂੰ ਮਾਣ ਮਹਿਸੂਸ ਹੈ ਕਿ ਡਿਸਟ੍ਰਿਕਟ ਗੁਰਦਾਸਪੁਰ ਦੇ ਬੱਲੜਵਾਰ ਪਿੰਡ ਦੇ ਰਹਿਣ ਵਾਲੇ ਹਨ। ਅਜੇ ਵੀ ਇਹਨਾਂ ਦਾ ਪ੍ਰਾਤਨ ਉੱਥੇ ਇਹਨਾਂ ਮਹੰਤਾਂ ਦੀ ਉਦਾਸੀਆਂ ਦੀ ਬਹੁਤ ਵੱਡੀ ਇੱਕ ਗੱਦੀ ਚੱਲਦੀ ਹੈ ਬਾਬਾ ਸ਼੍ਰੀ ਚੰਦ ਜੀ ਤੋਂ ਲੈ ਕੇ। ਖੈਰ ਉਹ ਵੱਖਰਾ ਇਤਿਹਾਸ ਹੈ। ਮੈਂ ਬੇਨਤੀ ਕਰਾਂ, ਇੱਥੇ ਆ ਕੇ ਜਦੋਂ ਮੈਦਾਨੇ ਜੰਗ 'ਚ ਲੜਾਈ ਪ੍ਰਾਰੰਭ ਹੋ ਗਈ ਤੇ ਕਦੀ ਰਾਜੇ ਦਾ ਪਾਸਾ ਭਾਰੀ ਹੁੰਦਾ, ਕਦੀ ਗੁਰੂ ਵਾਲਾ ਪਾਸਾ ਭਾਰੀ ਹੁੰਦਾ। ਲੜਦਿਆਂ ਲੜਦਿਆਂ ਹਰੀ ਚੰਦ ਹੰਡੂਰੀਏ ਨੇ ਤੀਰ ਮਾਰਿਆ ਤੇ ਇਧਰ ਆਣ ਕੇ ਕਿਹਨੂੰ ਵੱਜਾ? ਇਹ ਤੀਰ ਆਣ ਕੇ ਵੱਜਾ ਜੀ ਹਜੂਰ ਦੀ ਭੂਆ ਦੇ ਪੁੱਤਰ ਸ਼ੰਗੋ ਸ਼ਾਹ ਸ਼ਾਹੇ ਸੰਗਰਾਮ ਨੂੰ। ਉਹ ਸ਼ਹੀਦ ਹੋ ਗਿਆ। ਰਾਜਾ ਹਰੀ ਚੰਦ ਹੰਡੂਰੀਆ ਮੂਰਛਿਤ ਹੋ ਗਿਆ, ਕਹਿਣ ਤੋਂ ਬਾਅਦ ਬੇਹੋਸ਼ ਹੋ ਗਿਆ, ਜਿਹਨੂੰ ਤੁਸੀਂ ਕਹਿ ਲਓ ਵੀ ਕੋਮਾ ਚਲਿਆ ਗਿਆ। ਫਿਰ ਲੜਾਈ ਪ੍ਰਾਰੰਭ ਹੋਈ, ਫਿਰ ਤੀਰ ਵੱਜਾ, ਜੀਤਮਲ ਸ਼ਹੀਦ ਹੋ ਗਿਆ। ਹੁਣ ਆਪ ਹਜੂਰ ਸੈਨਾਪਤੀ ਸਨ। ਇਧਰ ਰਾਜੇ ਮਰਦੇ ਗਾਜੀ ਚੰਦ ਮਾਰਿਆ ਗਿਆ, ਹਜੂਰ ਦੀ ਭੂਆ ਦਾ ਪੁੱਤਰ ਸ਼ਹੀਦ ਹੋ ਗਿਆ। ਲੜਾਈ ਚੱਲ ਰਹੀ ਸੀ। ਆਖਾ ਹਜੂਰ ਜਦੋਂ ਆਪ ਸੈਨਾਪਤੀ ਬਣੇ ਨਾ ਤੇ ਲੜਾਈ ਦਾ ਪਾਸਾ ਤੇ ਬਦਲਣਾ ਸੀ। ਹਯਾਤ ਖਾਨ ਰਾਜਾ ਨੂੰ ਕਹਿੰਦਾ ਕੀ ਗੱਲ ਡਰ ਗਏ ਹੋ? ਕਹਿੰਦੇ ਡਰੀਏ ਕਿ ਉਹ ਤੇ ਜਿਸ ਪਾਸੇ ਤੀਰ ਮਾਰਦਾ ਛਾਂ ਹੀ ਕਰਦਾ ਚਲਿਆ ਜਾ ਰਿਹਾ ਹੈ। ਕਹਿੰਦਾ ਮੈਨੂੰ ਪਤਾ ਸੀ ਜੇ ਕੁਝ ਸਾਨੂੰ ਹੋ ਗਿਆ ਤੇ ਤੁਹਾਡਾ ਕੱਖ ਨਹੀਂ ਰਹਿਣਾ। ਹਯਾਤ ਖਾਨ ਕਹਿੰਦਾ ਮੈਂ ਇਕੱਲਾ ਹੀ ਜਾਵਾਂਗਾ। ਇਹ 5 ਪਠਾਨ ਸਨ। ਹਯਾਤ ਖਾਨ ਮੈਦਾਨੇ ਜੰਗ ਵਿੱਚ ਆਇਆ ਤੇ ਹਜੂਰ ਦੇ ਘੋੜੀ ਦੀ ਰਕਾਬ ਦੇ ਲਾਗੇ ਖਲੋਤਾ ਹੋਇਆ ਸੀ। ਕੌਣ? ਕਿਰਪਾਲ ਚੰਦ ਸਾਧ ਕਟੋਚੀਆ। ਨਾ ਕੋ ਕਿਰਪਾਨ, ਨਾ ਨੇਜਾ, ਨਾ ਭਾਲਾ, ਨਾ ਚੱਕਰ, ਨਾ ਤੋੜਾ, ਕੋਈ ਵੀ ਸ਼ਸਤਰ ਨਹੀਂ। ਕੀ ਸੀ? ਮਲਾਜੇ ਤੋੜ। ਜਿਨ੍ਹਾਂ ਗੁਰੂ ਕੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਸ਼ਹੀਦੀ ਦੇਗਾਂ ਤਿਆਰ ਕਰਦੀਆਂ ਨੇ। ਉਹ ਸੀ ਕਊ ਦਾ ਸੋਟਾ ਸਾਹਮਣੇ ਹੋਏ ਸਨ, ਵੱਡੀ ਸਾਰੀ ਗੋਗੜ ਤੇ ਢਲਕਵਾਂ ਸਰੀਰ, ਮੋਢੇ ਤੇ ਕਊ ਦਾ ਸੋਟਾ ਰੱਖਿਆ। ਕਹਿੰਦਾ ਮਹਾਰਾਜ ਨਮਕ ਹਰਾਮ ਮੈਦਾਨੇ ਜੰਗ ਚ ਆ ਰਿਹਾ, ਮੈਨੂੰ ਇਜਾਜ਼ਤ ਦਿਓ। ਗੁਰੂ ਘਰ ਦੇ ਚੇਅਰਮੈਨ ਸਾਹਿਬ ਤੇ ਸਾਰਿਆਂ ਦੇ ਹਰ ਦਿਲ ਅਜ਼ੀਜ਼ ਸਤਿਕਾਰਯੋਗ ਸਰਦਾਰ ਦਿਲਬਾਗ ਸਿੰਘ ਜੀ ਬੈਂਸ, ਭਾਈ ਜੋਗਾ ਸਿੰਘ ਜੀ ਉਹਨਾਂ ਵੱਲੋਂ ਵੀ, ਤੇ ਬੈਂਸ ਸਾਹਿਬ ਜੀ, ਭਾਈ ਜੋਗਾ ਸਿੰਘ ਜੀ ਥਿਆੜਾ ਸਾਹਿਬ ਸਾਡੇ ਵੀਰ ਜੀ ਬੜਾ ਮਾਣ ਕਰਦੇ, ਬੜਾ ਪਿਆਰ ਕਰਦੇ ਨੇ। ਇਹ ਸਾਰੇ ਜਿੰਨੇ ਬੈਠੇ ਨੇ ਨਾ ਮੇਰੇ ਤੋਂ ਵੱਡੀ ਇਸ ਲਾਈਨ ਦੇ ਵਿੱਚ, ਇਹਨਾਂ ਦਾ ਬੜਾ ਵੱਡਾ ਆਸ਼ੀਰਵਾਦ ਹੈ। ਤੇ ਦਿਦਾਰ ਸਿੰਘ ਬੈਂਸ ਸਾਹਿਬ ਦੇ ਵੱਡੇ ਭਰਾਤਾ ਹਨ, ਬੜੇ ਪਿਆਰ ਕਰਦੇ ਨੇ। ਸੰਗਤਾਂ ਜਾਣਦੀਆਂ ਇਸ ਪਰਿਵਾਰ ਨੂੰ, ਕੌਣ ਨਹੀਂ ਜਾਣਦਾ। ਸਾਧ ਸੰਗਤ ਜੀ ਸਤਿਗੁਰੂ ਦੇ ਰੋਗਤਾ ਚੜ੍ਹਦੀ ਕਲਾ ਬਖਸ਼ ਕਰਨ। ਕਹਿੰਦਾ ਮਹਾਰਾਜ ਮੈਨੂੰ ਭੇਜੋ। ਪਾਤਸ਼ਾਹ ਨੇ ਦਿੱਤਾ ਥਾਪੜਾ, ਵੱਡੀ ਸਾਰੀ ਗੋਗੜ, ਢਲਕਵਾਂ ਸਰੀਰ, ਕੋਈ ਐਕਟੀਵਿਟੀ ਨਹੀਂ ਸਰੀਰ ਦੇ ਵਿੱਚ। ਮੋਢੇ ਤੇ ਕਊ ਦਾ ਸੋਟਾ ਰੱਖਿਆ, ਘੋੜੇ ਤੇ ਸਵਾਰ ਹੋ ਕੇ ਤੁਰ ਪਿਆ ਪਠਾਨ ਨੂੰ ਮਾਰਨ ਵਾਸਤੇ। ਹਯਾਤ ਖਾਨ ਵੇਖ ਕੇ ਹੱਸਿਆ, ਕਹਿੰਦਾ ਬਸ ਗੁਰੂ ਕੋ ਇਹੋ ਜਿਹੇ ਯੋਧੇ ਆਣਾ। ਕਹਿੰਦਾ ਸਾਦਾ ਜਾ ਕੇ ਕਿਤੇ ਬਚ ਕੇ 4 ਦਿਨ ਜ਼ਿੰਦਗੀ ਦੇ ਟਪਾ। ਤੇ ਕਿਰਪਾਲ ਦਾਸ ਨੇ ਆਖਿਆ, ਕਹਿੰਦਾ ਹਯਾਤ ਖਾਨ ਗੁਰੂ ਦਾ ਨਿਮਾਣਾ ਸਿੱਖ ਆਇਆ, ਪਹਿਲਾਂ ਮੇਰੇ ਨਾਲ 2 ਹੱਥ ਕਰ ਲੈ, ਗੁਰੂ ਦੇ ਦਰਸ਼ਨ ਬਾਅਦ ਜਾ ਕੇ ਕਰ ਲਈ। ਤੇ ਮੁਕਾਬਲਾ ਹੁੰਦਾ ਹੈ ਕਿ ਬਿੱਧ ਦੇ ਰੂਪ ਵਿੱਚ ਢਾਡੀ ਸਿੰਘ ਤੁਹਾਡੇ ਨਾਲ ਸਾਂਝਾ ਕਰ ਰਹੇ। ਉਸ ਤੋਂ ਬਾਅਦ ਵਾਰ ਉਹਨੇ ਚ ਮੇਰਾ ਟਾਈਮ ਸਮਾਪਤ ਹੋ ਜਾਣਾ, ਕਿਉਂਕਿ ਉਹਦੇ ਚ ਲੈਕਚਰ ਕੋਈ ਥੋੜਾ ਜ਼ਿਆਦਾ ਕਰਨਾ ਪੈਣਾ। ਸਰਵਣ ਕਰੀਏ, ਇਹੋ ਮੇਰੇ ਕੀਤਾ ਜਾ ਰਿਹਾ। ਗੁਰਾਂ ਦੇ ਤਾਈ ਚੜਿਆ ਹਯਾਤ ਖਾਣਾ ਮਾਰਨਾ ਗੁਰਾਂ ਦੇ ਤਾਈ ਚੜਿਆ ਹਯਾਤ ਖਾਨ ਮਾਰਨਾ ਗੁਰਾਂ ਦੇ ਤਾਈ ਉਹ ਚੜਿਆ ਹਯਾਤ ਖਾਣਾ ਮਾਰਨਾ ਗੁਰਾਂ ਦੇ ਤਾਈ ਮਾਰਦਾ ਹੈ ਚੀਕਾਂ ਜਿਵੇਂ ਮਾਰਦਾ ਹੈ ਚੀਕਾਂ ਜਿਵੇਂ ਹਾਥੀ ਹੈ ਜਗਾੜਦਾ ਹਾਥੀ ਹੈ
ਚੰਗਾੜਦਾ ਚੜਿਆ ਹੋਇਆ ਤਖਾਣਾ ਗੁਰਾ ਕੋਲੋਂ ਆਗਿਆ ਹੈ ਲਾਲੀ ਕਰਾ ਪਾਲ ਦਾਸ ਗੁਰਾ ਕੋ ਆਗਿਆ ਹੈ ਲਾਲੀ ਕਰ ਪਾਲ ਦਾਸ ਗੁਰਾ ਕੋਲੋਂ ਆਗਿਆ ਹੈ ਲਾਲੀ ਕਰਾ ਪਾਲ ਦਾਸ ਗੁਰਾ ਕੋਲੋਂ ਜੋਸ਼ ਨਾਲ ਹੱਥ ਵਿੱਚ ਜੋਸ਼ ਨਾਲ ਹੱਥ ਵਿੱਚ ਕੁੱਤੇ ਕੋ ਸਵਾਰਦਾ ਕੁੱਤੇ ਕੋ ਸਵਾਰਦਾ ਚੜਿਆ ਹੋਇਆ ਤਖਾਣਾ ਮਾਰ ਕੇ ਮਾਰ ਕੇ ਸਲੋਤਰ ਸਿਰ ਕਿੱਥਿਆ ਹਯਾ ਦਿਖਾਂਦਾ ਕਿੱਥਿਆ ਹਯਾ ਦਿਖਾਂਦਾ ਯਾਦ ਖਾਂਦਾ ਲੁੱਟਿਆ ਖਜ਼ਾਨਾ ਦੱਸ ਓ ਲੁੱਟਿਆ ਖਜ਼ਾਨਾ ਦੱਸ ਕੈਸਾ ਸਰਕਾਰ ਦਾ ਤੂੰ ਕੈਸਾ ਸਰਕਾਰ ਦਾ ਚੜਿਆ ਯਾਦ ਖਾਂਦਾ
ਸੀ ਗਦਾਰੀ ਖਾ ਕੇ ਨੇ ਗੁਰੂ ਜੀ ਦਾ ਗਦਾਰੀ ਹਯਾਤ ਖਾਂ ਗਿਆ ਨਾ ਏਡੀ ਬਹਾਦਰੀ ਨਾਲ ਲੜਿਆ ਸੱਚੀ ਸਰਕਾਰ ਇੰਨੇ ਪ੍ਰਸੰਨ ਹੋਏ ਇਹ ਵਿਆਖਿਆਨ ਕਿਸੇ ਕਵੀ ਨੇ ਨਹੀਂ ਪਾਤਸ਼ਾਹ ਨੇ ਆਪਣੀ ਕਲਮ ਨਾਲ ਕੀਤਾ ਬ੍ਰਿਜ ਭਾਸ਼ਾ ਸੱਚੀ ਸਰਕਾਰ ਲਿਖਦੇ ਨੇ ਉਹ ਕਹਿੰਦੇ ਨੇ ਕਿਰਪਾਲ ਕੋਪੀਨ ਕੁੱਤ ਕੋ ਸੰਭਾਰੀ ਹਠੀ ਖਾਂ ਹਯਾਤ ਕੇ ਚੀਜ਼ ਝਾਰੀ ਉਠੀ ਛਿਛਨ ਕੜਾ ਮੇਘ ਜੋਰਨ ਮਾਨੋ ਮਾਖਨ ਮਟਕੀ ਕਾਨ ਫੋਰਨ ਸਾਡੇ ਕਿਰਪਾਲ ਦਾਸ ਨੇ ਹਯਾਤ ਖਾਂ ਦਾ ਸਿਰ ਇਦਾਂ ਚਿੱਥ ਦਿੱਤਾ ਹੈ ਮਾਨੋ ਕਿਸੇ ਨੇ ਮੱਖਣ ਵਾਲੀ ਚਾਟੀ ਤੋੜ ਦਿੱਤੀ ਹੋਵੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਫੇਰ ਕੇ ਫਤਿਹ ਦੇ ਜਕਾਰੇ ਛੱਡਦਾ ਹੋਇਆ ਆ ਗਿਆ ਲਾਲ ਚੰਦ ਹਲਵਾਈ ਹੁਸ਼ਿਆਰਪੁਰ ਦੇ ਰਹਿਣ ਵਾਲਾ ਇਹ ਬੂੰਦੀ ਦੇ ਲੱਡੂ ਵਟ ਰਿਹਾ ਸੀ ਹੱਥ ਲਿਬੜੇ ਆਪਣੇ ਕੁੜਤੇ ਨਾਲ ਪੂੰਝਦਾ ਕਹਿੰਦਾ ਮਾਰਾ ਮੈਨੂੰ ਥਾਪੜਾ ਦਿਓ ਤੂੰ ਕਰਨਾ ਬਈ ਕਹਿੰਦਾ ਸਾਧ ਤੁਰਿਆ ਜਾਂਦਾ ਨਹੀਂ ਇਹ ਤਾਂ ਕੋਈ ਨੇ ਜਾ ਕੇ ਪਠਾਨ ਢਾਲਿਆ ਮੈਂ ਤੇ ਫਿਰ ਖੁਰਪਾ ਚਲਾਉਣਾ ਮੇਰੇ ਡੌਲਿਆਂ ਜਾਨ ਹੈਗੀ ਏ ਪਾਤਸ਼ਾਹ ਨੇ ਥਾਪੜਾ ਦਿੱਤਾ ਇਹਨੇ ਜਵਾਰ ਖਾਂ ਜਾ ਕੇ ਪਠਾਨ ਢਾਲੇ ਰਾਜਿਆਂ ਨੂੰ ਹੱਥਾਂ ਪੈਰਾਂ ਦੀ ਪੈ ਗਿਆ ਹਲਵਾਈ ਲੜ ਰਹੇ ਨੇ ਉਹ ਸਾਧ ਲੜ ਰਹੇ ਨੇ ਜਿਨ੍ਹਾਂ ਕੋ ਤੁਰਿਆ ਨਹੀਂ ਜਾ ਰਿਹਾ ਇਹਨੇ ਚ ਨੂੰ ਹਰੀ ਚੰਦ ਦੀ ਮੂਰਛਾ ਖੁੱਲ ਗਈ ਉਹਨੇ ਪੁੱਛਿਆ ਕਹਿੰਦਾ ਲੜਾਈ ਦਾ ਕੀ ਹਾਲ ਹੈ ਰਾਜਿਆਂ ਆਖਿਆ ਬੜਾ ਮਾੜਾ ਭੀਮ ਚੰਦ ਨੇ ਆਖਿਆ ਬੜਾ ਮਾੜਾ ਕਹਿੰਦਾ ਕੋਈ ਗੱਲ ਨਹੀਂ ਹੁਣ ਚੰਗਾ ਹੋ ਜਾਵੇਗਾ ਸੈਨਾਪਤੀ ਕੌਣ ਹੈ ਕਹਿੰਦੇ ਆਪ ਹੁਣ ਗੁਰੂ ਆਪ ਸੈਨਾਪਤੀ ਹੈ ਘੋੜੇ ਤੇ ਸਵਾਰ ਹੋ ਕੇ ਮੈਦਾਨ ਵਿੱਚ ਆਇਆ ਤੇ ਸੱਚੀ ਸਰਕਾਰ ਨੂੰ ਪਤਾ ਕੀ ਬੋਲਦਾ ਹੈ ਕਹਿੰਦਾ ਓਏ ਆਪਣੇ ਤੋਂ ਛੋਟਾ ਸਮਝਦਾ ਨਾ ਪਾਤਸ਼ਾਹ ਨੂੰ ਓਏ ਕਹਿ ਕੇ ਬੁਲਾਉਂਦਾ ਓਏ ਗੋਬਿੰਦ ਰਾਏ ਖਿਮਾ ਕਰਨਾ ਹੈ ਮੈਂ ਇਤਿਹਾਸ ਦੇ ਮੁਤਾਬਕ ਚੱਲ ਰਿਹਾ ਆਪਾਂ ਬੋਲਾਂਗੇ ਜਿੰਨਾ ਵੀ ਸਤਿਕਾਰ ਕੀਤਾ ਜਾ ਸਕਦਾ ਸਾਨੂੰ ਕਰਨਾ ਚਾਹੀਦਾ ਓ ਗੋਬਿੰਦ ਰਾਏ ਤੂੰ ਆਪਣੀਆਂ ਫੌਜਾਂ ਦਾ ਜਰਨੈਲ ਮੈਂ ਆਪਣੀਆਂ ਫੌਜਾਂ ਦਾ ਜਰਨੈਲ ਇਹ ਬਗਾਨੇ ਪੁੱਤ ਕੱਲ ਨਹੀਂ ਮਰਾਉਣਾ ਆ ਦੋਵੇਂ ਜਰਨੈਲ ਹਥਿਆਰ ਪਰਖੀ ਆਪਸ ਚ ਪਾਤਸ਼ਾਹ ਨੇ ਆਖਿਆ ਰਾਜਾ ਜੀ ਰੀਝ ਨਾਲ ਚੜ ਕੇ ਆਇਓ ਕੋਈ ਰੀਝ ਬਾਕੀ ਨਾ ਰਹਿ ਜਾਏ ਇਸ ਕਰਕੇ ਪਹਿਲਾ ਵਾਰ ਸਾਡੇ ਤੇ ਤੁਸੀਂ ਕਰੋ ਵਾਹਿਗੁਰੂ ਹਰੀ ਚੰਦ ਹੰਡੂਰੀਏ ਨੇ ਪੱਥੇ 'ਚ ਤੀਰ ਕੱਢਿਆ ਕਹਿੰਦਾ ਮੇਰਾ ਤੇ ਦਾਅ ਹੀ ਲੱਗ ਗਿਆ ਇਹ ਕੱਲ ਦਾ ਮੁੰਡਾ ਮੈਂ ਮੰਜਿਆ ਹੋਇਆ ਰਾਜਾ ਲੋਹੜੇ ਦਾ ਤੀਰੰਦਾਜ਼ ਮੇਰਾ ਵਾਰ ਰੋਕ ਲਊ ਉਹਨੇ ਜਦੋਂ ਵਾਰ ਕੀਤਾ ਨਾ ਤੇ ਪਾਤਸ਼ਾਹ ਨੇ ਸਾਰਾ ਕੁਝ ਆਪਣੇ ਹੱਥਾਂ ਦੇ ਨਾਲ ਮੁਬਾਰਕ ਦਸਤੇ ਮੁਬਾਰਕ ਦੇ ਨਾਲ ਲਿਖਣ ਦਾ ਯਤਨ ਕੀਤਾ ਪਾਤਸ਼ਾਹ ਕਹਿੰਦੇ ਹਰੀ ਚੰਦ ਕੋਪੈ ਕਮਾਨੰ ਸੰਭਾਰੰ ਕੋਪੇ ਦਾ ਕ੍ਰੋਧ ਵਿੱਚ ਆਣ ਕੇ ਹਰੀ ਚੰਦ ਨੇ ਕ੍ਰੋਧ ਚ ਆਣ ਕੇ ਆਪਣੇ ਹੱਥ 'ਚ ਕਮਾਨ ਸੰਭਾਲੀ ਪਾਤਸ਼ਾਹ ਕਹਿੰਦੇ ਪ੍ਰਥਮ ਬਾਜੰ ਤਾਨ ਬਾਨ ਪ੍ਰਹਾਰੰ ਪਹਿਲੇ ਤੀਰ ਦਾ ਵਾਰ ਉਹਨੇ ਸਾਡੇ ਤੇ ਕੀਤਾ ਨੀਲੇ ਦਾ ਨਿਸ਼ਾਨਾ ਸੀ ਘੋੜਾ ਮਰ ਜਾਵੇਗਾ ਗੁਰੂ ਡਿੱਗ ਪਵੇਗਾ ਮੈਂ ਫੜ ਲਵਾਂਗਾ ਘੋੜੇ ਨੇ ਗੋਡਾ ਟੇਢਾ ਕਰ ਲਿਆ ਤੀਰ ਆਣ ਕੇ ਘੋੜੇ ਦੇ ਕਾਠੀ ਦੇ ਹੰਨੇ 'ਚ ਵੱਜਾ ਵਾਰ ਖਤਾ ਚੱਲ ਗਿਆ ਪਾਤਸ਼ਾਹ ਨੇ ਆਖਿਆ ਹਰੀ ਚੰਦਾ ਹੈ ਵਾਰ ਤੇ ਖਤਾ ਚੱਲ ਗਿਆ ਚੱਲ ਇੱਕ ਵਾਰ ਹੋਰ ਕਰ ਪਾਤਸ਼ਾਹ ਕਹਿੰਦੇ ਦੁੱਤੀਏ ਤਾਕ ਕੇ ਤੀਰ ਮੋਕੋ ਚਲਾਇੰ ਦੂਜਾ ਤੀਰ ਉਹਨੇ ਸਾਡੇ ਮੱਥੇ ਦਾ ਨਿਸ਼ਾਨਾ ਲਾਇਆ ਹੈ ਵੱਜ ਜਾਣਾ ਸੀ ਤੇ ਪਾਤਸ਼ਾਹ ਕਹਿੰਦੇ ਰੱਖਿਓ ਦਾਈ ਵਧਾਈ ਨਾ ਮੈਂ ਪ੍ਰਮਾਤਮਾ ਰੱਖਿਓ ਦਵਾਈ ਮੈਂ ਕਾਨ ਛੁਐ ਕੇ ਸਦਾਇੰ ਸਾਡੇ ਕੰਨ ਦੇ ਲਾਗੋ ਛੂਕਦਾ ਤੀਰ ਪਾਰ ਚਲੇ ਗਿਆ ਦਸਤਾਰ ਦੇ ਪੇਚ ਵੀ ਚੀਰ ਦਿੱਤੇ ਸਨੇ ਤੀਰ ਨੇ ਪਾਤਸ਼ਾਹ ਨੇ ਚਿਹਰਾ ਲਾਂਭਾ ਕਰ ਲਿਆ ਨਾ ਇੱਥੋਂ ਲੰਘ ਗਿਆ ਪਾਤਸ਼ਾਹ ਨੇ ਕਿਹਾ ਰਾਜਾ ਜੀ 2 ਵਾਰ ਖਾਲੀ ਚਲ ਗਏ ਇੱਕ ਵਾਰ ਹੋਰ ਕਰ ਉਹਨੇ ਹੁਣ ਨਾ ਕਮਾਨ ਠਾਹ ਨੂੰ ਨਾ ਤਾਂ ਨੂੰ ਸਿੱਧੀ ਕੀਤੀ ਪਾਤਸ਼ਾਹ ਕਹਿੰਦੇ ਨੇ ਤ੍ਰਿਤੀਏ ਬਾਣ ਮਾਰਿਓ ਤੀਜੇ ਤੀਰ ਦਾ ਵਾਰ ਕੀਤਾ ਹੈ ਤ੍ਰਿਤੀਏ ਬਾਣ ਮਾਰਿਓ ਸੋ ਪੇਟੀ ਮਧਾਰੰ ਚਮੜੇ ਦੀ ਪੇਟੀ ਬੱਧੀ ਹੁੰਦੀ ਨਿਹੰਗਾਂ ਸਿੰਘਾਂ ਦੇ ਦੁਆਲ ਕਹਿੰਦੇ ਨੇ ਇਹਨੂੰ ਪਾਤਸ਼ਾਹ ਨੇ ਦੋਵੇਂ ਨਾਂ ਲਿਖੇ ਨੇ ਇਹ ਉਹ ਬਾਣੀ ਹੈ ਜਿਹਨੂੰ ਪੜ੍ਹਨ ਤੋਂ ਆਪਾਂ ਅੱਜ ਇਨਕਾਰ ਕਰਦੇ ਆ ਖਿਮਾ ਕਰਨਾ
ਜਿੱਤੇ ਆਪਾਂ ਕਿੰਤੂ ਕਰਦੇ ਆ। ਮੇਰੇ ਵਰਗਾ ਢਾਡੀ ਜਿੱਦਾਂ ਦੀ ਮਰਜ਼ੀ ਤਰਜ਼ ਤੇ ਕਵਿਤਾ ਲੈ ਕੇ ਬੋਲੇ, ਤੁਹਾਨੂੰ ਕੋਈ ਇਤਰਾਜ਼ ਨਹੀਂ, ਪਰ ਦੁਹਾਈ ਰੱਬ ਦੀ ਸੱਚੇ ਪਾਤਸ਼ਾਹ ਦਾ ਕੋਈ ਸ਼ਬਦ ਗਾਲੀ ਅੱਗ ਲੱਗ ਜਾਂਦੀ। ਇਹ ਕੱਲ ਨੂੰ ਬੋਲਿਆ ਕੌਮ ਜਾਗ ਨਾ ਜਾਵੇ। ਇਸੇ ਕਰਕੇ ਨਾ ਪਾਤਸ਼ਾਹ ਕਹਿੰਦੇ ਤ੍ਰਿਤੀਏ ਬਾਣ ਮਾਰੇ ਸੋ ਪੇਟੀ ਮਧਾਰੰ ਪਿਤੀਆਂ ਚਿਲਕਤੰ ਦਵਾਲ ਪਾਰੰਗ ਪਧਾਰੰ। ਉਹ ਦਵਾਲ ਨੂੰ ਚੀਰ ਕੇ ਤੀਰ ਪਾਰ ਲਾਂਗੇ। ਪਾਤਸ਼ਾਹ ਕਹਿੰਦੇ ਚੁਬੀ ਚਰਮਾਂ ਕਛੂ ਘਾਏ ਨਾ ਆਏ। ਤੀਰ ਜਾ ਕੇ ਮਾਸ ਚ ਲੱਗੀ ਪਰ ਬਹੁਤਾ ਜ਼ਖਮ ਨਹੀਂ ਸੀ। ਕਲੰਕ ਕੇਵਲ ਜਾਨ ਦਾਸੰ ਬਚਾਇਆ। ਉਸ ਪ੍ਰਮਾਤਮਾ ਨੇ ਆਪਣੇ ਦਾਸ ਨੂੰ ਮਰ ਨਹੀਂ ਦਿੱਤਾ। ਗੋਬਿੰਦ ਨਾਮ ਦੀ ਲਾਜ ਗੋਬਿੰਦ ਰੱਖਿਆ। ਪਾਤਸ਼ਾਹ ਨੇ ਆਪਣੇ ਆਪ ਨੂੰ ਸੇਵਾਦਾਰੀ ਆਖਿਆ। ਪਾਤਸ਼ਾਹ ਨੇ ਤੀਰ ਪੁੱਟਿਆ, ਖੂਨ ਦੀ ਤਤੀਰੀ ਵਗੀ ਤੇ ਪਾਤਸ਼ਾਹ ਫਿਰ ਲਿਖਦੇ ਨੇ ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ। ਮੈਂ ਜਦੋਂ ਪੜ੍ਹਦਾ ਮੇਰਾ ਮਨ ਨਹੀਂ ਭਤੀਜਾ, ਹੱਦ ਹੋ ਗਈ ਯਾਰ। ਪਾਤਸ਼ਾਹ ਕਹਿੰਦੇ ਤੀਰ ਮਾਰ ਵੱਜਾ ਨਹੀਂ, ਬੜੇ ਖੁਸ਼ ਹਨ। ਜੇ ਵੱਜ ਗਿਆ ਤਾਂ ਗੁੱਸਾ ਕਿਹੜੀ ਗੱਲ ਦਾ ਆਇਆ ਬਈ? ਪਾਤਸ਼ਾਹ ਨੂੰ ਗੁੱਸਾ ਹੈ, ਰਾਜਾ ਇਦਾਂ ਦੇ ਤੀਰ ਅੰਦਾਜ਼ ਸੀ ਤੇ ਤਾਂ ਹੀ ਬਗਾਨੇ ਆਣ ਕੇ ਰਾਜ ਕਰਦੇ ਆ ਨਾ। ਤੈਨੂੰ ਤੀਰ ਚਲਾਉਣਾ ਹੀ ਨਹੀਂ ਆਇਆ। ਰਾਜਾ ਠਹਿਰ ਜਾ, ਤੈਨੂੰ ਮੈਂ ਦੱਸਦਾ ਤੀਰ ਕਿਵੇਂ ਚਲਾਈਦਾ। ਪਾਤਸ਼ਾਹ ਨੇ ਆਪਣੇ ਮੋਢੇ ਤੋਂ ਕਮਾਨ ਉਤਾਰੀ। ਕਮਾਨ ਵੇਖਦਿਆਂ ਸਾਰ ਰਾਜਾ ਹਰੀਚੰਦ ਹੰਡੂਰੀਆ ਡਰ ਗਿਆ। ਸ਼ਸਤਰਾਂ ਦੀ ਪਰਖ ਸੀ। ਗੁਰੂ ਤੇ ਕਿੰਤੂ ਕਰਨ ਵਾਲਿਓ, ਆ 2 ਮਿੰਟ 'ਚ ਮੈਂ ਵਿਆਖਿਆਨ ਕਰਕੇ ਵਾਰ ਟਿਕਾਉਣ ਲੱਗਾ। ਕਿਉਂ ਡਰ ਗਿਆ ਰਾਜਾ ਹਰੀਚੰਦ ਹੰਡੂਰੀਆ? ਹਜ਼ੂਰ ਤੇ ਮੋਢੇ ਦੇ ਕਮਾਨ ਜਿਹੜੀ ਪਾਈ ਉਤਾਰੀ, ਇਹ ਸੀ 9 ਟਾਂਕ ਦੀ। 9 ਟਾਂਕ ਦੀ ਕਮਾਨ ਸੀ, 9 ਟਾਂਕ ਦੀ। ਇਹ ਕੀ ਬਲਾ ਹੈ? ਪਰ ਕਰਨੀ ਹੋਏ ਤੇ 1 ਟਾਂਕ, ਵੱਧ ਤੋਂ ਵੱਧ ਅੱਜ ਕੱਲ 3 ਟਾਂਕ ਤੱਕ ਕਮਾਨ ਰੱਖਦੇ ਨੇ ਵੀਰ। 1 ਟਾਂਕ ਦੀ ਕਮਾਨ ਦਾ ਚਿੱਲਾ ਚਾੜਨਾ ਨਾ, ਜਿਹਨੂੰ ਆਪਾਂ ਤੰਦੀ ਕਹਿੰਦੇ ਆ, ਉਹਦੇ ਤੇ 1 ਕੁਇੰਟਲ ਦਾ weight ਪਾ ਕੇ ਉਹਨੂੰ ਤੜ ਦੇ ਕੇ ਫਿਰ ਉਹਦੀ ਤੰਦੀ ਖਿੱਚੀ ਜਾਂਦੀ ਹੈ। ਉਹਨੂੰ ਖਿੱਚਣ ਵਾਸਤੇ 25 ਕਿਲੋਗ੍ਰਾਮ weight ਚਾਹੀਦਾ, ਤਾਕਤ ਚਾਹੀਦੀ ਹੈ। 25 ਕਿਲੋਗ੍ਰਾਮ ਦਾ ਵੱਟਾ ਹੋਵੇ ਫਿਰ ਉਹ ਤੰਦੀ ਨੂੰ ਖਿੱਚ ਸਕਦਾ। ਤੇ 9 ਟਾਂਕ ਦੀ ਰਾਜਾ ਲਗਾ ਲਓ, 2.25 ਕੁਇੰਟਲ weight ਬਣਦਾ ਹੈ। ਅੰਦਾਜ਼ਾ ਲਗਾਓ ਸੱਚੀ ਸਰਕਾਰ ਦੀ ਖੱਬੀ ਬਾਂਹ 'ਚ ਇੰਨੀ ਜਾਨ ਸੀ, ਉਹ 9 ਕੁਇੰਟਲ ਦਾ weight ਆਪਣੇ ਹੱਥ ਨਾਲ ਪਾ ਕੇ। ਪਾਤਸ਼ਾਹ ਦਾ weight ਕਿੰਨਾ ਹੋਵੇਗਾ? 60-65 ਕਿਲੋ ਹੋਵੇਗਾ। ਤਾਕਤ ਲਗਾ ਕੇ 9 ਕੁਇੰਟਲ ਦਾ weight ਆਪਣੇ ਹੱਥ ਨਾਲ ਖਿੱਚ ਕੇ ਚਿੱਲਾ ਚਾੜਦੇ ਸਨ। ਕੋਈ ਵਰਲਡ 'ਚੋਂ ਸੂਰਮਾ ਲਿਆਓ, ਕੋਈ ਲਿਆਓ, ਕਿਸੇ ਧਰਮ ਦਾ ਹੋਵੇ। ਸਤਿ ਸ੍ਰੀ ਅਕਾਲ। ਗੁਰੂ ਤੇ ਕਿੰਤੂ ਕਰ। ਸਤਿ ਸ੍ਰੀ ਅਕਾਲ। ਮੈਂ ਚੈਲੰਜ ਕਰਦਾ ਹਾਂ, ਕਮਾਨ ਅੱਜ ਵੀ ਹੈਗੀ ਹੈ। ਸੱਚਖੰਡ ਸ੍ਰੀ ਹਜੂਰ ਸਾਹਿਬ ਕੋਈ ਮਾਂ ਦਾ ਪੁੱਤ ਆਵੇ, 1 ਨਹੀਂ 2 ਆ ਜਾਣ, ਜੇ ਸੱਚੀ ਸਰਕਾਰ ਦਾ ਕਮਾਨ ਦਾ ਚਿੱਲਾ ਚਾੜ ਜਾਣ ਤੇ ਮੈਂ ਸਮਝਾਂਗਾ ਕਿਸੇ ਮਾਂ ਨੇ ਪੁੱਤ ਜੰਮਿਆ ਹੋਇਆ। ਰੀਸਾਂ ਗੁਰੂ ਦੀਆਂ ਕਰਨੀਆਂ। ਉਹ ਅੰਮ੍ਰਿਤ ਤਿਆਰ ਕਰਕੇ ਜੇਲ੍ਹ 'ਚ ਬੈਠਾ ਹੋਇਆ, ਰੀਸ ਗੁਰੂ ਕਲਗੀਧਰ ਪਾਤਸ਼ਾਹ ਦੀ ਕਰੇ। ਹੁਣ ਉਹਦਾ ਚਿੱਲਾ ਖਿੱਚਣ ਵਾਸਤੇ 2.25 ਕੁਇੰਟਲ weight ਚਾਹੀਦਾ ਹੈ। ਤੇ ਚਮਕੌਰ ਦੀ ਹਵੇਲੀ 'ਚ ਸੱਚੀ ਸਰਕਾਰ ਨੇ ਇਸ ਜੰਗ ਵਿੱਚ ਵੀ 2.25 ਕੁਇੰਟਲ weight ਹਜ਼ਾਰਾਂ ਵਾਰ ਖਿੱਚ ਕੇ ਤੀਰ ਚਲਾਏ ਸਨ। ਹਜ਼ਾਰਾਂ ਵਾਰ। ਤੇ ਤੀਰ ਦੀ ਰੇਂਜ ਹੈ ਕਹਿ ਕੇ ਇਸ ਕਰਕੇ ਕਹਿ ਰਹੇ ਹਾਂ, ਅੱਜ ਵੀ ਪਈ ਹੈ, ਇਹਦੀ ਰੇਂਜ ਹੈ 16 ਮੀਲ। ਹਜ਼ੂਰ ਦੀ ਕਮਾਨ 'ਚੋਂ ਛੱਡਿਆ ਹੈ ਤੀਰ ਇੱਥੋਂ 16 ਮੀਲ ਤੱਕ ਜਾਵੇਗਾ। ਕਈਆਂ 13 ਮੀਲ ਲਿਖੀ ਹੈ, ਪਰ ਅਸਲ 'ਚ 16 ਮੀਲ। 16 ਮੀਲ ਅੰਦਾਜ਼ਾ ਲਗਾ ਲਓ ਕਿੱਥੇ ਜਾ ਕੇ ਬਣਦਾ ਹੈ। ਸੱਚੀ ਸਰਕਾਰ ਦੀ ਕਮਾਨ 'ਚੋਂ ਨਿਕਲਿਆ ਹੈ ਤੀਰ 16 ਮੀਲ ਤੱਕ ਜਾਂਦਾ ਹੈ। ਜਿਸ ਪਾਤਸ਼ਾਹ ਨੇ ਸਾਨੂੰ ਬਖਸ਼ਾ ਕੀਤੀਆਂ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਗੁਰਤਾ ਗੱਦੀ ਦਿੱਤੀ। ਹਜ਼ੂਰ ਸਾਹਿਬ ਸ਼ੋਭਾ ਪਾ ਰਹੀ ਹੈ ਕਮਾਨ। ਰਾਜਾ ਹਰੀਚੰਦ ਜਾਣਦਾ ਸੀ। ਮੈਂ ਇੱਕ ਹੋਰ ਬੇਨਤੀ ਕਰ ਦੇਵਾਂ, 32 ਬੋਰ ਦੇ ਪਿਸਤੌਲ 'ਚ ਨਿਕਲੀ ਹੋਈ ਗੋਲੀ 1 ਸੈਕਿੰਡ 'ਚ 250 ਫੁੱਟ ਤੱਕ ਜਾ ਸਕਦੀ ਹੈ, ਪਰ ਹਜ਼ੂਰ ਦੀ ਕਮਾਨ 'ਚੋਂ ਨਿਕਲਿਆ ਹੈ ਤੀਰ 1 ਸੈਕਿੰਡ 3000 ਫੁੱਟ ਤੱਕ ਜਾ ਸਕਦਾ। ਸਾਥ ਇਹਦੀ ਸਪੀਡ ਅੱਜ ਵੀ ਕੋਈ ਪਰਖ ਕੇ ਵੇਖ ਲਵੇ, ਪਰ ਕਿਸੇ ਦੀ ਜ਼ਰੂਰਤ ਨਹੀਂ ਉਹਦਾ ਚੱਲਾ ਚਾੜ ਦੇਵੇ। ਹਰੀਚੰਦ ਹੰਡੂਰੀਏ ਨੇ ਜਦੋਂ ਵੇਖੀ ਕਮਾਨ ਡਰ ਗਿਆ, ਪਿਛਾਂ ਭੱਜਣ ਲੱਗਾ। ਪਾਤਸ਼ਾਹ ਨੇ ਕਿਹਾ ਰਾਜਾ ਜੀ ਆਹ ਤੇ ਗੱਲ ਨਾ ਹੋਈ ਯਾਰ, ਸਾਡੇ ਤੇ 3 ਤੀਰ ਚਲਾਏ, ਸਾਡੀ ਵਾਰੀ ਆਈ ਦੌੜ ਹੀ ਚੱਲੇ ਹੋ। ਆਓ ਨਾਲੇ ਤੁਹਾਨੂੰ ਦੱਸੀਏ ਤੀਰ ਕਿਵੇਂ ਚਲਾਈਦਾ। ਪਾਤਸ਼ਾਹ ਨੇ ਪੱਥੇ 'ਚ ਚੁਣਵਾ ਤੀਰ ਕੱਢੇ। ਢਾਡੀ ਸਿੰਘਾਂ ਨੇ ਕਹਿਣਾ ਚੁਣਵਾ। ਸੀਤਲ ਸਾਹਿਬ ਦਾ ਜ਼ਿਕਰ ਕਰਦਾ ਨਾ, ਜਦੋਂ ਆਪਾਂ ਨੇ ਚਮਕੌਰ ਦੇ ਜਿਹੜਾ ਪੈਂਦਾ ਸੀ ਉੱਚੇ ਪੱਥੋਂ ਤੀਰ ਲਿਆ ਧਨਕ ਤੇ ਚੜਾ, ਜਿਹੜਾ ਚੜਾ ਰਿਹਾ, ਪਰ ਇੱਥੇ ਚੁਣਵਾ। 18 ਪ੍ਰਕਾਰ ਦੇ ਤੀਰ ਸਨ ਹਜ਼ੂਰ ਦੀ ਪੱਥੇ 'ਚ, 18 ਪ੍ਰਕਾਰ ਦੇ। ਪੜ੍ਹ ਲਿਓ ਸ਼ਸਤਰਨਾਮਾ, ਪੜ੍ਹੀਏ ਤੇ ਹੈ ਨਾ, ਕਿੰਤੂ ਆਪਾਂ ਕਰ ਲਈਏ। ਬਦਾਮ ਚਾ ਤੀਰ, ਹੁਣ ਬਦਾਮ ਚਾ ਤੀਰ ਚਲਾਉਣਾ ਸੱਚੇ ਪਾਤਸ਼ਾਹ ਨੇ। ਬਦਾਮ ਚਾ ਤੀਰ, ਮੀਨ ਮੁਖਾ ਤੀਰ, ਅੱਜ ਚੰਦਰਾ ਤੀਰ,
ਤੁੱਕਾ ਤੀਰ, ਨੂਲੂ ਤੀਰ, ਬਰੀਚ ਲੋਡਰ ਤੀਰ। ਇਹ ਤੁੱਕਾ ਤੀਰ ਅੱਜ ਦਾ ਮੱਕੀ ਦੀ ਛੱਲੀ ਹੁੰਦੀ ਇਹਦੇ ਵਰਗਾ ਤੁੱਕਾ ਹੁੰਦਾ ਹੈ। ਅੱਧ ਚੰਦਰਾ ਤੀਰ ਇਹ ਕਮਾਨ ਦੀ ਤੰਦੀ ਜਾਂ ਸ਼ਾਹਰਗ ਵੱਢਣ ਵਾਸਤੇ ਹੁੰਦਾ ਹੈ। ਮੀਨ ਮੁੱਖਾ ਤੀਰ ਇਹ ਕਮਾਨ ਦੀ ਤੰਦੀ ਨੂੰ ਕੱਟਣ ਵਾਸਤੇ ਹੁੰਦਾ ਹੈ। ਬਦਾਮ ਚਾ ਚੀਰ ਜਿਹੜੀ ਸੰਜੋਗ ਪਾੜੇ ਨਾਲ ਉਹਦੇ ਚ ਪਾਟੇ ਨਾਲ ਉਹਦੇ ਸ਼ੇਕ ਪਾਉਣ ਵਾਸਤੇ ਹੁੰਦਾ ਹੈ। ਬਰੀਚ ਲੋਡਰ ਤੀਰ ਇਹ ਸੀਨ ਨੂੰ ਖੱਖੜੀ ਖੱਖੜੀ ਕਰਨ ਦੇ ਵਿੱਚ ਕਈ ਸ਼ਾਖਾਵਾਂ ਨਿਕਲ ਆਉਂਦੀਆਂ ਨੇ। 18 ਦਾ ਜ਼ਿਕਰ ਨਾ ਸ਼ਸਤਰਨਾਮਾ ਜ਼ਰੂਰ ਪੜਿਓ ਘਰ ਜਾ ਕੇ। ਗੁਰੂ ਦਰ ਤੇ ਆਇਓ ਨਾ, ਜਿੱਥੇ ਬਾਣੀ ਪੜ੍ਹਦੇ ਹੋ ਉੱਥੇ ਸ਼ਸਤਰਨਾਮਾ ਪੜਿਓ। 18 ਪ੍ਰਕਾਰ ਦੇ ਤੀਰ ਹਜੂਰ ਦੇ ਪੱਥੇ 'ਚ ਪਏ ਸਨ। ਪਾਤਸ਼ਾਹ ਨੇ ਚਿਣਵਾ ਤੀਰ ਕੱਢਿਆ ਨੂੰ ਪਤਾ ਸੀ ਰਾਜਾ ਹਰੀਚੰਦ ਹੰਡੂਰੀਏ ਨੇ ਸੰਜੋਗ ਕਿਹੜੀ ਪਾਈ ਹੋਈ ਹੈ। ਪੱਥੇ 'ਚ ਕੱਢ ਕੇ ਚਿੱਲੇ ਚਾੜ੍ਹੇ, ਰਾਜੇ ਨੂੰ ਖਲੋਣਾ ਹੀ ਪੈਣਾ ਸੀ। ਪਾ ਕੇ ਰਕਾਬਾਂ 'ਚ ਭਾਰ ਖਿੱਚ ਕੇ ਚਿੱਲਾ ਕਹਿਣ ਲੱਗੇ ਰਾਜਾ ਜੀ ਤੀਰ ਐਵੇਂ ਨਹੀਂ ਐਵੇਂ ਚਲਾਈਦਾ ਤੇ ਕਿਵੇਂ ਚਲਾਇਆ। ਓ ਸਦਾ ਤੁਹਾਡੀ ਸ਼ਬਦਾਂ 'ਚ
ਚੀਰਦਾ ਛੂਹਦਾ ਖਿਜਾਰੇ ਤਾਈ ਚੀਰਦਾ ਛਾਤੀ ਵੱਜਿਆ ਸੰਜੋਲੇ ਤਾਈ ਪਾਲ ਸ਼ੇਕ ਨੂੰ ਫਿਰ ਪਾ ਕੇ ਕਲੇਜੇ ਵਿੱਚ ਸ਼ੇਕ ਨੂੰ ਉਹ ਦੇ ਕੇ ਥਾਪੜਾ ਸਰੀਓ ਹੋਇਆ ਬਾਹਰ ਟਿਕਾ ਧਰਤੀ ਤੇ ਆਣ ਰਾਜਾ ਘੋੜਿਓ ਟਿਕਾ ਧਰਤੀ ਤੇ ਆਣ ਰਾਜਾ ਘੋੜਿਓ ਟਿਕਰੀ ਰੂਹ ਝੱਟ ਮਾਰ ਕੇ ਉਡਾਰ ਸਮਾਪਤ ਹੋਈਆਂ ਭੁੱਲਾਂ ਦੀ ਖਿਮਾ ਮੰਗਦੇ ਆ। ਸਿੱਖਾਂ ਨੇ ਆਖਿਆ ਮਹਾਰਾਜ ਵਧਾਈਆਂ ਕਾਹਦੀਆਂ ਦਿੰਦੇ ਹੋ ਪਈ ਤੁਸੀਂ ਜਿੱਤ ਗਏ ਨਹੀਂ ਵੀ ਸਾਡੀ ਕੋਈ ਜਿੱਤ ਨਹੀਂ ਕਿਹਦੀ ਜਿੱਤ ਕਹਿੰਦੇ ਖਾਲਸੇ ਦੀ ਮਹਾਰਾਜ ਖਾਲਸਾ ਹੀ ਤਾਂ ਤੁਹਾਡਾ ਕਹਿੰਦੇ ਨਹੀਂ ਜੀ ਖਾਲਸਾ ਵੀ ਸਾਡਾ ਨਹੀਂ ਸਿੰਘ ਚੱਕਰ ਜਿਹੇ ਹੋ ਕੇ ਕਹਿਣ ਲੱਗੇ ਮਹਾਰਾਜ ਖਾਲਸਾ ਕਿਹਦਾ ਹੈ ਪਹਿਲੀ ਵਾਰ ਭੰਗਾਣੀ ਪਿੰਡ 'ਚ ਘੋੜੇ ਤੇ ਸਵਾਰ ਸੱਚੀ ਸਰਕਾਰ ਨੇ ਆਖਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਈ ਜੀਤ ਮੇਰੀ ਕਿਰਪਾ ਕਾਲ ਕੇਰੀ ਆਉਣ ਵਾਲੇ ਜਥੇ ਤਾਨ ਸਾਹਿਬ ਨੂੰ ਜਿਉਂ ਬੜਾ ਚੜ੍ਹਦੀ ਕਲਾ ਨਾਮੀ ਜਥਾ ਹੈ ਉਸਤਾਦ ਜਿੰਦੀ ਜੀ ਬੜੀ ਚੜ੍ਹਦੀ ਕਲਾ ਪਹਿਲੀ ਵਾਰ ਮੈਂ ਦਰਸ਼ਨ ਕਰ ਰਿਹਾ ਨਾਮ ਬੜਾ ਸੁਣਿਆ ਆਪ ਜੀ ਨੇ ਦਰਸ਼ਨ ਕਰ ਲੈਣੇ ਨੇ ਭਾਈ ਸਾਹਿਬ ਕੋਲੋਂ ਉਹਨਾਂ ਨੂੰ ਖਲੋਣਾ ਪਿਆ ਮਿੰਟ 2 ਮਿੰਟ ਉਹਦੇ ਵਾਸਤੇ ਮਾਫੀ ਚਾਹੁੰਦਾ ਫਤਿਹ ਬੁਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਘਰ ਦੇ ਹਜ਼ੂਰੀ ਢਾਡੀ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਜੀ ਸੋਲ ਦੇ ਉਹਨਾਂ ਜਥੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸੰਗਤਾਂ ਦੇ ਨਾਲ ਗੁਰੂ ਇਤਿਹਾਸ ਸਾਂਝਾ ਕੀਤਾ ਅਰਦਾਸ ਬੇਨਤੀ ਕਰਦਾ ਭਾਈ ਸਾਹਿਬ ਭਾਈ ਬਿਕਰਮ ਸਿੰਘ ਜੀ ਭਾਈ ਸਾਹਿਬ ਭਾਈ ਬਲਜੀਤ ਸਿੰਘ ਜੀ ਗੁਰੂ ਘਰ ਦੇ ਹਜ਼ੂਰੀ ਰਾਗੀ ਉਹ 2:10 ਤੱਕ ਆਪ ਸੰਗਤਾਂ ਨੂੰ ਕੀਰਤਨ ਸਰਵਣ ਕਰਾਉਣਗੇ ਉਸ ਉਪਰੰਤ ਸਾਡੇ ਕੋਲ ਪੰਥ ਦੇ ਮਹਾਨ ਕੀਰਤਨੀਏ ਭਾਈ ਸਾਹਿਬ ਭਾਈ ਅਮਰਜੀਤ ਸਿੰਘ ਜੀ ਤਾਨ ਅਤੇ ਉਸਤਾਦ ਜਿੰਦੀ ਉਹਨਾਂ ਦੇ ਨਾਲ ਤਬਲੇ ਦੇ ਉੱਤੇ ਜੋ ਸੇਵਾ ਕਰਦੇ ਨੇ ਉਹ ਪਹੁੰਚੇ ਹੋਏ ਨੇ ਉਹ ਆਪ ਸੰਗਤਾਂ ਨੂੰ ਕੀਰਤਨ ਸਰਵਣ ਕਰਾਉਣਗੇ ਨਾਲ ਹੀ ਇੱਕ ਦੋ ਬੇਨਤੀਆਂ ਹੋਰ ਕਰ ਦਈਏ ਸਵੇਰੇ ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ 42ਵਾਂ ਮਹਾਨ ਨਗਰ ਕੀਰਤਨ ਸਜਾਇਆ ਜਾਵੇਗਾ ਜੋ ਅਖੰਡ ਪਾਠ ਸਾਹਿਬ ਉਸ ਨਗਰ ਕੀਰਤਨ ਨੂੰ ਸੰਬੰਧਿਤ ਚੱਲ ਰਹੇ ਨੇ ਉਹਨਾਂ ਦੇ ਭੋਗ ਕੱਲ ਸਵੇਰੇ 6 ਵਜੇ ਪਾਏ ਜਾਣਗੇ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਕੱਲ ਸਵੇਰੇ ਟਾਈਮ ਦੇ ਨਾਲ ਗੁਰੂ ਘਰ ਪਹੁੰਚੋ ਸਵੇਰੇ 6 ਵਜੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ ਉਸ ਉਪਰੰਤ 8 ਵਜੇ ਆਪਾਂ ਨਗਰ ਕੀਰਤਨ ਜੋ ਸਜਾਵਾਂਗੇ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਸਮੇਂ ਸਿਰ ਕੱਲ ਸਵੇਰੇ ਪਹੁੰਚਣਾ ਆਓ ਜਥੇ ਦੇ ਪਾਸੋਂ ਸ਼ਬਦ ਕੀਰਤਨ ਸਰਵਣ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 2:10 ਤੱਕ ਜੀ
ਵਾਹਿ ਵਾਹਿਗੁਰੂ ਸਾਹਿਬ ਜੀਓ बाणी गुरु गुरु है बाणी विच बाणी अमृत सारे धन धन साहिब श्री गुरु ग्रंथ साहिब जी के प्रकाश पुरब के संबंध में 42वां महान नगर कीर्तन 2468 तेरा बीना रोड यूबा सिटी कैलिफोर्निया विखे करवाया जा रहा है। मिति 5 नवंबर दिन शुक्रवार श्री अखंड पाठ साहब आरंभ होंगे। 6 नवंबर दिन शनिवार सवेरे 5:30 अमृत का पाटा तैयार किया जाएगा। सवेरे 8 बजे निशान साहब के चोले की सेवा की जाएगी। 7 नवंबर दिन ऐतवार सवेरे 9 बजे महान नगर कीर्तन सिख टेम्पल गुरुद्वारा यूबा सिटी कैलिफोर्निया तो आरंभ होएगा। इस प्रोग्राम का सारा लाइव टीवी 84 उत्ते किया जाएगा। आप सब संगत को बेनती है कि इस नगर कीर्तन में घूम घुमा के पहुंचो अते गुरु घर दियां खुशियां प्राप्त करो। वाहिगुरु जी का खालसा वाहिगुरु जी की फतेह। श्री वाहिगुरु बाणी गुरु गुरु है बाणी विच बाणी अमृत सारे धन धन साहिब श्री गुरु ग्रंथ साहिब जी के प्रकाश पुरब के संबंध में 42वां महान नगर कीर्तन 2468 तेरा बीना रोड यूबा सिटी कैलिफोर्निया विखे करवाया जा रहा है। मिति 5 नवंबर दिन शुक्रवार श्री अखंड पाठ साहब आरंभ होंगे। 6 नवंबर दिन शनिवार सवेरे 5:30 अमृत का पाटा तैयार किया जाएगा। सवेरे 8 बजे निशान साहब के चोले की सेवा की जाएगी। 7 नवंबर दिन ऐतवार सवेरे 9 बजे महान नगर कीर्तन सिख टेम्पल गुरुद्वारा राजन के राजा महाराजन के महाराजा ऐसो राज छोड़ो दूजा कौन है ऐसो राज छोड़ो दूजा कौन दूजा कौन ध्याई है दूजा कौन ध्याई है दूजा कौन ध्याई है दूजा कौन ध्याई है ऐसो राज छोड़ और दूजा कौन ध्याई है। छत्रधारी छत्रीपत छैल रूप छितनाथ चोणी कर छाया बर छत्रधारी छत्रीपत छैल रूप छितनाथ चोणी कर छाया बर चोणी कर छाया बर छत्रीपत गाइए चोणी कर छाया बर छत्रीपत गाइए राजन के राजा महाराजन के महाराजा राजन के राजा महाराजन के महाराजा ऐसो राज छोड़ और दूजा कौन ध्याई है ऐसो राज छोड़ और दूजा कौन ध्याई है। विश्वनाथ विश्वम्बर वेदनाथ बालाकर
बाजी गरबान तारी विश्वनाथ विश्वंबर वेदनाथ बालाकर बाजी गरबान तारी बाजी गरबान तारी बंधन बताइए बाजी गरबान तारी बंधन बताइए राजन के राजा महाराजन के महाराजा राजन के राजा महाराजन के महाराजा ऐसो राज छोड़ो दूजा कौन चाहिए ऐसो राज छोड़ो दूजा कौन चाहिए न्योली करम दूधा धारी विद्या धर ब्रह्मचारी करम दूधा धारी विद्या धर ब्रह्मचारी ध्यान को लगावे ने ध्यान हूँ न पाइए ध्यान को लगावे ने ध्यान हूँ न पाइए राजन के राजा महाराजन के महाराजा राजन के राजा महाराजन के महाराजा ऐसो राज छोड़ और दूजा कौन चाहिए ऐसो राज छोड़ और दूजा कौन राजन के राजा महाराजन के महाराजा राजन के राजा महाराजन के महाराजा राजन के राजा महाराजन के महाराजा ऐसो राज छोड़ और दूजा कौन चाहिए ऐसो राज छोड़ और दूजा कौन चाहिए राजन के राजा महाराजन के महाराजा राजन के राजा महाराजन के महाराजा ऐसो राज छोड़ और दूजा कौन चाहिए ऐसो राज छोड़ दूजा कौन चाहिए ऐसो राज छोड़ दूजा कौन चाहिए।
साच कहो सुन ले हो सबे, साच कहो सुन ले हो सबे, जिन प्रेम कियो तिन ही प्रभ पायो, जिन प्रेम कियो तिन ही प्रभ पायो। साच कहो सुन ले हो सबे, साच कहो सुन ले हो सबे, जिन प्रेम कियो तिन ही प्रभ पायो, जिन प्रेम कियो तिन ही प्रभ पायो। साच कहो सुन ले हो सबे, साच कहो सुन ले हो सबे, जिन प्रेम कियो तिन ही प्रभ पायो, जिन प्रेम कियो तिन ही प्रभ पायो। नाथ प्रियो लिए सात समुद्रन, लोक गयो पर लोक गवायो, लोक गयो पर लोक, नाथ प्रियो लिए सात समुद्रन, लोक गयो पर लोक गवायो। बास कियो बख्यान सो बैठ के, ऐसे ही ऐसे सो बैस बितायो। सतनाम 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 जी, सतनाम सतनाम
ਸਤਨਾਮ ਜੀ ਵਾਹਿਗੁਰੂ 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 ਜੀ ਵਾਹਿਗੁਰੂ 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 ਜੀ ਸਤਨਾਮ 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 ਜੀ ਸਤਨਾਮ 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 ਜੀ ਵਾਹਿਗੁਰੂ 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 ਜੀ ਵਾਹਿਗੁਰੂ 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 ਜੀ ਵਾਹਿਗੁਰੂ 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 ਜੀ ਵਾਹਿਗੁਰੂ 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 ਜੀ ਸਤਨਾਮ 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 ਜੀ ਸਤਨਾਮ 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 ਜੀ ਵਾਹਿਗੁਰੂ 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 ਜੀ ਵਾਹਿਗੁਰੂ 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 ਜੀ ਬਾਸ ਕੀਓ ਵਿਗਿਆਨ ਸੋ ਬੈਠ ਕੇ ऐसे ही ऐसे सो बैस बितायो बास कियो बज्ञान सो बैठ के ऐसे ही ऐसे सो बैस बितायो सच कहो सुन ले हो सबे सच कहो सुन ले हो सबे जिन प्रेम कियो तिन ही प्रभ पायो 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 सच कहो सुन ले हो सबे सच कहो सुन ले हो सबे जिन प्रेम कियो तिन ही प्रभ पायो जिन प्रेम कियो प्रभ पायो जिन प्रेम कियो तिन ही प्रभ पायो जिन प्रेम कियो तिन ही प्रभ पायो वाहिगुरु जी का खालसा ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਵਿਕਰਮ ਸਿੰਘ ਜੀ ਅਤੇ ਭਾਈ ਸਾਹਿਬ ਭਾਈ ਬਲਜੀਤ ਸਿੰਘ ਜੀ ਜਿਥੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸੰਗਤਾਂ ਨੂੰ ਅੰਮ੍ਰਿਤ ਬਾਣੀ ਕੀਤੇ ਸਰਵਣ ਕਰਾਇਆ। ਆਓ ਦਾਸ ਬੇਨਤੀ ਕਰਦਾ ਭਾਈ ਸਾਹਿਬ ਭਾਈ ਅਮਰਜੀਤ ਸਿੰਘ ਜੀ ਤਾਨ ਤੇ ਨਾਲ ਉਹਨਾਂ ਦੇ ਤਬਲੇ ਦੇ ਉੱਤੇ ਉਸਤਾਦ ਜਿੰਦੀ ਜੀ ਆਪ ਸੰਗਤਾਂ ਨੂੰ 2:45 ਤੱਕ ਕੀਰਤਨ ਸਰਵਣ ਕਰਾਉਣਗੇ। ਉਸ ਉਪਰੰਤ ਗੁਰੂ ਘਰ ਦੇ ਸਾਬਕਾ ਹੈੱਡ ਗ੍ਰੰਥੀ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ ਉਹ ਆਪ ਸੰਗਤਾਂ ਨੂੰ ਕਥਾ ਸਰਵਣ ਕਰਾਉਣਗੇ। ਜਦ ਤੱਕ ਜਥਾ ਸਟੇਜ ਤੇ ਆਉਂਦਾ ਇੱਕ ਦੋ ਬੇਨਤੀਆਂ ਆਪ ਸੰਗਤਾਂ ਦੇ ਚਰਨਾਂ 'ਚ ਕਰਨੀਆਂ ਚਾਹੁੰਦੇ ਆ। ਇਹ ਸਾਰਾ ਗੁਰੂ ਘਰ ਦੇ ਜਿੰਨੇ ਵੀ ਦੀਵਾਨ ਨੇ ਉਹ ਗੁਰੂ ਘਰ ਦੇ YouTube ਚੈਨਲ ਗੁਰਦੁਆਰਾ ਸਾਹਿਬ ਯੂਨੀਵਰਸਿਟੀ ਦੇ ਉੱਤੇ ਤੁਸੀਂ ਬਾਅਦ ਦੇ ਵਿੱਚ ਵੀ ਦੇਖ ਸਕਦੇ ਹੋ। ਪਰ ਬੇਨਤੀ ਇਸ ਕਰਕੇ ਕਰ ਰਹੇ ਹਾਂ ਕਿ ਸਾਡੇ ਇਸ ਗੁਰੂ ਘਰ ਦੇ YouTube ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਗੁਰੂ ਘਰ ਦੇ ਵਿੱਚ ਪ੍ਰੋਗਰਾਮ ਹੋਣਗੇ ਉਹਨਾਂ ਦੀ ਜਾਣਕਾਰੀ ਤੁਹਾਨੂੰ ਇਸ YouTube ਚੈਨਲ ਦੇ ਦੁਆਰਾ ਆਪ ਸੰਗਤਾਂ ਤੱਕ ਪਹੁੰਚਾਈ ਜਾਵੇਗੀ। ਆਪ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਦੂਸਰੀ ਬੇਨਤੀ ਇਹ ਕਰਨੀ ਸੀ ਕਿ ਗੁਰੂ ਘਰ ਨੂੰ ਰੀਮਾਡਲ ਕਰਨ ਦੇ ਲਈ ਕਾਰ ਸੇਵਾ ਜੋ ਨਗਰ ਕੀਰਤਨ ਤੋਂ ਬਾਅਦ ਚ ਸਟਾਰਟ ਹੋਵੇਗੀ ਤਾਂ ਜੋ ਅਸੀਂ ਕੋਸ਼ਿਸ਼ ਕਰਾਂਗੇ ਕਿ ਗੁਰੂ ਘਰ ਨੂੰ ਰੀਮਾਡਲ ਕਰਨ ਦਾ ਜੋ ਕਾਰਜ ਆਉਣ ਵਾਲੇ ਨਗਰ ਕੀਰਤਨ ਤੋਂ ਪਹਿਲਾਂ ਸੰਪੂਰਨ ਕਰ ਸਕੇ। ਉਹ ਅਸੀਂ ਤਾਂ ਹੀ ਕਰ ਸਕਦੇ ਹਾਂ ਜੇ ਆਪ ਸਾਰੀਆਂ ਸੰਗਤਾਂ
ਪ੍ਰਬੰਧਕ ਕਮੇਟੀ ਦੇ ਨਾਲ ਸਹਿਯੋਗ ਕਰ ਸਕਦੀਆਂ ਹੋਣ। ਗੁਰੂ ਘਰ ਦੀ ਕਾਰ ਸੇਵਾ ਦੇ ਵਾਸਤੇ ਫੰਡ ਦੇ ਲਈ ਇੱਕ ਮੁੱਖ ਦਰਬਾਰ ਦੇ ਉੱਤੇ ਗੋਲਕ ਰੱਖੀ ਗਈ ਆ। ਤੁਸੀਂ ਆਪਣੀ ਸੇਵਾ ਦਸਾਂ ਨੌਰ ਦੀ ਕਿਤ ਕਮਾਈ ਦੇ ਵਿੱਚ ਉਹਦੇ ਵਿੱਚ ਵੀ ਪਾ ਸਕਦੇ ਹੋ। ਤੇ ਦੂਸਰਾ ਤੁਸੀਂ ਸੇਵਾ ਇੱਥੇ ਸਟੇਜ ਦੇ ਉੱਤੇ ਆ ਕੇ ਵੀ ਸਿੰਘ ਸਾਹਿਬਾਨ ਨੂੰ ਲਿਖਾ ਸਕਦੇ ਹੋ। ਇਹ ਵੀ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਗੁਰੂ ਘਰ ਦਾ ਜੋ ਫਰੰਟ ਅਸੀਂ ਚੇਂਜ ਕਰਨ ਦੀ ਪਲੈਨਿੰਗ ਕਰ ਰਹੇ ਹਾਂ, ਉਸ ਦੀਆਂ ਤਸਵੀਰਾਂ ਤੁਸੀਂ ਬਾਹਰ ਹਾਲ ਦੇ ਵਿੱਚ ਲੱਗੀਆਂ ਵੀ ਦੇਖ ਸਕਦੇ ਹੋ। ਤੇ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਕਾਰ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ। ਬਾਕੀ ਅੱਜ ਰਾਤ ਦੇ 12 ਵਜੇ ਤੱਕ ਇਸੇ ਤਰ੍ਹਾਂ ਇਹ ਦੀਵਾਨ ਚੱਲੇਗਾ। ਸ਼ਾਮ 4 ਵਜੇ ਦੇ ਨਾਲ ਰਹਿਰਾ ਸਾਹਿਬ ਸ਼ੁਰੂ ਹੋ ਜਾਵੇਗੀ। ਉਸ ਤੋਂ ਉਪਰੰਤ ਫਿਰ ਇਸੇ ਤਰ੍ਹਾਂ ਕੰਟੀਨਿਊ ਦੀਵਾਨ ਚੱਲੇਗਾ। ਕੱਲ ਸਵੇਰੇ ਜੋ ਆਪਾਂ 42ਵੇਂ ਮਹਾਨ ਨਗਰ ਕੀਰਤਨ ਨੂੰ ਮੁੱਖ ਰੱਖ ਕੇ ਕੱਲ ਅਖੰਡ ਪਾਠ ਸਾਹਿਬ ਆਰੰਭ ਹੋਏ ਸੀ, ਉਹਨਾਂ ਦੇ ਕੱਲ ਸਵੇਰ ਐਤਵਾਰ ਸਵੇਰੇ 6 ਵਜੇ ਭੋਗ ਪਾਏ ਜਾਣਗੇ। ਉਸ ਉਪਰੰਤ 8 ਵਜੇ ਕੀਰਤਨ ਅਸੀਂ ਗੁਰੂ ਘਰ ਤੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਰਹਿਨੁਮਾਈ ਹੇਠ ਆਪਾਂ ਸ਼ੁਰੂ ਕਰਾਂਗੇ। ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕੱਲ ਸਵੇਰ ਨੂੰ ਟਾਈਮ ਦੇ ਨਾਲ ਗੁਰੂ ਘਰ ਪਹੁੰਚਣ ਦੀ ਕਿਰਪਾਲਤਾ ਕਰਨੀ। ਆਓ ਜਥੇ ਦੇ ਪਾਸੋਂ ਸ਼ਬਦ ਕੀਰਤਨ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। परम सत्कारयोग गुरु साध संगत जीओ, गुरु चरना में जिन्ने भी गुरु चरना दे भवरे जुड़ बैठे हो, सब दे चरना च बेनती है कि दासरे नूं अपना बख्शिश पर हथ रख के सेवा करन दी इजाजत बख्शो। ते आपां जिन्ने भी बैठे हाँ कोई भी अपनी रचना द्वारा होर कोई बचन ना करे, केवल ता केवल गुरु के शब्द नूं अपनी रचना ते रख के अपने हिरदे अंदर पहुँचाउण दी किरपालता करो। सो सत संगत जी, तकरीबन 15 साल तो बाद मैं फिर तुहाडे विच आया वां ते तुहाडी जो शोभा है दुनिया दे विच दूर दूर तक पहुंची हुई है। ते जद मैं कल आके शामां नूं तकिया, बस इंज ही लगा ये युबा सिटी नहीं है, ये अजूबा सिटी है। क्योंकि जो इत्थे अजूबे हो रहे ने, जो देखण नूं मिले ने, वो होर संसार दे किसी कोने ते नहीं हैं। सो इसलिए मैं बहुता समय इस पासे नहीं लैना, एक शब्द की हाजरी भर के तुहाडे कोल इजाजत चाहांगा। कोई रसनावानी ना रहे। जिथे जिथे तक मेरी आवाज़ पहुँच रही है, मेरिया बीबियां भैणां बच्चियां सब दे चरनां विच बेनती है कि कोई भी रसनावानी ना रहे। मिल के फतेह सांझी करो जी। वाहिगुरू जी का खालसा, वाहिगुरू जी की फतेह। आशा रखी चित में
मेरा सबो दुख गवाए जियो पावो दान तीठ होए मांगो मुख लागे संत रे नारे पावो दान तीठ होए मांगो मुख लागे संत रे नारे पावो दान पावो दान। क्या गुल तेरे सार समाली मोहे निर्गुण के दाता रे। क्या गुल तेरे सार समाली मोहे निर्गुण के दाता रे। मैं खरीद क्या कर चतराई एहो जियो पिंड सब थारे। मैं खरीद क्या करे चतराई एहो जियो पिंड सब थारे। पावो दान तीठ होए मांगो मुख लागे संत रे नारे। पावो दान तीठ होए मांगो मुख लागे संत रे नारे। पावो दान पावो दान। लाल रंगीले प्रीतम मन मोहन तेरे दर्शन को हम बारे। लाल रंगीले लाल रंगीले
प्रभ दाता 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 प्रभ दाता दाता प्रभ दाता प्रभ दाता मोहे दीन भिखारी तुम सदा सदा उपकारे प्रभ दाता मोहे दीन भिखारी तुम सदा सदा उपकारे सो किछ लाही जिमें के होवे मेरे ठाकुर अगम अपारे सो किछ लाही जिमें के होवे मेरे ठाकुर अगम अपारे पावोदा पीठ होए मांगो मुख लागे संत रे नारे पावोदा पीठ होए मांगो मुख लागे संत रे नारे पावोदा पावोदा क्या सेवक मावो क्या कहरी जावो विद कित पावो दरसारे क्या सेवक मावो क्या कहरी जावो विद कित पावो दरसारे नित लही पाए अंत न लहीए मन तरसे चरनारे मित नहीं पाइए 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 अंत न लहीए मन तरसे चरनारे मित नहीं पाइए अंत न लहीए मन तरसे चरनारे मन तरसे चरनारे पावोदा तीर्थ होए मांगो मुख लागे संत रे नारे पावोदा तीर्थ होए मांगो मुख लागे संत
ਜਲ ਨਾਨਕ ਕੋ ਗੁਰ ਕਿਰਪਾ ਤਾਰੀ ਪ੍ਰਭ ਹਾਥ ਦੇ ਵਿਸਤਾਰੇ ਜਨ ਨਾਨਕ ਕੋ ਗੁਰ ਕਿਰਪਾ ਤਾਰੀ ਗੁਰ ਕਿਰਪਾ ਧਾਰੇ ਜਨ ਨਾਨਕ ਕੋ ਜਲ ਨਾਨਕ ਕੋ ਜਲ ਨਾਨਕ ਕੋ ਗੁਰ ਕਿਰਪਾ ਤਾਰੀ ਪ੍ਰਭ ਹਾਥ ਦੇ ਵਿਸਤਾਰੇ ਜਲ ਨਾਨਕ ਕੋ ਗੁਰ ਕਿਰਪਾ ਤਾਰੀ ਪ੍ਰਭ ਹਾਥ ਦੇ ਵਿਸਤਾਰੇ ਪਾਵੋ ਦਾਨ ਤੀਠ ਹੋਏ ਮੰਗ ਮੁਖ ਲਾਗੇ ਸੰਤ ਰੇ ਨਾਰੇ ਪਾਵੋ ਦਾਨ ਤੀਠ ਹੋਏ ਮੰਗ ਮੁਖ ਲਾਗੇ ਸੰਤ ਰੇ ਨਾਰੇ ਪਾਵੋ ਦਾਨ ਤੀਠ ਹੋਏ ਮੰਗ ਮੁਖ ਲਾਗੇ ਸੰਤ ਰੇ ਨਾਰੇ ਮੁਖ ਲਾਗੇ ਸੰਤ ਰੇ ਨਾਰੇ ਮੁਖ ਲਾਗੇ ਸੰਤ ਰੇ ਨਾਰੇ ਪਾਵੋ ਦਾਨ ਪਾਵੋ ਦਾਨ ਠੀਠ ਹੋਏ ਮੰਗੋ ਮੁਖ ਲਾਗੇ ਸੰਤ ਰੇ ਨਾਰੇ ਮੁਖ ਲਾਗੇ ਸੰਤ ਰੇ ਨਾਰੇ ਪਾਵੋ ਦਾਨ ਮੰਗ ਤਾਂ ਹਰ ਕੋਈ ਕਰਦਾ ਹੈ, ਪਰ ਐਸੀ ਮੰਗ ਇਹ ਕਿਸੇ ਦੇ ਨਸੀਬਾਂ ਵਿੱਚ ਹੀ ਹੈ। ਪਾਵੋ ਦਾਨ ਢੀਠ ਹੋਏ ਮੰਗੋ। हे ਮੇਰੇ ਪ੍ਰਭੂ, हे ਮੇਰੇ ਮਾਲਕ, ਮੈਂ ਢੀਠ ਹੋ ਕੇ ਤੇਰੇ ਕੋਲੋਂ ਇਹ ਦਾਨ ਮੰਗ ਰਿਹਾ, ਕਿਉਂਕਿ ਮੰਗਿਆ ਜਾ ਹੀ ਤਾਂ ਸਕਦਾ ਹੈ ਜੇ ਆਪਣੇ ਅੰਦਰ ਅਸੀਂ ਮੰਗਤੇ ਦੇ ਗੁਣ ਗ੍ਰਹਿਣ ਕਰੀਏ। ਗਿਆਨ ਦੇਣਾ ਜੀ ਵਿਚਾਰ ਸਾਹਮਣੇ ਆਈ ਹੈ, ਤੁਹਾਡੀ ਝੋਲੀ ਪਾਉਂਦਾ ਚੱਲਾਂ। ਪਾਵੋ ਦਾਨ ਢੀਠ ਹੋਏ ਮੰਗ। ਕਹਿੰਦੇ ਨੇ ਮੰਗਤੇ ਦੇ 3 ਗੁਣ ਹੁੰਦੇ ਨੇ। ਸਭ ਤੋਂ ਪਹਿਲਾ ਗੁਣ ਮੰਗਤਾ ਮੰਗੀ ਜਾਏ। ਦੂਸਰਾ ਗੁਣ ਮੰਗਤਾ ਢੀਠ ਹੋਏ। ਤੇ ਤੀਸਰਾ ਗੁਣ ਜਿਹੜਾ ਸਾਡੇ ਵਿੱਚ ਨਹੀਂ ਆਉਂਦਾ, ਮੰਗਤਾ ਦਰ ਨਾ ਛੱਡੇ। ਅਸੀਂ ਦਾਨ ਤੋਂ ਵਾਂਝੇ ਕਿਉਂ ਰਹਿ ਜਾਂਦੇ ਆ? 2 ਗੁਣ ਤੇ ਅਸੀਂ ਗ੍ਰਹਿਣ ਕਰ ਲੈਂਦੇ ਆ, ਪਰ ਤੀਜਾ ਨਹੀਂ ਲੈਂਦੇ। ਵਿਚਾਰ ਤੁਹਾਡੇ ਸਾਹਮਣੇ ਹੈ। ਪਹਿਲਾ ਗੁਣ कैसो कैसो कुकिए ना सोए आसा, रात दिवस के कुकने कबू को सुने पुकार, कबू को सुने। वो करी ते पुकार सुनेगा। पहला गुण है मंगी जा। किन्ना को मंगा जी? कहते ने जिवें बंबिया मंगदा। ध्यान देना जी, जिवें बबीहा मंगदा है इंज मंग। हाले के बूंद ਉਹਨੂੰ ਇੱਕ ਚਾਹੀਦੀ ਹੈ, ਪਰ ਉਹਦੇ ਮੰਗਣ ਦਾ ਢੰਗ ਵੇਖ ਕੀ ਹੈ। ਕਿਵੇਂ ਮੰਗਦਾ ਜੀ? ਬਬੀਹਾ
ਅੰਮ੍ਰਿਤ ਵੇਲੇ ਬੋਲਿਆ। ਇੱਥੇ ਦੋਵੇਂ ਗੱਲਾਂ ਸਾਹਮਣੇ ਆ ਜਾਂਦੀਆਂ ਨੇ। ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਉਹ ਬੋਲਦਾ ਹੈ ਪਰ ਅੰਮ੍ਰਿਤ ਵੇਲੇ ਬੋਲਦਾ ਤੇ ਸਤਿਗੁਰੂ ਵੀ ਤੇ ਇਹੀ ਕਹਿੰਦੇ ਨੇ ਨਾ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਦੇਖੋ ਜੀ, ਗੁਰਮਤਿ ਦੀ ਗੱਲ ਹੈ, ਮੇਰੀ ਆਪਣੀ ਕੋਈ ਗੱਲ ਨਹੀਂ ਤੇ ਨਾ ਹੀ ਮੈਂ ਕਰਨਾ ਚਾਹੁੰਦਾ ਤੇ ਨਾ ਮੈਂ ਕਦੀ ਕੀਤੀ ਹੈ। ਗੱਲ ਕਰਨੀ ਹੈ ਗੁਰੂ ਦੀ। ਹੁਣ ਇਹਦੇ ਅੰਦਰੋਂ ਪ੍ਰਮਾਣ ਆਪਣੇ ਆਪ ਸਾਹਮਣੇ ਆ ਗਿਆ। ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਹੋਇਆ ਕੀ ਜੀ? ਤਾਂ ਦਰ ਸੁਣੀ ਪੁਕਾਰ, ਉਹਦੀ ਪੁਕਾਰ ਸੁਣੀ ਗਈ। ਮੇਘੇ ਨੂੰ ਫਰਮਾਨ ਹੋਵਾ। ਜਦੋਂ ਅਕਾਲ ਪੁਰਖ ਸੁਣ ਲੈਂਦਾ ਨਾ, ਉਹ ਮੇਘੇ ਨੂੰ, ਬਦਲਾਂ ਨੂੰ ਹੁਕਮ ਦਿੰਦਾ, ਵਰਸੋ ਕਿਰਪਾ। ਇਹ ਹੈ ਜੀ ਕੇਸੋ ਕੇਸੋ ਕੂਕੀਏ ਨਾ ਸੋਈਏ ਆਸਾਰ, ਰਾਤ ਦਿਵਸ ਕੇ ਕੁਕਣੇ ਕਬੂ ਕੋ ਸੁਣੇ ਪੁਕਾਰ। ਪਰ ਇੰਨਾ ਧੀਰਜ ਲਿਆਣਾ ਵੀ ਬੜਾ ਮੁਸ਼ਕਲ ਹੈ। ਮੰਗਤੇ ਦਾ ਪਹਿਲਾ ਗੁਰ ਮੰਗਣਾ। ਆਪਾਂ ਸਾਰੇ ਇੰਡੀਆ ਤੋਂ ਆਏ ਆ, ਸਾਨੂੰ ਭਲੀ ਬਾਤ ਪਤਾ ਹੈ ਕਿ ਮੰਗਤਾ ਜਦੋਂ ਪਿੱਛੇ ਪੈ ਜਾਏ ਨਾ, ਉਹ ਪਿੱਛਾ ਨਹੀਂ ਛੱਡਦਾ, ਉਹ ਪਿੱਛਾ ਨਹੀਂ ਛੱਡਦਾ। ਕਹਿੰਦਾ ਦੇ, ਫਿਰ ਕਹਿੰਦੇ ਨਹੀਂ ਇੰਨਾ ਢੀਠ ਹੋ ਜਾਂਦਾ ਹੈ। ਪਾਵੋ ਦਾਨ ਢੀਠ ਹੋਏ ਮੰਗੋ। ਢੀਠ ਕਿੰਨਾ ਕੁ ਹੋ ਗਿਆ? ਦੇਣ ਵਾਲੇ ਆਖਿਆ ਟੁੱਟਾ ਨਹੀਂ, ਕਹਿੰਦਾ ਬਜਾਈ ਦੇ ਦੇ ਸਹੀ। ਇੰਨਾ ਢੀਠ, ਉਹ ਦੁਰਕਾਰੀ ਜਾ ਰਿਹਾ, ਉਹ ਪਿਛਾ ਨਹੀਂ ਹਟ ਰਿਹਾ। ਹੁਣ ਤੀਸਰਾ ਗੁਣ ਜਿਹੜਾ ਹੈ ਨਾ, ਇਹ ਬੜੀ ਅਹਿਮੀਅਤ ਰੱਖਦਾ ਹੈ। ਦੇਣ ਵਾਲਾ ਜਿੰਨਾ ਮਰਜ਼ੀ ਦੁਰਕਾਰੇ, ਪਿਛਾ ਹਟਾਏ, ਪਰ ਤੂੰ ਇੱਕ ਸੁਭਾਅ ਬਣਾ ਲੈ। ਤੁਹਾਡੀ ਦਰ ਪ੍ਰਭ ਮੰਗਣਾ, ਦਰ ਕਦੇ ਨਾ ਛੋੜੇ। ਦਰ ਨਹੀਂ ਛੱਡਣਾ। ਬਬੀਹੀ ਤੋਂ ਇੱਕ ਗੱਲ ਹੋਰ ਸਿੱਖ ਲਈ, एक बूंद जल कारणे चातरक दुख पावे। बूंद एक ही मंगता है। ये मंगन वाले इंसान ध्यान करी, मंगी जा, ढीठ हो जा, पर दर ना छड़ के जाई। जिस दिन तू दर छड़ के चला गया ना, उदों दात नहीं मिलनी। ते साडे नाल हुंदा यही है, आके बह भी जाने आ, मंगी भी जाने आ, ढीठ भी हो जाने आ, पर जदों दात लैण दा समा हुंदा उदों दर छड्ड के चले जांदे। ना भाई, दर नहीं छड्डना। मैं कई बार बेनती कीती है, जिन्हें गुरु नानक दा दर छड्ड दिता, वो दर बदर ते हो सकदा है, उहनूं दर नहीं मिल सकदा। क्योंकि यही एक घर ऐसा है, यही एक घर ऐसा है जिथे हर किसी नूं आए नूं आदर मान सत्कार मिलता है। नहीं तो किते होर नहीं जी। एक प्रमाण होर, दर नहीं छड्डिया। फिर बेनती की कीती, जो हर स्वामी तुम देओ। हुण मंगदे मिलदा क्यों नहीं? क्योंकि असीं अपनी मर्जी नाल मंगने हैं। असीं कहना, हे परमात्मा जो सानू चाहिदा है वो दे। ते सतगुरु कहते हैं नहीं, मुख लागे संत दे नारे, मेरे मस्तक ते मेरे मथे ते संत जना दे चरणां दी धूड़ लगदी रहे। आपां कदी मंगी है? अंतर जामी सो प्रभ पूरा, दान दे साधु की तूरा। दान दे साधु की तूरा, अंतर्यामी पुरख विदाते सरदा मन की पूरे। नानक दास यह सुख मांगे, मुख कर संतन की दूरे। मुख लागे संतर नारे, बड़ पागी साध संग परापत।
बद पागी साध संग परापत तिन फेटत दुर्मत खोई तिन की तूर नानक दास बाछे मुख लागे संत रे नारे तिन की तूर नानक दास बाछे जिन हर नाम हृदय परोई नानक दास एह सुख मंगे मोको कर संतन की दूरे ज्ञान ध्यान किछ कर्म न जाना सार न जाना तेरी ज्ञान ध्यान किछ कर्म न जान नाहिन निर्मल करनी साध जना के अंचल लाओ बिखम नदी जे तरनी मोको कर संतन की दूरे क्योंकि तूर बड़ी मुश्किल मिलती है भागा वाले जिन्होंने अज मुख लागे संत रे निरारे बेनती करते हैं संत सत नाल जुड़े संत जिहदे अंदर सत वसिया संत जिहड़ा सतगुरु नाल जुड़े इत्थे आपां जिन्ने बैठे हैं ना सारे ही संत ने वैसे संत की डेफिनेशन बड़ी सुंदर आखी है जिन सास गरास ना विसरे आपां बाणा जरूर संतां दा पा लैने आ पर संत नाल संबंध रखना बड़ा औखा है जिन सास गिरास ना विसरे हर नामा मन मंत तन सो सही नानका पूर्ण सोई सन क्योंकि बाणे का नाम संत नहीं है सत नाल जुड़े का नाम संत है जिहड़े सास गिरास परमात्मा नूं चेते रखते हैं अज आपां समा कढ के गुरु चरनां विच आए हैं भावें आपां साल बाद एक दिन बनाया घट तो घट मन अंदर शौक तो है ना पर नहीं अज दे दिन कोई काम नहीं करना अज दिन सब किते नहीं जाना केवल तो केवल धन श्री गुरु ग्रंथ साहिब के चरणों में नतमस्तक होना क्योंकि साडे प्रेजेंट गुरु जिहड़े जहरा जहूर हाजरा हजूर सर्व कला भरपूर चवर तखत दे मालक शीश नवाओ ते आखो धन श्री गुरु ग्रंथ साहिब जी साडे गुरु ये ने जिन्हां गुरुआं ने साडे सामने अज ये पावन पवित्र शब्द साडी झोली पाया ते बड़े प्यार नाल समझा रहे ने आओ भाई जिन्ने भी आए आ आपां आके अज ये दान मंग लईए पावो दान चीट होए मांगो मुख लागे संत रे मेरे मस्तक ते संतां दे चरनां दी तोड़ लगदी रवे ये हमेशा मेरे मन दी मंग है कोई रसना मांडी ना रहे वाहिगुरू जी का खालसा वाहिगुरू जी की फतेह मेरा नाम जसपाल पावो दान सारी सार संग ਨੂੰ ਬੇਨਤੀ ਹੈ ਕਿ ਜੇ ਤੁਸੀਂ बस सिडनी कैलिफोर्निया तो आरंभ होएगा इस प्रोग्राम का सारा लाइव टीवी 84 उत्ते किया जाएगा आप सब संगत ਨੂੰ ਬੇਨਤੀ है कि इस नगर कीर्तन ਵਿੱਚ हुक्म घुमा के पहुंचो ਅਤੇ गुरु घर ਦੀਆਂ खुशियां प्राप्त करो वाहिगुरू जी का खालसा वाहिगुरू जी की फतेह ਨਰਕੀ ਦੇ ਵਿੱਚ ਗਵਾਚ ਜਾਂਦਾ ਹੈ ਤਾਂ ਤੁਸੀਂ ਕਿਸੇ ਵੀ ਪੁਲਿਸ ਅਫਸਰ ਨੂੰ ਦੱਸ ਸਕਦੇ ਹੋ ਉਹ ਤੁਹਾਡੀ ਲੱਭਣ ਵਿੱਚ ਮਦਦ ਕਰੇਗਾ बाणी गुरु गुरु है बाणी विच बाणी अमृत सारी धन धन साहिब श्री गुरु ग्रंथ साहिब जी के प्रकाश पुरब के संबंध में 42वां महान नगर कीर्तन 2466 तेरा बीना रोड यूबा सिटी कैलिफोर्निया विखे करवाया जा रहा है इसी 5 नवंबर दिन शुक्रवार श्री अखंड पाठ साहब आरंभ होंगे 6 नवंबर दिन शनिवार सवेरे 5:30 अमृत का बाटा तैयार किया जाएगा सवेरे 8 पीठ होए मांगू मुख लागे संत रे नारे पावो दान
ਸਮਾਂ ਸਮਾਪਤ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਕੋਟਾਨ ਕੋਟ ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਸਮੂਹ ਸੰਗਤਾਂ ਦਾ, ਪ੍ਰਬੰਧਕ ਸੱਜਣਾਂ ਦਾ, ਜਿਨ੍ਹਾਂ ਦੇ ਪਿਆਰ ਦਾ ਸਦਕਾ ਮੈਨੂੰ ਅੱਜ 15 ਸਾਲ ਬਾਅਦ ਫਿਰ ਉਹੀ ਪਿਆਰ ਮਿਲਿਆ। ਮੈਨੂੰ ਬੜੀ ਖੁਸ਼ੀ ਹੋਈ ਕਿ ਜਦੋਂ ਮੈਨੂੰ ਹੱਥ ਵਸਾਰ ਕੇ ਨਾ ਆਖਿਆ ਜੀ ਆਇਆ ਤੇ ਮਨ ਪ੍ਰਸੰਨ ਹੋਇਆ। ਸੋ ਸਾਧ ਸੰਗਤ ਜੀਓ, 30 ਸਾਲ ਹਿੰਦੁਸਤਾਨ ਦੀ ਸੰਗਤ ਦੀ ਸੇਵਾ ਕੀਤੀ ਹੈ। 21 ਸਾਲ ਅਮਰੀਕਾ ਵਿੱਚ ਹੋ ਗਏ ਨੇ, ਭਾਵ ਕਿ 51 ਸਾਲ ਹੋ ਗਏ ਨੇ ਸਾਧ ਸੰਗਤ ਦੀ ਸੇਵਾ ਵਿੱਚ। ਅੱਗੇ ਅਰਦਾਸ ਕਰੋ ਸਤਿਗੁਰੂ ਪਾਤਸ਼ਾਹ ਇਹ ਕੀਰਤਨ ਦੀ ਦਾਤ ਸਿੱਖੀ ਸਿਦਕ ਕੇਸਾਂ ਸੁਆਸਾਂ ਨਾਲ ਸਤਿਗੁਰੂ ਜੀ ਨਿਭਾਉਣ ਦਾ ਬਲ ਬਖਸ਼ਣ। ਆਓ ਜੀ, ਰਾਤ ਦਾ ਸਮਾਂ ਜਿਵੇਂ ਹੁਕਮ ਹੋਵੇਗਾ ਹਾਜ਼ਰੀ ਭਰਾਂਗੇ। ਪਿਆਰ ਸ਼ਰਧਾ ਸਹਿ ਆਸ਼ੀਸ਼ ਦਿੰਦੇ ਫਤਿਹ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਅਮਰਜੀਤ ਸਿੰਘ ਜੀ ਨਿਸ਼ਾਨ ਸਾਹਿਬ ਦੇ ਚੋਲੇ ਦੀ ਸੇਵਾ ਕੀਤੀ ਜਾਏਗੀ। 7 ਨਵੰਬਰ ਦਿਨ ਐਤਵਾਰ ਸਵੇਰੇ 9 ਵਜੇ ਮਹਾਨ ਨਗਰ ਕੀਰਤਨ ਸਿੱਖ ਟੈਂਪਲ ਗੁਰਦੁਆਰਾ ਯੂਬਾ ਸਿਟੀ ਕੈਲੀਫੋਰਨੀਆ ਤੋਂ ਆਰੰਭ ਹੋਏਗਾ। ਇਸ ਪ੍ਰੋਗਰਾਮ ਦਾ ਸਾਰਾ ਲਾਈਵ TV 84 ਉੱਤੇ ਕੀਤਾ ਜਾਏਗਾ। ਆਪ ਸਭ ਸੰਗਤ ਨੂੰ ਬੇਨਤੀ ਹੈ ਕਿ ਇਸ ਨਗਰ ਕੀਰਤਨ ਵਿੱਚ ਹੁਕਮਾ ਕੇ ਪਹੁੰਚੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਲੰਗਰ ਦੇ ਲਈ ਚਾਹੀਦੀ ਆ, ਉੱਥੇ ਅਨਲੋਡਿੰਗ ਲੋਡਿੰਗ ਕਰਨੀ ਪੈਂਦੀ ਆ ਲੰਗਰ ਦੀ। ਉਹ ਬੇਨਤੀ ਕਰਦੇ ਆ ਕਿ ਕਾਰਾਂ ਛੇਤੀ ਤੋਂ ਛੇਤੀ ਮੂਵ ਕਰ ਲਈਆਂ ਜਾਣ। ਇੱਕ ਹੋਂਡਾ ਕਾਰ ਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ 42ਵਾਂ ਮਹਾਨ ਨਗਰ ਕੀਰਤਨ 2468 13 ਬੀਨਾ ਰੋਡ ਯੂਬਾ ਸਿਟੀ ਕੈਲੀਫੋਰਨੀਆ ਵਿਖੇ ਕਰਵਾਇਆ ਜਾ ਰਿਹਾ ਹੈ। ਮਿਤੀ 5 ਨਵੰਬਰ ਦਿਨ ਸ਼ੁੱਕਰਵਾਰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ। 6 ਨਵੰਬਰ ਦਿਨ ਸ਼ਨੀਵਾਰ ਸਵੇਰੇ 5:30 ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਜਾਏਗਾ। ਸਵੇਰੇ 8 ਵਜੇ ਨਿਸ਼ਾਨ ਸਾਹਿਬ ਦੇ ਚੋਲੇ ਦੀ ਸੇਵਾ ਕੀਤੀ ਜਾਏਗੀ। 7 ਨਵੰਬਰ ਦਿਨ ਐਤਵਾਰ ਸਵੇਰੇ 9 ਵਜੇ ਮਹਾਨ ਨਗਰ ਕੀਰਤਨ ਸਿੱਖ ਟੈਂਪਲ ਗੁਰਦੁਆਰਾ ਯੂਬਾ ਸਿਟੀ ਕੈਲੀਫੋਰਨੀਆ ਤੋਂ ਆਰੰਭ ਹੋਏਗਾ। ਇਸ ਪ੍ਰੋਗਰਾਮ ਦਾ ਸਾਰਾ ਲਾਈਵ TV 84 ਉੱਤੇ ਕੀਤਾ ਜਾਏਗਾ। ਆਪ ਸਭ ਸੰਗਤ ਨੂੰ ਬੇਨਤੀ ਹੈ ਕਿ ਇਸ ਨਗਰ ਕੀਰਤਨ ਵਿੱਚ ਹੁਕਮਾ ਕੇ ਪਹੁੰਚੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਨੂੰ ਕੀਰਤਨ ਸਰਵਣ ਕਰਾਉਣਗੇ। ਉਸ ਉਪਰੰਤ ਇਸ ਗੁਰੂ ਘਰ ਦੇ ਸਾਹਿਬਕਾ ਹੈਡ ਗ੍ਰੰਥੀ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ ਬਾਣੀ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ 42ਵਾਂ ਜਿਸ ਤਰ੍ਹਾਂ ਪਹਿਲਾਂ ਦੱਸਿਆ ਸੀ ਕਿ ਸਾਰੇ ਦੀਵਾਨ ਗੁਰੂ ਘਰ ਦੇ YouTube ਚੈਨਲ ਗੁਰਦੁਆਰਾ ਸਾਹਿਬ ਯੂਬਾ ਸਿਟੀ ਦੇ ਉੱਤੇ ਲਾਈਵ ਚੱਲ ਰਹੇ ਨੇ। ਆਪ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਉਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਗੁਰੂ ਘਰ ਦੇ ਵਿੱਚ ਪ੍ਰੋਗਰਾਮ ਹੋਣਗੇ, ਦੀਵਾਨ ਲੱਗਣਗੇ, ਉਹ ਆਪ ਸੰਗਤਾਂ ਦੇ ਤੱਕ ਪਹੁੰਚਾਏ ਜਾ ਸਕਣ। ਬੇਨਤੀ ਦਰ ਪ੍ਰਵਾਨ ਕਰਨਾ। ਆਓ ਭਾਈ ਸਾਹਿਬ ਦੇ ਪਾਸੋਂ ਸ਼ਬਦ ਸਰਵਾਣੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਆਓ ਸਾਧ ਸੰਗਤ ਜੀ, ਆਪਾਂ ਅੱਜ ਸਾਰੇ ਦੂਰ ਦੁਰੇਡਿਆਂ ਤੋਂ 42ਵੇਂ ਮਹਾਨ ਨਗਰ ਕੀਰਤਨ ਦੀਆਂ ਖੁਸ਼ੀਆਂ ਵਿੱਚ ਇਸ ਸਥਾਨ ਤੇ ਜੁੜ ਬੈਠੇ ਹਾਂ। ਆਓ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਕਮਲਾਂ ਦੇ ਵਿੱਚ ਅਰਦਾਸ ਬੇਨਤੀਆਂ ਕਰੀਏ। ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਚਰਨਾਂ ਕਮਲਾਂ ਦੀ ਪ੍ਰੀਤ ਬਖਸ਼ਦਿਆਂ ਨਾਮ ਬਾਣੀ ਸੇਵਾ ਸਿਮਰਨ ਦਾ ਪਿਆਰ ਬਖਸ਼ੋ। ਆਓ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਆਪਣੇ ਪੁੱਤ ਧੀ ਬਣਾਇਆ, ਖਾਲਸਾ ਸਾਜਿਆ ਤੇ ਇਸ ਖਾਲਸੇ ਨੂੰ ਸਾਜ ਕੇ ਮਹਾਰਾਜ ਕਹਿੰਦੇ ਨੇ ਇਹ ਖਾਲਸਾ ਮੈਨੂੰ
ਮੇਰੀ ਆਪਣੀ ਜਾਨ ਤੋਂ ਪਿਆਰਾ ਹੈ। ਆਓ ਸਾਧ ਸੰਗਤ ਜੀ ਸਮੇਂ ਦੇ ਵਿੱਚ ਰਹਿੰਦਿਆਂ ਸ਼ਬਦ ਦੀ ਹਾਜ਼ਰੀ ਭਰੀਏ। ਕੋਈ ਵੀ ਰਸਨਾ ਵਾਂਝੀ ਨਾ ਰਵੇ। ਆਪ ਸਾਰਿਆਂ ਨੇ ਨਾਲ ਕੀਰਤਨ ਕਰਨ ਦਾ ਯਤਨ ਕਰਨਾ ਜੀ। ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੀ ਜਾਨ की जान। मेरी जान की जान, मेरी जान की जान, खालसा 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 मेरी जान की जान। खालसा मेरो रूप है खास, खालसा मेरो रूप है खास, खालस में हो करो निवास, खालसा मेरो मुख है अंग, खालसा मेरो मुख है अंग, खालस के हो बस सदसंग। मेरी जान की जान, मेरी जान की जान, खालसा मेरी जान की जान, खालसा मेरी जान की जान, खालसा मेरी जान की जान, मेरी जान की जान, मेरी जान की जान, खालसा मेरी जान की जान, खालसा मेरी जान की जान, खालसा मेरी जान की जान। खालसा मेरो इश्क सुहृद
मेरो सुख अहलाद मेरी जान की जान जान की जान मेरी जान की जान जान की जान खालसा मेरी जान की जान खालसा मेरी जान की जान खालसा मेरी जान की जान मेरी जान की जान मेरी जान की जान खालसा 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 मेरो मित्र सखाई खालसा मेरो मित्र सखाई खालसा मात पिता सुखदाई खालसा मेरी शोभाशील खालसा बंद सखा सद ढील मेरी जान की जान मेरी जान की जान खालसा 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 में हवन भंडार खालसा में खालसा मेरो भवन भंडार खालसा कर मोर सदकार खालसा मेरो सुवचन परिवार खालसा मेरो करत उधार मेरी जान की जान मेरी जान की जान खालसा मेरी जान की जान खालसा मेरी जान की जान खालसा मेरी जान की जान मेरी जान की जान मेरी जान की जान खालसा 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 मेरी जान की जान ਸਤਿਗੁਰਾਂ ਦੇ ਚਰਨਾਂ ਕਮਲਾਂ ਵਿੱਚ ਹਾਜ਼ਰੀ ਭਰਦੇ ਹਾਂ। ਬੇਅੰਤ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਸ ਸਥਾਨ ਤੇ ਦਾਸ ਕੋਲੋਂ
3 ਸਾਲ ਸੇਵਾ ਲਈ ਹੈ। ਮਹਾਰਾਜ ਜੀ ਦਾ ਤਹਿ ਦਿਲੋਂ ਸ਼ੁਕਰਾਨਾ। ਗੁਰੂ ਮਹਾਰਾਜ ਜੀ ਨੇ ਇਸ ਥਾਂ ਤੋਂ ਬਹੁਤ ਜ਼ਿਆਦਾ ਬਖਸ਼ਿਸ਼ਾਂ ਰਹਿਮਤਾਂ ਬਖਸ਼ੀਆਂ ਨੇ ਜੋ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ। ਆਪ ਸੰਗਤਾਂ ਦਾ, ਪ੍ਰਬੰਧਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਆਪ ਸਾਰੀਆਂ ਸੰਗਤਾਂ ਨੂੰ ਇੱਕ ਵਾਰੀ ਫੇਰ 42ਵੇਂ ਮਹਾਨ ਨਗਰ ਕੀਰਤਨ ਦੀਆਂ ਲੱਖ ਲੱਖ ਵਧਾਈਆਂ, ਮੁਬਾਰਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਸਿੰਘ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸੰਗਤਾਂ ਨੂੰ ਕੀਰਤਨ ਸਰਵਣ ਕਰਾਇਆ। ਭਾਈ ਸਾਹਿਬ ਹੁਣੀ ਇਸ ਗੁਰੂ ਘਰ ਦੇ ਵਿੱਚ ਹੈੱਡ ਗ੍ਰੰਥੀ ਦੀ ਸੇਵਾ ਨਿਭਾ ਚੁੱਕੇ ਨੇ। ਜਿੰਨਾ ਚਿਰ ਭਾਈ ਸਾਹਿਬ ਰਹੇ ਬਹੁਤ ਪਿਆਰ, ਬੜਾ ਇਹਨਾਂ ਦੇ ਨਾਲ ਲਗਾਵ ਰਿਹਾ ਸਾਰਿਆਂ ਦਾ। ਆਓ ਦਾਸ ਬੇਨਤੀ ਕਰਦਾ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ, ਸਾਬਕਾ ਹੈੱਡ ਗ੍ਰੰਥੀ ਗੁਰੂ ਘਰ, 3:15 ਤੱਕ ਆਪ ਸੰਗਤਾਂ ਨੂੰ ਕਥਾ ਸਰਵਣ ਕਰਾਉਣਗੇ। ਇੱਕ ਬੇਨਤੀ ਮੈਂ ਬੀਬੀਆਂ ਲਈ ਕਰਨੀ ਚਾਹੁੰਦਾ ਵੀ ਰੁਮਾਲਾਂ ਦੀ ਲੋੜ ਹੈ, ਉਹਦੇ ਲਈ ਦਸ਼ਮੇਸ਼ ਹਾਲ ਦੇ ਵਿੱਚ ਜੇ 5-7 ਭੈਣਾਂ ਉੱਥੇ ਜਾ ਕੇ ਰੁਮਾਲ ਕੱਟਣੇ ਆ, ਜੇ ਉਹਨਾਂ ਦੀ ਨਾਲ ਸੇਵਾ ਕਰਾ ਸਕਦੀਆਂ ਤਾਂ ਬਹੁਤ ਬਹੁਤ ਧੰਨਵਾਦੀ ਹੋਵਾਂਗੇ। ਭੈਣਾਂ ਦੇ ਵਿੱਚੋਂ ਬੇਨਤੀ ਕਰਦੇ ਆ ਜੇ ਕੋਈ 5-7 ਭੈਣਾਂ ਦਸ਼ਮੇਸ਼ ਹਾਲ ਦੇ ਵਿੱਚ ਜਾ ਕੇ ਰੁਮਾਲ ਕੱਟਣ ਦੀ ਸੇਵਾ ਕਰਨੀ ਹੈ, ਜੇ ਆਪ ਸੇਵਾ ਕਰ ਸਕਦੇ ਹੋ ਤਾਂ ਬਹੁਤ ਬਹੁਤ ਧੰਨਵਾਦੀ ਹੋਵਾਂਗੇ। ਆਓ ਭਾਈ ਸਾਹਿਬ ਦੇ ਪਾਸੋਂ ਕਥਾ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਪਰਮ ਸਤਿਕਾਰਯੋਗ ਤਖਤ ਚਵਰ ਛਤਰ ਦੇ ਮਾਲਕ, ਜੁਗੋ ਜੁਗ ਅਟਲ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਸਤਿਗੁਰੂ ਜੀ ਦੇ ਗੁਰਗੱਦੀ ਪੁਰਬ ਦੀਆਂ ਖੁਸ਼ੀਆਂ ਵਿੱਚ ਹਾਜ਼ਰੀ ਭਰ ਰਹੇ ਗੁਰੂ ਪਿਆਰੀ ਗੁਰ ਖਾਲਸਾ ਸਾਧ ਸੰਗਤ ਜੀ, ਸਤਿਗੁਰੂ ਦੇ ਮੁਬਾਰਕ ਚਰਨ ਪਰਸਦਿਆਂ ਹੋਇਆਂ ਸਤਿਗੁਰੂ ਦੇ ਚਰਨਾਂ ਵਿੱਚ ਹਾਜ਼ਰੀਆਂ ਲਵਾਓ। ਰਸਨਾ ਨੂੰ ਪਵਿੱਤਰ ਕਰਦੇ ਹੋਏ ਗੱਜ ਵੱਜ ਕੇ ਫਤਿਹ ਬੁਲਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦਾ ਪਾਵਨ ਪਵਿੱਤਰ ਬਚਨ ਹੈ। ਧੰਨ ਧੰਨ ਭਾਗ ਤਿਨਾ ਭਗਤ ਜਨਾ, ਜੋ ਹਰ ਨਾਮਾ ਹਰ ਮੁਖ ਕਹਤਿਆਂ। ਧੰਨ ਧੰਨ ਭਾਗ ਤਿਨਾ ਸੰਤ ਜਨਾ, ਜੋ ਹਰ ਜਾ ਸਰਵਣੇ ਸੁਣਤਿਆਂ। ਧੰਨ ਧੰਨ ਭਾਗ ਤਿਨਾ ਸਾਧ ਜਨਾ, ਹਰ ਕੀਰਤਨ ਗਾਏ ਗੁਣੀ ਜਨ ਬਣਤਿਆਂ। ਧੰਨ ਧੰਨ ਭਾਗ ਤਿਨਾ ਗੁਰਮੁਖਾਂ, ਜੋ ਗੁਰ ਸਿੱਖ ਲੈ ਮਨ ਜਿਣਤਿਆਂ। ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ, ਜੋ ਗੁਰ ਚਰਨੀ ਸਿੱਖ ਪੜ੍ਹਤਿਆਂ। ਗੁਰੂ ਪਿਆਰਿਓ, ਸਤਿਗੁਰੂ ਜੀ ਇਹ ਬਚਨ ਕਰਦੇ ਹਨ ਕਿ ਗੁਰੂ ਕੇ ਸਿੱਖ ਸਭ ਤੋਂ ਵੱਡੇ ਭਾਗਾਂ ਵਾਲੇ ਹਨ। ਭਗਤ ਜਨ ਵੱਡੇ ਭਾਗਾਂ ਵਾਲੇ ਇਸ ਵਾਸਤੇ ਹਨ ਕਿ ਉਹ ਆਪਣੇ ਮੁਖ ਤੋਂ ਉਸ ਅਕਾਲ ਪੁਰਖ ਪਰਮੇਸ਼ਰ ਦੀ ਭਗਤੀ ਦੇ ਬਚਨ ਭਾਵ ਉਹਦੀ ਉਸਤਤ ਕਰਦੇ ਹਨ। ਅਤੇ ਸੰਤ ਜਨ ਇਸ ਵਾਸਤੇ ਵੱਡੇ ਭਾਗਾਂ ਵਾਲੇ ਹਨ ਜੋ ਉਸ ਅਕਾਲ ਪੁਰਖ ਦੀ
ਉਸਤਤ ਉਹਦੀ ਵਡਿਆਈ ਉਹਦੀ ਮਹਿਮਾ ਇਹਨਾਂ ਕੰਨਾਂ ਨਾਲ ਸਰਵਣ ਕਰਦੇ ਹਨ। ਵੱਡੇ ਭਾਗਾਂ ਵਾਲੇ ਉਹ ਸਾਧੂ ਹਨ ਜੋ ਉਸ ਅਕਾਲ ਪੁਰਖ ਪਰਮੇਸ਼ਰ ਦਾ ਕੀਰਤਨ ਗਾਉਂਦੇ ਹਨ ਅਤੇ ਉਹ ਗੁਰਮੁਖ ਜਨ ਜੋ ਗੁਰੂ ਦੀ ਸਿੱਖਿਆ ਲੈ ਕੇ ਉਹ ਸਿੱਖਿਆ ਉੱਤੇ ਚੱਲਣ ਦਾ ਯਤਨ ਕਰਦੇ ਹਨ। ਆਪਣੀ ਜ਼ਿੰਦਗੀ ਵਿੱਚ ਗੁਰੂ ਦੇ ਬਚਨ ਗੁਰੂ ਦੇ ਉਪਦੇਸ਼ ਨੂੰ ਧਾਰਨ ਕਰਦੇ ਹਨ। ਉਹ ਗੁਰਮੁਖ ਵੀ ਧੰਤਾ ਦੇ ਯੋਗ ਹਨ। ਪਰ ਸਤਿਗੁਰੂ ਕਹਿੰਦੇ ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ, ਭਗਤ ਨਾਲੋਂ, ਸੰਤ ਨਾਲੋਂ, ਸਾਧੂ ਤੋਂ ਅਤੇ ਗੁਰਮੁਖਾਂ ਨਾਲੋਂ ਵੀ ਉੱਤਮ ਭਾਗ ਇਹਨਾਂ ਗੁਰਸਿੱਖਾਂ ਦੇ ਹਨ ਜੋ ਗੁਰ ਚਰਨੀ ਸਿੱਖ ਪੜ੍ਹਤੇ ਆ, ਜੋ ਗੁਰੂ ਕਾਸੇ ਗੁਰੂ ਦੇ ਚਰਨਾਂ ਨਾਲ ਜੁੜ ਗਿਆ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਇਹ ਪਾਵਨ ਪਵਿੱਤਰ ਪੁਰਬ ਅਸੀਂ ਮਨਾ ਰਹੇ ਹਾਂ। ਗੁਰੂ ਕੇ ਸਿੱਖੋ ਯਾਦ ਰੱਖੋ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ 2 ਪੁਰਬ ਮਨਾਏ ਜਾਂਦੇ ਹਨ। ਇੱਕ ਤਾਂ ਗੁਰੂ ਨਾਨਕ ਦਾ ਆਗਮਨ ਪੁਰਬ ਅਸੀਂ ਮਨਾਉਂਦੇ ਹਾਂ, ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ, ਆਗਮਨ ਪੁਰਬ ਮਨਾਉਂਦੇ ਹਾਂ। ਤੇ ਦੂਸਰਾ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਜੋਤੀ ਜੋਤ ਪੁਰਬ ਮਨਾਉਂਦੇ ਹਾਂ। ਗੁਰੂ ਪਿਆਰਿਓ, ਇਹ 2 ਪੁਰਬ। ਪਰ ਗੁਰੂ ਨਾਨਕ ਸਾਹਿਬ ਦੀ ਗੁਰਗੱਦੀ ਦਾ ਕੋਈ ਪੁਰਬ ਨਹੀਂ ਮਨਾਇਆ ਜਾਂਦਾ, ਕਿਉਂਕਿ ਗੁਰੂ ਨਾਨਕ ਨੂੰ ਗੁਰਗੱਦੀ ਕਿਸੇ ਨੇ ਨਹੀਂ, ਬਲਕਿ ਉਹ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਦੀ ਦਰਗਾਹ ਤੋਂ ਧੁਰ ਤੋਂ ਹੀ ਗੁਰਗੱਦੀ ਲੈ ਕੇ ਆਏ ਸਨ। ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਉਸ ਅਕਾਲ ਪੁਰਖ ਦੀ ਜੋਤ ਆਪ ਹੀ ਗੁਰੂ ਨਾਨਕ ਬਣ ਕੇ ਸੰਸਾਰ ਵਿੱਚ ਆਏ। ਇਸ ਵਾਸਤੇ ਉਹਨਾਂ ਦਾ ਕੋਈ ਗੁਰਗੱਦੀ ਪੁਰਬ ਨਹੀਂ ਹੈ। ਇਸੇ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 2 ਪੁਰਬ ਮਨਾਏ ਜਾਂਦੇ ਹਨ। ਇੱਕ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦਿਵਸ ਮਨਾਇਆ ਜਾਂਦਾ ਹੈ ਤੇ ਦੂਸਰਾ ਗੁਰਗੱਦੀ ਪੁਰਬ ਮਨਾਇਆ ਜਾਂਦਾ ਹੈ। ਯਾਦ ਰੱਖਣਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜੋਤੀ ਜੋਤ ਪੁਰਬ ਕਦੇ ਨਹੀਂ ਆਵੇਗਾ ਸੰਸਾਰ ਦੇ ਵਿੱਚ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੁਗੋ ਜੁਗ ਅਟਲ ਹਨ। ਇਸ ਵਾਸਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਸ ਸੰਸਾਰ ਵਿੱਚ ਜਾਗਦੀ ਜੋਤ ਹਨ। ਜਦ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ, ਸੰਸਾਰ ਇਹ ਕਹਿੰਦਾ ਹੈ ਕਿ ਜਦ ਤੱਕ ਇਹ ਸੰਸਾਰ ਹੈ ਤਦ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸੰਸਾਰ ਪੂਜਦਾ ਰਹੇਗਾ ਅਤੇ ਇਹ ਸੰਸਾਰ ਤਦ ਤੱਕ ਹੀ ਰਹੇਗਾ ਜਦ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜੋਤ ਸੰਸਾਰ ਦੇ ਵਿੱਚ ਪ੍ਰਗਟ ਰਹੇਗੀ ਅਤੇ ਇਹ ਜੋਤ ਸਦਾ ਹੀ ਅਟਲ ਰਹੇਗੀ। ਗੁਰੂ ਪਿਆਰੀ ਸਾਧ ਸੰਗਤ ਜੀ, ਇਸੇ ਵਾਸਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਕਲਗੀਧਰ ਪਿਤਾ ਜੀ ਨੇ ਸਾਨੂੰ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਚਰਨੀ ਲਾਇਆ। ਅੱਜ ਦਾ ਉਹ ਪੁਰਬ ਜਿਹੜਾ ਅਸੀਂ ਸਾਰੇ ਸੰਗਤ ਇਕੱਠੇ ਹੋ ਕੇ ਮਨਾ ਰਹੇ ਹਾਂ, ਉਸ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰਗੱਦੀ ਦਾ ਤਿਲਕ ਦੇ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਹੁਕਮ ਕੀਤਾ ਸੀ ਵੀ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਾਨੂੰ ਸਾਰਿਆਂ ਨੂੰ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾ ਦਿੱਤਾ। ਇਸੇ ਵਾਸਤੇ ਮਹਾਰਾਜ ਕਹਿੰਦੇ ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ ਜੋ ਗੁਰ ਚਰਨੀ ਸਿੱਖ ਪੜ੍ਹਤਿਆਂ। ਜਿਸ ਗੁਰੂ ਦੇ ਚਰਨੀ ਲਾਇਆ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਨੇ, ਅੱਜ ਉਸ ਸਤਿਗੁਰੂ ਦੇ ਚਰਨ ਪਰਸਨ ਵਾਸਤੇ ਆਪ ਸਰਬੱਤ ਸੰਗਤਾਂ ਇੱਥੇ ਹਾਜ਼ਰੀਆਂ ਭਰ ਰਹੇ ਹੋ। ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮ ਹੈ, ਗੁਰ ਕੇ ਚਰਨ ਜੀ ਕਾ ਨਿਸਤਾਰਾ, ਸਮੁੰਦ ਸਾਗਰ ਜਿਨ ਖਿਨ ਮੈਂ ਤਾਰਾ। ਉਸ ਸਤਿਗੁਰੂ ਦੇ ਮੁਬਾਰਕ ਚਰਨ ਹਨ ਜਿਨ੍ਹਾਂ ਨੂੰ ਮਨੁੱਖ ਪਕੜ ਲਵੇ ਤੇ ਇਸ ਸੰਸਾਰ ਤੋਂ ਖਿਨ ਪਲ ਵਿੱਚ ਪਾਰ ਹੋ ਜਾਂਦਾ ਹੈ ਮਨੁੱਖ। ਅੱਜ ਆਪਾਂ ਸਾਰੇ ਉਸ ਸਤਿਗੁਰੂ ਦੇ ਮੁਬਾਰਕ ਚਰਨ ਪਰਸਨ ਵਾਸਤੇ ਇੱਥੇ ਹਾਜ਼ਰ ਹੋਏ ਹਾਂ ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਇਹਨਾਂ ਚਰਨਾਂ ਨੂੰ ਕਦੇ ਮਨੁੱਖ ਨੇ ਛੱਡਣਾ ਨਹੀਂ, ਸਦਾ ਇਹਨਾਂ ਚਰਨਾਂ ਨੂੰ ਪਕੜ ਕੇ ਰੱਖਣਾ ਹੈ, ਕਿਉਂਕਿ ਕਲਗੀਧਰ ਪਾਤਸ਼ਾਹ ਜੀ ਦਾ ਇਹ ਹੁਕਮ ਹੈ ਕਿ ਗੁਰੂ ਕਿਆ ਸਿੱਖਾ ਪੂਜਾ ਅਕਾਲ ਕੀ। ਅਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਹਾ ਹੈ
ਦੀਦਾਰ ਖਾਲਸੇ ਦਾ, ਪਰਚਾ ਗੁਰ ਸ਼ਬਦ ਦਾ। 3 ਬਚਨ ਸਤਿਗੁਰੂ ਨੇ ਕਹੇ। ਗੁਰੂ ਨਾਨਕ ਸਾਹਿਬ ਜੀ ਨੇ ਵੀ 3 ਬਚਨ ਗੁਰੂ ਸਿੱਖਾਂ ਪ੍ਰਤੀ ਕੀਤੇ ਸਨ ਤੇ 3 ਹੀ ਬਚਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖਾਂ ਨੂੰ ਦਿੱਤੇ। ਸਿੱਖਾਂ ਨੂੰ 3 ਬਚਨ ਗੁਰੂ ਨਾਨਕ ਨੇ ਕਿਹਾ ਕਿ ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਕੇ ਛਕਣਾ। ਇਹ 3 ਬਚਨ ਗੁਰੂ ਨਾਨਕ ਸਾਹਿਬ ਨੇ ਕੀਤੇ ਤੇ 3 ਹੀ ਬਚਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਗੁਰ ਸਿੱਖਾਂ ਪ੍ਰਤੀ ਕਹੇ ਕਿ ਪੂਜਾ ਅਕਾਲ ਕੀ, ਪਰਚਾ ਗੁਰ ਸ਼ਬਦ ਕਾ, ਦੀਦਾਰ ਖਾਲਸੇ ਦਾ। ਗੁਰੂ ਕਿਹਾ ਸਿੱਖਾਂ ਤੂੰ ਇਸ ਸਤਿਗੁਰੂ ਸੱਚੇ ਪਾਤਸ਼ਾਹ ਦੇ ਉੱਤੇ ਪੂਰਨ ਭਰੋਸਾ ਰੱਖਣਾ ਤੇ ਇੱਕ ਅਕਾਲ ਪੁਰਖ ਪਰਮੇਸ਼ਰ ਤੋਂ ਬਿਨਾਂ ਕਿਸੇ ਦੂਸਰੇ ਦੀ ਪੂਜਾ ਨਹੀਂ ਕਰਨੀ ਹੈ। ਇਸ ਨੂੰ ਸਤਿਗੁਰੂ ਜੀ ਨੇ ਸਾਨੂੰ ਇਹ ਦ੍ਰਿੜ ਉਪਦੇਸ਼ ਕਰਵਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰਗੱਦੀ ਦਾ ਤਿਲਕ ਦਿੱਤਾ ਅਤੇ ਆਪਣੇ ਗੁਰਸਿੱਖਾਂ ਨੂੰ ਸਤਿਗੁਰੂ ਦੇ ਚਰਨਾਂ ਨਾਲ ਹਮੇਸ਼ਾ ਵਾਸਤੇ ਜੋੜ ਦਿੱਤਾ ਅਤੇ ਦੇਹਧਾਰੀ ਜੋ ਗੁਰਗੱਦੀ ਦੀ ਪ੍ਰਥਾ ਹੈ ਉਸ ਨੂੰ ਸਦਾ ਵਾਸਤੇ ਸਤਿਗੁਰੂ ਜੀ ਸਮਾਪਤ ਕਰ ਦਿੱਤਾ ਅਤੇ ਹੁਕਮ ਕੀਤਾ ਅੱਜ ਤੋਂ ਬਾਅਦ ਸਿੱਖਾਂ ਦਾ ਗੁਰੂ ਕੇਵਲ ਤੇ ਕੇਵਲ ਸ਼ਬਦ ਹੈ। ਗੁਰੂ ਨਾਨਕ ਸਾਹਿਬ ਜੀ ਨੂੰ ਵੀ ਕਿਸੇ ਵੇਲੇ ਸਿੱਧਾ ਨੇ ਇਹ ਸਵਾਲ ਕੀਤਾ ਸੀ, ਕਵਣ ਆਰੰਭ ਕਵਣ ਮਤ ਵੇਲਾ, ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ। ਗੁਰੂ ਨਾਨਕ ਸਾਹਿਬ ਨੇ ਸਿੱਧਾ ਨੂੰ ਇਹ ਉੱਤਰ ਦਿੱਤਾ ਸੀ, ਐ ਸਿੱਧੋ ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਚੇਲਾ। ਇਹ ਸ਼ਬਦ ਗੁਰੂ ਹੈ ਜੋ ਮੇਰਾ ਗੁਰੂ ਹੈ ਅਤੇ ਇਹ ਜੀ ਸੁਰਤ ਹੈ, ਇਹ ਚੇਲਾ ਬਣ ਕੇ ਉਸ ਸ਼ਬਦ ਦੇ ਕੋਲੋਂ ਉਪਦੇਸ਼ ਲਿਆ ਕਰਦੀ ਹੈ। ਸੋ ਗੁਰੂ ਪਿਆਰ ਸਾਧ ਸੰਗਤ ਜੀ, ਇਸ ਗੁਰੂ ਦੇ ਮੁਬਾਰਕ ਚਰਨ ਕਰਕੇ ਛੱਡ ਕੇ ਜੇ ਮਨੁੱਖ ਦੂਜੇ ਪਾਸੇ ਭਟਕਦਾ ਹੈ ਤਾਂ ਫਿਰ ਆਪਣੇ ਜੀਵਨ ਦੇ ਵਿੱਚ ਕੋਈ ਪ੍ਰਾਪਤੀ ਨਹੀਂ ਕਰ ਸਕਦਾ, ਕਿਉਂਕਿ ਸਾਨੂੰ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਨੇ ਕੇਵਲ ਤੇ ਕੇਵਲ ਸ਼ਬਦ ਗੁਰੂ ਦੇ ਨਾਲ ਹੀ ਜੋੜਿਆ ਹੈ ਅਤੇ ਸਾਨੂੰ ਗੁਰਗੱਦੀ ਗੁਰੂ ਗ੍ਰੰਥ ਸਾਹਿਬ ਨੂੰ ਬਖਸ਼ਿਸ਼ ਕਰਕੇ ਸਾਨੂੰ ਗੁਰੂ ਦੇ ਲੜ ਲਾਇਆ ਹੈ। ਸੋ ਜਿਹੜਾ ਗੁਰੂ ਤੋਂ ਦੂਰ ਹੋ ਜਾਂਦਾ, ਬੇਮੁਖ ਹੋ ਜਾਂਦਾ ਨਾ, ਉਹਦੇ ਵਾਸਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਬੜਾ ਸੁੰਦਰ ਬਚਨ ਕਰਦੇ ਹਨ। ਉਹ ਕਹਿੰਦੇ ਹਨ, ਜੈਸੇ ਬਛੜਾ ਬਿਛੜ ਪਰੇ ਆਣ ਗਾਏ ਥਣ, ਦੁਗਧ ਨਾ ਪਾਣ ਕਰੇ ਮਾਰਤ ਹੈ ਲਾਤ ਕੀ। ਜਿਸ ਤਰ੍ਹਾਂ ਇੱਕ ਬੱਚਾ ਆਪਣੀ ਮਾਂ ਗਊ ਨੂੰ ਛੱਡ ਕੇ ਕਿਸੇ ਦੂਸਰੇ ਗਊ ਨੂੰ ਜਾ ਕੇ ਚੁੰਗਣ ਦਾ ਯਤਨ ਕਰੇ ਤੇ ਉਹ ਗਊ ਉਹਨੂੰ ਚੁੰਗਣ ਨਹੀਂ ਦਿੰਦੀ, ਉਹਦੇ ਲੱਤ ਮਾਰਦੀ ਤੇ ਉਹਦਾ ਬੁਥਾੜਾ ਸੇਕ ਦਿੰਦੀ ਹੈ, ਕਿਉਂਕਿ ਉਹ ਪਹਿਚਾਨ ਲੈਂਦੀ ਹੈ ਇਹ ਮੇਰਾ ਬੱਚਾ, ਇਹ ਮੇਰਾ ਬੱਚਾ ਨਹੀਂ ਹੈ। ਇਸੇ ਤਰ੍ਹਾਂ ਜਿਹੜਾ ਗੁਰੂ ਨਾਨਕ ਦਾ ਸਿੱਖ ਹੋ ਕੇ ਕਿਸੇ ਦੂਸਰੇ ਪਾਸੇ ਭਟਕਦਾ ਨਾ ਸਾਧ ਸੰਗਤ ਜੀ, ਉਹਦੇ ਬਾਰੇ ਗੁਰੂ ਨਾਨਕ ਕਹਿੰਦੇ ਖਸਮ ਛੋੜ ਦੂਜੇ ਲੱਗੇ, ਡੁੱਬੇ ਸੇ ਵਣਜਾਰਿਆ। ਸਤਿਗੁਰੂ ਹੈ ਬੋਹਿਥਾ ਵਿਰਲੇ ਕਿਨੇ ਵਿਚਾਰਿਆ, ਕਰ ਕਿਰਪਾ ਪਾਰ ਉਤਾਰਿਆ। ਖਸਮ ਛੋੜ ਦੂਜੇ ਲੱਗੇ, ਜਿਹੜਾ ਖਸਮ ਨੂੰ ਛੱਡ ਕੇ ਮਾਲਕ ਨੂੰ ਛੱਡ ਕੇ ਦੂਜੇ ਪਾਸੇ ਜਾਂਦਾ ਹੈ ਉਹ ਸੰਸਾਰ ਸਮੁੰਦਰ ਤੋਂ ਪਾਰ ਨਹੀਂ ਹੋ ਸਕਦਾ। ਇਸੇ ਤਰ੍ਹਾਂ ਅਗਲਾ ਬਚਨ ਕਰਦੇ ਹਨ, ਜੈਸੇ ਮਾਨ ਸਰ ਤਿਆਗ ਹੰਸ ਆਨ ਸਰ ਜਾਤ। ਜਿਸ ਤਰ੍ਹਾਂ ਇੱਕ ਹੰਸ ਮਾਨ ਸਰੋਵਰ ਨੂੰ ਛੱਡ ਕੇ ਕਿਸੇ ਦੂਸਰੇ ਸਰੋਵਰ ਉੱਤੇ ਛੱਪੜ ਉੱਤੇ ਜਾ ਕੇ ਬਹਿੰਦਾ ਹੈ, ਖਾਤ ਨਾ ਮੁਕਤਾ ਫਲ ਭੁਗਤ ਜੋ ਗਾਤ ਕੀ। ਉਸ ਨੂੰ ਉਹ ਮੋਤੀ ਹੀਰੇ ਨਹੀਂ ਮਿਲਣੇ ਜਿਹੜੇ ਮਾਨ ਸਰੋਵਰ ਤੋਂ ਉਹਦੀ ਖੁਰਾਕ ਮਿਲ ਸਕਦੀ ਹੈ। ਤੁਸੀਂ ਸਾਰੇ ਗੁਰਸਿੱਖ ਇੱਥੇ ਆ ਕੇ ਹਾਜ਼ਰ ਹੋਏ ਹੋ, ਇਸ ਇੱਕ ਮਾਨ ਸਰੋਵਰ ਹੈ, ਗੁਰਸਰਵਰ ਮਾਨ ਸਰੋਵਰ ਹੈ। ਇਹ ਜਿਹੜੇ ਸਿੱਖ ਹੰਸ ਸਰਵਰ ਇਕੱਠੇ ਹੋਏ ਸਤਿਗੁਰ ਕੇ ਹੁਕਮ ਆਵੇ, ਇਸ ਮਾਨ ਸਰੋਵਰ ਦੇ ਉੱਤੇ ਗੁਰਸਿੱਖ ਗੁਰੂ ਦੇ ਹੁਕਮ ਨਾਲ ਇਕੱਠੇ ਹੋਏ ਹਨ। ਜੈਸੇ ਰਾਜ ਦੁਆਰ ਤਜ ਆਣ ਦੁਆਰ ਜਾਏ ਜਾਣ, ਹੋਤ ਮਾਨ ਪੰਗ ਮਹਿਮਾਨਾ ਕਾਹੂ ਬਾਤ ਕੀ। ਜਿਸ ਤਰ੍ਹਾਂ ਇੱਕ ਚੱਕਰਵਰਤੀ ਰਾਜੇ ਦਾ ਦਰਬਾਰ ਛੱਡ ਕੇ ਕੋਈ ਅਹਿਲਕਾਰ ਕੋਈ ਵਜ਼ੀਰ ਕਿਸੇ ਛੋਟੇ ਮਤਹਿਤ ਰਾਜੇ ਦੇ ਜਾ ਕੇ ਦਰਬਾਰ ਵਿੱਚ ਨੌਕਰੀ ਕਰ ਲਵੇ, ਉਹਦਾ ਮਾਣ ਨਹੀਂ ਰਹਿੰਦਾ ਜੋ ਚੱਕਰਵਰਤੀ ਰਾਜੇ ਦੇ ਦਰਬਾਰ ਵਿੱਚ ਹੋਇਆ ਕਰਦਾ ਹੈ। ਇਸੇ ਤਰ੍ਹਾਂ ਭਾਈ ਸਾਹਿਬ ਜੀ ਕਹਿੰਦੇ ਹਨ, ਹੋਏ ਗੁਰਸਿੱਖ ਆਣ ਦੇਵ ਕੀ ਸਰਨ ਪਰੇ, ਰਹਿਓ ਨਾ ਪਰਤ ਰਾਤ ਸਕਤ ਨਾ ਪਾਤ ਕੀ।
ਗੁਰੂ ਕਾ ਸਿੱਖ ਹੋ ਕੇ ਜਿਹੜਾ ਕਿਸੇ ਅਣਮਤ ਨੂੰ ਜਾ ਕੇ ਪੂਜਾ ਕਰਦਾ ਹੈ, ਉਸ ਦੀ ਇਸ ਸੰਸਾਰ ਵਿੱਚ ਅਤੇ ਉਸ ਪਰਲੋਕ ਦੇ ਵਿੱਚ ਕਦੇ ਪਤ ਨਹੀਂ ਰਿਹਾ ਕਰਦੀ, ਉਸ ਸੰਸਾਰ ਦੇ ਵਿੱਚ ਮਾਨ ਨਹੀਂ ਪਾ ਸਕਦਾ। ਸੋ ਇਸ ਵਾਸਤੇ ਗੁਰੂ ਪਿਆਰਿਓ, ਜੋ ਕੁਝ ਪ੍ਰਾਪਤ ਕਰਨਾ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚੋਂ ਅਸੀਂ ਪ੍ਰਾਪਤ ਕਰ ਸਕਦੇ ਹਾਂ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੈ, ਇਹਾਂ ਉਹਾਂ ਸੱਚ ਹੋਵੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਨ, ਆਪ ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਗਰੀਬ ਨਿਵਾਜ ਦਰ ਪ੍ਰਵਾਨ ਕਰਕੇ ਦਰੋਂ ਘਰੋਂ ਸਭ ਨੂੰ ਖੁਸ਼ੀਆਂ, ਨਾਮਦਾਨ, ਗੁਰਸਿੱਖੀ ਜੀਵਨ, ਚੜ੍ਹਦੀ ਕਲਾ ਸਤਿਗੁਰੂ ਬਖਸ਼ਿਸ਼ ਕਰਨ ਜੀ ਅਤੇ ਸਤਿਗੁਰੂ ਦੀ ਐਸੀ ਕਿਰਪਾ ਕਰਨ ਕਿ ਸਰਬੱਤ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਨਾਮਦਾਨ, ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ। ਪ੍ਰਬੰਧਕ ਸੱਜਣਾ ਨੇ ਬੜੇ ਸੁਚੱਜੇ ਢੰਗ ਨਾਲ ਪ੍ਰਬੰਧ ਕਰਕੇ ਅਤੇ ਇਸ ਪੁਰਬ ਨੂੰ ਮਨਾਉਣ ਦਾ ਯਤਨ ਕੀਤਾ ਹੈ। ਗਰੀਬ ਨਿਵਾਜ ਇਸੇ ਤਰ੍ਹਾਂ ਸਮਤ ਬਖਸ਼ਿਸ਼ ਕਰਦੇ ਰਹਿਣ ਅਤੇ ਸਦਾ ਚੜ੍ਹਦੀ ਕਲਾ ਅਤੇ ਸੇਵਾ ਸਿਮਰਨ ਕਰਦਾ ਸਤਿਗੁਰੂ ਜੀ ਬਲ ਉਦਮ ਬਖਸ਼ਿਸ਼ ਕਰਨ ਜੀ। ਹੋਈਆਂ ਭੁੱਲਾਂ ਮੇਰੀਆਂ ਜਾਣ ਕੇ ਖਿਮਾ ਕਰ ਦੇਣਾ। ਬੁਲਾਓ ਫਤਿਹ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਸਾਬਕਾ ਹੈੱਡ ਗ੍ਰੰਥੀ ਸਾਹਿਬ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, 2468 ਜਿਨ੍ਹਾਂ ਨੇ ਸੰਗਤਾਂ ਨੂੰ ਪਤਾ ਸਰਵਣ ਕਰਾਈ। ਸਿਟੀ ਕੈਲੀਫੋਰਨੀਆ ਵਿਖੇ ਕਰਵਾਇਆ ਜਾ ਗੁਰੂ ਰਿਹਾ ਘਰ ਹੈ। ਦੇ ਗ੍ਰੰਥੀ ਸਿੰਘ 5 ਨਵੰਬਰ ਭਾਈ ਦਿਨ ਸਾਹਿਬ ਭਾਈ ਸ਼ੁੱਕਰਵਾਰ ਸੁੰਦਰ ਸ਼੍ਰੀ ਸਿੰਘ ਜੀ ਅਖੰਡ ਦੇ ਪਾਠ ਭਾਈ ਸਾਹਿਬ ਭਾਈ ਸਾਹਿਬ ਕੁਲਵੰਤ ਆਰੰਭ ਸਿੰਘ ਜੀ। 6 ਨਵੰਬਰ ਦਿਨ ਸ਼ਨੀਵਾਰ ਸਵੇਰੇ 3:05 5:30 ਅੰਮ੍ਰਿਤ ਦਾ ਬਾਟਾ ਤਿਆਰ 35 ਮਿੰਟ ਕੀਤਾ ਤੱਕ ਆਪ ਜਾਏਗਾ। ਸੰਗਤਾਂ ਨੂੰ ਸਵੇਰੇ 8 ਵਜੇ ਸ਼ਬਦ ਗੁਰਬਾਣੀ ਨਿਸ਼ਾਨ ਸਾਹਿਬ ਸਾਹਿਬ ਦੇ ਚੋਲੇ ਦੀ ਇੱਕ ਸੇਵਾ ਕੀਤੀ ਜਾਏਗੀ। ਜ਼ਰੂਰੀ ਬੇਨਤੀ ਆਪ 7 ਸਾਰੀਆਂ ਨਵੰਬਰ ਸੰਗਤਾਂ ਦੇ ਦਿਨ ਚਰਨਾਂ 'ਚ ਐਤਵਾਰ ਕਰਨੀ ਸਵੇਰੇ ਚਾਹੁੰਦੇ ਹਾਂ 9 ਕਿ ਵਜੇ ਜਿਹੜੇ ਵੀ ਮਹਾਨ ਨਗਰ ਕੀਰਤਨ ਸਿੱਖ ਬੱਚੇ ਟੈਂਪਲ ਜਾਂ ਬਜ਼ੁਰਗ ਗੁਰਦੁਆਰਾ ਆਪਾਂ ਨਾਲ ਯੂਬਾ ਲੈ ਕੇ ਆਉਣੇ ਆ, ਉਹਨਾਂ ਕੈਲੀਫੋਰਨੀਆ ਤੋਂ ਆਰੰਭ ਦੀਆਂ ਹੋਏਗਾ। ਜੇਬਾਂ ਦੇ ਵਿੱਚ ਇਸ ਪ੍ਰੋਗਰਾਮ ਦਾ ਸਾਰਾ ਲਾਈਵ ਆਪਣੇ ਟੀਵੀ ਆਪਣਾ 84 ਨਾਮ ਉੱਤੇ ਅਤੇ ਕੀਤਾ ਆਪਣਾ ਜਾਏਗਾ। ਸੈੱਲ ਫੋਨ ਆਪ ਲਿਖ ਸਭ ਕੇ ਸੰਗਤ ਜ਼ਰੂਰ ਨੂੰ ਪਾਓ, ਬੇਨਤੀ ਹੈ ਕਿ ਤਾਂ ਇਸ ਜੋ ਨਗਰ ਕਿਉਂਕਿ ਕੀਰਤਨ ਵਿੱਚ ਜੇ ਕੋਈ ਮੁੱਖ ਬੱਚਾ ਜਾਂ ਸਮਾਗਮ ਬਜ਼ੁਰਗ ਪਹੁੰਚੋ ਅਤੇ ਗੁਰੂ ਘਰ ਦੀਆਂ ਨੂੰ ਖੁਸ਼ੀਆਂ ਤੁਹਾਡੀ ਪ੍ਰਾਪਤ ਕਰੋ। ਲੋੜ ਆ ਜਾਂ ਵਾਹਿਗੁਰੂ ਜੀ ਗਵਾਚ ਕਾ ਜਾਂਦਾ ਹੈ ਖਾਲਸਾ, ਤੇ ਅਸੀਂ ਜੇ ਸਾਡੇ ਵਾਹਿਗੁਰੂ ਕੋਲ ਜੀ ਸਟੇਜ ਤੇ ਆਉਂਦਾ ਤੇ ਅਸੀਂ ਤੁਹਾਨੂੰ ਕਾਲ ਕਰਕੇ ਤੁਹਾਨੂੰ ਦੱਸ ਸਕੀਏ। ਇਹ ਬੇਨਤੀ ਜ਼ਰੂਰ ਦਰ ਪ੍ਰਵਾਨ ਕਰਨਾ ਆਪਣੇ ਬੱਚਿਆਂ ਤੇ ਜਿਹੜੇ ਬਜ਼ੁਰਗ ਆ ਉਹਨਾਂ ਦੀਆਂ ਜੇਬਾਂ ਦੇ ਵਿੱਚ ਆਪਣਾ ਨਾਮ ਤੇ ਫੋਨ ਨੰਬਰ ਲਿਖ ਕੇ ਜ਼ਰੂਰ ਪਾਓ ਜੀ। ਆਓ ਜਥੇ ਦੇ ਪਾਸੋਂ ਧੰਨ ਸਾਹਿਬ ਸ੍ਰੀ ਗੁਰੂ ਸ਼ਬਦ ਗ੍ਰੰਥ ਕੀਰਤਨ ਸਾਹਿਬ ਸਾਹਿਬ ਜੀ ਕਰਦੇ ਦੇ ਹਾਂ। ਇੱਕ ਹੋਰ ਜ਼ਰੂਰੀ ਪ੍ਰਕਾਸ਼ ਪੁਰਬ ਦੇ ਬੇਨਤੀ, ਸੰਬੰਧ ਵਿੱਚ 42ਵਾਂ ਮਹਾਨ ਨਗਰ ਲੰਗਰ ਹਾਲ ਕੀਰਤਨ ਦੇ 2468 ਬਾਹਰ ਤੇਰਾ ਬੀਨਾ ਰੋਡ ਚਾਰ ਕਾਰਾਂ ਸਵੇਰ ਤੋਂ ਕਿਸੇ ਨੇ ਪਾਰਕ ਕੀਤੀਆਂ ਨੇ, ਹਾਲੇ ਤੱਕ ਮੂਵ ਨਹੀਂ ਕੀਤੀਆਂ। ਉਹ ਜਿਹੜਾ ਏਰੀਆ ਆ ਉਹ ਲੰਗਰ ਦੀ ਜੋ ਰਸਤ ਆਉਂਦੀ ਆ ਉਹਦੀ ਲੋਡਿੰਗ ਤੇ ਅਨਲੋਡਿੰਗ ਦੇ ਲਈ ਆ। ਇਸ ਕਰਕੇ ਜ਼ਰੂਰੀ ਬੇਨਤੀ ਕਰਦੇ ਆ ਕਿ ਛੇਤੀ ਤੋਂ ਛੇਤੀ ਜਿਨ੍ਹਾਂ ਦੀਆਂ ਵੀ ਗੱਡੀਆਂ ਹੋਣ ਉੱਥੋਂ ਮੂਵ ਕਰ ਲੈਣ, ਨਹੀਂ ਤਾਂ ਉਹ ਪ੍ਰਬੰਧਕ ਕਮੇਟੀ ਨੂੰ ਟੋ ਕਰਾਉਣੀਆਂ ਪੈਣਗੀਆਂ, ਕਿਉਂਕਿ ਉਹ ਸਪਾਟ ਜਿਹੜੀ ਆ ਉਹ ਚਾਹੀਦੀ ਆ। ਆਓ ਜਥੇ ਦੇ ਪਾਸੋਂ ਕੀਰਤਨ ਸਰਵਣ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ, ਗੁਰਬਾਣੀ ਗਾਵੇ ਭਾਈ, ਓ ਸਫਲ ਸਦਾ ਸੁਖਦਾਈ, ਸਾਹਿਬ ਮੇਰਾ एको है भाई एको है, साहिब मेरा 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 एको है
शब्द सुरत तुन तेती जेता रूप काया तेरी जेता रूप काया तेरी जेता शब्द सुरत तुन तेती जेता रूप काया तेरी जेता रूप काया तेरी तू आपे रसना आपे बसना तू आपे रसना आपे बसना अवर न दूजा को माई साहिब मेरा एको है भाई एको है साहिब मेरा एको है भाई एको है साहिब मेरा एको है भाई एको है साहिब मेरा साहिब मेरा एको है भाई एको है साहिब मेरा एको है भाई एको है साहिब मेरा एको है भाई एको है आपे मारे आपे छोड़े आपे लेवे दे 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 आपे वेखे आपे बिगसे आपे वेखे आपे बिगसे आपे नदर करे साहिब मेरा एको है भाई एको है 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 जो किछ करना सो कर रहया अवर न करना जाई अवर न करना जाई जो किछ करना सो कर रहया अवर न करना जाई अवर न करना जाई जैसा वर्त तैसो कहिया
ਐਸਾ ਵਰਤੈ ਤੈਸੋ ਕਹੀਏ ਸਭ ਤੇਰੀ ਵਡਿਆਈ। ਸਾਹਿਬ ਮੇਰਾ ਏਕੋ ਹੈ ਭਾਈ ਏਕੋ ਹੈ। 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 ਕਲ ਕਲ ਵਾਲੀ ਮਾਇਆ ਮਦ ਮੀਠਾ ਮਨ ਮਤ ਵਾਲਾ ਪੀਵਤ ਰਹਿ। ਮਨ ਮਤ ਵਾਲਾ ਪੀਵਤ ਰਹਿ। ਕਲ ਕਲ ਵਾਲੀ ਮਾਇਆ ਮਦ ਮੀਠਾ ਮਨ ਮਤ ਵਾਲਾ ਪੀਵਤ ਰਹਿ। ਮਨ ਮਤ ਵਾਲਾ ਪੀਵਤ ਰਹਿ। ਆਪੇ ਰੂਪ ਕਰੇ ਬਹੁ ਭਾਂਤੀ। ਆਪੇ ਰੂਪ ਕਰੇ ਬਹੁ ਭਾਂਤੀ। ਨਾਨਕ ਬਪੜਾ ਏਵਤ ਹੈ। ਸਾਹਿਬ ਮੇਰਾ ਏਕੋ ਹੈ ਭਾਈ ਏਕੋ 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 ਹੈ। ਏਕੋ ਹੈ ਭਾਈ ਏਕੋ ਹੈ। ਏਕੋ ਹੈ ਭਾਈ ਏਕੋ ਹੈ। ਸਭ ਜਗ ਫਿਰ ਮੈਂ ਦੇਖਿਆ ਹਰ ਇੱਕੋ ਦਾਤਾ। ਸਭ ਜਗ ਫਿਰ ਮੈਂ ਦੇਖਿਆ ਹਰ ਇੱਕੋ ਦਾਤਾ। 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 ਸਭ ਜਗ ਫਿਰ ਮੈਂ ਦੇਖਿਆ ਹਰ ਇੱਕੋ ਦਾਤਾ। ਸਭ ਜਗ ਫਿਰ ਮੈਂ ਦੇਖਿਆ ਹਰ ਇੱਕੋ ਦਾਤਾ। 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 ਸਭ ਜਗ ਫਿਰ ਮੈਂ ਦੇਖਿਆ ਹਰ ਇੱਕੋ ਦਾਤਾ। ਸਭ ਜਗ ਫਿਰ ਮੈਂ ਦੇਖਿਆ ਹਰ ਇੱਕੋ ਦਾਤਾ।
ਵਿਦਾਤਾ ਉਪਾਇ ਕਿਤੈ ਨਾ ਪਾਈਐ ਹਰ ਕਰਮ ਵਿਦਾਤਾ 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 ਸਭ ਜਗ ਫਿਰ ਮੈਂ ਦੇਖਿਆ ਹਰ ਇੱਕੋ ਦਾਤਾ ਸਭ ਜਗ ਫਿਰ ਮੈਂ ਦੇਖਿਆ ਹਰ ਇੱਕੋ ਦਾਤਾ ਗੁਰ ਸ਼ਬਦੀ ਹਰ ਮਨ ਵਸੈ ਹਰ ਸਹਿਜੇ ਜਾਤਾ ਗੁਰ ਸ਼ਬਦੀ ਹਰ ਮਨ ਵਸੈ ਹਰ ਸਹਿਜੇ ਜਾਤਾ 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 ਸਭ ਜਗ ਫਿਰ ਮੈਂ ਦੇਖਿਆ ਹਰ ਇੱਕੋ ਦਾਤਾ ਸਭ ਜਗ ਫਿਰ ਮੈਂ ਦੇਖਿਆ ਹਰ ਇੱਕੋ ਦਾਤਾ ਅੰਦਰੋ ਤ੍ਰਿਸ਼ਨਾ ਅਗਨ 부ਜੀ ਹਰ ਅੰਮ੍ਰਿਤ ਸਰਨਾਤਾ ਅੰਦਰੋ ਤ੍ਰਿਸ਼ਨਾ ਅਗਨ 부ਜੀ ਹਰ ਅੰਮ੍ਰਿਤ ਸਰਨਾਤਾ ਅੰਮ੍ਰਿਤ ਸਰਨਾਤਾ ਅੰਮ੍ਰਿਤ ਸਰਨਾਤਾ ਅੰਮ੍ਰਿਤ ਸਰਨਾਤਾ ਅੰਮ੍ਰਿਤ ਸਰਨਾਤਾ ਸਭ ਜਗ ਫਿਰ ਮੈਂ ਦੇਖਿਆ ਹਰ ਇੱਕੋ ਦਾਤਾ ਸਭ ਜਗ ਫਿਰ ਮੈਂ ਦੇਖਿਆ ਹਰ ਇੱਕੋ ਦਾਤਾ ਵੱਡੀ ਵਡਿਆਈ ਵੱਡੇ ਕੀ ਗੁਰਮੁਖ ਬੋਲਾਤਾ ਵੱਡੀ ਵਡਿਆਈ ਵੱਡੇ ਕੀ ਗੁਰਮੁਖ ਬੋਲਾਤਾ ਗੁਰਮੁਖ ਬੋਲਾਤਾ ਗੁਰਮੁਖ ਬੋਲਾਤਾ ਗੁਰਮੁਖ ਬੋਲਾਤਾ ਗੁਰਮੁਖ ਬੋਲਾਤਾ ਸਭ ਜਗ ਫਿਰ ਮੈਂ ਦੇਖਿਆ ਹਰ ਇੱਕੋ ਦਾਤਾ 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 ਆਪ ਸਮੂਹ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗੁਰਗੱਤਾ ਦਿਵਸ ਤੇ ਲੱਖ ਲੱਖ ਵਧਾਈਆਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅਤੇ ਆਪ ਸਮੂਹ ਸੰਗਤ ਸਮੂਹ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬਲਾਕ ਖੋ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ
ਕੁਲਵਿੰਦਰ ਸਿੰਘ ਜੀ, ਭਾਈ ਸਾਹਿਬ ਭਾਈ ਸੁੰਦਰ ਸਿੰਘ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸੰਗਤਾਂ ਨੂੰ ਅੰਮ੍ਰਿਤ ਬਾਣੀ ਕੀਰਤਨ ਸਰਵਣ ਕਰਾਇਆ। ਆਓ ਦਾਸ ਬੇਨਤੀ ਕਰਦਾ ਮਾਤਾ ਤ੍ਰਿਪਤਾ ਜੀ ਫਾਊਂਡੇਸ਼ਨ ਸੈਕਰਾਮੈਂਟੋ ਦੇ ਸਮੂਹ ਬੱਚੇ ਜੋ ਕਿ ਪੁਰਾਤਨ ਤਾਂਤੀ ਸਾਜ਼ਾਂ ਦੇ ਨਾਲ ਕੀਰਤਨ ਕਰਦੇ ਨੇ, ਉਹਨਾਂ ਦੇ ਉਸਤਾਦ ਭਾਈ ਮਨੋਹਰ ਸਿੰਘ ਜੀ ਪਿਛਲੇ 5 ਸਾਲ ਤੋਂ ਇਹਨਾਂ ਬੱਚਿਆਂ ਨੂੰ ਪੁਰਾਤਨ ਤਾਂਤੀ ਸਾਜ਼ਾਂ ਦੇ ਨਾਲ ਕੀਰਤਨ ਕਰਨਾ ਸਿਖਾ ਰਹੇ ਨੇ। ਇਹ ਬੜੀ ਮਾਣ ਵਾਲੀ ਗੱਲ ਆ ਕਿ ਸਾਰੇ ਬੱਚੇ ਇੱਥੇ ਅਮਰੀਕਾ ਦੇ ਬੋਰਨ ਨੇ ਤੇ ਬੜੇ ਪਰਿਵਾਰਾਂ ਦੀ ਘਾਲਣਾ ਹੈ ਇਹਨਾਂ ਦੇ ਮਾਪਿਆਂ ਦੀ, ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਿਆ, ਉਹਨਾਂ ਨੂੰ ਇੰਨੀ ਵਿੱਦਿਆ ਹਾਸਲ ਕਰਾਈ ਕਿ ਜਿਹੜਾ ਸਾਡਾ ਵਿਰਸਾ ਆ, ਸਾਡੇ ਪੁਰਾਣੇ ਸਾਜ਼ ਆ ਜੋ ਅਲੋਪ ਹੁੰਦੇ ਜਾ ਰਹੇ ਨੇ, ਉਹਨਾਂ ਨੂੰ ਜੀਵਤ ਰੱਖਣ ਦੇ ਲਈ ਇਹਨਾਂ ਛੋਟੇ ਛੋਟੇ ਬੱਚਿਆਂ ਨੂੰ ਉਹਨਾਂ ਸਾਜ਼ਾਂ ਦੇ ਨਾਲ ਪੂਰਾ ਕੀਰਤਨ ਕਰਨੇ ਦੀ ਟ੍ਰੇਨਿੰਗ ਦਿੱਤੀ ਹੈ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਤੋਂ ਪਤਾ ਲੱਗਦਾ ਕਿ ਜੋ ਸਾਡੇ ਪੁਰਾਤਨ ਸਾਜ਼ ਨੇ ਉਹ ਸਾਡੇ ਪੀੜ੍ਹੀ ਦਰ ਪੀੜ੍ਹੀ ਗਾਂ ਤੋਂ ਅੱਗੇ ਗਾਂ ਟਰਾਂਸਫਰ ਹੋ ਰਹੇ ਨੇ। ਇਹ ਸਾਰੇ ਬੱਚਿਆਂ ਦਾ, ਇਹਨਾਂ ਦੇ ਪੇਰੈਂਟਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਇੰਨੀ ਸੋਹਣੀ ਸਿੱਖਿਆ ਦਿੱਤੀ। ਆਓ ਬੱਚਿਆਂ ਦੇ ਕੋਲੋਂ 4 ਵਜੇ ਤੱਕ ਸ਼ਬਦ ਗੁਰਬਾਣੀ ਸਰਵਣ ਕਰਦੇ ਹਾਂ। ਉਸ ਉਪਰੰਤ ਰਹਿਰਾ ਸਾਹਿਬ ਹੋਵੇਗੀ। ਉਸ ਉਪਰੰਤ ਦਾ ਬਾਕੀ ਦਾ ਜੋ ਅੱਜ ਦੇ ਦੀਵਾਨ ਦੇ ਪ੍ਰੋਗਰਾਮ ਹੋਣਗੇ ਆਪ ਸੰਗਤਾਂ ਦੇ ਨਾਲ ਸਾਂਝੇ ਕੀਤੇ ਜਾਣਗੇ। ਆਓ ਬੱਚਿਆਂ ਦੇ ਕੋਲੋਂ ਕੀਰਤਨ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Ah
ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ 42ਵਾਂ ਮਹਾਨ ਨਗਰ ਕੀਰਤਨ 2468 ਤੇਰਾਬੀਨਾ ਰੋਡ, ਯੂਬਾ ਸਿਟੀ, ਕੈਲੀਫੋਰਨੀਆ ਵਿਖੇ ਕਰਵਾਇਆ ਜਾ ਰਿਹਾ ਹੈ। ਮਿਤੀ 5 ਨਵੰਬਰ ਦਿਨ ਸ਼ੁੱਕਰਵਾਰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ। 6 ਨਵੰਬਰ ਦਿਨ ਸ਼ਨੀਵਾਰ ਸਵੇਰੇ 5:30 ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਜਾਏਗਾ। ਸਵੇਰੇ 8 ਵਜੇ ਨਿਸ਼ਾਨ ਸਾਹਿਬ ਦੇ ਚੋਲੇ ਦੀ ਸੇਵਾ ਕੀਤੀ ਜਾਏਗੀ। 7 ਨਵੰਬਰ ਦਿਨ ਐਤਵਾਰ ਸਵੇਰੇ 9 ਵਜੇ ਮਹਾਨ ਨਗਰ ਕੀਰਤਨ ਸਿੱਖ ਟੈਂਪਲ ਗੁਰਦੁਆਰਾ ਯੂਬਾ ਸਿਟੀ, ਕੈਲੀਫੋਰਨੀਆ ਤੋਂ ਆਰੰਭ ਹੋਏਗਾ। ਇਸ ਪ੍ਰੋਗਰਾਮ ਦਾ ਸਾਰਾ ਲਾਈਵ TV 84 ਉੱਤੇ ਕੀਤਾ ਜਾਏਗਾ। ਆਪ ਸਭ ਸੰਗਤ ਨੂੰ ਬੇਨਤੀ ਹੈ ਕਿ ਇਸ ਨਗਰ ਕੀਰਤਨ ਵਿੱਚ ਹੁਮ-ਹੁਮਾ ਕੇ ਪਹੁੰਚੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।